ਮੁੱਕਦੇ ਨਾ। ਚਰਬੀ ਜਲੇ ਜਦ ਕਮੀ ਪਰਵਾਨਿਆਂ ਦੀ, ਜਲਵੇਦਾਰ ਫਿਰ ਰੋਸ਼ਨੀ ਤਾਂ ਬਣਦੀ। ਜਿਉਂ ਜਿਉਂ ਛਾਂਗੀਏ ਰੁੱਖ ਕੁਰਬਾਨੀਆਂ ਦੇ, ਤਿਉਂ ਤਿਉਂ ਉਹਨਾਂ ਦੀ ਸੰਘਣੀ ਛਾਂ ਬਣਦੀ। ਸਾਈ ਸਿਰਾਂ ਦੀ ਜੇਕਰ ਨਾ ਦਈਏ, ਕਦੇ ਨਹੀਂ ਸ਼ਹੀਦਾਂ ਵਿੱਚ ਥਾਂ ਬਣਦੀ। ਉਸ ਮਾਂ ਵਰਗੀ ਕਿਹੜੀ ਮਾਂ ਨਿਰਛਲ, ਜਿਹੜੀ ਮਾਂ ਸ਼ਹੀਦਾਂ ਦੀ ਮਾਂ ਬਣਦੀ, ਜਿਹੜੀ ਮਾਂ ਸ਼ਹੀਦਾਂ ਦੀ ਮਾਂ ਬਣਦੀ। ਜਦੋਂ ਕਦੇ ਵਿਦੇਸ਼ ਜਾ ਕੌਮੀ ਉੱਤੇ ਆ ਕੇ ਹਵਾ ਆਜ਼ਾਦੀ ਦੀ ਵਗਦੀ ਐ, ਉਸ ਕੌਮ ਦੇ ਸੱਚਿਆਂ ਆਗੂਆਂ ਨੂੰ ਹੋਸ਼ ਰਹਿੰਦੀ ਨਾ ਸੀਸ ਤੇ ਪੱਗ ਦੀ ਐ। ਤਾਰੀ ਉਜੜਦੇ ਸੈਂਕੜੇ ਮੱਖੀਆਂ ਦੇ, ਬੱਤੀ ਮੋਮ ਦੀ ਤਾਂ ਇੱਕ ਜਗਦੀ ਐ। ਸ਼ਰਫ ਖੂਨ ਸ਼ਹੀਦਾਂ ਦਾ ਡੁੱਲ ਕੇ ਤੇ ਮਹਿੰਦੀ ਹੋਰ ਨਾ ਹੱਥਾਂ ਤੇ ਲੱਗਦੀ ਐ, ਤੇ ਮਹਿੰਦੀ ਹੋਰ ਨਾ ਹੱਥਾਂ ਤੇ ਲੱਗਦੀ ਐ। ਜੋੜੀ ਫਾਬੀ ਤੇ ਜਜਾਰ ਦੀ ਗੱਲ ਕਿਹੜੀ ਕਿਹੜੀ, ਦਸਾਂ ਚੀਦਾਂ ਦੀ ਕਤਾਰ ਦੀ ਗੱਲ ਕਿਹੜੀ ਕਿਹੜੀ, ਦਸਾਂ ਚੀਦਾਂ ਦੀ ਕਤਾਰ ਦੀ। ਵਾਰੋ ਵਾਰੀ ਸ਼ਹਾਦਤਾਂ ਨੂੰ ਪਾਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ। ਉਹ ਜੋੜੀ ਫੱਬਦੀ ਬੜੀ ਸੀ ਜੀਤ ਤੇ ਜਜਾਰ ਦੀ ਗੱਲ ਕਿਹੜੀ ਕਿਹੜੀ, ਦਸਾਂ ਸ਼ਹੀਦਾਂ ਦੀ ਕਤਾਰ ਦੀ ਗੱਲ ਕਿਹੜੀ ਕਿਹੜੀ, ਦਸਾਂ ਸ਼ਹੀਦਾਂ ਦੀ ਕਤਾਰ ਦੀ। ਵਾਰੋ ਵਾਰੀ ਸ਼ਹਾਦਤਾਂ ਨੂੰ ਪਾਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ। ਉਹ ਜੋਰਾਵਰ ਫਤਿਹ ਸਿੰਘ ਛੋਟੇ ਫਰਜ਼ੰਦ ਦੋ, ਜੋਰਾਵਰ ਫਤਿਹ ਸਿੰਘ ਛੋਟੇ ਫਰਜ਼ੰਦ ਦੋ, ਵੇਖ ਦੋਵਾਂ ਦਾ ਸਿਦਕ ਡੋਲੀ ਖੂਨੀ ਕੰਧ ਜੋ, ਵੇਖ ਦੋਵਾਂ ਦਾ ਸਿਦਕ ਡੋਲੀ ਖੂਨੀ ਕੰਧ ਜੋ। ਉੱਚੀ ਸੁਰ ਚ ਜੈਕਾਰੇ ਦੋਵੇਂ ਲਾਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ। ਉਹ ਬੰਦਾ ਸਿੰਘ ਨੂੰ ਜਲਾ ਦਿਓ ਗੁੱਸੇ ਚ ਦੱਸਦਾ, ਪੁੱਤ ਸਾਹਮਣੇ ਸੀ ਕੋਇਆ
ਪੁੱਤ ਸਾਹਮਣੇ ਸੀ ਕੋਇਆ ਵੇਖ ਪਿਤਾ ਹੱਸਦਾ, ਪੁੱਤ ਸਾਹਮਣੇ ਸੀ ਕੋਇਆ ਵੇਖ ਪਿਤਾ ਹੱਸਦਾ। ਗਲ ਅੰਦਰਾਂ ਦੇ ਹਾਰ ਨੂੰ ਪਵਾਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ। ਉਹ ਵੀਰ ਸਿੰਘ ਤੀਰ ਸਿੰਘ ਰੰਗ ਰੇਟੇ ਸਿੱਖ ਦੋ, ਪਾਸ ਪਰਖ ਚ ਹੋਏ ਉਹਨਾਂ ਦੇ ਭਵਿੱਖ ਜੋ, ਪਾਸ ਪਰਖ ਚ ਹੋਏ ਉਹਨਾਂ ਦੇ ਭਵਿੱਖ ਜੋ। ਹੱਸ ਛਾਤੀਆਂ ਨੂੰ ਗੋਲੀ ਮੂਹਰੇ ਡਾਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ। ਉਹ ਸੁੱਖਾ ਸਿੰਘ ਤੇ ਮਤਾਬ ਦੀ ਅਣਖ ਜਾਗੀ ਸੀ, ਓ ਸੁੱਖਾ ਸਿੰਘ ਤੇ ਮਤਾਬ ਦੀ ਅਣਖ ਜਾਗੀ ਸੀ, ਲਾਈ ਅੰਮ੍ਰਿਤ ਸਾਰ ਜਾ ਕੇ ਕਿਵੇਂ ਭਾਜੀ ਸੀ, ਲਾਈ ਅੰਮ੍ਰਿਤ ਸਾਰ ਜਾ ਕੇ ਕਿਵੇਂ ਭਾਜੀ ਸੀ। ਮੱਸੇ ਰੰਗੜ ਦਾ ਸਿਰ ਝਟਕਾਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ। ਸ਼ਬੇਗ ਸਿੰਘ ਤੇ ਸ਼ਬਾਜ ਦੀ ਅਜਬ ਜੋੜੀ ਸੀ, ਬੈਂਤ ਮਾਰ ਕੇ ਕਸਾਈਆਂ ਹੱਡੀ ਹੱਡੀ ਤੋੜੀ ਸੀ, ਬੈਂਤ ਮਾਰ ਕੇ ਕਸਾਈਆਂ ਹੱਡੀ ਹੱਡੀ ਤੋੜੀ ਸੀ। ਚੜ ਚਰਖੜੀ ਤੇ ਫਤਿਹ ਨੂੰ ਗਜਾਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ। ਸਾਡਾ ਤਖਤ ਅਕਾਲਿੰਦਰਾਂ ਟਵਾਇਆ ਸੀ, ਉਦੋਂ ਕਾਲ ਬਣ ਸ਼ੇਰ ਸਤਵੰਤੀ ਆਇਆ ਸੀ, ਉਦੋਂ ਕਾਲ ਬਣ ਸ਼ੇਰ ਸਤਵੰਤੀ ਆਇਆ ਸੀ। ਬੇਅੰਤ ਸਿੰਘ ਜੀ ਨਿਸ਼ਾਨਾ ਖਿੱਚ ਲਾਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ। ਹੁਕਮ ਜੱਜਾਂ ਨੇ ਸੁਣਾਏ ਸੀ, ਓ ਜਦੋਂ ਫਾਂਸੀ ਦੇ ਹੁਕਮ ਜੱਜਾਂ ਨੇ ਸੁਣਾਏ ਸੀ, ਲੱਡੂ ਜੇਲ੍ਹ ਵਿੱਚ ਹੱਥੀਂ ਸਿੰਘਾਂ ਵਰਤਾਏ ਸੀ, ਲੱਡੂ ਜੇਲ੍ਹ ਵਿੱਚ ਹੱਥੀਂ ਸਿੰਘਾਂ ਵਰਤਾਏ ਸੀ। ਸੁੱਖਾ ਜਿੰਦਾ ਆ ਕੇ ਵੈਦਿਆਂ ਨੂੰ ਟਾਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ। ਪੰਨੂ ਸੰਧੂ ਜਾਦੇ ਦੀ ਜੋੜੀ ਸਦਾ ਗਾਉਂਦੀ ਰਹੇ, ਲਿਖੇ ਹੀਰਾ ਸਿੰਘ ਛੰਦ ਸੰਗਤ ਸਲਾਉਂਦੀ ਰਹੇ, ਲਿਖੇ ਹੀਰਾ ਸਿੰਘ ਛੰਦ ਸੰਗਤ ਸਲਾਉਂਦੀ ਰਹੇ। ਗੁਰ ਕੀਰਤ ਵੀ ਮੁਖੋਂ ਫਰਮਾਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ, ਸਿੰਘ ਜੋੜੀਆਂ ਬਣਾ ਕੇ ਸਦਾ ਆਉਂਦੇ ਰਹਿਣਗੇ। ਛੋਟੇ ਵੀਰ ਇੱਕ ਤੇ ਦੀ ਆਵਾਜ਼ ਖੋਲ, ਉਹ ਬਾਹਰਲੀ ਸੜਕ ਤੱਕ ਬਕਸੇ ਲਾਏ ਆ ਤੇ ਮੈਨੂੰ ਬੜੀ ਖੁਸ਼ੀ ਹੋਈ, ਬੜਾ ਸੋਹਣਾ ਸਾਊਂਡ ਆ, ਪਰ ਇਹਦੀ ਆਵਾਜ਼ ਖੋਲ, ਮਰ ਜਾਣੇ ਦੀ ਫਾਇਦਾ ਤੇ ਤਾਂ ਇੰਨੇ ਟਰੱਕ ਭਰ ਲਿਆਉਂਦਾ, ਜੇ ਕਿਸੇ ਨੂੰ ਪਤਾ ਲੱਗੇ ਕੱਖ ਤੇ ਮੇਰੇ ਵਾਲੇ ਦਾ ਬੇਸ ਭਾਰਾ ਕਰ ਇਹਦਾ। ਉਹ ਸੜਕ ਤੱਕ ਲੱਗੇ ਨਾ ਬਕਸੇ, ਖੋਲ ਆਵਾਜ਼, ਬੇਸ ਭਾਰਾ ਕਰ ਇਹਦਾ।
ਹਾਂ ਹੁਣ ਜੇ ਮੈਨੂੰ ਫਿੱਟ ਬੈਠੀ ਖੇਡ ਤੇ ਠੀਕ ਨਹੀਂ ਤੇ ਮੈਂ ਫੇਰ ਕਹੂੰ ਤੈਨੂੰ ਜੀਦਾਰ ਹੈ, ਤੂੰ ਮੇਰਾ ਭਰਾ ਆ ਛੋਟਾ। ਸੰਗਤ ਜੀ ਜਰਾ ਸੁਰਤੀਆਂ ਨੂੰ ਟਿਕਾਓ, ਹੱਥ ਜੋੜੋ, ਮਰਦਾਂ ਦੀ ਪਵਿੱਤਰ ਧਰਤ ਤੇ ਬੈਠੇ ਹੋ। ਕਿਸੇ ਅਦੀਬ ਨੇ ਆਖਿਆ, ਉਹ ਕਹਿੰਦਾ ਸ਼ਹੀਦਾਂ ਦੀ ਪਵਿੱਤਰ ਯਾਦ ਵਿੱਚ ਬੈਠੇ ਹੋਏ ਲੋਕੋ, ਸ਼ਹਾਦਤ ਦੇ ਨਸ਼ੀਲੇ ਜਾਮ ਨੂੰ ਕਾਇਰ ਨਹੀਂ ਪੀਂਦੇ। ਇਹਨੂੰ ਕੋਈ ਤਾਰੂ ਸਿੰਘ ਪੀਂਦਾ ਹੈ ਜਾਂ ਕੋਈ ਭਗਤ ਸਿੰਘ ਪੀਂਦਾ ਹੈ, ਇਹਨੂੰ ਪੀਂਦੇ ਨੇ ਊਧਮ ਸਿੰਘ, ਕਦੇ ਡਾਇਰ ਨਹੀਂ ਪੀਂਦੇ। ਹਮੇਸ਼ਾ ਜਾਮੇ ਗੈਰਤ ਨੂੰ ਨੂਰਾਨੀ ਹੰਸ ਪੀਂਦੇ ਨੇ। ਅਣਖ ਤੋਂ ਬੇਖਬਰ ਕਾਵਾਂ ਜੇ ਤਾਇਰ ਨਹੀਂ ਪੀਂਦੇ। ਉਦੋਂ ਤੱਕ ਕੌਮ ਦੇ ਅਹਿਸਾਸ ਵਿੱਚ ਕ੍ਰਾਂਤੀ ਨਹੀਂ ਆਉਂਦੀ ਜਦੋਂ ਤੱਕ ਸੱਚ ਦੀ ਮੈਂ ਨੂੰ ਛਬੀਲੇ ਛਾਇਰ ਨਹੀਂ ਪੀਂਦੇ। ਸਤਿ ਸ੍ਰੀ ਅਕਾਲ। ਦੀਨ ਦੁਨੀਆ ਦੇ ਵਾਲੀ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਧਰੋ ਧਿਆਨ, ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਇਕੱਤਰਤਾਈ ਕਰਕੇ ਆਪ ਜੀ ਬੈਠੇ ਹੋ। ਬੜੇ ਅਦਬ ਦੇ ਸਹਿਤ ਦੋਵੇਂ ਹੱਥ ਜੋੜੋ, ਫਤਿਹ ਦੀ ਸਾਂਝ ਪਾਓ। ਆਖੋ ਜੀਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇੱਕ ਦੋਵੇਂ ਹੱਥ ਜੋੜ ਕੇ ਬੇਨਤੀ ਆ ਵੀ ਕੁਝ ਕੁ ਸਿੰਘ ਜਿਹੜੇ ਖਲੋਤੇ ਆ, ਜੇ ਤੁਹਾਡੇ ਕੋਲ ਸ਼ਮਤਾ ਹੈ ਬਹਿਣ ਦੀ ਤੇ ਮੇਰੀ ਦੋਵੇਂ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਬਹਿ ਜਾਈਏ, ਕਿਉਂਕਿ ਦੂਸਰੀਆਂ ਕਾਨਫਰੰਸਾਂ ਨਾਲੋਂ ਸਾਡੀ ਕਾਨਫਰੰਸ ਦਾ ਥੋੜਾ ਜਿਹਾ ਫਰਕ ਹੋਣਾ ਚਾਹੀਦਾ। ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰਦਾ, ਸਾਰੇ ਹੀ ਆਪਣੇ ਆ, ਪਰ ਮੈਂ ਇਹ ਯਤਨ ਕਰਾਂ, ਇਹ ਮੇਰੀ ਬੇਨਤੀ ਆ ਵੀ ਸਾਡਾ ਯਤਨ ਹੋਵੇ ਬਾਕੀ ਕਾਨਫਰੰਸਾਂ ਦੇ ਨਾਲੋਂ ਇਸ ਸਾਡੀ ਬੈਠਕ, ਸਾਡੀ ਇਸ ਕਾਨਫਰੰਸ ਦਾ ਥੋੜਾ ਜਿਹਾ ਕੁਝ ਨਾ ਕੁਝ ਅਲੱਗਾ ਦਿਸੇ, ਕਿਉਂਕਿ ਇਹ ਪੰਥਕ ਕਾਨਫਰੰਸ ਆ ਤੇ ਪੰਥਕ ਜਿਹੜੇ ਹੁੰਦੇ ਨੇ ਉਹਨਾਂ ਨੂੰ ਪੰਥ ਦੀ ਮਰਜ਼ਾਦਾ ਦਾ ਪਤਾ ਹੋਣਾ ਚਾਹੀਦਾ ਆ। ਅਸੀਂ ਪੰਥ ਦੀ ਮਰਜ਼ਾਦਾ ਦੇ ਪੈਰੋਕਾਰ ਆ, ਇਸ ਵਾਸਤੇ ਦੋਵੇਂ ਹੱਥ ਜੋੜ ਕੇ ਬੇਨਤੀ ਆ ਵੀ ਬੜੇ ਅਦਬ ਦੇ ਸਹਿਤ ਆਪਾਂ ਬੈਠਣ ਦਾ ਯਤਨ ਕਰੀਏ। ਪ੍ਰਬੰਧਕਾਂ ਵੱਲੋਂ ਇੱਕ ਹੋਰ ਬੇਨਤੀ ਉਹ ਇਹ ਕਿ ਜਿਹੜੀਆਂ ਗੱਡੀਆਂ ਕਾਨਫਰੰਸ ਵਾਲੇ ਗੇਟ ਦੇ ਸਾਹਮਣੇ ਲੱਗੀਆਂ ਨੇ, ਯਤਨ ਕਰੀਏ ਮੇਰੇ ਸੱਜੇ ਹੱਥ ਭਾਵ ਚੜ੍ਹਦੇ ਵਾਲੇ ਪਾਸੇ ਨੂੰ ਮੂੰਹ ਕਰਕੇ ਸੱਜੇ ਹੱਥ ਪਾਰਕਿੰਗ ਆ, ਤੇ ਉਹ ਜਿਨ੍ਹਾਂ ਵੀਰਾਂ ਦੀਆਂ ਗੱਡੀਆਂ ਉਹ ਸੱਜੇ ਹੱਥ ਪਾਰਕਿੰਗ 'ਚ ਆਪਾਂ ਪਾਰਕ ਕਰ ਲਈਏ। ਇੰਨੀ ਕੋ ਬੇਨਤੀ ਪ੍ਰਵਾਨ ਕਰਿਓ। ਸੰਗਤ ਜੀ ਹੁਣ ਹੁਕਮ ਲੱਗਾ ਮੈਨੂੰ ਆਪ ਜੀ ਗੁਰੂ ਕੀ ਸੰਗਤ ਦੇ ਨਾਲ ਇਤਿਹਾਸ ਦੇ ਚੰਦ ਅਲਫਾਜ਼ ਸਾਂਝੇ ਕਰਨ ਵਾਸਤੇ। ਆਪ ਜੀ ਹੁੰਗਾਰਾ ਭਰਿਓ, ਬਾਤ ਪਾਉਣ ਦਾ ਯਤਨ ਕਰਾਂਗਾ। ਹੁਕਮ ਲੱਗਾ ਭਾਈ ਪ੍ਰਗਟ ਸਿੰਘ ਹੋਰਾਂ ਦੇ ਵੱਲੋਂ, ਪਿਆਰੇ ਵੀਰ ਭਾਈ ਜਰਮਨਜੀਤ ਸਿੰਘ ਜੀ ਸਰਾਂ ਤਲਵੰਡੀ ਵਾਲੇ, ਹੁਣ ਬਣੀ ਗੱਲ, ਉਹਨਾਂ ਵੱਲੋਂ ਹੁਕਮ ਲੱਗਾ ਆਪ ਜੀ ਗੁਰੂ ਕੀ ਸੰਗਤ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਪਹੁੰਚੇ ਆ। ਸਮਾਂ ਕਹਿੰਦੇ ਆ ਵੀ ਖੁੱਲਾ, ਤੇ ਪਰ ਖੁੱਲਾ ਇੰਨਾ ਕੁ ਰੱਖਣਾ ਵੀ ਸਾਡਾ ਖਡੂਰ ਸਾਹਿਬ ਦੇ ਨੇੜੇ ਦੀਵਾਨ ਆ ਤੇ ਜਾ ਕੇ ਅਸਾਂ ਫੇਰ ਦੀਵਾਨ ਵਿੱਚ ਹਾਜ਼ਰੀ ਭਰਨੀ ਆ। ਇਸ ਵਾਸਤੇ ਜੇ ਸਾਨੂੰ ਆ ਕਿਤੇ ਸਾਡੇ ਮੁਲਾਜ਼ਮ ਵੀਰਾਂ ਨੇ ਬਹੁਤਾ ਨਾ ਡੱਕਿਆ ਤੇ ਸਮੇਂ ਨਾਲ ਪਹੁੰਚ ਗਏ ਤੇ ਗੁਰੂ ਕਿਰਪਾ ਕਰੇ ਮੈਂ ਇਤਿਹਾਸ ਦੀ ਲੜੀ ਆਪ ਜੀ ਦੇ ਸਾਹਮਣੇ ਰੱਖਾਂ। ਸੰਗਤ ਜੀ ਇਹ ਪਵਿੱਤਰ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਆਏ ਆ। ਇਹ ਧਰਤ ਕੋਈ ਆਮ ਧਰਤ ਨਹੀਂ, ਸ੍ਰੀ ਮੁਕਤਸਰ ਸਾਹਿਬ ਦੀ ਧਰਤ। ਜਿਸ ਧਰਤ ਦੀ ਬਾਬਤ ਇਤਿਹਾਸ ਦੇ ਬਚਨ ਨੇ ਖਿਦਰਾਣਾ ਕਰ ਮੁਕਤ ਸਰ, ਮੁਕਤ ਮੁਕਤ ਸਭ ਕੀਨ ਹੋਏ ਸਾਬਤ ਜੂਝੈ ਜਬੈ ਵੱਡੋ ਮਰਤਬੋ ਲੀਨ। ਜਿਹੜੇ ਮਰਦ ਇਸ ਧਰਤ ਤੇ ਸ਼ਹਾਦਤ ਦਾ ਜਾਮ ਪੀ ਕੇ ਗਏ ਨੇ ਉਹਨਾਂ ਮਰਦਾਂ ਨੂੰ ਆਪਾਂ ਨਮਸਕਾਰ ਕਰਨ ਵਾਸਤੇ ਆਏ ਆ। ਮੇਰੇ ਪਿਆਰੇ ਵੀਰ ਭਾਈ ਪਰਮਜੀਤ ਸਿੰਘ ਜੀ ਜੌਲ ਸਾਹਿਬ, ਉਹਨਾਂ ਵੱਲੋਂ 200 ਦਮੜਾ ਗੁਰੂ ਕੇ ਇਤਿਹਾਸ ਦਾ ਮਾਣ, ਸਤਿਗੁਰੂ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਪਿਆਰੇ ਵੀਰ ਜਿਨ੍ਹਾਂ ਨੇ ਸੈਕਟਰੀ ਸਾਹਿਬ ਦੀ ਡਿਊਟੀ ਨਿਭਾਈ ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ, ਸਤਿਗੁਰੂ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਸਟੇਜ ਦੇ ਸਾਹਮਣੇ ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਫੌਜਾਂ ਸੱਜੀਆਂ ਬੈਠੀਆਂ ਨੇ, ਇਹਨਾਂ ਵੱਲੋਂ ਵੀ ਮਾਇਆ ਰੂਪ ਵਿੱਚ ਬਹੁਤ ਸਾਰਾ ਮਾਣ ਆਇਆ। ਸਤਿਗੁਰੂ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਭਾਈ ਹੀਰਾ ਸਿੰਘ ਜੀ, ਉਹਨਾਂ ਵੱਲੋਂ 100 ਦਮੜਾ ਗੁਰੂ ਕੇ ਇਤਿਹਾਸ ਦਾ ਮਾਣ। ਭਾਈ ਜਰਮਨਜੀਤ ਸਿੰਘ ਜੀ ਨਗਰ ਦੇਲਾਂਵਾਲ, ਉਹਨਾਂ ਵੱਲੋਂ ਬਹੁਤ ਸਾਰਾ ਮਾਣ।
ਸਾਡੇ ਪ੍ਰਧਾਨ ਸਾਹਿਬ ਭਾਈ ਮਨਜਿੰਦਰ ਸਿੰਘ ਜੀ, ਉਹਨਾਂ ਵੱਲੋਂ ਵੀ ਮਾਇਆ ਰੂਪ ਵਿੱਚ ਬਹੁਤ ਸਾਰਾ ਮਾਣ ਆਇਆ। ਸਤਿਗੁਰੂ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਭਾਈ ਮਨਦੀਪ ਸਿੰਘ ਜੀ ਨਰਵੈਰ ਟੀਵੀ ਵਾਲੇ, ਉਹਨਾਂ ਵੱਲੋਂ ਬੇਅੰਤ ਮਾਮਲੇ ਆਏ ਨੇ। ਸਤਿਗੁਰੂ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਸੰਗਤ ਜੀ ਹੁਣ ਜਰਾ ਸੁਰਤੀਆਂ ਨੂੰ ਟਿਕਾਓ ਤੇ ਉਸ ਧਰਤ ਤੇ ਲੈ ਕੇ ਜਾਓ ਜਿਹਦੀ ਬਾਬਤ ਆਪਾਂ ਬਚਨ ਪੜ੍ਹਦੇ ਹਾਂ, ਘੁੱਗ ਬਸਦੀ ਨਗਰੀ ਸ੍ਰੀ ਅਨੰਦਪੁਰ ਸਾਹਿਬ। ਸੰਗਤ ਜੀ ਮੰਤਰੀ ਤੇ ਬੜੇ ਹੋਏ ਦੇ, ਪਰ ਮੁੱਖ ਮੰਤਰੀ ਬਾਜੇ ਖਾਨੇ ਵਰਗਾ ਟਾਵਾਂ ਹੀ ਮੰਤਰੀ ਹੁੰਦਾ ਦੇ। ਬਾਜੇ ਕੇ ਮੁੱਖ ਮੰਤਰੀ ਦੇ ਪਿਤਾ ਜੀ ਹੋਰਾਂ ਵੱਲੋਂ ਬੇਅੰਤ ਮਾਣ ਆਇਆ। ਸਤਿਗੁਰੂ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਸਤਿ ਸ੍ਰੀ ਅਕਾਲ। ਸਰਦਾਰ ਪ੍ਰਗਟ ਸਿੰਘ ਜੀ ਮੀਆਂ ਵਿੰਡ, ਉਹਨਾਂ ਵੱਲੋਂ ਵੀ ਮਾਇਆ ਰੂਪ ਵਿੱਚ ਬਹੁਤ ਸਾਰਾ ਮਾਣ ਆਇਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਸੰਗਤ ਜੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤ, 10ਵੇਂ ਮਹਾਰਾਜ ਧੰਨ ਸਤਿਗੁਰੂ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸੰਗਤ ਜੀ ਇਹਨਾਂ ਹਕੂਮਤਾਂ ਦਾ ਬੜਾ ਜ਼ੋਰ ਲੱਗਾ ਪਿਆ ਸੀ ਕਿ ਸ੍ਰੀ ਅਨੰਦਪੁਰ ਸਾਹਿਬ ਦੀ ਘੁੱਗ ਬਸਦੀ ਧਰਤ ਦੇ ਵਿੱਚੋਂ 10ਵੇਂ ਪੈਗੰਬਰ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਨੂੰ ਕੱਢ ਦਿੱਤਾ ਜਾਵੇ। ਸੰਗਤ ਜੀ ਇਹਨਾਂ ਨੇ ਬੜੇ ਯਤਨ ਕੀਤੇ, ਇਹਨਾਂ ਨੇ ਬੜੇ ਹੀਲੇ ਕਰਤੇ, ਇਹਨਾਂ ਨੇ ਬੜੇ ਤਰੀਕੇ ਅਪਣਾਏ, ਪਰ ਧੰਨ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਘੁੱਗ ਬਸਦੀ ਨਗਰੀ ਵਿੱਚੋਂ ਨਹੀਂ ਕੱਢ ਸਕੇ। ਆਖਿਰਕਾਰ 1704 22 ਜੇਠ ਵਾਲੇ ਦਿਨ ਸ੍ਰੀ ਅਨੰਦਪੁਰ ਸਾਹਿਬ ਦੀ ਧਰਤ ਨੂੰ ਪਾਇਆ ਜੀ ਇਹਨਾਂ ਨੇ ਘੇਰਾ। ਤਰ੍ਹਾਂ ਤਰ੍ਹਾਂ ਦੀਆਂ ਬੇਅੰਤ ਤਰ੍ਹਾਂ ਦੀਆਂ ਫੌਜਾਂ, ਕੋਈ 22 ਧਾਰ ਦੇ ਰਾਜਿਆਂ ਦੀਆਂ, ਕੋਈ ਗੁੱਜਰਾਂ ਦੀਆਂ, ਕੋਈ ਰੰਗੜਾਂ ਦੀਆਂ। ਸੰਗਤ ਜੀ ਹੁਣ ਅਨੰਦਪੁਰ ਸਾਹਿਬ ਦੀ ਧਰਤ ਨੂੰ ਪੈ ਗਿਆ ਘੇਰਾ। 22 ਜੇਠ ਵਾਲੇ ਦਿਨ ਘੇਰਾ ਪਿਆ। ਇਹ ਘੇਰਾ ਚੱਲਿਆ ਜੀ ਤਕਰੀਬਨ 7 ਤੋਂ 8 ਮਹੀਨੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਸਿੰਘ ਆਉਂਦੇ ਨੇ, ਪਾਤਸ਼ਾਹੋ ਸਮਾਂ ਬੜਾ ਭਿਆਨਕ। ਪ੍ਰਸਾਦੀ ਹਾਥੀ ਵਰਗੇ ਚਾਲਾਂ ਮਾਰ ਗਏ, ਮਹਾਰਾਜ ਜੀ ਨੀਲੇ ਦਲ ਸ਼ਿੰਗਾਰ ਵਰਗੇ ਚਾਲਾਂ ਮਾਰ ਗਏ। ਘੁੱਗ ਬਸਦੀ ਨਗਰੀ ਵਿੱਚੋਂ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਚਾਲਾਂ ਮਾਰ ਰਹੇ ਨੇ। ਹੱਥ ਜੋੜੇ ਪਾਤਸ਼ਾਹੋ ਇਸ ਆਨੰਦਾਂ ਦੀ ਪੁਰੀ ਨੂੰ ਛੱਡ ਚੱਲੀਏ। ਸਿੰਘਾਂ ਨੇ ਆਖਿਆ ਅਜੇ ਮਹਾਰਾਜ ਕਹਿੰਦੇ ਨਹੀਂ, ਅਜੇ ਇਸ ਨਗਰੀ ਨੂੰ ਛੱਡਣ ਦਾ ਸਮਾਂ ਨਹੀਂ, ਮੈਨੂੰ 2 ਮਹੀਨੇ ਦਾ ਸਮਾਂ ਦੇ ਦਿਓ। 1 ਮਹੀਨੇ ਦਾ, 10 ਦਿਨਾਂ ਦਾ, 1 ਹਫ਼ਤੇ ਦਾ। ਇੱਥੋਂ ਤੱਕ ਮਹਾਰਾਜ ਜੀ ਨੇ ਆਖਿਆ ਕੇਵਲ 3 ਦਿਨਾਂ ਦਾ ਸਮਾਂ ਮੈਨੂੰ ਦੇ ਦਿਓ, 3 ਦਿਨਾਂ ਦਾ। ਪਰ ਸੰਗਤ ਜੀ ਭੁੱਖ ਤੋਂ ਬੇਵਸ, ਭੁੱਖ ਤੋਂ ਲਾਚਾਰ, ਸਮੇਂ ਤੋਂ ਲਾਚਾਰ ਸਿੰਘਾਂ ਨੇ ਗੁਰੂ ਕਲਗੀਧਰ ਮਹਾਰਾਜ ਜੀ ਦੇ ਮੋਹਰੇ ਹੱਥ ਜੋੜੇ, ਪਾਤਸ਼ਾਹੋ ਸਮਾਂ ਇੰਨਾ ਭਿਆਨਕ, ਅਸੀਂ ਮਨੁੱਖੀ ਇਨਸਾਨ, ਆਪ ਖੁਦ ਖੁਦਾ ਦਾ ਨੂਰ, ਮਹਾਰਾਜ ਸੱਚੇ ਪਾਤਸ਼ਾਹ ਸਾਡੀ ਹੁਣ ਬੇਵਸੀ ਹੋ ਗਈ ਆ। ਮਹਾਰਾਜ ਕਹਿੰਦੇ ਜਾਣਾ ਚਾਹੁੰਦੇ ਆ ਤੇ ਕਾਗਜ਼ ਦੇ ਉੱਤੇ 4 ਸਤਰਾਂ ਲਿਖ ਦਿਓ। ਇਹਨਾਂ ਨੇ ਸੰਗਤ ਜੀ ਬੇਵਸ ਹੋਇਆਂ ਨੇ ਕਾਗਜ਼ ਦੇ ਟੋਟੇ ਤੇ 4 ਸਤਰਾਂ ਲਿਖੀਆਂ। ਸਾਰੇ ਹੁਣ ਸਿੰਘ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੂੰ 4 ਸਤਰਾਂ ਲਿਖੀਆਂ, ਅੱਜ ਤੋਂ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਇਹ 4 ਸਤਰਾਂ ਲਿਖ ਕੇ ਵਾਪਸ ਜਦੋਂ ਆਪੋ ਆਪਣੇ ਨਗਰਾਂ ਨੂੰ ਆ ਰਹੇ ਨੇ ਤੇ ਫਿਰ ਆਉਂਦਿਆਂ ਹੋਇਆਂ ਨੂੰ ਸੰਗਤ ਜੀ ਜਿਵੇਂ ਝਬਾਲ ਦੀ ਜਣੀ ਹੋਈ ਛੀਣੀ ਮਾਤਾ ਭਾਗ ਕੌਰ, ਉਹਦੇ ਨਾਲ ਦੀਆਂ ਬੇਅੰਤ ਸਿੱਖ ਸਾਥਣੀਆਂ ਸਿੰਘਣੀਆਂ ਸੰਗਤ ਜੀ ਆਏ ਹੋਏ ਸਿੰਘਾਂ ਨੂੰ ਰਸਤੇ ਦੇ ਵਿੱਚ ਆਉਂਦਿਆਂ ਨੂੰ ਪੁੱਛਦੀਆਂ, ਆਖਿਆ ਸਿੰਘੋ ਰਸਤੇ ਦੇ ਵਿੱਚ ਕੋਈ ਦਰਿਆ ਨਾ ਆਇਆ? ਇਹਨਾਂ ਨੇ ਆਖਿਆ ਜੀ ਰਸਤੇ ਵਿੱਚ ਦਰਿਆ ਬਿਆਸ ਆਇਆ। ਸਿੰਘਣੀਆਂ ਕਹਿੰਦੀਆਂ ਤੁਸੀਂ ਡੁੱਬ ਕੇ ਮਰ ਕਿਉਂ ਨਾ ਗਏ? ਸੰਗਤ ਜੀ ਬੇਨਤੀ ਕਰਾਂ, ਜਿਹੜੀ ਬੋਲੀ ਆ ਨਾ, ਬੋਲੀ ਇਹ ਕਿਸੇ ਮਰਦ ਨੇ ਮਰਦ ਨੂੰ ਮਾਰੀ ਹੋਵੇ ਤੇ ਸ਼ਾਇਦ ਕਿਸੇ ਮਰਦ ਨੇ ਇਗਨੋਰ ਕਰ ਦਿੱਤੀ ਹੋਵੇ, ਪਰ ਕਿਸੇ ਮਰਦ ਨੂੰ ਬੋਲੀ ਮਾਰੀ ਹੋਵੇ ਕਿਸੇ ਔਰਤ ਨੇ। ਤੇ ਵਿਦਵਾਨਾਂ ਦਾ ਕਥਨ ਆ 8 ਦਿਨਾਂ ਦਾ ਪਿਆ ਹੋਇਆ ਹੋਵੇ ਮੁਰਦਾ, ਕਦੇ ਮੁਰਦੇ ਨੂੰ ਵੀ ਬੋਲੀ ਵਜੇ ਤੇ ਮੁਰਦੇ ਦਾ ਸਰੀਰ ਵੀ ਉੱਠਣ ਪੈਂਦਾ ਬੋਲੀ ਸੁਣ ਕੇ। ਹੁਣ ਇਹਨਾਂ ਮਰਦਾਂ ਨੂੰ ਜਿਹੜੇ ਸਿੰਘ ਬਦਾਵਾ ਲੈ ਕੇ ਦੇ ਆਏ ਨੇ, ਸੰਗਤ ਜੀ ਜਦੋਂ ਪੰਜਾਬ ਦੀ ਧਰਤ ਤੇ ਆਏ, ਫਿਰ ਇਥੋਂ ਮਾਤਾ ਭਾਗੋ ਤੇ ਨਾਲ ਦੀਆਂ ਸਿੰਘਣੀਆਂ ਸਾਥਣਾ ਜੋ ਆਏ ਹੋਏ ਸਿੰਘਾਂ ਨੂੰ ਬੋਲ ਕਹਿ ਰਹੀਆਂ ਨੇ। ਉਸ ਸਮੇਂ ਦੇ ਸੀਨ ਨੂੰ ਗਿਆਨੀ ਗੁਰਕੀਰਤ ਸਿੰਘ ਡਬਲ MA ਦੇ ਸਾਥੀਆਂ ਕੋਲੋਂ ਇਉਂ ਸੁਣੋ। ਭੁੱਖ ਵੇਲੇ ਡੋਲ ਗਏ ਆਗੇ ਲਿਖ ਕੇ ਕਰੀ ਬਿਦਾਵੇ, ਗੁਰੂ ਨਾਨਕ ਦੇ ਘਰ ਚੋਂ
ਕਰਤੇ ਖਤਮ ਸਦਾਲੀ ਦਾਵੇ। ਮਾਝੇ ਦੀ ਧਰਤੀ ਤੋਂ ਕਿੱਥੇ ਕਰੋਗੇ ਗੱਲ ਖਲੋ ਕੇ, ਸਿੰਘੋ ਬੇਗੈਰਤਿਓ ਮਰ ਜੋ ਚਪਣੀ ਨੱਕ ਡਬੋ ਕੇ। ਅੱਜ ਭੁੱਲ ਗਏ ਉਸ ਤਾਈ ਜਿਹੜਾ ਉੱਚੋਂ ਨੀਚ ਬਣਾਉਂਦਾ, ਰੁੜ ਚੱਲੀ ਹਿੰਦ ਤਾਈ ਜਿਹੜਾ ਸੀਸ ਬਾਪ ਦਾ ਲਾਉਂਦਾ। ਹਿਰਦੀਆਂ ਦੇ ਪਿੱਛੇ ਜਾ ਰੰਗਾ ਪੈ ਗਿਆ ਸੀ ਹੱਥ ਧੋ ਕੇ, ਸਿੰਘੋ ਬੇਗੈਰਤਿਓ ਮਰ ਜੋ ਚਪਣੀ ਨੱਕ ਡਬੋ ਕੇ। ਖੰਡੇ ਦੀ ਤਾਰ ਵਿੱਚੋਂ ਜਿਸ ਨੇ ਖਾਲਸਾ ਪੰਥ ਸਜਾਇਆ, ਖੰਡੇ ਦੀ ਤਾਰ ਵਿੱਚੋਂ ਜਿਸ ਨੇ ਖਾਲਸਾ ਪੰਥ ਸਜਾਇਆ, ਉਸ ਦੇ ਬਲਬੀਰਾਂ ਨੇ ਖੂਨੀ ਹਾਥੀ ਤਾਈਂ ਭਜਾਇਆ। ਬਾਜਾਂ ਨੂੰ ਮਾਰ ਗਈਆਂ ਚਿੜੀਆਂ ਅੰਮ੍ਰਿਤ ਬੂੰਦ ਨਸ਼ੋ ਕੇ, ਸਿੰਘੋ ਬੇਗੈਰਤਿਓ ਮਰ ਜੋ ਚਪਣੀ ਨੱਕ ਡਬੋ ਕੇ। ਬੁਰਾ ਨਾਨ ਗੁਰਿਆਂ ਦਾ ਕਹਿੰਦੀ ਏ ਬਾਬੇ ਦੀ ਬਾਣੀ, ਬੁਰਾ ਨਾਨ ਗੁਰਿਆਂ ਦਾ ਕਹਿੰਦੀ ਏ ਬਾਬੇ ਦੀ ਬਾਣੀ। ਮਾਝੇ ਦੀ ਅਣਖ ਉਤੇ ਆ ਗਏ ਅੱਜ ਫੇਰ ਕੇ ਪਾਣੀ। ਤਾਨੇ ਮਾਂ ਭਾਗੋ ਨੇ ਮਾਰੇ ਸਭ ਤੋਂ ਅੱਗੇ ਹੋ ਕੇ, ਸਿੰਘੋ ਬੇਗੈਰਤਿਓ ਮਰ ਜੋ ਚਪਣੀ ਨੱਕ ਡਬੋ ਕੇ। ਅੱਜ ਵੇਲੇ ਬਿਪਤਾ ਦੇ ਛੱਡ ਕੇ ਸਾਥ ਗੁਰਾਂ ਦੇ ਆਏ, ਮਾਝੇ ਦੀਆਂ ਮਾਵਾਂ ਦੇ ਚੁੰਗੇ ਦੁੱਧ ਨਾ ਸਫਲ ਬਣਾਏ। ਖੋਲੇ ਜੋ ਸਿਰ ਦੇ ਕੇ ਆਗੇ ਬੂਹੇ ਸਵਰਗ ਦੇ ਟੋਕੇ, ਸਿੰਘੋ ਬੇਗੈਰਤਿਓ ਮਰ ਜੋ ਚਪਣੀ ਨੱਕ ਡਬੋ ਕੇ। ਪੀੜੇ ਬੈਠ ਜਾਓ ਲਾ ਕੇ ਸਾਨੂੰ ਦਿਓ ਪਰਾਂਦੇ, ਪਾਵੰਗਾ ਬੈਠ ਜਾਓ ਫਿਰਦੇ ਕੜੇ ਤੁਸੀਂ ਛਣਕਾਂਦੇ। ਅਸੀਂ ਰਣ ਵਿੱਚ ਲੜਾਂਗੀਆਂ ਬਹਿ ਜੋ ਤੁਸੀਂ ਚੱਕੀਆਂ ਜੋ ਕੇ, ਸਿੰਘੋ ਬੇਗੈਰਤਿਓ ਮਰ ਜੋ ਚਪਣੀ ਨੱਕ ਡਬੋ ਕੇ। ਜਦ ਮਾਤਾ ਭਾਗੋ ਨੇ ਦਿੱਤੀ ਪਿੰਡਾਂ ਵਿੱਚ ਦੁਹਾਈ ਓ, ਜਦੋਂ ਮਾਤਾ ਭਾਗੋ ਨੇ ਦਿੱਤੀ ਪਿੰਡਾਂ ਵਿੱਚ ਦੁਹਾਈ, ਫਿਰ ਮਾਂ ਸਿੰਘ ਸੂਰੇ ਨੇ ਸਭ ਤੋਂ ਪਹਿਲਾਂ ਤੇਗ ਉਠਾਈ। ਜਰਨੈਲ ਕਵੀਸ਼ਰ ਨੇ ਲਿਖਣੇ ਸੋਹਣੇ ਛੰਦ ਪਰੋ ਕੇ, ਸਿੰਘੋ ਬੇਗੈਰਤਿਓ ਮਰ ਜੋ ਚਪਣੀ ਨੱਕ ਡਬੋ ਕੇ। ਧੰਨ ਸਤਿਗੁਰੂ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਸੱਚੀ ਸਰਕਾਰ। ਮਹਾਰਾਜ ਸੱਚੇ ਪਾਤਸ਼ਾਹ ਦੇ ਸਿੰਘਾਂ ਨੇ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੂੰ ਆਖ ਦਿੱਤਾ, ਪਾਤਸ਼ਾਹੋ ਅੱਜ ਤੋਂ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ। ਇੰਨੀ ਗੱਲ ਲਿਖ ਕੇ ਜਦੋਂ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦੇ ਕੋਲੋਂ ਵਿਦਿਆ ਹੋਏ, ਇਹ ਸਿੰਘ ਆਏ ਨੇ ਰਸਤੇ ਦੇ ਵਿੱਚ। ਮਹਾਰਾਜ ਸੱਚੇ ਪਾਤਸ਼ਾਹ ਜੀ ਕਾ ਖਾਲਸਾ ਸਿੰਘਣੀਆਂ ਸ਼ੀਣੀਆਂ ਨੇ ਆ ਕੇ ਇਹਨਾਂ ਨੂੰ ਲਾਹਣਤਾਂ ਪਾਈਆਂ, ਆਖਿਆ ਸਿੰਘੋ ਰਸਤੇ ਵਿੱਚ ਤੁਹਾਨੂੰ ਕੋਈ ਨਾਲਾ ਟੋਭਾ ਨਾ ਲੱਭਾ। ਉਸ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਸੱਚੀ ਸਰਕਾਰ ਨੂੰ ਤੁਸੀਂ ਦਗਾ ਦੇ ਕੇ ਆਏ ਆ, ਜਿਨੇ ਤੁਹਾਨੂੰ ਆਪਣੇ ਪੁੱਤਾਂ ਨਾਲੋਂ ਵੱਧ ਕੇ ਰੱਖਿਆ। ਕਿਉਂਕਿ ਦਸਮ ਦੇ ਬਚਨ ਪੜ੍ਹਦੇ ਹੋ ਮਹਾਰਾਜ ਜੀ ਦੇ, ਤੇ ਇਹ ਬਚਨ ਸਨ ਕਿ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋੜ ਪਰੇ। ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਕੇਵਲ ਇਹਨਾਂ ਦੀ ਕਿਰਪਾ ਦੇ ਸਦਕਾ, ਕੇਵਲ ਇਹਨਾਂ ਦੀ ਬਖਸ਼ਿਸ਼ ਨਾਲ, ਕੇਵਲ ਇਹਨਾਂ ਦੀ ਦਇਆ ਦੇ ਨਾਲ ਇਹ ਜੋ ਕੁਝ ਵੀ ਪੰਜਾਬ ਰਾਜ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੀ ਧਰਤ ਤੇ ਵਰਤਾਰਾ ਵਰਤ ਰਿਹਾ, ਕੇਵਲ ਇਹਨਾਂ ਸਿੰਘਾਂ ਦੀ ਅਜ਼ਮਤ ਦਾ ਕਰਕੇ। ਹੁਣ ਗੁਰੂ ਕੇ ਖਾਲਸੇ ਸੰਗਤ ਜੀ ਅੰਗੜਾਈਆਂ ਲਈਆਂ, ਇਹਨਾਂ ਨੂੰ ਤਾਜ ਚੜਿਆ। ਬੋਲੀ ਦੇ ਨਾਲ ਇਹਨਾਂ ਦੇ ਅੰਦਰ ਇੱਕ ਜਜ਼ਬਾ, ਇਹਨਾਂ ਦੇ ਅੰਦਰ ਇੱਕ ਗੈਰਤ। ਅੰਗਰੇਜ਼ੀ ਦਾ ਇੱਕ ਬੜਾ ਪਿਆਰਾ ਥਾਟ ਆ, ਉਹ ਕਹਿੰਦਾ ਜਦੋਂ ਤੁਸੀਂ ਇਕੱਲੇ ਰਹਿ ਜਾਂਦੇ ਆ ਉਦੋਂ ਤੁਸੀਂ ਬੜਾ ਕੁਝ ਸਿੱਖਦੇ ਆ।
ਉਹ ਕਹਿੰਦਾ ਲਰਨ ਟੂ ਬੀ ਅਲੋਟ ਬਾਈ ਬੀਇੰਗ ਅਲੋਨ, ਲਰਨ ਟੂ ਅਲੋਟ ਬਾਈ ਬੀਇੰਗ ਅਲੋਨ। ਜਦੋਂ ਤੁਸੀਂ ਇਕੱਲੇ ਹੁੰਨੇ ਆ ਉਦੋਂ ਤੁਸੀਂ ਬੜਾ ਕੁਝ ਸਿੱਖਦੇ ਆ, ਬੜਾ ਕੁਝ ਸਿੱਖਣ ਦਾ ਯਤਨ ਕਰਦੇ ਆ। ਸੰਗਤ ਜੀ, ਦਰਅਸਲ ਜਦੋਂ ਸਾਡੇ ਕੋਲ ਇੱਕ ਭੁਲੇਖਾ ਹੋਵੇ, ਸੱਜੇ ਬੰਨੇ ਵਾਲੇ ਮੇਰੇ ਆਪਣੇ ਨੇ, ਖੱਬੇ ਵਾਲੇ ਮੇਰੇ ਆਪਣੇ ਨੇ, ਉਦੋਂ ਭੁਲੇਖੇ ਦੇ ਵਿੱਚ ਜ਼ਿੰਦਗੀ ਜੀਣ ਤੋਂ ਅਲੱਗਾ ਹੋਰ ਕੁਝ ਨਹੀਂ। ਅਸਲ ਦੇ ਵਿੱਚ ਅੱਖਾਂ ਉਦੋਂ ਉਗੜਦੀਆਂ ਆ, ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਟੁਕ ਟੁਕ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦੋਂ ਬਾਦੀ ਉੱਠੀ ਪੈਂਦੀ। ਗੱਲੀ ਬਾਤੀ ਦੇ ਸਾਰੇ ਕਹਿੰਦੇ ਆ ਮੈਂ ਤੇਰੀ ਸੱਜੀ ਤੂੰ ਮੇਰੀ ਸੱਜੀ, ਆ ਫੱਟੇ ਚੱਕ ਦਿਆਂਗੇ, ਫੱਟੇ ਧਰ ਦਿਆਂਗੇ। ਕਦੇ ਪੌਣੇ 1 ਵਜੇ ਹੋ ਜੇ ਸੱਜਣ ਨੂੰ ਕਰਿਓ ਹਾਂ ਫੋਨ, ਰਾਤ ਦੇ ਪੌਣੇ 1 ਵਜੇ। ਫਿਰ ਟਰਨ ਟਰਨ ਜਿਸੇ ਆਪ ਕਾਲ ਕਰ ਰਹੇ ਉਹ ਅਭੀ ਵਿਅਸਤ ਹੈ। ਇਹਨੇ ਹੁਣ 6 ਮਹੀਨੇ ਵਿਅਸਤ ਹੀ ਰਹਿਣਾ ਜਿੰਨਾ ਸਮਾਂ ਤੇਰਾ ਛੁਟਕਾਰਾ ਨਾ ਹੋ ਗਿਆ। ਸੰਗਤ ਜੀ, ਗੁਰੂ ਕੇ ਖਾਲਸੇ, ਇਹਨਾਂ ਨੇ ਹੁਣ ਵਜੀਆ ਦੀ ਬੋਲੀ, ਇਹਨਾਂ ਨੂੰ ਵੱਜਾ ਤਾਨਾ, ਇਹਨਾਂ ਮਰਦਾਂ ਦੀਆਂ ਹੁਣ ਅੰਦਰੋਂ ਗੈਰਤ, ਅਣਖ, ਜਜ਼ਬਾ, ਬਹਾਦਰੀ ਇਹਨੂੰ ਟੁੰਬਿਆ। ਤੇ ਫਿਰ ਸੰਗਤ ਜੀ, ਰਟੌਲਾਂ ਦੇ ਰਹਿਣ ਵਾਲਾ ਮਰਦ, ਜਿਸ ਮਰਦ ਦੇ ਸਦਕੇ ਇਕੱਤਰਤਾਈ ਕਰਕੇ ਸ੍ਰੀ ਮੁਕਤਸਰ ਸਾਹਿਬ ਦੀ ਧਰਤ ਤੇ ਨਮਸਕਾਰਾਂ ਕਰਨ ਆਇਓ, ਸਰਦਾਰ ਮਹਾ ਸਿੰਘ ਰਟੌਲ। ਮਹਾ ਸਿੰਘ ਸਰਦਾਰ ਨੇ ਖੰਡਾ ਲਿਸ਼ਕਾਇਆ, ਬੋਲੀ ਖਾਧੀ ਸੂਰਮੇ ਫਟਕਾਰੀ ਆਇਆ। ਭਾਗੋ ਪਿੰਡ ਝਬਾਲ ਦੀ ਜਦ ਇਹ ਸੁਣ ਪਾਇਆ, ਬੋਲੀ ਵਾਂਗਰ ਸ਼ੇਰ ਦੇ ਇਉਂ ਆਖ ਸੁਣਾਇਆ। ਚਲੋ ਮਿਲੀਏ ਗੁਰਾਂ ਨੂੰ ਜੇ ਰੱਬ ਮਿਲਾਇਆ, ਮੁੜਨਾ ਆਵਣਾ ਹੱਥ ਸੀਤਲ ਇਹ ਵਕਤ ਵਿਹਾਇਆ। ਜੇ ਸਮਾਂ ਹੱਥੋਂ ਨਿਕਲ ਗਿਆ ਮੁੜ ਕੇ ਮਿਲਿਆ ਨਹੀਂ ਜਾਣਾ। ਫਿਰ ਝਬਾਲ ਨਗਰ ਦੀ ਜੰਮਪਲ, ਬਾਬੇ ਲੰਗਾ ਦੀ ਭਤੀਜੀ, ਪਾਰੋ ਦੀ ਭਤੀਜੀ। ਸੰਗਤ ਜੀ, ਹੁਣ ਇਹ ਭਾਈ ਲੰਗਾ ਦੇ ਪਰਿਵਾਰ ਦੇ ਵਿੱਚੋਂ ਬੀਬੀ ਭਾਗੋ, ਝਬਾਲ ਨਗਰ ਦੇ ਰਹਿਣ ਵਾਲੀ, ਇਹਨੇ ਆਪਣੇ ਨਾਲ ਛੀਣੀਆਂ ਦਾ ਕਾਫਲਾ ਲਿਆ। ਉਧਰ ਸਰਦਾਰ ਮਹਾ ਸਿੰਘ ਰਟੌਲ, ਇਹਨੇ ਆਪਣੇ ਨਾਲ ਬਹਾਦਰਾਂ, ਮਰਦਾਂ, ਦਲੇਰਾਂ, ਸੂਰਬੀਰਾਂ ਦਾ ਜਥਾ ਲਿਆ। ਸੰਗਤ ਜੀ, ਹੁਣ ਇਕੱਤਰਤਾਈ ਕੀਤੀ ਕਿੱਥੇ? ਬੀਬੀ ਭਾਗੋ ਇਹਦੇ ਸਹੁਰੇ ਦੇਸ ਰਾਜ ਦਾ ਭੋਗ, ਸਹੁਰੇ ਦੇਸ ਰਾਜ ਦੇ ਭੋਗ ਤੇ ਸਾਰਾ ਪੰਥ ਇਕੱਠਾ ਹੋਇਆ ਨਗਰ ਪੱਟੀ ਦੇ ਵਿੱਚ। ਗੁਰਮਤਾ ਕੀਤਾ, ਆਖਿਆ ਹੁਣ ਇਹ ਜਿਹੜਾ ਵੱਡਾ ਕਲੰਕ ਆ, ਇਸ ਕਲੰਕ ਨੂੰ ਧੋਣਾ ਪਵੇਗਾ। ਹੁਣ ਇਹ ਜਥੇ ਦੇ ਰੂਪ ਦੇ ਵਿੱਚ ਸੰਗਤ ਜੀ, ਹੁਣ ਜਿਵੇਂ ਇਹ ਸਾਰੇ ਮਝੈਲ ਹੋ ਕੇ ਇਕੱਠੇ ਮਾਲਵੇ ਵਾਲੇ ਪਾਸੇ ਦਾ ਲੱਗੇ ਨੇ ਰੁਖ ਕਰਨ, ਉਸ ਸਮੇਂ ਦੇ ਸੀਨ ਨੂੰ ਪੰਜਾਬ ਦੀਆਂ ਬੁਲੰਦ ਆਵਾਜ਼ਾਂ, ਹੀਰਾ ਸਿੰਘ ਪੰਨੂ, ਮੁਗਲ ਚੱਕ ਪੰਨੂਆ, ਯਾਦਵਿੰਦਰ ਸਿੰਘ ਚੋਲਾ ਸਾਹਿਬ, ਗੁਰਲਾਲ ਸਿੰਘ ਯੌੜ ਸਿੰਘ ਵਾਲੇ ਕੋਲੋਂ ਇਉਂ ਸੁਣੋ। ਲੱਗੀ ਬੋਲੀ ਮਾਂ ਸਿੰਘ ਨੂੰ ਪਾਰੇ ਵਾਂਗਰ ਤੜਫੇ, ਪੈ ਗਈ ਅੱਗ ਬਰੂਦ ਤੇ ਜਿਵੇਂ ਦਿਲ ਵਿੱਚ ਭਾਂਬੜ ਭੜਕੇ। ਛਿੜਕ ਗਏ ਸਨ ਲੂਣ ਸਮਝ ਲੋ ਜ਼ਖਮੇ ਜੈਸੀ ਅੱਲੇ, ਦਸਮ ਪਿਤਾ ਤੋਂ ਪੁੱਲ ਬਖਸ਼ਾਵਣ ਮਰਦ ਮਾਝਿਓ ਚੱਲੇ। ਭਾਗੋ ਦੇ ਘਰ ਕਾਠੀ ਬੁਲਾ ਕੇ ਤੇ ਮਰਦ ਮਾਸੂਮ ਲਲਕਾਰਿਓ, ਭਾਗੋ ਦੇ ਘਰ ਕਾਠ ਬੁਲਾ ਕੇ ਮਾਂ ਸਿੰਘ ਲਲਕਾਰੇ। ਦੇਸ ਰਾਜ ਦੇ ਭੋਗ ਦੇ ਉੱਤੇ ਇਕੱਠੇ ਹੋ ਗਏ ਸਾਰੇ, ਸਿੱਖ ਬੀਬੀਆਂ ਮੇਣੇ ਮਾਰੇ ਸੁਣ ਕੇ ਗਏ ਨਾ ਚੱਲੇ, ਦਸਮ ਪਿਤਾ ਤੋਂ ਪੁੱਲ ਬਖਸ਼ਾਵਣ ਮਰਦ ਮਾਝਿਓ ਚੱਲੇ। ਕਿੱਲੀਆਂ ਉੱਪਰ ਟੰਗੇ ਸ਼ਸਤਰ ਲਾਲ ਫੇਰ ਦਬਾਰੇ, ਨੇਜੇ ਬਰਛੇ ਤੀਰ ਕਮਾਨਾ ਚੱਕਰਾਂ ਦੇ ਚਮਕਾਰੇ। ਗਿੱਲ ਵੜੇ ਚਟਲੋ ਤੇ ਸੰਧੂ ਨਾਲ ਰਲੇ ਕੁਝ ਪੱਲੇ, ਦਸਮ ਪਿਤਾ ਤੋਂ ਪੁੱਲ ਬਖਸ਼ਾਵਣ ਮਰਦ ਮਾਝਿਓ ਚੱਲੇ। ਪੱਥਰਾਂ ਉੱਤੇ ਰਗੜ ਰਗੜ ਕੇ ਤੇ ਤਿੱਖੀਆਂ ਕਰ ਤਲਵਾਰਾਂ ਓ, ਪੱਥਰਾਂ ਉੱਤੇ ਰਗੜ ਰਗੜ ਕੇ ਤਿੱਖੀਆਂ ਕਰ ਤਲਵਾਰਾਂ, ਤੀਰਾਂ ਨਾਲ ਭਰ ਲਏ ਸੀ ਪੱਥੇ ਜੰਗੀ ਸ਼ਾਹ ਸਵਾਰਾਂ।
ਚੱਲੇ। ਸਾਡੇ ਆਨੰਦਪੁਰ ਜੂਝ ਜੰਗਾਂ ਵਿੱਚ ਲਾਲ ਵਾਰ ਕੇ ਚਾਰੇ, ਵਿੱਚ ਮਾਲਵੇ ਦੀਨੇ ਕਾਂਗੜ ਸੁਣਿਆ ਗੁਰੂ ਪਧਾਰੇ। ਉਧਰ ਸੁਣਿਆ ਖਾਨ ਵਜੀਦਾ ਸਖਤ ਸੁਣੇ ਕੱਲੇ, ਦਸਮ ਪਿਤਾ ਤੋਂ ਪੁੱਲ ਬਖਸ਼ਾਵਣ ਮਰਦ ਮਾਝਿਓ ਚੱਲੇ। ਉਧਰ ਚੜਿਆ ਖਾਨ ਸਰਹੰਦੋਂ ਲੈ ਕੇ ਲਸ਼ਕਰ ਲਾਣੇ, ਦਸਮ ਪਾਤਸ਼ਾਹ ਲੰਕੇ ਜੈਤੋ ਪਹੁੰਚੇ ਰਾਮਿਆਣੇ। ਤੇਗ ਉਠਾਉਣੀ ਧਰਮ ਮਰਦ ਦਾ ਜਦੋਂ ਨਾ ਦੁਸ਼ਮਣ ਟੱਲੇ, ਦਸਮ ਪਿਤਾ ਤੋਂ ਪੁੱਲ ਬਖਸ਼ਾਵਣ ਮਰਦ ਮਾਝਿਓ ਚੱਲੇ। ਉਧਰ ਭਾਈ ਮਹਾਂ ਸਿੰਘ ਜੀ ਲੰਮੇ ਪੰਧ ਮਕਾ ਕੇ, ਆਣ ਮੁਲੇ ਸੀ ਰਾਮਿਆਣੇ ਰਸਤਾ ਪੁੱਛ ਪਛਾ ਕੇ। ਜਰਨੈਲ ਸਿੰਘਾ ਫਿਰ ਤਰਲੇ ਕਰਦੇ ਬਾਲ ਵਿੱਚ ਪਾ ਕੇ ਪੱਲੇ, ਦਸਮ ਪਿਤਾ ਤੋਂ ਪੁੱਲ ਬਖਸ਼ਾਵਣ ਮਰਦ ਮਾਝਿਓ ਚੱਲੇ। ਹੁਣ ਇਹ ਮਰਦਾਂ ਦਾ ਕਾਫਲਾ ਸੰਗਤ ਜੀ, ਅਸਲ ਦੇ ਵਿੱਚ ਮਰਦ ਕਿਸੇ ਜਾਤ ਦਾ ਨਾਮ ਨਹੀਂ। ਅਸਲ ਦੇ ਵਿੱਚ ਮਰਦ ਕਿਸੇ ਰੰਗ, ਨਸਲ, ਜਾਤ, ਬਰਾਦਰੀ ਦਾ ਨਾਮ ਨਹੀਂ। ਇਹ ਮਰਦਾਊ ਪੁਣਾ ਲਹੂ ਦੇ ਵਿੱਚ ਆ ਜੋ ਸੱਚੀ ਸਰਕਾਰ ਧੰਨ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ। ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੀ ਸਰਕਾਰ ਨੇ ਸੰਗਤ ਜੀ ਫਿਰ ਇਧਰਲੇ ਪਾਸਿਓਂ ਇਹ ਮਰਦ ਇਸ ਪਾਸੇ ਨੂੰ, ਉਧਰੋਂ ਸੱਚੀ ਸਰਕਾਰ ਨੇ ਆਨੰਦਾਂ ਦੀ ਪੁਰੀ ਨੂੰ ਛੱਡਿਆ। ਸਰਸਾ ਤੇ ਪਰਿਵਾਰ ਦਾ ਵਿਛੋੜਾ, ਚਮਕੌਰ ਸਾਹਿਬ ਦਾ ਵੱਡਾ ਜੰਗ, ਮਾਛੀਵਾੜੇ ਦੇ ਜੰਗਲ ਦਾ ਸੱਦ, ਨੂਰਾ ਮਾਹੀ, ਮੁਗਲ ਰਾਜ ਦੀਆਂ ਜੜ੍ਹਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜਾ ਪਹੁੰਚੇ ਓ ਦੀਨੇ ਕਾਂਗੜ। ਇਹ ਬੈਠੇ ਕਿੱਥੇ ਨੇ? ਤਿੰਨ ਸਗੇ ਭਰਾ ਨੇ, ਤਿੰਨ ਸਗੇ ਭਰਾ। ਇੱਕ ਦਾ ਨਾਮ ਜੇ ਲਖਮੀਰ, ਸ਼ਮੀਰ ਤੇ ਤਖਤਮਲ। ਇਹ ਕੌਣ ਨੇ? ਇਹ ਛੇਵੇਂ ਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਿਆਰੇ ਸਿੱਖ ਭਾਈ ਰਾਏ ਜੋਧ ਦੇ ਪੋਤਰੇ ਨੇ। ਮਹਾਰਾਜ ਜੀ ਨੇ ਇਹਨਾਂ ਦੇ ਘਰ ਪੜਾ ਕੀਤਾ। ਫਿਰ ਇਹਨਾਂ ਦੇ ਕੋਲ ਬਹਿ ਗਈ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਫਤਿਹ ਦੀ ਚਿੱਠੀ ਲਿਖੀ। ਜ਼ਫਰਨਾਮਾ ਕਮਾਲੇ ਕਰਾਮਾਤ ਕਾਇਮ ਕਰੀਮ ਰਜ਼ਾ ਬਖਸ਼ ਰਾਜ਼ਕ ਰਿਹਾਕੁਨ ਰਹੀਮ। ਫਤਿਹ ਦੀ ਚਿੱਠੀ ਮਹਾਰਾਜ ਸੱਚੇ ਪਾਤਸ਼ਾਹ ਨੇ ਲਿਖ ਕੇ ਪਿਆਰੇ ਭਾਈ ਦਇਆ ਸਿੰਘ, ਪਿਆਰੇ ਭਾਈ ਧਰਮ ਸਿੰਘ ਦੇ ਹੱਥੀਂ ਉਹ ਔਰੰਗਾਬਾਦ ਨੂੰ, ਮਹਾਰਾਸ਼ਟਰ ਨੂੰ ਤੋਰ ਦਿੱਤਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੂਈਆ ਆਇਆ, ਇਨ ਹੱਥ ਜੋੜੇ ਆਖਿਆ ਪਾਤਸ਼ਾਹੋ, ਸੂਬਾ ਸਰਹੰਦ ਵਜ਼ੀਦ ਖਾਨ ਆਪਣੇ ਨਾਲ ਲੈ ਕੇ ਹਸਨ ਖਾਨ ਨੂੰ ਮਹਾਰਾਜ ਜੀ ਵੱਡੀ ਗਿਣਤੀ ਵਿੱਚ ਤੁਹਾਤੇ ਹੱਲਾ ਕਰਨ ਵਾਸਤੇ ਆ ਰਿਹਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇਹਨਾਂ ਸ਼ਮੀਰ ਹੋਰਾਂ ਦੇ ਕੋਲ ਬੈਠੇ, ਲਖਮੀਰ, ਸ਼ਮੀਰ ਤੇ ਤਖਤਮਲ, ਇਹਨਾਂ ਨੇ ਹੱਥ ਜੋੜੇ ਮਹਾਰਾਜ ਸਾਹਿਬ ਜੀ ਨੂੰ ਸੰਬੋਧਨ ਹੋਏ। ਆਖਿਆ ਪਾਤਸ਼ਾਹੋ, ਇੱਕ ਵਾਰੀ ਆਉਣ ਦਿਓ ਸਹੀ, ਕੇਰਾ ਹਸਨ ਖਾਨ ਨੂੰ ਆਉਣ ਦਿਓ। ਫਿਰ ਮਹਾਰਾਜ ਵੇਖੋ ਨਜ਼ਾਰਾ ਵਰਤਦਾ ਕੀ ਆ। ਪਾਤਸ਼ਾਹ ਫਿਰ ਵੇਖੋ ਇਹ ਤੁਹਾਡੀਆਂ ਰਹਿਮਤਾਂ ਵਰਤਦੀਆਂ ਕਿਦਾਂ। ਕੇਰਾ ਆਉਣ ਸਹੀ ਆਪਣੀਆਂ ਲੱਤਾਂ ਤੇ ਤੁਰ ਕੇ। ਸੱਚੇ ਪਾਤਸ਼ਾਹੋ, ਤੁਸੀਂ ਹੋ ਗੁਰੂ ਹਰਗੋਬਿੰਦ ਸਾਹਿਬ ਦੇ ਪੋਤਰੇ ਤੇ ਅਸੀਂ ਆ ਗੁਰੂ ਹਰਗੋਬਿੰਦ ਸਾਹਿਬ ਦੇ ਸਿੱਖ ਭਾਈ ਰਾਏ ਜੋਧ ਦੇ ਪੋਤਰੇ। ਜੇ ਸਾਡੇ ਦਾਦੇ ਨੇ ਤੁਹਾਡੇ ਦਾਦੇ ਦਾ ਸਾਥ ਦਿੱਤਾ ਤੇ ਮਹਾਰਾਜ ਜੀ ਅਸੀਂ ਹੁਣ ਤੁਹਾਡਾ ਸਾਥ ਦੇਵਾਂਗੇ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨਹੀਂ ਸ਼ਮੀਰ, ਏਡੀਆਂ ਵੱਡੀਆਂ ਜੰਗਾਂ ਕਦੇ ਪਿੰਡਾਂ ਵਿੱਚ ਨਹੀਂ ਲੜੀ ਦੀਆਂ। ਏਡੇ ਵੱਡੇ ਜੰਗ ਪਿੰਡਾਂ ਦੀਆਂ ਗਲੀਆਂ 20 ਕੱਚੀਆਂ ਘਰਾਂ ਦੇ ਵਿੱਚ ਨਹੀਂ ਲੜੀਆਂ ਜਾਂਦੀਆਂ। ਅਸੀਂ ਇੱਥੋਂ ਚਲੇ ਜਾਣਾ ਚਾਹੁੰਦੇ ਆ, ਉਸ ਥਾਂ ਤੇ, ਉਸ ਧਰਤ ਤੇ ਜਾਣਾ ਚਾਹੁੰਦੇ ਆ ਜਿੱਥੇ ਪਾਣੀ ਦਾ ਪ੍ਰਬੰਧ ਹੋਵੇ, ਜਿੱਥੇ ਜਾਨੀ ਮਾਲੀ ਨੁਕਸਾਨ ਦਾ ਕੋਈ ਖਤਰਾ ਨਾ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਲਾਈ ਘੋੜੇ ਨੂੰ ਅੱਡੀ। ਰਾਮਿਆਣੇ ਮਹਾਰਾਜ ਸਾਹਿਬ ਜੀ ਆਏ। ਜਦੋਂ ਇਹ ਮਝੈਲ ਆ ਰਹੇ ਸਨ, ਇਹਨਾਂ ਦੇ ਨਾਲ ਕੁਝ ਚੌਧਰੀ ਤੁਰੇ ਨੇ, ਇਹਨਾਂ ਦੇ ਨਾਲ ਕੁਝ ਰੰਗੜ ਤੁਰੇ ਨੇ। ਰਾਮਿਆਣੇ ਦੀ ਧਰਤ ਤੇ ਆਏ। ਆਖਿਆ ਪਾਤਸ਼ਾਹੋ, ਸਾਡਾ ਸਰਕਾਰ ਦੇ ਨਾਲ ਹੱਥ ਪੈਂਦਾ ਆ ਤੇ ਤੁਹਾਨੂੰ ਬੇਨਤੀ ਕਰਦੇ ਆ, ਛੱਡੋ ਤਲਵਾਰ ਦੀ ਤਾਕਤ, ਅਸੀਂ ਤੁਹਾਡੇ ਸਰਕਾਰ ਨਾਲ ਹੱਥ ਮਿਲਾ ਦਿੰਨੇ ਆ। ਮਹਾਰਾਜ ਜੀ ਛੱਡੋ ਗੁੱਸੇ ਗਿਲੇ। ਤੇ ਗੁਰੂ ਕਲਗੀਧਰ ਮਹਾਰਾਜ ਕਹਿੰਦੇ ਚੰਗੀ ਗੱਲ ਕੀਤੀ ਜੇ, ਤੁਸੀਂ ਗੁਰੂ ਨੂੰ ਮੱਤ ਦੇਣ ਆਏ ਆ,
ਤੁਹਾਡਾ ਸਰਕਾਰ ਦੇ ਨਾਲ ਰਸੂਖ ਉਦੋਂ ਕਿੱਥੇ ਗਿਆ ਸੀ ਜਦੋਂ ਪੰਜਵੇਂ ਪਾਤਸ਼ਾਹ ਨੂੰ ਤਤੀ ਤਵੀ ਤੇ ਬਿਠਾਇਆ? ਉਦੋਂ ਰਸੂਖ ਕਿੱਥੇ ਸੀ ਜਦੋਂ ਗਰਮ ਦੇਗ ਦਾ ਉਬਾਲਾ? ਉਦੋਂ ਰਸੂਖ ਕਿੱਥੇ ਸੀ ਜਦੋਂ ਸਾਡੇ ਪਿਤਾ ਨੂੰ ਦਿੱਲੀ ਸ਼ਹੀਦ ਕਰ ਦਿੱਤਾ? ਉਦੋਂ ਰਸੂਖ ਕਿੱਥੇ ਸੀ ਜਦੋਂ ਦੁੱਧ ਚੁੰਗਦਿਆਂ ਬੱਚਿਆਂ ਨੂੰ, ਸ਼ੀਰ ਖੋਰੇ ਬੱਚਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ? ਕੋਈ ਸਾਂਝ ਨਹੀਂ ਤੁਹਾਡੇ ਨਾਲ। ਇਹ ਚੌਧਰੀ ਤੇ ਰੰਗੜ ਜਿਹੜੀਆਂ ਫੋਕੀਆਂ ਸ਼ੌਹਰਤਾਂ ਤੇ ਕ੍ਰੈਡਿਟ ਲੈਣ ਵਾਲੇ ਆਏ ਸਨ, ਇਹ ਕੂਚ ਕਰ ਗਏ। ਪਰ ਸੰਗਤ ਜੀ, कुछ लोग होते हैं जो चलते हैं जमाने के साथ साथ, लेकिन मर्द वो है जो जमाने को बदल देते हैं। जेड़े घरों सत श्री अकाल, जेड़े घरों तुरे ही दाग ते कलंक लवाउण वास्ते सन, उन्हां नूं चैन किथे, उन्हां नूं नींदर किथे? संगत जी, इन्हां मर्दां ने गुरु कलगीधर दा कीता रुख ते जिन्हों किया जाता खदराने दी ढाब, खदराने दी ढाब ते पानी दा प्रबंध सच्चे पातशाह जी उच्चा पड़ा कीता, उच्चा आसन लाया। एक जथा आ सरदार महा सिंह रटौल दा, एक जथा बीबी भाग कौर दा, बेअंत नाल होर सिंह ने। संगत जी, एक कविता आप जी दे सामने रखा, मर्दां दे जथे ते लाड़ी रहने, प्रेम दे नाल बचन सुनो। ਝਬਾਲ ਨਗਰ ਦੇ ਰਹਿਣ ਵਾਲੀ ਬੀਬੀ ਭਾਗੋ ਨੇ ਜੰਗ ਦੇ ਮੈਦਾਨ ਵਿੱਚ ਰਣ ਤੱਤੇ ਅੰਦਰ ਰਣ ਥੱਲੀ ਇਉਂ ਮਚਾਈ। धुआं तेरा ने जोर दी तुमसे खड़काए, जित व्यामन सूर में बन सेरे आए। रण विच गरजी चंडका हो दूणी तीणी, वद वद तेगा मारदी माजे दी छीणी। चढ़ी जो पिंड चबाल तो कर लम्मी ताई, जो टुटी गडामण वास्ते वीरा संग आई। ओ गैरत बदले मरन लई गैरत नाल जीणी, वद वद तेगा मारदी माजे दी छीणी। फिर सरब लो दी तारनी पा जंगी बाणा, सरबलो दी तारनी पा जंगी बाणा, पड़े चंडी दीवार नू मर्दां दा गाना। ओ कड़ियां नू छणकार दी ओदी सज्जी वीणी, वद वद तेगा मारदी माजे दी छीणी। सूरज ज्यों प्रभात दा इउं लालियां चढ़ियां, ओदा घोड़ा जाए लताड़दा लोथां दियां धड़ियां। ਜਾਂਦੀ ਦੁਸ਼ਮਣ ਦਲਾਂ ਨੂੰ ਪੈਰਾਂ ਵਿੱਚ ਰੀਣੀ, ਵਦ ਵਦ ਤੇਗਾ ਮਾਰਦੀ ਮਾਝੇ ਦੀ ਛੀਣੀ। ਜੰਗੀ ਕਰਤੱਵ ਉਸਨੇ ਬਚਪਨ ਵਿੱਚ ਸਿੱਖੇ, ਕਿੱਦਾਂ ਤੇਗ ਚਲਾਵਣੀ ਤੇ ਨੇਜੇ ਤਿੱਖੇ। ਓ ਖੱਪਰ ਦੁਸ਼ਮਣ ਰੱਤ ਦੇ ਪਰ ਪਰ ਕੇ ਪੀਣੀ, ਵਦ ਵਦ ਤੇਗਾ ਮਾਰਦੀ ਮਾਝੇ ਦੀ ਛੀਣੀ। ਓ ਫੌਜ ਵਜੀਦੇ ਖਾਨ ਦੀ ਗਈ ਅੱਧੀ ਮਾਰੀਓ, ਫੌਜ ਵਜੀਦੇ ਖਾਨ ਦੀ ਗਈ ਅੱਧੀ ਮਾਰੀ, ਕਿਉਂਕਿ ਲੜਿਆ ਖਾਲਸਾ ਕਰ ਬਹੁਤ ਤਿਆਰੀ। ਓ ਨੀਤੀ ਖਾਨ ਵਜ਼ੀਰ ਦੀ ਸੀ ਬਹੁਤ ਕਮੀਣੀ, ਵਦ ਵਦ ਤੇਗਾ ਮਾਰਦੀ ਮਾਝੇ ਦੀ ਛੀਣੀ। ਜਰਨੈਲ ਸਿਆਇਆ ਕਾਬਰੇ ਮੁਗਲਾਂ ਦੇ ਟੋਲੇ, ਮਰਦ ਮਝੈਲਾਂ ਜੋਧਿਆਂ ਪੈਰਾਂ ਵਿੱਚ ਰੋਲੇ। ਓ ਜਿਹੜੇ ਪਾਸੇ ਵੇਖਦੇ
ਪਈ ਮੌਤ ਪਰੀਣੀ ਵਧ ਵਧ ਤੇਗਾ ਮਾਰਦੀ ਮਾਝੇ ਦੀ ਸ਼ੀਣੀ। ਸਰਦਾਰ ਮਨਜੀਤ ਸਿੰਘ ਜੀ ਤਰਨਤਾਰਨ ਸਾਹਿਬ, ਉਹਨਾਂ ਵੱਲੋਂ ਇਤਿਹਾਸ ਦੇ ਮਾਣ ਵਿੱਚ ਬਹੁਤ ਸਾਰਾ ਮਾਣ ਆਇਆ। ਸਤਿਗੁਰੂ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਸਟੇਜ ਤੇ ਸੱਜੇ ਬੈਠੇ ਨੇ ਮੇਰੇ ਸਤਿਕਾਰਯੋਗ ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਸਤਿਗੁਰੂ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਕਰਮ ਸਿੰਘ ਭੁਈਆਂ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ। ਜਥੇਦਾਰ ਕਰਮ ਸਿੰਘ ਜੀ ਭੁਈਆਂ, ਬਹੁਤ ਸਾਰਾ ਮਾਣ। ਸਤਿਗੁਰੂ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਮੇਰੇ ਖੱਬੇ ਪਾਸੇ ਬੈਠੇ ਨੇ ਖਾਰਾ ਸਾਹਿਬ ਐਡਵੋਕੇਟ ਸਾਹਿਬ, ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਉਹਨਾਂ ਵੱਲੋਂ ਵੀ ਇਤਿਹਾਸ ਦੇ ਮਾਣ ਅੰਦਰ ਬਹੁਤ ਸਾਰਾ ਮਾਣ ਆਇਆ। ਸਤਿਗੁਰੂ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਸਰਦਾਰ ਬਾਬੂ ਸਿੰਘ ਬਰਾੜ, ਪ੍ਰਿਥੀਪਾਲ ਸਿੰਘ ਬਟਾਲਾ, ਕਾਬਲ ਸਿੰਘ ਫਿਰੋਜ਼ਪੁਰ ਤੇ ਚਾਚਾ ਜੀ ਸਰਦਾਰ ਪ੍ਰਗਟ ਸਿੰਘ ਜੀ, ਇਹਨਾਂ ਵੱਲੋਂ ਬਹੁਤ ਸਾਰਾ ਮਾਣ। ਸਤਿਗੁਰੂ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਸਰਦਾਰ ਬਲਕਾਰ ਸਿੰਘ ਜੀ, ਇਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ। ਸਤਿਗੁਰੂ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਅਤੀ ਸਤਿਕਾਰਤ ਹਸਤੀ ਰਾਜੀਵ ਕੁਮਾਰ ਲਵਲੀ, ਸੀਨੀਅਰ ਆਗੂ ਅਕਾਲੀ ਦਲ ਵਾਰਸ ਪੰਜਾਬ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ। ਸਤਿਗੁਰੂ ਜੀ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਸੰਗਤ ਜੀ, ਇਤਿਹਾਸਕ ਲੜੀ ਦੇ ਨਾਲ ਜੁੜਦਿਆਂ ਹੋਇਆਂ ਸੁਰਤੀਆਂ ਦਾ ਟਿਕਾ ਬਣਾਓ। ਜਿੱਥੋਂ ਗੱਲ ਛੱਡੀ ਵਾਪਸ ਉੱਥੇ ਚੱਲੋ। ਹੱਥ ਜੋੜੋ ਤੇ ਆਖੋ ਜੀਓ ਸਤਨਾਮ। ਇੰਨੀ ਸੰਗਤ ਬੈਠੀ ਤੇ ਸ੍ਰੀ ਵਾਹਿਗੁਰੂ ਕਿਤੇ ਪਾਸੇ ਹੀ ਰਹਿ ਗਿਆ। ਸਤਨਾਮ। ਓਏ ਆਪਾਂ ਪੰਥਕ ਕਾਨਫਰੰਸ 'ਚ ਬੈਠੇ ਆ ਭਾਊ, ਪੰਥਕ ਕਾਨਫਰੰਸ 'ਚ ਅਜੇ ਤੁਹਾਡੀਆਂ ਲੋਈਆਂ ਦੀਆਂ ਬੁੱਕਲਾਂ ਨਹੀਂ ਖੁੱਲੀਆਂ, ਗੱਲਾਂ ਕਾਨਫਰੰਸਾਂ ਦੀਆਂ ਹੈ। ਤਗੜੇ ਹੋ ਗਏ ਬੈਠੋ ਨਿੱਠ ਕੇ, ਮਰਦਾਂ ਵਾਲੀ ਗੱਲ ਕਰੋ। ਉਹਨੇ ਅੰਗਰੇਜ਼ੀ 'ਚ ਐਵੇਂ ਨਹੀਂ ਲਿਖ ਦਿੱਤਾ। ਉਹ ਕਹਿੰਦਾ ਯੂ ਕੈਨ ਨਾਟ ਚੇਂਜ ਯੂਰ ਫਿਊਚਰ ਬਟ ਯੂ ਕੈਨ ਚੇਂਜ ਯੂਰ ਹੈਬਿਟਸ, ਸ਼ਿਓਰਲੀ ਯੂਰ ਹੈਬਿਟਸ ਵਿਲ ਚੇਂਜ ਯੂਰ ਫਿਊਚਰ। ਇਹਦਾ ਮੈਂ ਤਰਜਮਾ ਕਰ ਦਵਾਂ। ਉਹ ਕਹਿੰਦਾ ਕਿਸੇ ਵੀ ਬੰਦੇ ਕੋਲ ਤਾਕਤ ਨਹੀਂ ਕਿ ਉਹ ਆਪਣੇ ਭਵਿੱਖ ਨੂੰ ਬਦਲ ਸਕੇ, ਪਰ ਕੱਲੇ ਕੱਲੇ ਬੰਦੇ ਦੇ ਕੋਲ ਤਾਕਤ ਆ, ਉਹ ਆਪਣੀ ਕੱਲੀ ਕੱਲੀ ਆਦਤ ਨੂੰ ਬਦਲ ਸਕਦਾ ਆ। ਉਹਦੀਆਂ ਬਦਲੀਆਂ ਆਦਤਾਂ ਇੱਕ ਦਿਨ ਦਾ ਭਵਿੱਖ ਬਦਲ ਦੇਣਗੀਆਂ। ਯੂ ਕੈਨ ਨਾਟ ਚੇਂਜ ਯੂਅਰ ਫਿਊਚਰ ਬਟ ਯੂ ਕੈਨ ਚੇਂਜ ਯੂਅਰ ਹੈਬਿਟਸ, ਸ਼ਿਓਰਲੀ ਯੂਅਰ ਹੈਬਿਟਸ ਵਿਲ ਚੇਂਜ ਯੂਅਰ ਫਿਊਚਰ। ਤਗੜੇ ਹੋ ਕੇ ਨਿੱਠ ਕੇ ਬੈਠੋ, ਸੁਰਤੀਆਂ ਜੋੜੋ ਤੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਇਹ ਮਰ ਜਾਣੇ ਪੰਜਾਬੀ ਗਰਮ ਤੇ ਹੋ ਜਾਂਦੇ, ਇਹਨਾਂ ਨੂੰ ਕਰਨਾ ਪੈਂਦਾ, ਕਰਨਾ ਪੈਂਦਾ, ਕਰਨਾ ਪੈਂਦਾ। ਤਗੜੇ ਹੋ ਜਾਣ। ਸੰਗਤ ਜੀ, ਗੱਲ ਇੱਥੋਂ ਤੱਕ ਆਈ ਸੀ ਕਿ ਮਰਦ ਤੇ ਜੰਗਾਂ ਲੜਦੇ ਹੀ ਸਨ। ਹੁਣ ਪੰਜਾਬ ਦੀ ਜੰਮੀ ਜਾਈ, ਇਹ ਪੰਜਾਬ ਦੀ ਛੀਣੀ ਮਾਤਾ ਭਾਗੋ ਨੇ ਰਣ ਤੱਤੇ ਦੇ ਅੰਦਰ ਤਰਥੱਲੀ ਮਚਾ ਦਿੱਤੀ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਸੱਚੀ ਸਰਕਾਰ, ਜਿਹਦੀ ਬਾਬਤ ਬਚਨ ਪੜ੍ਹਦੇ ਆ, ਤਖਤਾਂ ਤਾਜਾਂ ਬਾਜਾਂ ਵਾਲੇ, ਸੋਹਣੀਆਂ ਸੁਰਾਂ ਤੇ ਸਾਜਾਂ ਵਾਲੇ, ਜਗਾ ਕਲਗੀਆਂ ਤੋੜੇ ਵਾਲੇ, ਛੈਲ ਛਬੀਲੇ ਘੋੜੇ ਵਾਲੇ, ਖੰਡੇ ਕਿਰਚ ਕਿਰਪਾਨਾਂ ਵਾਲੇ, ਭੱਥੇ ਤੀਰ ਕਮਾਨਾਂ ਵਾਲੇ, ਅਕਾਲ ਉਸਤਤ ਦੇ ਅੱਖਰਾਂ ਵਾਲੇ, ਮਾਛੀਵਾੜੇ ਦੇ ਸੱਥਰਾਂ ਵਾਲੇ, ਹੱਸ ਹੱਸ ਕੇ ਪੁੱਤ ਮਰਵਾਵਣ ਵਾਲੇ, ਲੱਖਾਂ ਨਾਲ ਇੱਕ ਲੜਾਵਣ ਵਾਲੇ, ਇਹ ਸਿਫਤਾਂ ਨੇ ਸਾਹਿਬੇ ਕਮਾਲ ਦੀਆਂ, ਦਸ਼ਮੇਸ਼ ਦੇ ਜਾਹੋ ਜਲਾਲ ਦੀਆਂ। ਧੰਨ ਗੁਰੂ ਸ੍ਰੀ ਧੰਨ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਸੱਚੀ ਸਰਕਾਰ। ਹੁਣ ਖਦਰਾਣੇ ਦੀ ਢਾਬ ਤੇ ਸਤਿਗੁਰੂ ਸੱਚੇ ਪਾਤਸ਼ਾਹ ਬੈਠੇ ਨੇ, ਇਹ ਮਰਦ ਲੜ ਰਹੇ ਨੇ ਜੰਗ। ਸੰਗਤ ਜੀ, ਜਿਵੇਂ ਕੋਈ ਅਧਿਆਪਕ ਪਹਿਲਾਂ ਆਪ ਬਲੈਕ ਬੋਰਡ ਤੇ ਲਿਖ ਕੇ ਫਿਰ ਸਟੂਡੈਂਟਸ ਸਿੱਖਿਆਰਥੀਆਂ ਵਿਦਿਆਰਥੀਆਂ ਨੂੰ ਕਹਿੰਦਾ ਹੁਣ ਤੁਸੀਂ ਤਗੜੇ ਹੋਵੋ। ਗੁਰੂ ਕਲਗੀਧਰ ਮਹਾਰਾਜ ਪਾਸੇ ਬੈਠੇ ਇਸ ਜੰਗ ਦਾ ਨਜ਼ਾਰਾ ਵੇਖ ਰਹੇ ਨੇ। ਆਖਿਰਕਾਰ ਸਮਾਂ ਆਪਣੀ ਚਾਲ ਤੇ ਚੱਲਿਆ, ਖਦਰਾਣੇ ਦੀ ਢਾਬ ਤੇ ਵੱਡਾ ਜੰਗ ਹੋ ਰਿਹਾ ਤੇ ਸੰਗਤ ਜੀ ਫਿਰ ਗੁਰੂ ਕਲਗੀਧਰ ਆਏ ਮੌਜ ਵਿੱਚ। ਮਹਾਰਾਜ ਸਾਹਿਬ ਜੀ ਨੇ ਮੋਢੇ ਤੋਂ ਲਾਈ ਕਮਾਨ, ਭੱਥੇ ਚੋਂ ਕੱਢੇ ਚੁਣਵੇਂ ਤੀਰ। ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਤਿਆਰੀ ਦੇ ਵਿੱਚ ਨੇ ਤੀਰ ਚਲਾਉਣ ਵਾਸਤੇ ਤੇ ਸੋਚਦੇ ਨੇ ਤੀਰ ਉਸ ਪਾਸੇ ਛੱਡਾਂ ਜਿਹੜੇ ਪਾਸੇ ਮਝੈਲਾਂ ਦੀ ਤਾਕਤ ਮੱਠੀ ਪੈਂਦੀ ਹੋਵੇ। ਸੰਗਤ ਜੀ, ਜਿਹੜੇ ਆਰਮੀ ਵਾਲੇ ਵੀਰ ਹੋਣਗੇ ਉਹਨਾਂ ਨੂੰ ਪਤਾ ਹੋਵੇਗਾ
ਕੁਝ ਫੋਰਸ ਹੁੰਦੀ ਆ ਜਿਹਨੂੰ ਕਵਰਿੰਗ ਫੋਰਸ ਕਿਹਾ ਜਾਂਦਾ। ਕੁਝ ਬੰਦੇ ਪਹਿਲਾਂ ਛੱਡੋ, ਫਿਰ ਕਵਰ ਫੋਰਸ ਛੱਡੋ, ਤਾਂ ਕਿ ਉਹਨਾਂ ਦੀ ਮਦਦ ਵਾਲੀ ਫੋਰਸ। ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਆਪਣੇ ਆਪ ਨੂੰ ਬਣਾਇਆ ਕਵਰਿੰਗ ਫੋਰਸ। ਤੁਸੀਂ ਲੜ ਰਹੇ ਆ, ਜਿਹੜਾ ਪਾਸਾ ਮੱਠਾ ਪਵੇਗਾ ਮੈਂ ਤੁਹਾਡੇ ਨਾਲ ਆ। ਹੁਣ ਇਸ ਰਣ ਤੱਤੇ ਦੇ ਅੰਦਰ ਖਦਰਾਣੇ ਦੀ ਢਾਬ ਤੇ ਜਿਵੇਂ ਮਝੈਲ ਇੱਕ ਦੂਸਰੇ ਨਾਲੋਂ ਵੱਧ ਕੇ ਲੜ ਰਹੇ ਨੇ, ਉਸ ਸਮੇਂ ਦੇ ਸੀਨ ਨੂੰ ਲਹਿਰੀਏ ਛੰਦ ਰਾਹੀਂ ਡਬਲ ਐਮਏ ਦੇ ਸਾਥੀਆਂ ਕੋਲੋਂ ਇਉਂ ਸੁਣੋ। ਫੌਜ ਅੱਗੇ ਵਧੀ ਜਦੋਂ ਜਰਵਾਣੇ ਦੀ, ਢਾਬ ਮੱਲ ਲਈ ਹੈ ਸਿੰਘਾਂ ਖਦਰਾਣੇ ਦੀ। ਮੌਤ ਕੂਕਦੀ ਹੈ ਤੁਰਕਾਂ ਦੇ ਲਾਣੇ ਦੀ, ਜਿਹੜੇ ਗੱਲੀ ਬਾਤੀ ਦਸਵੇਂ ਗੁਰਾਂ ਨੂੰ ਫੜਦੇ, ਜਾਨਾ ਤਲੀ ਉੱਤੇ ਧਰ ਕੇ ਮਝੈਲ ਲਾੜਦੇ। ਬੈਠੇ ਟਿੱਬੀ ਸਾਹਿਬ ਵਾਲੀ ਦੋ ਜਹਾਨ ਦੇ, ਬੋਲੇ ਗੱਜ ਕੇ ਅਨੋਖੀ ਵਿੱਚ ਸ਼ਾਨ ਦੇ। ਤੰਦੀ ਕਸ ਲਈ ਹੈ ਉੱਪਰ ਕਮਾਨ ਦੇ, ਜੋਰੀ ਛੱਡਦਾ ਜਕਾਰੇ ਹਿੰਦ ਵਾਲਾ ਪੀਰ ਜੀ। ਜਾਂਦੇ ਨਾਗਾਂ ਵਾਂਗੂ ਸ਼ੂਕਦੇ ਗੁਰਾਂ ਦੇ ਤੀਰ ਜੀ। ਜਾਨਾ ਤਲੀ ਉੱਤੇ ਧਰ ਕੇ ਮਝੈਲਾਂ ਨੇ, ਜਾਨਾ ਤਲੀ ਉੱਤੇ ਧਰ ਕੇ ਮਝੈਲਾਂ ਨੇ। ਹੱਲਾ ਬੋਲ ਦਿੱਤਾ ਜੰਗੀ ਜਰਨੈਲਾਂ ਨੇ, ਮੌਤ ਪਾਵੰਦੀ ਖੁਸ਼ੀ 'ਚ ਫਿਰੇ ਪਹਿਲਾਂ ਨੇ। ਮੱਚੀ ਸ਼ਮਾ ਉੱਤੇ ਹੱਸ ਕੇ ਪਤੰਗੇ ਸਾੜਦੇ, ਜਾਨਾ ਤਲੀ ਉੱਤੇ ਧਰ ਕੇ ਮਝੈਲ ਲਾੜਦੇ। ਵੱਡੀ ਹੱਥ ਵਿੱਚ ਗੁਰਾਂ ਦੇ ਕਮਾਨ ਸੀ, ਜੈਸੇ ਪੀਂਗ ਪੈ ਗਈ ਵਿੱਚ ਆਸਮਾਨ ਸੀ। ਕੱਢੀ ਰਾਤ ਪੀਣੀ ਕਾਲੀ ਨੇ ਜਵਾਨ ਸੀ, ਸੀਨੇ ਵੈਰੀਆਂ ਦੇ ਕਰੀ ਜਾਂਦੇ ਲੀਰੋ ਲੀਰ ਜੀ। ਜਾਂਦੇ ਨਾਗਾਂ ਵਾਂਗੂ ਸ਼ੂਕਦੇ ਗੁਰਾਂ ਦੇ ਤੀਰ ਜੀ। ਜਿਹੜੇ ਪਾਉਣ ਤੁਰੇ ਗੁਰੂ ਲਈ ਸ਼ਹੀਦੀਆਂ, ਮੌਤਾਂ ਹੱਸ ਹੱਸ ਜਿਨ੍ਹਾਂ ਨੇ ਖਰੀਦੀਆਂ। ਨਾਲ ਹੀ ਉਹਨਾਂ ਦੇ ਕੀ ਲੜਨਾ ਏ ਗਿੱਦੀਆਂ, ਸ਼ੇਰਾਂ ਬੱਬਰਾਂ ਨੂੰ ਵੇਖ ਕੇ ਗਿੱਦੜ ਦੜਦੇ, ਜਾਨਾ ਤਲੀ ਉੱਤੇ ਧਰ ਕੇ ਮਝੈਲ ਲੜਦੇ। ਤੀਰ ਚੱਲੇ ਹੋਏ ਗੁਰਾਂ ਦੀ ਕਮਾਨ ਚੋਂ, ਜਰਾ ਜਿੰਨੇ ਵੀ ਨਾ ਉੱਕਦੇ ਨਿਸ਼ਾਨ ਚੋਂ। ਦਿੰਦੇ ਵੈਰੀ ਨੂੰ ਨਾ ਨੱਸਣ ਮੈਦਾਨ ਚੋਂ, ਝੱਟ ਗਲੇ ਨਾਲ ਲਗਾਉਣੀ ਆ ਕੇ ਮੌਤ ਹੀਰ ਜੀ। ਜਾਂਦੇ ਨਾਗਾਂ ਵਾਂਗੂ ਸ਼ੂਕਦੇ ਗੁਰਾਂ ਦੇ ਤੀਰ ਜੀ। ਢਾਬ ਪਾੜੀ ਵਾਲੀ ਮੱਲ ਲਈ ਮਝੈਲਾਂ ਨੇ, ਢਾਬ ਪਾਣੀ ਵਾਲੀ ਮੱਲ ਲਈ ਦਲੇਰਾਂ ਨੇ। ਲਾਇਆ ਜੋਰ ਦੋਵਾਂ ਧਿਰਾਂ ਦੇ ਪਲੇਰਾਂ ਨੇ, ਪੈਣ ਲੱਗੀਆਂ ਪਿਆਸਿਆਂ ਨੂੰ ਘੇਰਾਂ ਨੇ। ਮਾਰੇ ਗਰਮੀ ਦੇ ਕਾਲਜੇ ਕਈਆਂ ਦੇ ਸਾੜਦੇ, ਜਾਨਾ ਤਲੀ ਉੱਤੇ ਧਰ ਕੇ ਮਝੈਲ ਲੜਦੇ। ਸੱਚ ਕਵੀ ਜਰਨੈਲ ਸਿੰਘ ਕਹਿੰਦਾ ਹੈ, ਜਿਹੜੇ ਪਾਸੇ ਜੋਰ ਵੈਰੀਆਂ ਦਾ ਪੈਂਦਾ ਹੈ। ਰੋਕ ਬਾਜਾਂ ਵਾਲਾ ਤੀਰਾਂ ਨਾਲ ਲੈਂਦਾ ਹੈ, ਸੂਬੇਦਾਰ ਜੋ ਸਰਹੰਦ ਡੋਲਿਆ ਵਜ਼ੀਰ ਜੀ। ਜਾਂਦੇ ਨਾਗਾਂ ਵਾਂਗੂ ਸ਼ੂਕਦੇ ਗੁਰਾਂ ਦੇ ਤੀਰ ਜੀ। ਧੰਨ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਸੱਚੀ ਸਰਕਾਰ। ਮਹਾਰਾਜ ਸੱਚੇ ਪਾਤਸ਼ਾਹ ਜੀ ਹੁਣ ਮਝੈਲਾਂ ਦਾ ਰੁਖ ਕਰਦੇ ਨੇ, ਆਖਿਆ ਤਗੜੇ ਹੋ ਜਾਓ, ਹੁਣ ਤੁਹਾਡੀ ਕੋਈ ਵਾਹ ਵੱਲੇ ਨਹੀਂ ਤੱਕ ਸਕਦਾ। ਸੰਗਤ ਜੀ, ਜਿਹਨੂੰ ਭਰੋਸਾ ਹੋਵੇ ਗੁਰੂ ਤੇ, ਜਿਹਨੂੰ ਭਰੋਸਾ ਹੋਵੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ, ਜਿਹਨੂੰ ਭਰੋਸਾ ਹੋਵੇ ਇੱਕ ਅਕਾਲ ਪੁਰਖ ਵਾਹਿਗੁਰੂ ਤੇ, ਉਹ ਨਾ ਡੋਲੇ ਅੱਜ ਨਾ ਡੋਲੇ ਕੱਲ। ਪਰ ਜਿਹਦਾ ਭਰੋਸਾ ਕੱਚਾ, ਇੱਥੇ ਦੇ ਭਰੋਸੇ ਦੀਆਂ ਖੇਡਾਂ। ਕਿਸੇ ਅਦੀਬ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ ਕਾਹੂ ਕੋ ਭਰੋਸੋ ਹੈ ਜ਼ਮੀਨ ਕੋ ਜਮਾਨੇ बीच, काहू को भरोसो चोर चाकरी जहाज पे, काहू को भरोसो देवबाणी और पारसी को, काहू को भरोसो संतगिरी की मिजाज पे, काहू को भरोसो भारी शाह पातशाह मीत, काहू को भरोसो है कुटुंबी करो काज पे, काहू को भरोसो चोर चातरी चलाकी चौथ, पर मुको तो भरोसो
ਇੱਕ ਗ੍ਰੰਥ ਮਹਾਰਾਜ ਪੇ। ਇਹ ਮਰਦ ਉਹ ਮਰਦ ਨੇ ਜਿਹੜੇ ਜਾਨਾਂ ਤਲੀਆਂ ਤੇ ਰੱਖ ਕੇ ਆਏ ਨੇ। ਸੰਗਤ ਜੀ ਹੁਣ ਅੰਦਰ ਜਜ਼ਬਾ ਹੋਵੇ, ਅੰਦਰ ਗੈਰਤ ਹੋਵੇ ਤੇ ਅੰਦਰ ਇੱਕ ਬਚਨ ਚੱਲ ਰਿਹਾ ਹੋਵੇ, ਜਾਮ ਗੁਰੂ ਹੋਏ ਵੱਲ ਧਨੇ ਕਿਆ ਗਾਰਵ ਦਿੱਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕਿਜੈ। ਮਹਾਰਾਜ ਇੱਕ ਪਾਸੇ ਭਾਵੇਂ ਲੱਖਾਂ ਹੋਣ, ਇੱਕ ਪਾਸੇ ਕੇਵਲ ਤੁਹਾਡੀ ਅਜ਼ਮਤ ਹੋਵੇ, ਫਿਰ ਵਾਲ ਕੋਈ ਵਿੰਗਾ ਨਹੀਂ ਦੇ ਹੋ ਸਕਦਾ। ਆਖਿਰਕਾਰ ਇਹਨਾਂ ਮਜ਼ਹੀਲਾਂ ਨੇ ਲੜੀ ਜੰਗ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਇਸ ਜੰਗ ਨੂੰ ਅੱਖਾਂ ਨਾਲ ਤੱਕਿਆ। ਸਿੰਘ ਸ਼ਹਾਦਤ ਦੇ ਜਾਮ ਪੀਤੇ। ਧੰਨ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੁਣ ਸਤਿਗੁਰੂ ਸਾਹਿਬ ਜੀ ਇਹਨਾਂ ਸ਼ਹੀਦਾਂ ਦੇ ਕੋਲ ਆਏ, ਜਿੱਥੇ ਇਹਨਾਂ ਸ਼ਹੀਦਾਂ ਦੇ ਪਵਿੱਤਰ ਸਰੀਰ ਪਏ ਹੋਏ ਨੇ। ਮਹਾਰਾਜ ਸਾਹਿਬ ਜੀ ਨੇ ਆਪਣੇ ਕਮਰ ਕੱਸੇ ਦੇ ਵਿੱਚੋਂ ਆਪਣਾ ਨਿੱਜੀ ਰੁਮਾਲ ਕੱਢਿਆ। ਸੰਗਤ ਜੀ, ਜਿਹੜਾ ਸਾਡਾ ਪਰਸਨਲੀ ਰੁਮਾਲ ਹੁੰਦਾ, ਅਸੀਂ ਕਦੇ ਕਿਸੇ ਨਾਲ ਸ਼ੇਅਰ ਨਾ ਕਰਨਾ ਮੁਨਾਸਬ ਸਮਝਦੇ ਹਾਂ। ਅਸੀਂ ਸਮਝਦੇ ਹਾਂ ਸਾਡਾ ਪਰਸਨਲੀ ਰੁਮਾਲ ਕਿਸੇ ਨਾਲ ਸ਼ੇਅਰ ਨਾ ਕੀਤਾ ਜਾਵੇ। ਪਰ ਸੰਗਤ ਜੀ, ਗੁਰੂ ਕਿੱਡਾ ਬੇਅੰਤ। ਮਹਾਰਾਜ ਜੀ ਨੇ ਆਪਣੇ ਕਮਰ ਕੱਸੇ ਦਾ ਰੁਮਾਲ ਕੱਢਿਆ, ਕੱਲੇ ਕੱਲੇ ਸਿੱਖ ਦੇ ਕੋਲ ਜਾਂਦੇ ਨੇ, ਉਸ ਰੁਮਾਲ ਦੇ ਨਾਲ ਕੱਲੇ ਕੱਲੇ ਸਿੱਖ ਦਾ ਮੁਖੜਾ ਸਾਫ਼ ਕਰਦੇ ਨੇ, ਕੱਲੇ ਕੱਲੇ ਸਿੱਖ ਦਾ ਮਸਤਕ ਚੁੰਮਦੇ ਨੇ, ਉਹਦੇ ਹੱਥ ਚੁੰਮਦੇ ਨੇ। ਆਖਿਰਕਾਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਿਰਦਿਆਂ ਫਰਾਉਂਦਿਆਂ ਇੱਕ ਉਸ ਸਰੀਰ ਦੇ ਕੋਲ ਆਏ। ਸੰਗਤ ਜੀ, ਜਿਸ ਸਰੀਰ ਦੇ ਸਹਿਕਣੇ ਦੀ ਆਵਾਜ਼ ਆ ਰਹੀ ਆ, ਉਹ ਸਰਦਾਰ, ਉਹ ਮਰਦ, ਉਹ ਬਲੀ ਬਹਾਦਰ, ਉਹ ਯੋਧਾ ਸੂਰਮਾ ਸਰਦਾਰ ਮਹਾ ਸਿੰਘ ਰਟੌਲ। ਇਹਦੇ ਸਹਿਕਣੇ ਦੀ ਆਵਾਜ਼ ਆਈ ਤੇ ਸੱਚੀ ਸਰਕਾਰ ਇਹਦੇ ਕੋਲ ਆਏ। ਜਦੋਂ ਮਹਾਰਾਜ ਸਾਹਿਬ ਜੀ ਕੋਲ ਆਏ, ਸਤਿਗੁਰੂ ਸਾਹਿਬ ਜੀ ਨੇ ਉਸੇ ਰੁਮਾਲ ਦੇ ਨਾਲ ਸਰਦਾਰ ਮਹਾ ਸਿੰਘ ਦਾ ਮੁਖੜਾ ਸਾਫ਼ ਕੀਤਾ। ਇਹਦਾ ਮੁਖੜਾ ਸਾਫ਼ ਕਰਕੇ ਇਹਦੇ ਮਸਤਕ ਨੂੰ ਚੁੰਮਿਆ, ਇਹਦੇ ਹਸਤ ਕਮਲਾਂ ਨੂੰ ਚੁੰਮਿਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਮੁਖੜੇ ਤੇ ਹੱਥ ਫੇਰ ਕੇ ਕਹਿੰਦੇ, ਸਰਦਾਰ ਮਹਾ ਸਿੰਘਾ ਤਗੜਾ ਹੋ, ਅੱਖਾਂ ਖੋਲ। ਸੰਗਤ ਜੀ, ਇਤਿਹਾਸ ਦੇ ਅੰਦਰ ਇੱਥੋਂ ਤੱਕ ਬਚਨ ਲਿਖੇ ਮਿਲਦੇ ਨੇ, ਜੰਗ ਲੜ ਲੜ ਕੇ ਅੱਖਾਂ ਦੇ ਵਿੱਚ ਇੰਨਾ ਜ਼ਿਆਦਾ ਲਹੂ ਆ ਗਿਆ ਸੀ। ਆਪ ਜੀ ਸਾਰੇ ਪੜ੍ਹੇ ਲਿਖੇ ਬੈਠੇ ਹੋ, ਬਲੱਡ ਦਾ ਕੋਈ ਸਮਾਂ ਹੁੰਦਾ ਕਿੰਨਾ ਸਮਾਂ ਤੱਕ ਉਹ ਲਿਕਵਿਡ ਰਹਿੰਦਾ, ਅਦਰਵਾਈਜ਼ ਬਲੱਡ ਪਾਸੇ ਤੇ ਪਿਆ ਰਵੇ ਜੰਮ ਜਾਂਦਾ। ਸਰਦਾਰ ਮਹਾ ਸਿੰਘ ਦੀਆਂ ਅੱਖਾਂ ਵਿਚਲਾ ਲਹੂ ਜੰਮ ਚੁੱਕਾ ਸੀ। ਇਹਨੇ ਤਗੜਿਆਂ ਹੋ ਕੇ ਜ਼ੋਰ ਪਾ ਕੇ ਅੱਖਾਂ ਖੋਲੀਆਂ। ਜਦੋਂ ਅੱਖਾਂ ਖੋਲੀਆਂ ਤੇ ਸਾਵੇਂ ਖਲੋਤਾ ਕੌਣ, ਕਿਹਦੀ ਗੋਦ ਵਿੱਚ ਲੇਟਿਆ, ਸਾਵੇਂ ਚਿਹਰਾ ਕਿਹਦਾ, ਸੱਚੀ ਸਰਕਾਰ। ਉਹ ਚਿੜੀਆਂ ਜਿਸ ਦੀਆਂ ਬਾਜਾਂ ਤੇ ਹੋਣ ਪਾਰੂ, ਉਸ ਦੇ ਸਿੰਘਾਂ ਦੀ ਕਿੰਨੀ ਕੋ ਛਾਣ ਹੋਸੀ। ਸਵਾ ਸਵਾ ਲੱਖ ਨਾ ਇੱਕ ਇੱਕ ਲੜਾਉਣ ਵਾਲਾ ਕਲਗੀਧਰ ਖੁਦ ਕਿੱਡਾ ਬਲਵਾਨ ਹੋਸੀ। ਗੁਰੂ ਕਲਗੀਧਰ ਮਹਾਰਾਜ ਜੀ ਸਾਹਮਣੇ ਇਹਨੇ ਹੱਥ ਜੋੜੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਮਹਾ ਸਿੰਘਾ ਜੇ ਕਵੇਂ ਤਰਲੋਕੀ ਦਾ ਰਾਜ ਦੇ ਦਈਏ, ਜੇ ਕਵੇਂ ਉਮਰ ਵਧਾ ਦਈਏ, ਜੇ ਕਵੇਂ ਬਾਦਸ਼ਾਹਤ ਦੇ ਦਈਏ, ਜੇ ਕਵੇਂ ਰਾਜ ਭਾਗ ਦੇ ਦਈਏ। ਹੁਣ ਸੰਗਤ ਜੀ ਜੋੜ ਕੇ ਹੱਥ ਝੁਕੀਆਂ ਹੋਈਆਂ ਪਲਕਾਂ ਦੇ ਨਾਲ ਇਸ ਸਾਰੀ ਗੱਲ ਬਾਤ ਨੂੰ, ਰਾਜ ਭਾਗ, ਤਰਲੋਕੀ ਦਾ ਰਾਜ, ਪਰਿਵਾਰ ਵੱਡਾ, ਇਹ ਸਾਰੀਆਂ ਗੱਲਾਂ ਬਾਤਾਂ ਛੱਡ ਕੇ ਸਰਦਾਰ ਮਹਾ ਸਿੰਘ ਰਟੌਲ ਨੇ 10ਵੇਂ ਅਵਤਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲੋਂ ਜੋ ਮੰਗਿਆ, ਪ੍ਰੇਮ ਭਿੱਜੇ ਬੋਲਾਂ ਰਾਹੀਂ ਜਥੇ ਪਾਸੋਂ ਇਉਂ ਸੁਣੋ। ਮਾਰ ਮਾਰ ਤੇਗਾ ਸੂਰਮਾ, ਮਾਰ ਮਾਰ ਤੇਗਾ ਸੂਰਮਾ, ਅੰਤ ਡਿੱਗਿਆ ਸੀਨੇ 'ਚ ਫੱਟ ਖਾ ਕੇ, ਸਹਿਕੇ ਪਰਵਾਨੇ ਵਾਂਗਰਾਂ, ਸਹਿਕੇ ਪਰਵਾਨੇ ਵਾਂਗਰਾਂ, ਜਾਨ ਰੋਕਦੀ ਲੱਭਾਂ ਦੇ ਉੱਤੇ ਆ ਕੇ। ਬਾਜਾਂ ਵਾਲੇ ਪਾਤਸ਼ਾਹ ਨੇ, ਬਾਜਾਂ ਵਾਲੇ ਪਾਤਸ਼ਾਹ ਨੇ, ਲਾਇਆ ਸੀਨੇ ਨਾਲ ਪਾੜ ਕੇ ਕਲਾਵਾ, ਤੁੱਠਿਆਂ ਦੇ ਚੋਜੀ ਪ੍ਰੀਤਮਾ, ਤੁੱਠਿਆਂ ਦੇ ਚੋਜੀ ਪ੍ਰੀਤਮਾ, ਮੇਰੇ ਅੱਖਾਂ ਸਾਹਮਣੇ ਪਾੜ ਦੇ ਬਦਾਵਾ। ਉਹ ਨਾ ਮੈਂ ਰਾਜ ਭਾਗ ਮੰਗਦਾ, ਜੀ ਨਾ ਮੈਂ ਰਾਜ ਭਾਗ ਮੰਗਦਾ, ਨਾ ਚਾਹੁੰਦਾ ਹਾਂ ਮਰਲ ਮੇਰੀ, ਕਰਮਾਂ ਦੇ ਮਾਰਿਆਂ ਉੱਤੇ, ਜੀ ਕਰਮਾਂ ਦੇ ਮਾਰਿਆਂ ਉੱਤੇ, ਦਾਤਾ ਮੇਰ ਦੀ ਨਜ਼ਰ ਹੋ ਜੇ ਤੇਰੀ।
ਧੰਨ ਭਾਗ ਮੇਰੇ ਪ੍ਰੀਤਮਾ, ਧੰਨ ਭਾਗ ਮੇਰੇ ਪ੍ਰੀਤਮਾ, ਦਿੱਤਾ ਆਖਰੀ ਦੀਵਾਰ ਜੇ ਦਿਖਾਵਾ, ਟੁੱਟਿਆ ਜੇ ਚੋਜੀ ਪ੍ਰੀਤਮਾ, ਟੁੱਟਿਆ ਜੇ ਚੋਜੀ ਪ੍ਰੀਤਮਾ, ਮੇਰੇ ਅੱਖਾਂ ਸਾਹਮਣੇ ਪਾੜ ਦੇ ਬਦਾਵਾ। ਭੁੱਲ ਕੀਤੀ ਵੀਰਾਂ ਮੇਰਿਆਂ ਜਿੰਨਾ ਔਖੀ ਵੇਲੇ ਸਾਥ ਨਾ ਨਿਭਾਇਆ, ਲਿਖ ਕੇ ਬਦਾਵਾ ਦੇ ਦਿੱਤਾ ਦਾਗ ਮਾਝੇ ਦੇ ਮੱਥੇ ਦੇ ਉੱਤੇ ਲਾਇਆ, ਲਿਖ ਕੇ ਬਦਾਵਾ ਦੇ ਦਿੱਤਾ। ਅੰਤ ਵੇਲੇ ਇਸ ਗੱਲ ਦਾ, ਅੰਤ ਵੇਲੇ ਇਸ ਗੱਲ ਦਾ, ਮੇਰੇ ਦਿਲ 'ਚ ਰਹੇ ਨਾ ਪਛਤਾਵਾ, ਟੁੱਟਿਆ ਜੇ ਚੋਜੀ ਪ੍ਰੀਤਮਾ, ਟੁੱਟਿਆ ਜੇ ਚੋਜੀ ਪ੍ਰੀਤਮਾ, ਮੇਰੇ ਅੱਖਾਂ ਸਾਹਮਣੇ ਪਾੜ ਦੇ ਬਦਾਵਾ। ਫਿਰ ਟੁੱਟੀ ਨੂੰ ਗਢਾਉਣ ਵਾਸਤੇ ਤੇ ਤਾਈਓ ਮਾਝਿਓ ਵਹੀਰਾਂ ਕਾਤੇ ਆਏ ਹੋ। ਟੁੱਟੀ ਨੂੰ ਗਢਾਉਣ ਵਾਸਤੇ ਜੀ, ਟੁੱਟੀ ਨੂੰ ਗਢਾਉਣ ਵਾਸਤੇ ਤਾਈਓ ਮਾਝਿਓ ਵਹੀਰਾਂ ਕਾਤੇ ਆਇਆ। ਔਰਤਾਂ ਦੇ ਤਾਨਿਆਂ ਨੇ ਜੀ, ਔਰਤਾਂ ਦੇ ਤਾਨਿਆਂ ਨੇ ਸਾਡੇ ਫੱਟਾਂ ਉੱਤੇ ਲੂਣ ਛਿੜਕਾਇਆ। ਜ਼ਾਲਮ ਵਜ਼ੀਰ ਖਾਨ ਨੇ, ਜ਼ਾਲਮ ਵਜ਼ੀਰ ਖਾਨ ਨੇ, ਤਾਈਓ ਬੋਲਿਆ ਗੁੱਸੇ ਦੇ ਵਿੱਚ ਤਾਵਾ, ਟੁੱਟਿਆ ਜੇ ਚੋਜੀ ਪ੍ਰੀਤਮਾ, ਟੁੱਟਿਆ ਜੇ ਚੋਜੀ ਪ੍ਰੀਤਮਾ, ਮੇਰੇ ਅੱਖਾਂ ਸਾਹਮਣੇ ਪਾੜ ਦੇ ਬਦਾਵਾ। ਪਿਆਰੇ ਨੂੰ ਰਜਾਉਣ ਵਾਸਤੇ ਪਹਿਲਾਂ, ਪਿਆਰੇ ਨੂੰ ਰਜਾਉਣ ਵਾਸਤੇ ਕਦੇ ਮਾਸ ਪੈਂਦਾ ਪੱਟ ਦਾ ਖਵਾਉਣਾ, ਉਹ ਕੱਚਿਆਂ ਤੇ ਪੈਂਦਾ ਠਿੱਲਣਾ, ਮੌਤ ਵੇਖ ਕੇ ਨਹੀਂ ਘਬਰਾਉਣਾ, ਕੱਚਿਆਂ ਤੇ ਪੈਂਦਾ ਠਿੱਲਣਾ। ਆਜ਼ਾਦੀ ਦੇ ਆਸ਼ਿਕਾਂ ਦਾ, ਆਜ਼ਾਦੀ ਦੇ ਆਸ਼ਿਕਾਂ ਦਾ, ਹੁੰਦਾ ਨਾਲ ਹੈ ਸਿਰਾਂ ਦੇ ਦਾਵਾ, ਟੁੱਟਿਆ ਜੇ ਚੋਜੀ ਪ੍ਰੀਤਮਾ, ਟੁੱਟਿਆ ਜੇ ਚੋਜੀ ਪ੍ਰੀਤਮਾ, ਮੇਰੇ ਅੱਖਾਂ ਸਾਹਮਣੇ ਪਾੜ ਦੇ ਬਦਾਵਾ। ਫਿਰ ਇੰਨੀ ਸੋਹਣੇ ਬਾਜਾਂ ਵਾਲੇ ਨੇ ਮਹਾਂ ਸਿੰਘ ਦੀਆਂ ਅੱਖੀਆਂ ਦੇ ਸਾਹਮਣੇ ਹੋ। ਇੰਨੀ ਸੋਹਣ ਬਾਜਾਂ ਵਾਲੇ ਨੇ ਜੀ, ਇੰਨੀ ਸੋਹਣ ਬਾਜਾਂ ਵਾਲੇ ਨੇ ਮਾਂ ਸਿੰਘ ਦੀਆਂ ਅੱਖੀਆਂ ਦੇ ਸਾਹਮਣੇ। ਪਾੜਤਾ ਬਦਾਵਾ ਹੱਸ ਕੇ, ਇਹ ਪਾੜਤਾ ਬਦਾਵਾ ਹੱਸ ਕੇ, ਕਿਹੜੀ ਗੱਲ ਤੂੰ ਸਿੰਘਾ ਘਬਰਾਵੇਂ। ਮਹਾਂ ਸਿੰਘ ਜਰਨੈਲ ਨੂੰ, ਮਹਾਂ ਸਿੰਘ ਜਰਨੈਲ ਨੂੰ, ਜਾਂਦੀ ਵਾਰ ਦੀ ਗੁਰਾਂ ਨੇ ਦਿੱਤੀ ਸ਼ਾਵਾ, ਟੁੱਟਿਆ ਜੇ ਚੋਜੀ ਪ੍ਰੀਤਮਾ, ਟੁੱਟਿਆ ਜੇ ਚੋਜੀ ਪ੍ਰੀਤਮਾ, ਮੇਰੇ ਅੱਖਾਂ ਸਾਹਮਣੇ ਪਾੜ ਦੇ ਦਾਵਾ। ਸਰਦਾਰ ਮਹਾ ਸਿੰਘ ਰਟੌਲ ਗੋਦੀ ਦੇ ਵਿੱਚ ਲੇਟਿਆ ਦਸਮ ਅਵਤਾਰ ਧੰਨ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ। ਸੰਗਤ ਜੀ, ਮਹਾਰਾਜ ਸਾਹਿਬ ਜੀ ਪੁੱਛਦੇ ਨੇ, ਕਹਿੰਦੇ ਮਹਾ ਸਿੰਘਾ ਜੇ ਕਵੇਂ ਤਰਲੋਕੀ ਦਾ ਰਾਜ ਦੇ ਦਿਆਂ, ਜੇ ਕਵੇਂ ਉਮਰ ਲਮੇਰੀ ਕਰ ਦਿਆਂ, ਜੇ ਕਵੇਂ ਬਾਦਸ਼ਾਹਤ ਤੇਰੀ ਝੋਲੀ ਪਾ ਦਿਆਂ, ਹੱਥ ਜੋੜੇ ਪਾਤਸ਼ਾਹੋ ਰਾਜ ਨਾ ਚਾਹੋ, ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਪਾਤਸ਼ਾਹੋ ਹੁਣ ਹੋਰ ਅੰਦਰ ਦੀ ਮਨਸ਼ਾ ਰਹੀ ਕੋਈ ਨਾ। ਮਹਾਰਾਜ ਸਾਹਿਬ ਜੀਓ, ਅੰਦਰ ਦੀ ਚਾਹਨਾ ਰਹੀ ਕੋਈ ਨਾ, ਕੇਵਲ ਤੇ ਕੇਵਲ ਅੰਦਰ ਦੀ ਇੱਕ ਇੱਛਾ ਆ। ਮਹਾਰਾਜ ਜੇ ਪ੍ਰਸੰਨ ਹੋਇਓ, ਜੇ ਤੁਰਠਿਓ, ਜੇ ਰਹਿਮਤਾਂ ਦੇ ਘਰ ਆਇਓ, ਮਹਾਰਾਜ ਸਾਹਿਬ ਜੀ ਦਇਆ ਕਰੋ। ਫਿਰ ਪਾਤਸ਼ਾਹੋ
ਜਿਹੜਾ ਤੁਹਾਡੇ ਕੋਲ ਲਿਖਿਆ ਹੋਇਆ ਬਦਾਵੇ ਦਾ ਕਾਗਜ਼ ਆ, ਪਾਸ਼ੋ ਦਇਆ ਕਰੋ ਮੇਰੇ ਨਮਾਣੇ ਦੀਆਂ ਅੱਖਾਂ ਦੇ ਸਾਹਵੇਂ 2 ਟੋਟੇ ਕਰ ਦਿਓ। ਸਤਿ ਸ੍ਰੀ ਅਕਾਲ। ਮਹਾਰਾਜ ਸਾਹਿਬ ਜੀ ਜੇ ਤਰੁੱਠੇ ਹੋ, ਉਹ ਬਦਾਵੇ ਵਾਲਾ ਕਾਗਜ਼ ਮੇਰੀਆਂ ਅੱਖਾਂ ਦੇ ਸਾਹਵੇਂ ਪਾੜ ਦਿਓ। ਸੰਗਤ ਜੀ ਕਿਤੇ ਸੋਚ ਕੇ ਵੇਖੋ, ਇਮੇਜਿਨ ਕਰਨ ਦਾ ਯਤਨ ਕਰੋ, ਮਹਿਸੂਸ ਕਰੋ। ਗੁਰੂ ਕਲਗੀਧਰ ਨੇ ਜਦੋਂ ਆਨੰਦਾਂ ਦੀ ਪੁਰੀ ਨੂੰ ਛੱਡਿਆ, ਇਤਿਹਾਸਿਕ ਗ੍ਰੰਥ ਰੁੜ ਗਏ, ਸਿੰਘ ਰੁੜ ਗਏ, ਘੋੜੇ ਰੁੜ ਗਏ, ਪਰਿਵਾਰ ਖੇਰੂ ਖੇਰੂ ਹੋ ਗਿਆ, ਕੁਝ ਵੀ ਸੰਭਾਲਿਆ ਨਹੀਂ। ਪਰ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਨੇ, ਰਾਮਈਆ ਹੋ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗਣ ਮੇਰਾ। ਇਹਨਾਂ ਭੁੱਲਿਆ ਹੋਇਆਂ ਨੇ ਵਾਪਸ ਆਉਣਾ ਆ। ਮਹਾਰਾਜ ਸਾਹਿਬ ਜੀ ਨੇ ਉਸ ਬਦਾਵੇ ਵਾਲੇ ਕਾਗਜ਼ ਨੂੰ ਕੋਲੋਂ ਜਾਣ ਨਹੀਂ ਦਿੱਤਾ, ਆਪਣੇ ਕਮਰ ਕਸੇ ਦੇ ਵਿੱਚ ਰੱਖਿਆ। ਸਰਦਾਰ ਮਹਾ ਸਿੰਘ ਦੇ ਕਹਿਣ ਦੀ ਦੇਰ ਗੁਰੂ ਕਲਗੀਧਰ ਸਾਹਿਬ ਜੀ ਨੇ ਕਮਰ ਕਸੇ ਦੇ ਵਿੱਚੋਂ ਕੱਢਿਆ ਬਦਾਵਾ। ਸਰਦਾਰ ਮਹਾ ਸਿੰਘ ਰਟੌਲ ਦੀਆਂ ਅੱਖਾਂ ਦੇ ਸਾਹਵੇਂ ਉਹ ਬਦਾਵੇ ਵਾਲੇ ਕਾਗਜ਼ ਦੇ 2 ਟੋਟੇ ਕਰ ਦਿੱਤੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹਨਾਂ ਸ਼ਹੀਦਾਂ ਦੇ ਪਵਿੱਤਰ ਸਰੀਰਾਂ ਦੇ ਕੋਲ ਆ ਰਹੇ ਨੇ, ਕੱਲੇ ਕੱਲੇ ਪਵਿੱਤਰ ਸਰੀਰ ਨੂੰ ਟੋ ਰਹੇ ਨੇ, ਨੇਤਰਾਂ ਦੀਆਂ ਬਰਕਤਾਂ ਦੇ ਨਾਲ ਤੱਕ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕੱਲੇ ਕੱਲੇ ਸਿੱਖ ਨੂੰ ਰਹਿਮਤਾਂ ਦੇ ਨਾਲ ਨਿਹਾਲ ਕਰ ਰਹੇ ਨੇ, ਤੇ ਕੱਲੇ ਕੱਲੇ ਸ਼ਹੀਦ ਹੋਏ ਸਿੱਖ ਨੂੰ ਜੋ ਵਰ ਦੇ ਰਹੇ ਨੇ। ਉਸ ਸਮੇਂ ਦੇ ਸੀਨ ਨੂੰ ਜਥੇ ਪਾਸੋਂ ਇਉਂ ਤੱਕੋ। ਸ਼ਹੀਦਾਂ ਦਾ ਸੰਸਕਾਰ ਗੁਰੂ ਜੀ ਹੱਥੀਂ ਕਰਦੇ ਨੇ, ਲੋਕ ਉਹਨਾਂ ਨੂੰ ਪੂਜਣ ਜਿਹੜੇ ਕੌਮ ਲਈ ਮਰਦੇ ਨੇ, ਲੋਕ ਉਹਨਾਂ ਨੂੰ ਪੂਜਣ ਜਿਹੜੇ ਦੇਸ਼ ਲਈ ਮਰਦੇ ਨੇ। ਜਿਹੜੇ ਰਣ ਵਿੱਚ ਜੂਝੇ ਲਾ ਕੇ ਚੋਟ ਨਗਾਰਿਆਂ ਨੂੰ, ਦਸਮ ਪਿਤਾ ਵਰ ਦਿੰਦੇ ਅਮਰ ਸ਼ਹੀਦਾਂ ਸਾਰਿਆਂ ਨੂੰ, ਦਸਮ ਪਿਤਾ ਵਰ ਦਿੰਦੇ ਅਮਰ ਸ਼ਹੀਦਾਂ ਸਾਰਿਆਂ ਨੂੰ। ਓ ਮਾਂ ਸਿੰਘਾ ਤੂੰ ਕੱਟ ਲਿਆ ਟਿੱਕਾ ਜਸ ਨੇਕੀ ਦਾ, ਕੀਰਤ ਸਿੰਘ ਨੂੰ ਦੇਤਾ ਸੀ ਵਰ ਗੁਰਾਂ ਬਬੇਕੀ ਦਾ, ਕੀਰਤ ਸਿੰਘ ਨੂੰ ਦੇਤਾ ਸੀ ਵਰ ਗੁਰਾਂ ਬਬੇਕੀ ਦਾ। ਮੌਤ ਵਰੀ ਅੱਜ ਮਰਦੋ ਉੱਚੀ ਛੱਡ ਜਕਾਰਿਆਂ ਨੂੰ, ਦਸਮ ਪਿਤਾ ਵਰ ਦਿੰਦੇ ਅਮਰ ਸ਼ਹੀਦਾਂ ਸਾਰਿਆਂ ਨੂੰ, ਦਸਮ ਪਿਤਾ ਵਰ ਦਿੰਦੇ ਅਮਰ ਸ਼ਹੀਦਾਂ ਸਾਰਿਆਂ ਨੂੰ। ਓ ਆਇਆ 10 ਹਜ਼ਾਰੀ, ਆਇਆ 20 ਹਜ਼ਾਰੀ ਜੀ, ਇਹ ਆ 30 ਹਜ਼ਾਰੀ ਜਿਸਨੇ ਜਿੰਦੜੀ ਵਾਰੀ ਜੀ। ਓ 10 ਹਜ਼ਾਰੀ ਆਇਆ 20 ਹਜ਼ਾਰੀ ਜੀ, ਓ 30 ਹਜ਼ਾਰੀ ਜਿਸਨੇ ਜਿੰਦੜੀ ਵਾਰੀ ਜੀ। ਓ 30 ਹਜ਼ਾਰੀ ਜਿਸਨੇ ਜਿੰਦੜੀ ਵਾਰੀ ਜੀ। ਸਿਰ ਦੇ ਕੇ ਨਜ਼ਰਾਨੇ ਮੋਲਿਆ ਮਿੱਤਰ ਪਿਆਰਿਆਂ ਨੂੰ, ਦਸਮ ਪਿਤਾ ਵਰ ਦਿੰਦੇ ਅਮਰ ਸ਼ਹੀਦਾਂ ਸਾਰਿਆਂ ਨੂੰ, ਦਸਮ ਪਿਤਾ ਵਰ ਦਿੰਦੇ ਅਮਰ ਸ਼ਹੀਦਾਂ ਸਾਰਿਆਂ ਨੂੰ। ਆਇਆ ਪੂਰਾ 40 ਓ 50 ਹਜ਼ਾਰੀ ਜੀ, 1.25 ਲੱਖੀ 2 ਜਾਣਿਆਂ ਨੇ ਨਾ ਘੱਟ ਗੁਜ਼ਾਰੀ ਜੀ। 1.25 ਲੱਖੀ 2 ਜਾਣਿਆਂ ਨੇ ਨਾ ਘੱਟ ਗੁਜ਼ਾਰੀ ਜੀ। ਨਦੀ ਖੂਨ ਦੀ ਤਰਕੇ ਲਾ ਗਏ ਹੱਥ ਕਿਨਾਰਿਆਂ ਨੂੰ, ਦਸਮ ਪਿਤਾ ਵਰ ਦਿੰਦੇ ਅਮਰ ਸ਼ਹੀਦਾਂ ਸਾਰਿਆਂ ਨੂੰ, ਦਸਮ ਪਿਤਾ ਵਰ ਦਿੰਦੇ ਅਮਰ ਸ਼ਹੀਦਾਂ ਸਾਰਿਆਂ ਨੂੰ। ਫਿਰ ਬੁੱਢਾ ਸਿੰਘ ਨੂੰ ਕਹਿੰਦੇ ਹੈ ਬੁੱਢਾ ਸਿੰਘ ਨੂੰ ਕਹਿੰਦੇ
ਤੂੰ ਦਿੱਲੀ ਦਾ ਰਾਜਾ ਏ ਚੰਬਾ ਸਿੰਘ ਨੂੰ ਲਾਹੌਰ ਦੇਣ ਦਾ ਕਰ ਲਿਆ ਵਾਦਾ ਏ ਚੰਬਾ ਸਿੰਘ ਨੂੰ ਲਾਹੌਰ ਦੇਣ ਦਾ ਕਰ ਲਿਆ ਵਾਦਾ ਏ ਧਰਮ ਸਿੰਘ ਜੀ ਸਾਂਭ ਲਵੇਗਾ ਬਲਖ ਬਖਾਰਿਆਂ ਨੂੰ ਦਸਮ ਪਿਤਾ ਵਰ ਦਿੰਦੇ ਅਮਰ ਸ਼ਹੀਦਾਂ ਸਾਰਿਆਂ ਨੂੰ ਦਸਮ ਪਿਤਾ ਵਰ ਦਿੰਦੇ ਅਮਰ ਸ਼ਹੀਦਾਂ ਸਾਰਿਆਂ ਨੂੰ ਕਾਬਲ ਅਤੇ ਕੰਧਾਰ ਯਾਰਾਨ ਤੇ ਮੱਕਾ ਮਦੀਨਾ ਜੀ ਇੰਨੀ ਥਾਈ ਹੋਣਗੇ ਸਿੰਘ ਤਖਤ ਨਸ਼ੀਨਾ ਜੀ ਹੋ ਇੰਨੀ ਥਾਈ ਹੋਣਗੇ ਸਿੰਘ ਤਖਤ ਨਸ਼ੀਨਾ ਜੀ ਉੱਤਰ ਪੱਛਮ ਪੂਰਬ ਵੰਡਤਾ ਪਾਸੇ ਚਾਰਿਆਂ ਨੂੰ ਦਸਮ ਪਿਤਾ ਵਰ ਦਿੰਦੇ ਅਮਰ ਸ਼ਹੀਦਾਂ ਸਾਰਿਆਂ ਨੂੰ ਦਸਮ ਪਿਤਾ ਵਰ ਦਿੰਦੇ ਅਮਰ ਸ਼ਹੀਦਾਂ ਸਾਰਿਆਂ ਨੂੰ ਭਾਗ ਕੌਰ ਚੰਡੀ ਸਿੱਖ ਪੰਥ ਦੀ ਛੀਣੀ ਜੀ ਪਰ ਖੱਪਰ ਰਾਤ ਸਿੱਕੀ ਦੁਸ਼ਮਣ ਦੇ ਪੀਣੀ ਜੀ ਓ ਪਰ ਰਤ ਖੱਪ ਸਿੱਕੀ ਦੁਸ਼ਮਣ ਦੇ ਪੀਣੀ ਜੀ ਇਸ ਗੰਢਾਈ ਟੁੱਟੀ ਵਾ ਖੰਡੇ ਦੋ ਤਾਰਿਆਂ ਨੂੰ ਦਸਮ ਪਿਤਾ ਵਰ ਦਿੰਦੇ ਅਮਰ ਸ਼ਹੀਦਾਂ ਸਾਰਿਆਂ ਨੂੰ ਦਸਮ ਪਿਤਾ ਵਰ ਦਿੰਦੇ ਅਮਰ ਸ਼ਹੀਦਾਂ ਸਾਰਿਆਂ ਨੂੰ ਫਿਰ ਮਾਂ ਸਿੰਘ ਜਰਨੈਲ ਨੂੰ ਕਹਿੰਦੇ ਮਹਾਨ ਸਿੰਘਾ ਤੂੰ ਹਾਂ ਮਾਂ ਸਿੰਘ ਜਰਨੈਲ ਨੂੰ ਕਹਿਣ ਮਹਾਨ ਸਿੰਘਾ ਤੂੰ ਟੁੱਟੀ ਗੰਢਣ ਖਾਤਰ ਵਾਰੀ ਜਾਣੇ ਸਿੰਘਾ ਤੂੰ ਟੁੱਟੀ ਗੰਢਣ ਖਾਤਰ ਵਾਰੀ ਜਾਣੇ ਸਿੰਘਾ ਤੂੰ ਅੱਗ ਚ ਖਾਨੂੰ ਲਾਤੀ ਦੇ ਕੇ ਰੁਤਬੇ ਪਾਰਿਆਂ ਨੂੰ ਦਸਮ ਪਿਤਾ ਵਰ ਦਿੰਦੇ ਅਮਰ ਸ਼ਹੀਦਾਂ ਸਾਰਿਆਂ ਨੂੰ ਦਸਮ ਪਿਤਾ ਵਰ ਦਿੰਦੇ ਅਮਰ ਸ਼ਹੀਦਾਂ ਸਾਰਿਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੱਲੇ ਕੱਲੇ ਉਸ ਸ਼ਹੀਦ ਦੇ ਪਵਿੱਤਰ ਸਰੀਰ ਕੋਲ ਜਾਂਦੇ ਨੇ ਆਖਿਆ ਇਹ ਮੇਰਾ 10 ਹਜ਼ਾਰੀ ਇਹ ਮੇਰਾ 20 ਹਜ਼ਾਰੀ ਇਹ ਮੇਰਾ 30 ਹਜ਼ਾਰੀ ਕੱਲੇ ਕੱਲੇ ਸਿੱਖ ਯੋਧੇ ਜੰਗੀ ਜਰਨੈਲ ਨੂੰ ਮਹਾਰਾਜ ਜੀ ਵੱਡੇ ਰੁਤਬੇ ਤੇ ਵੱਡੇ ਖਿਤਾਬ ਬਖਸ਼ ਰਹੇ ਨੇ ਸੰਗਤ ਜੀ ਆਖਿਰਕਾਰ ਸਾਰੇ ਸ਼ਹੀਦਾਂ ਨੂੰ ਰੁਤਬੇ ਬਖਸ਼ ਕੇ ਸਾਰੇ ਸਿੰਘਾਂ ਨੂੰ ਖਿਤਾਬ ਦੇ ਕੇ ਮਹਾਰਾਜ ਸਾਹਿਬ ਜੀ ਨੇ ਬਚਨ ਕਰ ਦਿੱਤਾ ਇਸ ਪਾਕ ਧਰਤ ਬਾਰੇ ਆਖਿਆ ਖਿਦਰਾਣਾ ਕਰ ਮੁਕਤ ਸਰ ਮੁਕਤ ਮੁਕਤ ਸਭ ਕੀਨ ਹੋਏ ਸਾਬਤ ਜੂਝੈ ਜਬੈ ਵੱਡੋ ਮਰਤਬੋ ਲੀਨ ਆਖਿਆ ਇਹ ਜਿਹੜੇ ਸਾਰੇ ਮਰਦ ਮਝੈਲ ਤੋਂ ਇਕੱਠੇ ਹੋ ਕੇ ਮਾਝੇ ਤੋਂ ਇਕੱਠੇ ਹੋ ਕੇ ਮਝੈਲ ਆਏ ਅੱਜ ਤੋਂ ਤੁਸਾਂ ਟੁੱਟੀ ਗੰਢ ਲਈ ਦੇ ਬੇਨਤੀ ਕਰਾਂ ਸੰਗਤ ਜੀ ਟੁੱਟੀ ਨੂੰ ਗੰਢਣ ਵਾਲਾ ਹੋਰ ਹੈ ਵੀ ਕੋਈ ਨਹੀਂ ਸੁਖਮਨੀ ਸਾਹਿਬ ਦਾ ਬਚਨ ਟੂਟੀ ਗੰਢਣਹਾਰ ਗੋਪਾਲ ਗੋ ਮਾਨੇ ਧਰਤੀ ਪਾਲ ਮਾਨੇ ਪਾਲਣਹਾਰਾ ਧਰਤੀ ਨੂੰ ਪਾਲਣਹਾਰਾ ਪਰਮੇਸ਼ਰ ਸੰਗਤ ਜੀ ਟੁੱਟੀ ਗੰਢਣ ਵਾਲਾ ਕੇਵਲ ਤੇ ਕੇਵਲ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਆਪ ਇਹ ਪ੍ਰਸੰਗ ਆਪ ਜੀ ਸਰਵਣ ਕਰ ਰਹੇ ਸੋ ਉਹਨਾਂ ਮਰਜੀ ਵੜਿਆਂ ਦਾ ਸਮਾਂ ਮੇਰਾ ਤਕਰੀਬਨ ਸਮਾਪਤ ਇੱਕ ਕਵਿਤਾ ਦਾ ਮੈਨੂੰ ਹੁਕਮ ਲੱਗਾ ਆਂਦੇ ਗਿਆਨੀ ਜੀ ਉਹ ਕਵਿਤਾ ਜਿੱਤੇ ਰੀਲਾਂ ਬਣੀਆਂ ਪਰ ਬਹੁਤਿਆਂ ਨੂੰ ਪਤਾ ਹੀ ਨਹੀਂ ਵੀ ਉਹ ਕਵਿਤਾ ਹੈ ਕਿਹਨਾਂ ਦੀ ਵਰਲਡ ਵਾਈਡ ਫੇਮਸ ਕਵਿਤਾ ਅਦਬ ਸਤਿਕਾਰ ਦੇ ਨਾਲ ਸਰਵਣ ਕਰਿਓ ਮੈਂ ਬੇਨਤੀ ਕਰਾਂ ਜਦੋਂ ਪਹਿਲੀ ਟੇਕ ਭਾਊ ਹੀਰਾ ਹੋਣੇ ਬੋਲੀ ਅੱਖਾਂ ਬੰਦ ਕਰਿਓ ਸੁਰਤ ਖੜਿਓ ਕਾਮ ਲੋਹਗੜ੍ਹ ਵੱਲੇ ਵੀ ਇਹ ਆਵਾਜ਼ ਉਹੋ ਹੀ ਆ ਜਿਹੜੀ ਮੋਬਾਈਲ ਫੋਨ ਵਿੱਚ ਬੋਲਦੀ ਆ ਸੰਗਤ ਜੀ ਮਰਦ ਬਹਾਦਰ ਯੋਧੇ ਦੀ ਕਵਿਤਾ ਉਹ ਮਰਦ ਬਹਾਦਰ
जिन्हें 1 2 10 20 50 नहीं सगों 90 फुट लंबी सुरंग पुट्टी सी। केड़ा मर्द? सिंह साहिब जथेदार भाई साहब भाई जगतार सिंह हवारा। उस मर्द जोधे जंगी जरनैल दे जीवन नूं डिस्क्राइब करदी कविता प्यार नाल सरवण करो, जिहदा टाइटल आ सिख कौम नूं मान बड़ा जगतार हवारे ते। गलों गुलामी लाउण दियां जो गल्लां करदा है, चीनी मां दा जाया मरनों रता न डरदा है। मुश्किल ना बन जावे जी इस राज दुलारे ते, सिख कौम नूं मान बड़ा जगतार हवारे ते। गलों गुलामी लाउण दियां जो गल्लां करदा है, छीणी मां दा जाया मरनों रता न डरदा है। मुश्किल ना बन जावे जी इस राज दुलारे ते, सिख कौम नूं मान बड़ा जगतार हवारे ते। पिंजरे दे विच बंद न रहना ऐसे शेरां ने, हक अपना लेके छड्डना मर्द दलेरां ने। मान हुंदा ए शेरा ताई संगल मारे ते, सिख कौम नूं मान बड़ा जगतार हवारे ते। ओ सारी जिंदगी जो दे सारी जिंदगी जो दे कौम दे लेखे लाई है, मजलूमां दी खातर लैंदा ए लड़ाई है। नजर किते ना लग जावे अंबरां दे तारे ते, सिख कौम नूं मान बड़ा जगतार हवारे ते। असीं रलांगे नाल हवारे दे, असीं रलना नाल हवारे दे। पंथ दे प्यारे श्रद्धालु कई जथेदार, ते दिल च लुका के बैठे कौम दा प्यार ने। एक जथेदार हुंदे पंथ दर्दी ने, ते पंथी उत्तों अपनी ओ जान दिंदे वार ने। एक जथेदार हुंदे फोटोआं खिचाउण वाले, ओए फोटोआं लवाउण वाले, फोटोआं खिचाउण वाले। एक जथेदार हुंदे फोटोआं खिचाउण वाले, ते हेरा फेरी विच हुंदे बड़े हुशियार ने। एक बेड़ी डोब दे ते एक बेड़ी तार दे ने, ये भी जथेदार ने ते ओ भी जथेदार ने। हाँ रल के नाल हवारे खालसतान बनावांगे, कुलदीप पिरंगड़ी वालिया अपना फर्ज निभावांगे। मान बड़ा है दुश्मन नूं उस करजे चाड़े ते, सिख कौम नूं मान बड़ा जगतार हवारे ते। सत श्री अकाल। मान हमेशा उन्हां ते हुंदा जेड़े मान जोग हुंदे ने। उदां ते लखां ही लोग रोज जंमदे ने ते लखां ही लोग मर जांदे ने। संगत जी बेनती करां, ਜਿਹੜੇ ਟਾਵੇਂ ਹੁੰਦੇ ਨੇ ਉਹਨਾਂ ਨੂੰ ਲੋਕ ਯਾਦ ਕਰਦੇ ਨੇ। ਕਦੇ ਅਦੀਬ ਨੇ ਤਾਂ ਹੀ ਤੇ ਲਿਖਿਆ, ਕਹਿੰਦਾ ਲੰਡਨ ਵਿੱਚ ਅਡਵਾਇਰ ਨੂੰ ਮਾਰ ਕੇ ਤੇ ਸੂਰਮਤਾਈ ਦਾ ਊਧਮ ਸਿੰਘ ਅੰਤ ਕਰ ਗਿਆ। ਲਛਮਣ ਸਿੰਘ ਨੇ ਲਹੂ ਦੇ ਨਾਲ ਧੋਤੇ ਜਿਹੜੇ ਜ਼ੁਲਮ ਨਰੈਣੂ ਮਹੰਤ ਕਰ ਗਿਆ। ਹੋ ਕੌਮ ਲਈ ਕੁਰਬਾਨੀ ਕੋਈ ਕਰੂ ਵਿਰਲਾ, ਜੋ ਜਰਨੈਲ ਸਿੰਘ ਭਿੰਡਰਾਂ ਵਾਲਾ ਸੰਤ ਕਰ ਗਿਆ। ਰਹਿੰਦੀ ਦੁਨੀਆ ਤੱਕ ਰੱਖਿਓ ਯਾਦ ਦਿਲਬਰ, जो कुर्बानी सतवंत बेअंत कर गया, जो कुर्बानी सतवंत बेअंत कर गया। इन्नी को हाजरी प्रवान करियो। स्टेज ते सजियां बैठियां
ਸਭਨਾ ਸਤਿਕਾਰਤ ਹਸਤੀਆਂ ਨੂੰ ਜੀਓ ਆਇਆ। ਜਿਨ੍ਹਾਂ ਦੇ ਨਾਮ ਮੇਰੇ ਕੋਲ ਆਏ ਦਿੱਤੇ ਉਹਨਾਂ ਦੇ ਨਾਮ ਮੈਂ ਬੋਲ ਚੁੱਕਾ। ਜਿਸ ਕਿਸੇ ਦਾ ਨਾਮ ਲੈਣਾ ਵਿਸਰ ਗਿਆ ਹੋਵਾਂ ਖਿਮਾ ਦਾ ਜਾਚਕ ਹੋਵਾਂਗਾ। ਹੁਕਮ ਲਾਇਆ ਸਾਡੇ ਪਿਆਰੇ ਵੀਰ ਭਾਈ ਜਰਮਨਜੀਤ ਸਿੰਘ ਜੀ ਸਰਾਂ ਤਲਵੰਡੀ ਵਾਲੇ, ਉਹਨਾਂ ਨੇ ਹੁਕਮ ਲਾਇਆ ਆਪ ਜੀ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਆਏ ਆ। ਸਾਡੇ ਪਿਆਰੇ ਵੀਰ ਸਰਦਾਰ ਪ੍ਰਗਟ ਸਿੰਘ ਜੀ ਮੀਆਂਵਿੰਡ, ਉਹਨਾਂ ਵੱਲੋਂ ਲੱਗੇ ਹੋਏ ਹੁਕਮ ਤੇ ਹਾਜ਼ਰੀ ਭਰੀ ਆ। ਤਹਿ ਦਿਲ ਤੋਂ ਧੰਨਵਾਦ ਕਰਦਾ ਸਤਿਕਾਰਯੋਗ ਬਾਪੂ ਤਰਸੇਮ ਸਿੰਘ ਜੀ ਦਾ। ਸੰਗਤ ਜੀ ਗੁਰੂ ਕਿਰਪਾ ਕਰੇ ਇਹ ਤੁਹਾਡਾ ਵੱਡਾ ਇਕੱਠ, ਵੱਡੇ ਕਾਫਲੇ, ਇਹ ਸदैव ਕਾਲ। ਸੰਗਤ ਜੀ ਬੇਨਤੀ ਕਰਾਂ ਜਦੋਂ ਸ਼ੁਰੂਆਤ ਕਰਦੇ ਆ ਉਦੋਂ ਇੱਕ ਕਦਮ ਤੋਂ ਹੁੰਦੀ ਆ ਤੇ ਉਹ ਇੱਕ ਬੜਾ ਪਿਆਰਾ ਅੰਗਰੇਜ਼ੀ ਦਾ ਥਾਟ, ਉਹ ਕਹਿੰਦਾ ਟਰਾਈ ਅਲੋਨ, ਸਟਰਗਲ ਅਲੋਨ, ਫੇਲੀਅਰ ਅਲੋਨ, ਆਲਸੋ ਵਿਨ ਅਲੋਨ। ਕਹਿੰਦਾ ਜੇ ਤੁਹਾਡਾ ਯਤਨ ਕੱਲਿਆਂ ਦਾ ਹੋਵੇਗਾ, ਜੇ ਤੁਹਾਡੀ ਮਿਹਨਤ ਕੱਲਿਆਂ ਦੀ ਹੋਵੇਗੀ, ਜੇ ਤੁਹਾਡਾ ਫੇਲੀਅਰ ਕੱਲਿਆਂ ਦਾ ਹੋਵੇਗਾ ਤੇ ਫਿਰ ਅਸੀਂ ਜਿੱਤ ਵੀ ਕਿਸੇ ਨਾਲ ਸ਼ੇਅਰ ਕਿਉਂ ਕਰੀਏ। ਉਹ ਕਹਿੰਦਾ ਆਲਸੋ ਵਿਨ ਅਲੋਨ, ਕਹਿੰਦਾ ਫਿਰ ਸਾਡੀ ਜਿੱਤ ਵੀ ਕੱਲਿਆਂ ਦੀ ਹੋਵੇਗੀ। ਗੁਰੂ ਕਿਰਪਾ ਕਰੇ ਸੁਪਨਾਪੁਰੀ ਆਨੰਦ ਦਾ ਬੇਨੂਰ ਦਰਾਡਾ, ਬੌੜੀ ਕਲਗੀ ਵਾਲਿਆ ਕੋਈ ਦੇਸ਼ ਨਾ ਸਾਡਾ। ਗੁਰੂ ਕਿਰਪਾ ਕਰੇ ਪੰਥ ਨੂੰ ਵੱਡੀਆਂ ਹਸਤੀਆਂ, ਪੰਥ ਨੂੰ ਮਹਾਰਾਜ ਵੱਡੀਆਂ ਬਖਸ਼ਿਸ਼ਾਂ ਦੇ ਕੇ ਨਵਾਜਣ। ਸ਼ਹੀਦਾਂ ਨੂੰ ਨਮਸਕਾਰ ਕਰਦੇ ਹੋਏ ਅਦਬ ਦੇ ਸਹਿਤ ਫਤਿਹ ਬੁਲਾਉਣਾ ਹਾਂ ਤੁਹਾਡਾ ਆਪਣਾ ਜਥਾ। ਜਦੋਂ ਜਿੱਥੇ ਯਾਦ ਕਰੋ ਹਾਜ਼ਰ ਹੋਣ ਦਾ ਯਤਨ ਕਰਾਂਗਾ। ਦਾਸ ਗਿਆਨੀ ਗੁਰਕੀਰਤ ਸਿੰਘ ਡਬਲ MA ਸ੍ਰੀ ਤਰਨਤਾਰਨ ਸਾਹਿਬ, ਸਾਥੀ ਭਾਈ ਹੀਰਾ ਸਿੰਘ ਜੀ ਪੰਨੂ ਮੁਗਲ ਚੱਕ ਪੰਨੂਆ, ਭਾਈ ਯਾਦਵਿੰਦਰ ਸਿੰਘ ਚੋਲਾ ਸਾਹਿਬ, ਭਾਈ ਗੁਰਲਾਲ ਸਿੰਘ ਜੌੜ ਸਿੰਘ ਵਾਲਾ। ਬੈਠੋ ਸੱਜ ਕੇ ਫਤਿਹ ਬੁਲਾਇਓ ਗੱਜ ਕੇ, ਆਖੋ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਦੇ ਉੱਪਰ ਸਾਡੇ ਸ਼ਹੀਦ ਸਿੰਘਾਂ ਨੂੰ ਯਾਦ ਕਰਦੇ ਹੋਏ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਤੇ ਪੰਜਾਬ ਦੇ ਕੋਨੇ-ਕੋਨੇ ਤੋਂ ਆਈ ਹੋਈ ਸਾਧ ਸੰਗਤ ਜੀ, ਆਪ ਸਭ ਨੂੰ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਡੇ ਢਾਡੀ ਜਥਾ ਗਿਆਨੀ ਗੁਰਕੀਰਤ ਸਿੰਘ ਜੀ, ਜਿਨ੍ਹਾਂ ਨੇ ਆਪਣੀਆਂ ਢਾਡੀ ਵਾਰਾਂ ਦੇ ਨਾਲ ਕਵੀਸ਼ਰੀ ਗਾ ਕੇ ਤੁਹਾਨੂੰ ਨਿਹਾਲ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਵਿੱਚ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ, ਸਾਡੀ ਭੈਣ ਬੀਬੀ ਸੰਦੀਪ ਕੌਰ, ਸਰਦਾਰ ਦਲੇਰ ਸਿੰਘ ਜੀ ਡੋਡ, ਉਹ ਵੱਡੇ ਕਾਫਲੇ ਵਿੱਚ ਇੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਸਟੇਜ ਦੀ ਕਾਰਵਾਈ ਹੁਣ ਸ਼ੁਰੂ ਹੋਣ ਜਾ ਰਹੀ ਹੈ। ਉਹਦੇ ਲਈ ਮੈਂ ਸਾਰੇ ਬੁਲਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿੰਨਾ ਸਮਾਂ ਸਟੇਜ ਤੋਂ ਅਨਾਉਂਸ ਕੀਤਾ ਜਾਵੇ ਉਹਨੇ ਸਮੇਂ ਵਿੱਚ ਆਪਣੀ ਗੱਲ ਦੀ ਸਮਾਪਤੀ ਕੀਤੀ ਜਾਵੇ। ਸੋ ਹੁਣ ਮੈਂ ਬੇਨਤੀ ਕਰੂੰਗਾ ਸਾਡੀ ਪਾਰਟੀ ਦੇ ਬੁਲਾਰੇ
ਤੇ 13 ਮੈਂਬਰੀ ਵਰਕਿੰਗ ਕਮੇਟੀ ਦੇ ਮੈਂਬਰ ਬੀਬੀ ਸਤਨਾਮ ਕੌਰ ਜੀ ਉਹ ਸੰਗਤ ਨੂੰ ਆ ਕੇ ਸੰਬੋਧਨ ਕਰਨ। ਭਾਗਾਂ ਭਰੀ ਤੇ ਬਹੁਤ ਹੀ ਤਗੜਾ ਇਤਿਹਾਸਕ ਪਿਛੋਕੜ ਰੱਖਣ ਵਾਲੀ ਧਰਤੀ, ਸ਼ਹੀਦਾਂ ਦੀ ਧਰਤੀ ਤੇ ਇਕੱਠੇ ਹੋਏ ਸ਼ਹੀਦਾਂ ਦੇ ਵਾਰਸੋ, ਗੁਰੂ ਮਹਾਰਾਜ ਦੀ ਦਿੱਤੀ ਹੋਈ ਫਤਿਹ, ਤੁਹਾਡੀ ਫਤਿਹ ਬੁਲੰਦ ਆਵਾਜ਼ ਦੇ ਵਿੱਚ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਤੁਹਾਡੀ ਹਾਜ਼ਰੀ ਹੈ। ਗੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਟੁੱਟੀ ਗੰਢੀ ਦਾ ਪਵਿੱਤਰ ਪਾਕ ਦਿਹਾੜਾ, ਖਿਦਰਾਣੇ ਦੀ ਢਾਬ ਨੂੰ ਮੁਕਤਸਰ ਦਾ ਨਾਮ ਦੇਣ ਵਾਲੇ 40 ਮੁਕਤੇ, ਉਹਨਾਂ ਨੇ ਕਿਤੇ ਐਵੇਂ ਕਾਗਜ਼ਾਂ ਦੇ ਵਿੱਚ ਐਪਲੀਕੇਸ਼ਨਾਂ ਲਿਖ ਕੇ ਇਸ ਖਿਦਰਾਣੇ ਦੀ ਢਾਬ ਨੂੰ ਮੁਕਤਸਰ ਨਹੀਂ ਬਣਾਇਆ। ਝਬਾਲ ਦੀ ਸ਼ੀਨੀ ਮਾਤਾ ਭਾਗ ਕੌਰ ਜੀ ਦੀ ਅਗਵਾਈ ਦੇ ਵਿੱਚ ਮਾਝੇ ਦੇ ਮਝੈਲਾਂ ਨੇ ਆਪਣੀ ਟੁੱਟੀ ਗੰਢਣ ਲਈ ਇਸ ਧਰਤੀ ਤੇ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ ਹੈ। ਖਾਲਸਾ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜੋ ਕਿ ਗੁਰੂ ਮਹਾਰਾਜ ਦੇ ਓਟ ਆਸਰੇ ਦੇ ਨਾਲ, 6ਵੇਂ ਪਾਤਸ਼ਾਹ ਦੇ ਥਾਪੜੇ ਦੇ ਨਾਲ ਪੰਜਾਬ ਦੀ ਤਕਦੀਰ ਬਦਲਣ ਦੀ ਸਮਰੱਥਾ ਰੱਖਦੇ ਹਨ। ਤੁਸੀਂ ਉਹਨਾਂ ਦੇ ਪਿਆਰ ਦੇ ਵਿੱਚ ਪੰਥ ਲਈ ਔਰ ਪੰਜਾਬ ਲਈ ਸਾਰੇ ਇਕੱਤਰ ਹੋਏ ਹੋ। ਇਸ ਕਾਨਫਰੰਸ ਦੇ ਵਿੱਚ ਠਾਠਾ ਮਾਰਦਾ ਇਕੱਠ ਇਹ ਦੱਸ ਰਿਹਾ ਹੈ ਕਿ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਕਿੰਨਾ ਪਿਆਰ ਕਰਦੇ ਹੋ। ਇਸ ਕਾਨਫਰੰਸ ਦੇ ਵਿੱਚ ਪਹੁੰਚੇ ਹੋਏ ਇੱਕ ਇੱਕ ਸ਼ੇਰ ਬੱਬਰ ਦੀ ਡਿਊਟੀ 10-10 ਪਿੰਡਾਂ ਨੂੰ ਆਪਣੇ ਹੱਕ ਵਿੱਚ ਕਰਨ ਦੀ ਤਾਕਤ ਰੱਖਦੀ ਹੈ। ਤੁਸੀਂ ਸਾਰਿਆਂ ਨੇ ਇਸ ਮੁਹਿੰਮ ਨੂੰ ਤੇਜ਼ ਕਰਨਾ ਹੈ। ਇਸ ਕਾਨਫਰੰਸ ਦੇ ਵਿੱਚ ਦੂਰੋਂ ਦੁਰਾਡਿਓਂ ਆਈਆਂ ਮੇਰੀਆਂ ਭੈਣਾਂ, ਤੁਸੀਂ ਵੇਖੋ ਕਿ ਇਸ ਧਰਤੀ ਤੋਂ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਲੈਣ ਲਈ ਮਾਤਾ ਭਾਗ ਕੌਰ ਜੀ ਚੱਲੇ ਤੇ ਉਹਨਾਂ ਨੇ ਆਪਣਾ ਖੂਨ ਡੋਲ ਕੇ ਆਪਣੇ ਵੀਰਾਂ ਨੂੰ ਨਾਲ ਲੈ ਕੇ ਦਸਮ ਪਾਤਸ਼ਾਹ ਦੀਆਂ ਖੁਸ਼ੀਆਂ ਹਾਸਲ ਕੀਤੀਆਂ। ਮੇਰੀਓ ਭੈਣੋ, ਤੁਹਾਨੂੰ ਮਾਤਾ ਭਾਗ ਕੌਰ ਦਾ ਵਾਸਤਾ ਕਿ ਆਪਣੇ ਨਸ਼ੇ ਵਿੱਚ ਰੁੜ ਰਹੇ ਬੱਚਿਆਂ ਨੂੰ ਬਚਾਓ। ਘਰਾਂ ਵਿੱਚ ਅੱਗਾਂ ਲੱਗੀਆਂ ਹੋਈਆਂ ਹਨ, ਉਹਨਾਂ ਨੂੰ ਬਚਾਓ। ਇੱਕ ਪਾਸੇ ਉਹ ਮਾਵਾਂ ਹਨ ਜਿਨ੍ਹਾਂ ਦੇ ਪੁੱਤ ਚੰਦ ਸਿੱਕਿਆਂ ਲਈ ਨਸ਼ੇ ਵੇਚ ਕੇ ਦੂਜਿਆਂ ਦੇ ਪੁੱਤਾਂ ਨੂੰ ਮਰਵਾ ਰਹੇ ਹਨ। ਤੁਸੀਂ ਉਹ ਮਾਵਾਂ ਹੋ ਜਿਨ੍ਹਾਂ ਨੇ ਆਪਣੇ ਬੱਚੇ ਬਚਾਉਣੇ ਹਨ, ਆਪਣਾ ਪੰਜਾਬ ਬਚਾਉਣਾ ਹੈ, ਆਪਣੇ ਪੰਥ ਦੀ ਮਰਿਆਦਾ ਬਹਾਲ ਕਰਨੀ ਹੈ। ਕਿਉਂਕਿ ਜਿਸ ਧਰਮ ਦੇ ਨਾਲ, ਜਿਸ ਧਰਤੀ ਦੇ ਨਾਲ ਤੁਸੀਂ ਸੰਬੰਧ ਰੱਖਦੇ ਹੋ ਮੇਰੀਓ ਭੈਣੋ, ਉਸ ਦਾ ਇਤਿਹਾਸ, ਉਸ ਵਿੱਚ ਔਰਤਾਂ ਦੀ ਸਥਿਤੀ, ਪੋਜੀਸ਼ਨ, ਸਤਿਕਾਰ ਬਹੁਤ ਜ਼ਿਆਦਾ ਹੈ। ਬੀਬੀ ਨਾਨਕੀ ਜੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਰੱਬੀ ਤਾਕਤ ਨੂੰ ਪਹਿਚਾਣਦੇ ਹਨ, ਉਹਨਾਂ ਦੇ ਪਹਿਲੇ ਫਾਲੋਅਰ ਬਣਦੇ ਹਨ। ਇਸੇ ਤਰ੍ਹਾਂ
ਟਾਈਮ ਟੂ ਟਾਈਮ ਹਰ ਫੀਲਡ ਦੇ ਵਿੱਚ, ਹਰ ਖੇਤਰ ਦੇ ਵਿੱਚ, ਚਾਹੇ ਉਹ ਘਰ ਦਾ ਮੈਦਾਨ ਹੈ, ਚਾਹੇ ਸਮਾਜ ਹੈ, ਚਾਹੇ ਉਹ ਜੰਗਲਾ ਮੈਦਾਨ ਹੈ, ਸਿੱਖ ਔਰਤਾਂ, ਸਿੱਖ ਬੀਬੀਆਂ ਕਿਸੇ ਕੰਮ ਤੋਂ ਵੀ ਪਿੱਛੇ ਨਹੀਂ ਰਹੀਆਂ। ਔਰ ਮੈਂ ਆਸ ਕਰਦੀ ਹਾਂ, ਉਮੀਦ ਕਰਦੀ ਹਾਂ ਕਿ ਇਹ ਜੋ ਨੌਜਵਾਨ ਤੇ ਮੇਰੀਆਂ ਭੈਣਾਂ ਇਸ ਕਾਨਫਰੰਸ ਵਿੱਚ ਬਹੁਤ ਹੁਮ ਹੁਮਾ ਕੇ ਆ ਰਹੇ ਹਨ ਅਤੇ ਸਾਨੂੰ ਪਤਾ ਲੱਗਾ ਹੈ ਕਿ ਇਸ ਤੋਂ ਕਈ ਗੁਣਾ ਵੱਧ ਸੰਗਤ ਸਾਡੀ ਅਜੇ ਰਸਤੇ ਵਿੱਚ ਹੈ, ਉਹ ਆ ਰਹੀ ਹੈ। ਤੁਸੀਂ ਸਾਰੇ ਇਸ ਪੰਜਾਬ ਨੂੰ ਬਚਾਓ। ਤੁਸੀਂ ਜਾਣਦੇ ਹੋ ਕਿ ਪੰਥਕ ਪਾਰਟੀਆਂ ਨੇ ਪੰਥ ਦਾ ਕੀ ਸਵਾਰਿਆ ਹੈ। 1947 ਤੋਂ ਲੈ ਕੇ ਅੱਜ ਤੱਕ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਪੰਜਾਬ ਦਾ ਕੀ ਸਵਾਰਿਆ ਹੈ, ਪੰਜਾਬ ਨੂੰ ਕੀ ਲੈ ਕੇ ਦਿੱਤਾ ਹੈ। ਇੱਕੋ ਇੱਕ ਤਾਕਤ ਹੈ ਭਾਈ ਅਮਰਤਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਆਪਾਂ ਨੇ ਸਰਕਾਰੇ ਖਾਲਸਾ 2027 ਦੇ ਵਿੱਚ ਸਰਕਾਰ ਕਾਇਮ ਕਰਕੇ ਮੁੱਖ ਮੰਤਰੀ ਪੰਜਾਬ ਬਣਾਉਣਾ ਹੈ। ਮੇਰੀ ਅਪੀਲ ਹੈ ਨੌਜਵਾਨਾਂ ਨੂੰ, ਇਸ ਤੋਂ ਬਾਅਦ ਮੈਂ ਖਿਮਾ ਦੀ ਜਾਚਕ ਹੋਵਾਂਗੀ। ਨੌਜਵਾਨਾਂ ਦੇ ਵਿੱਚ ਜੋਸ਼ ਭਰਨਾ, ਉਹਨਾਂ ਨੂੰ ਅੱਗੇ ਲਾਉਣਾ, ਉਹਨਾਂ ਦਾ ਸਤਿਕਾਰ ਕਰਨਾ ਮੇਰੀ ਹਮੇਸ਼ਾ ਹੀ ਪ੍ਰਾਇੋਰਟੀ ਹੁੰਦੀ ਹੈ। 2 ਲਾਈਨਾਂ ਮੇਰੇ ਬੱਚਿਓ ਤੁਹਾਡੇ ਹਾਜ਼ਰ ਕਰਕੇ ਮੈਂ ਆਪਣੀ ਸੀਟ ਤੇ ਚਲੀ ਜਾਵਾਂਗੀ। ਉੱਠ ਕੇ ਹੰਬਲਾ ਮਾਰ ਸ਼ੇਰ ਪੰਜਾਬ ਦਿਆ, ਉਜੜ ਗਈ ਗੁਲਜ਼ਾਰ ਫੁੱਲ ਗੁਲਾਬ ਦਿਆ। ਉੱਠ ਕੇ ਹੰਬਲਾ ਮਾਰ ਸ਼ੇਰ ਪੰਜਾਬ ਦਿਆ, ਉਜੜ ਗਈ ਗੁਲਜ਼ਾਰ ਫੁੱਲ ਗੁਲਾਬ ਦਿਆ। ਡਿਬਰੂਗੜ੍ਹ ਬੈਠੇ ਸ਼ੇਰ ਦੇ ਨਾਲ ਬੱਬਰ ਸ਼ੇਰ ਬਣ ਕੇ ਨਿਕਲੋ, ਘਰਾਂ ਚੋਂ ਬਾਹਰ ਨਿਕਲੋ, ਵਹੀਰਾਂ ਘੱਤ ਲਓ, ਘਰ ਘਰ ਜਾਓ, ਜੋ ਤੁਹਾਡੇ ਤੋਂ ਹੁੰਦਾ ਹੈ। ਮੇਰੇ ਬੱਚਿਓ, ਬਜ਼ੁਰਗੋ, ਭੈਣੋ, ਉਹ ਸਾਰਾ ਕੁਝ ਅਕਾਲੀ ਦਲ ਵਾਰਸ ਪੰਜਾਬ ਲਈ ਕਰਕੇ ਸਰਕਾਰੇ ਖਾਲਸਾ ਕਾਇਮ ਕਰੋ ਜੀ। ਵਾਹਿਗੁਰੂ ਤੁਹਾਡੀਆਂ ਮੁਰਾਦਾਂ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬੀਬੀ ਸਤਨਾਮ ਕੌਰ ਜੀ ਦਾ। ਹੁਣ ਮੈਂ ਬੇਨਤੀ ਕਰਾਂਗਾ ਸਾਡੀ ਪਾਰਟੀ ਦੇ ਬੁਲਾਰੇ ਸਰਦਾਰ ਜਸਕਰਨ ਸਿੰਘ ਜੀ ਰਿਆੜ ਉਹ ਸਟੇਜ ਤੇ ਆਉਣ ਤੇ ਸੰਗਤਾਂ ਨੂੰ ਸੰਬੋਧਨ ਕਰਨ। ਉਹ 5 ਮਿੰਟ ਲਈ ਸੰਗਤ ਦੇ ਦਰਸ਼ਨ ਕਰਨਗੇ। ਉਹਨਾਂ ਤੋਂ ਬਾਅਦ ਸਾਡੇ ਕੋਲ ਮਲੇਰਕੋਟਲੇ ਤੋਂ ਮੁਸਲਿਮ ਭਾਈਚਾਰੇ ਤੋਂ ਸ੍ਰੀ ਬਿੱਟੂ ਚੌਹਾਨ ਜੀ ਉਹ ਵੀ ਸੰਗਤ ਲੈ ਕੇ ਇੱਥੇ ਪਹੁੰਚੇ ਆ। ਉਹਨਾਂ ਨੂੰ ਬੇਨਤੀ ਹੈ ਕਿ ਇਸ ਤੋਂ ਬਾਅਦ ਉਹ ਬੋਲਣ ਲਈ ਤਿਆਰ ਰਹਿਣ। ਸੋ ਸਰਦਾਰ ਜਸਕਰਨ ਸਿੰਘ ਜੀ ਰਿਆੜ। ਪੰਡਾਲ ਵਿੱਚ ਬੈਠੇ ਸਾਰੇ ਪੰਜਾਬ ਵਾਸੀਓ, ਗੁਰਮਖੋ, ਸਾਧ ਸੰਗਤ ਜੀ ਤੇ ਸਟੇਜ ਉੱਤੇ ਬੈਠੇ ਸਮੁੱਚੀ ਲੀਡਰਸ਼ਿਪ ਨੂੰ ਪਹਿਲਾਂ ਮੈਂ ਆਪਣੀ ਫਤਿਹ ਅਰਜ਼ ਕਰਦਾ। ਫਤਿਹ ਦਾ ਜਵਾਬ ਫਤਿਹ ਨਾ ਦੇਣਾ, ਪਤਾ ਲੱਗ ਜੇ ਕਿ ਸੂਰਜ ਚੜ੍ਹ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੂਰਜ ਸਾਡੀ ਸਿੱਖੀ ਦਾ ਚੜ੍ਹਿਆ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਜਿਹੜੇ ਅੱਜ ਇੰਨੀ ਠੰਡ ਦੇ ਵਿੱਚ, ਇੰਨੀ ਧੁੰਦ ਦੇ ਬਾਵਜੂਦ ਤੁਸੀਂ ਐਡਾ ਵੱਡਾ ਇਕੱਠ ਕਰਨ ਦੇ ਵਿੱਚ ਕਾਮਯਾਬ ਹੋਏ ਹੋ। ਮੈਂ ਬੇਨਤੀ ਕਰਾਂ, ਅਸੀਂ ਆਪਣੇ ਗੁਰੂ ਸਾਹਿਬ ਦੇ ਸਿਧਾਂਤਾਂ ਵੱਲ ਵੇਖੀਏ। ਮੈਂ ਹਮੇਸ਼ਾ ਇਹ ਗੱਲ ਕਰਦਾ, ਜਿੱਥੇ ਆਪਾਂ ਹਰ ਜਗ੍ਹਾ ਤੇ ਗੁਰੂ ਨਾਨਕ ਸਾਹਿਬ ਦੇ ਚਲਾਏ 20 ਰੁਪਈਆਂ ਵਾਲੇ ਲੰਗਰ ਨੂੰ ਯਾਦ ਰੱਖਦੇ ਆਂ, ਆਪਾਂ ਯਾਦ ਰੱਖਦੇ ਆਂ ਅਸੀਂ ਨਾਮ ਸਿਮਰਨ ਬਾਣੀ ਨਾਲ ਜੁੜਨਾ ਹੈ। ਪਰ ਕਦੀ ਕਦੀ ਅਸੀਂ ਭੁੱਲ ਜਾਂਦੇ ਆਂ ਕਿ ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ
ਜਾਬਰ ਵੀ ਕਿਹਾ ਹੈ। ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਤੱਤੀ ਤਵੀ ਤੇ ਵੀ ਬੈਠੇ ਹੈ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬੰਸ ਵਾਰ ਕੇ ਗਏ ਹੈ। ਅਸੀਂ ਇਹਨਾਂ ਗੱਲਾਂ ਨੂੰ ਭੁੱਲ ਜਾਂਦੇ ਹਾਂ। ਅੱਜ ਅਸੀਂ ਇਸ ਵਕਤ ਜਿਸ ਧਰਤੀ ਤੇ ਖੜੇ ਹਾਂ, ਤੁਸੀਂ ਇਸ ਦੇ ਇਤਿਹਾਸ ਤੋਂ ਜਾਣੂ ਹੋ, ਪਰ ਇਸ ਇਤਿਹਾਸ ਤੋਂ ਅਸੀਂ ਸਿੱਖਿਆ ਲੈਣੀ ਹੈ। ਜਿਵੇਂ 40 ਮੁਕਤੇ ਬੇਦਾਵਾ ਦੇ ਕੇ ਗਏ ਸੀ ਤੇ ਫਿਰ ਮੁੜ ਆਏ ਗੁਰੂ ਦੇ ਚਰਨਾਂ ਦੇ ਵਿੱਚ, ਇਦਾਂ ਹੀ ਆਪਾਂ ਆਪਣੀਆਂ ਹੁਣ ਡਿਊਟੀਆਂ ਸਮਝੀਏ। ਆਪਾਂ ਆਪਣੀ ਰਹਿੰਦੀ ਜ਼ਿੰਦਗੀ ਜਿਹੜੀ ਆ ਉਹਨੂੰ ਪੰਥ ਦੇ ਨਾਂ ਤੇ ਲਿਖ ਦਈਏ। ਮਹਾਰਾਜ ਕਿਰਪਾ ਕਰਨ, ਸਾਡੇ ਪਹਿਲੇ ਕੀਤੇ ਗੁਨਾਹ ਮਾਫ ਕਰਕੇ ਸਾਨੂੰ ਆਪਣੇ ਚਰਨਾਂ ਨਾਲ ਜੋੜ ਲੈਣ। ਸੋ ਮੈਂ ਬੇਨਤੀ ਕਰਾਂ, ਮੈਂ ਜਿਹੜੀ ਗੱਲ ਤੋਂ ਸ਼ੁਰੂ ਕੀਤਾ, ਅੱਜ ਕੀ ਹੈ? ਅੱਜ ਹਰ ਬੰਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਦਾ ਹੈ। ਗਾਹੇ ਬਗਾਹੇ ਆਪਾਂ ਜਦੋਂ ਗੱਲਾਂ ਕਰਦੇ ਆਂ, ਹਰ ਬੰਦਾ ਕਹਿੰਦਾ ਹੈ ਇਸ ਬੰਦੇ ਨੇ ਬਹੁਤ ਆਵਾਜ਼ ਉਠਾਈ ਹੈ, ਨਸ਼ਿਆਂ ਤੋਂ ਲੋਕਾਂ ਨੂੰ ਰੋਕਿਆ ਹੈ। ਨੌਜਵਾਨੀ ਪਿੱਛੇ ਉਹਦੇ ਤੁਰ ਕੇ ਐਡੇ ਐਡੇ ਦਾੜੇ ਰੱਖੇ, ਅੰਮ੍ਰਿਤ ਛਕੇ, ਨਸ਼ੇ ਨੂੰ ਤਿਆਗਿਆ। ਯੁੱਧ ਨਸ਼ਿਆਂ ਦਾ ਵਿਰੁੱਧ ਜਿਹੜਾ ਹੈ, ਅਸਲੀ ਯੁੱਧ ਨਸ਼ਿਆਂ ਦੇ ਵਿਰੁੱਧ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਵਹੀਰ ਚੱਲੀ। ਪਰ ਇਹ ਸਰਕਾਰਾਂ ਕਿਉਂਕਿ ਨਸ਼ਾ ਵੇਚਦੀਆਂ ਨੇ, ਇਹਨਾਂ ਦੀਆਂ ਕਮਾਈਆਂ ਇਹਨਾਂ ਨਸ਼ਿਆਂ ਤੋਂ ਚੱਲਦੀਆਂ ਨੇ, ਇਸ ਕਰਕੇ ਇਹਨਾਂ ਨੇ ਸੋਚਿਆ ਜੇ ਇਹ ਇਦਾਂ ਹੀ ਵਹੀਰਾਂ ਚੱਲਦੀਆਂ ਰਹੀਆਂ, ਸਾਡਾ ਸਾਰਾ ਪੰਜਾਬ ਜਿਹੜਾ ਹੈ, ਜੇ ਉਹ ਅੰਮ੍ਰਿਤ ਛਕ ਗਿਆ, ਸਾਡੇ ਤਾਂ ਬਿਜ਼ਨਸ ਬੰਦ ਹੋ ਜਾਣਗੇ। ਸੋ ਆਪਾਂ ਇਹਨਾਂ ਨੂੰ ਦੱਸਣਾ ਹੈ, ਆਪਾਂ ਇਹਨਾਂ ਨੂੰ ਇਹ ਗੱਲ ਪ੍ਰੂਵ ਕਰਨੀ ਹੈ ਕਿ ਤੁਸੀਂ ਲੱਖ ਸਾਨੂੰ ਜੇਲ੍ਹਾਂ 'ਚ ਦੇ ਦਿਓ। ਸਾਡੇ ਨਾਲ ਪਹਿਲਾਂ ਨਹੀਂ ਹੋਈਆਂ, ਸਾਡੇ ਨਾਲ ਵੱਡਾ ਘੱਲੂਘਾਰਾ ਹੋਇਆ ਹੈ, ਸਾਡੇ ਨਾਲ ਛੋਟਾ ਘੱਲੂਘਾਰਾ ਹੋਇਆ। ਸਾਡੀ ਨਸਲਕੁਸ਼ੀ ਕੀਤੀ ਗਈ ਦਿੱਲੀ ਦੇ ਵਿੱਚ, ਸਾਡੇ ਗਲਾਂ 'ਚ ਟਾਇਰ ਪਾਏ ਗਏ। ਓਡਾ ਮਾੜਾ ਸਮਾਂ ਤਾਂ ਨਹੀਂ ਹੁਣ ਆਉਣ ਲੱਗਾ। ਤੁਸੀਂ ਤਗੜੇ ਹੋ ਜਾਓ, ਤੁਸੀਂ ਤਗੜੇ ਹੋ ਜਾਓ। ਅੱਜ ਹਰ ਬੰਦੇ ਦੇ ਹੱਥ ਵਿੱਚ ਫੋਨ ਹੈ। ਜੇ ਆਪਾਂ ਜਿਵੇਂ ਵੀ ਮਸਲੇ ਦਾ ਕਹਿੰਦੇ ਹੱਲ ਹੋਵੇ ਕਰ ਲੈਣਾ ਚਾਹੀਦਾ ਹੈ। ਅੱਜ ਤੁਹਾਡੇ ਹੱਥਾਂ ਵਿੱਚ ਫੜਿਆ ਹੋਇਆ ਫੋਨ ਵੀ ਬੰਦੂਕ ਦਾ ਕੰਮ ਕਰਦਾ ਹੈ। ਅੱਜ ਤੁਸੀਂ ਆਪਣੀਆਂ ਗੱਲਾਂ, ਆਪਣੀਆਂ ਚੀਜ਼ਾਂ ਜਿਹੜੀਆਂ ਨੇ ਉਹ ਲੋਕਾਂ ਦੇ ਵਿੱਚ ਜਿਹੜੀਆਂ ਨੇ ਉਹ ਪਹੁੰਚਾ ਸਕਦੇ ਹੋ। ਆਪਣੀ ਚੰਗੀ ਜਿਹੜੀ ਸੋਚ ਹੈ ਉਹਨੂੰ ਲੋਕਾਂ ਵਿੱਚ ਪਹੁੰਚਾ ਸਕਦੇ ਹੋ। ਇੱਕ ਹੋਰ ਗੱਲ, ਮੈਂ ਕੱਲ ਇੱਕ ਖਬਰ ਪੜ੍ਹਦਾ ਸੀ ਕਿ ਕੋਈ ਹਥਿਆਰ ਲੈ ਕੇ ਫੋਟੋ ਪਾ ਦਿੰਦਾ ਹੈ ਤੇ ਸਰਕਾਰ ਉਸ ਤੇ ਪਰਚੇ ਕਰ ਦਿੰਦੀ ਹੈ। ਮੇਰੀ ਬੇਨਤੀ ਆ ਕਿ ਤੁਸੀਂ ਮੈਨੂੰ ਇਹ ਦੱਸੋ, ਅਸਲਾ ਜ਼ਿਆਦਾ ਨੁਕਸਾਨ ਕਰਦਾ ਕਿ ਨਸ਼ਾ ਜ਼ਿਆਦਾ ਨੁਕਸਾਨ ਕਰਦਾ ਕਿ ਨੰਗੇਜ ਜ਼ਿਆਦਾ ਨੁਕਸਾਨ ਕਰਦਾ ਹੈ? ਤੁਸੀਂ ਰੀਲਾਂ ਦੇ ਵਿੱਚ ਵੇਖੋ, ਤੁਹਾਨੂੰ ਆਮ ਮੁੰਡੇ ਫੀਮਾਂ ਨਾਲ ਵੀਡੀਓ ਪਾਉਂਦੇ ਮਿਲਣਗੇ। ਤੁਹਾਨੂੰ ਨੰਗੇਜ ਪਰੋਸਿਆ ਜਾ ਰਿਹਾ ਹੈ, ਪਰ ਸਰਕਾਰਾਂ ਉਹਦੇ ਤੇ ਕੋਈ ਗੱਲ ਨਹੀਂ ਕਰਦੀਆਂ। ਹਥਿਆਰਾਂ ਤੇ ਇਕੱਲੀ ਇੱਕ ਗੱਲ ਕਰਦੀਆਂ, ਜੋ ਸਾਡਾ ਸਿੱਖੀ ਦਾ ਸਿਧਾਂਤ ਹੈ। ਉੱਦਾਂ ਇਹ ਲਾਇਸੈਂਸ ਨਹੀਂ ਸਾਨੂੰ ਦੇਣਗੇ, ਪਰ ਸਾਡੀ ਨੌਜਵਾਨੀ ਦੇ ਹੱਥ ਪਹਿਲਾਂ ਨਸ਼ੇ ਦੀ ਪੁੜੀ ਦੇਣਗੇ, ਫਿਰ 20-20 ਹਜ਼ਾਰ ਦੇ ਪਿਸਤੌਲ ਇਹਨਾਂ ਨੂੰ ਫੜਾ ਕੇ ਇਹ ਵਾਰਦਾਤਾਂ ਕਰਾਉਂਦੇ ਆ ਤੇ ਇਹਨਾਂ ਨੂੰ ਦੋਸ਼ੀ ਠਹਿਰਾ ਦਿੰਦੇ, ਨੌਜਵਾਨਾਂ ਨੂੰ, ਜਿਹੜੇ ਕਿ ਦੋਸ਼ੀ ਨਹੀਂ, ਖੁਦ ਆਪ ਵਿਕਟਮ ਨੇ। ਉਹ ਦੋਸ਼ੀ ਨਹੀਂ, ਵਿਕਟਮ ਨੇ ਜਿਹੜੇ ਅੱਜ ਨਸ਼ਾ ਕਰ ਰਹੇ ਆ, ਜਿਹੜਾ ਅੱਜ ਗੈਂਗਸਟਰਵਾਦ, ਜਿਹਨੂੰ ਇਹ ਨੌਜਵਾਨੀ ਨੂੰ ਬਦਨਾਮ ਕਰਤੇ ਪੰਜਾਬ ਦੀ ਨੂੰ ਜ਼ੋਰ ਲਾਇਆ ਹੋਇਆ। ਸੋ ਮੇਰੀ ਬੇਨਤੀ ਆ, ਆਪਾਂ ਇਹਨਾਂ ਚਾਲਾਂ ਨੂੰ ਸਮਝੀਏ। ਆਪਾਂ, ਗੁਰਬਾਣੀ ਵੀ ਕਹਿੰਦੀ ਆ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਸੋ ਇਹ ਸਿੱਖ ਕੌਮ ਨੂੰ, ਸਾਰਿਆਂ ਨੂੰ ਨਾਲ ਲੈ ਕੇ, ਜਿਹੜੇ ਬਾਕੀ ਧਰਮ ਦੇ ਸਾਡੇ ਭਰਾ ਨੇ ਸਾਰੇ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਸਾਡੇ ਗੁਰੂ ਦਾ ਸਿਧਾਂਤ ਹੈ। ਸੋ ਸਾਰਿਆਂ ਨੂੰ ਰਲ ਕੇ ਹਮਲਾ ਮਾਰਨਾ ਪੈਣਾ ਹੈ ਤੇ ਇਹ ਇਸ ਵਕਤ ਜ਼ਰੂਰੀ ਵੀ ਹੈ। ਕਿਉਂਕਿ ਮੈਂ ਗਾਇਕ ਹਾਂ, ਮੈਂ ਆਪਣਾ ਫਰਜ਼ ਸਮਝਦੇ ਹੋਏ
ਦੋ ਕੁ ਲਾਈਨਾਂ ਵੀ ਤੁਹਾਡੇ ਨਾਲ ਸ਼ੇਅਰ ਕਰਾਂਗਾ ਇੱਕ ਗਾਣੇ ਦੀਆਂ। ਠੰਡ ਬਹੁਤ ਹੈ, ਥੋੜੀ ਜੀ ਜੇ ਆਵਾਜ਼ ਉੱਤੇ ਥੱਲੇ ਹੋਵੇ ਤਾਂ ਮਾਫੀ ਚਾਹੁੰਦਾ। 4 ਸਾਲਾਂ ਦੇ ਨੇ ਬੱਚੇ ਬਾਬੇ ਬਣੇ ਨੇ, ਕੌਤਕ ਗੁਰੂ ਨੇ ਦੇਖਿਓ ਫੇਰ ਕਰਨੇ। ਖਾਲਸੇ ਦੇ ਰੁੱਖ ਨੂੰ ਆ ਫੇਰ ਬੂਰ ਪੈਣਾ, ਫੇਰ ਨੀਲੇ ਕੇਸਰੀ ਨੇ ਰੰਗ ਮੁੜ ਚੜਨੇ। ਹੋ ਗੁੱਟਾਂ ਉੱਤੇ ਕੜੇ ਹੋਣੇ, ਜਪਜੀ ਨੇ ਪੜੇ ਹੋਣੇ, ਗਾਤਰੇ ਗਲਾਂ 'ਚ ਗੁਟਕਾ ਸਾਹਿਬ ਵੀ ਨੇ ਫੜੇ ਹੋਣੇ। ਉਹ ਸੁਰਤ ਅਕਾਲ ਨਾਲ ਜੁੜੂ, ਰਾਹ ਸੱਚ ਦੇ ਤੇ ਤੁਰੂ, ਵਾਹਿਗੁਰੂ ਵਾਹਿਗੁਰੂ ਇਹ ਮਾਹੌਲ ਆਊਗਾ, ਮਾਹੌਲ ਆਊਗਾ। ਛੇਤੀ ਬਾਣੀ ਬਾਣੇ ਵਾਲਾ, ਉਹ ਛੇਤੀ ਬਾਣੀ ਬਾਣੇ ਵਾਲਾ ਦੌਰ ਆਊਗਾ, ਛੇਤੀ ਬਾਣੀ ਬਾਣੇ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 40 ਮੁਕਤਿਆਂ ਦੀ ਪਵਿੱਤਰ ਧਰਤੀ ਤੇ ਅਕਾਲੀ ਦਲ ਵਾਰਸ ਪੰਜਾਬ ਦੀ ਕਾਨਫਰੰਸ ਦੇ ਵਿੱਚ ਬਿਰਾਜਮਾਨ ਸਤਿਕਾਰਯੋਗ ਸਾਧ ਸੰਗਤ ਜੀ, ਉਹ ਸਭ ਤੋਂ ਪਹਿਲਾਂ ਪਵਿੱਤਰ ਫਤਿਹ ਬੁਲਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਹਾਂ ਤੁਹਾਡਾ, ਤੁਸੀਂ ਬਹੁਤ ਵੱਡੇ ਜਥੇ ਲੈ ਕੇ ਇੰਨੀ ਠੰਡ ਦੇ ਬਾਵਜੂਦ ਪਹੁੰਚ ਰਹੇ ਹੋ। ਧੂਰੀ ਤੋਂ ਬਹੁਤ ਵੱਡਾ ਜਥਾ ਭਾਈ ਗੁਰਪਾਲ ਸਿੰਘ ਜੀ ਢਿੱਲੋਂ, ਭੁਪਿੰਦਰ ਸਿੰਘ ਜੀ, ਰਾਜਵੀਰ ਸਿੰਘ, ਬਲਜਿੰਦਰ ਸਿੰਘ, ਸੁਖਵਿੰਦਰ ਸਿੰਘ ਪੱਪੂ, ਹਰਸ਼ਦੀਪ ਸਿੰਘ ਜੀ, ਨਵਦੀਪ ਸਿੰਘ ਜੀ, ਕੁਲਵਿੰਦਰ ਸਿੰਘ ਜੀ ਪਹੁੰਚੇ ਆ। 5 ਬੱਸਾਂ ਖੰਡੂਰ ਸਾਹਿਬ ਤੋਂ ਜਰਮਨਦੀਪ ਸਿੰਘ, ਰਜਿੰਦਰ ਸਿੰਘ ਜੀ, ਦਰਬਾਰ ਸਿੰਘ ਜੀ, ਸੁਖਦੇਵ ਸਿੰਘ, ਪ੍ਰਵਿੰਦਰ ਸਿੰਘ, ਬਲਵੀਰ ਸਿੰਘ, ਫੂਲਾ ਸਿੰਘ ਜੀ, ਸਾਦਾ ਸਿੰਘ, ਸੰਤੋਖ ਸਿੰਘ ਜੀ ਤੇ ਹੋਰ ਸਿੰਘ ਪਹੁੰਚੇ ਆ। ਇਸੇ ਤਰ੍ਹਾਂ ਬਿੱਟੂ ਚੌਹਾਨ ਜੀ, ਹਾਜੀ ਸਦੀਕ ਜੀ, ਬਹੁਤ ਵੱਡਾ ਜਥਾ ਲੈ ਕੇ ਮਲੇਰਕੋਟਲੇ ਤੋਂ ਪਹੁੰਚੇ ਆ, ਧੰਨਵਾਦ ਕਰਦੇ ਆ। ਰਾਮਪੁਰਾ ਫੂਲ ਤੋਂ ਭਾਈ ਦਿਆ ਸਿੰਘ, ਰਾਜਵਿੰਦਰ ਸਿੰਘ, ਹੋਰ ਸਿੰਘ ਕਾਫੀ ਇਹਨਾਂ ਦੇ ਨਾਲ ਵੱਡੀ ਗਿਣਤੀ 'ਚ ਪਹੁੰਚੇ ਆ, ਧੰਨਵਾਦ ਕਰਦੇ ਆ। ਜ਼ਿਲ੍ਹਾ ਲੁਧਿਆਣਾ ਤੋਂ ਭਰਤੀ ਕਮੇਟੀ ਵੱਲੋਂ ਕਰਨੈਲ ਸਿੰਘ ਜੀ 2 ਗੱਡੀਆਂ ਦਾ ਜਥਾ ਲੈ ਕੇ ਪਹੁੰਚੇ ਆ, ਧੰਨਵਾਦ ਕਰਦੇ ਆ। ਹਰਭਜਨ ਸਿੰਘ ਜੀ ਜ਼ਿਲ੍ਹਾ ਲੁਧਿਆਣਾ ਤੋਂ ਕਾਰਜਕਾਰੀ ਕਮੇਟੀ ਮੈਂਬਰ ਪਹੁੰਚੇ ਆ, ਧੰਨਵਾਦ। ਗੁਰਨਾਮ ਸਿੰਘ ਅਜਾਲੀ ਪਹੁੰਚੇ ਆ, 5 ਮੈਂਬਰੀ ਕਮੇਟੀ ਲੁਧਿਆਣਾ, ਧੰਨਵਾਦ ਕਰਦੇ ਆ। ਬਲਜਿੰਦਰ ਸਿੰਘ ਲਸੋਈ ਰਿਜ਼ਰਵਰ ਜ਼ਿਲ੍ਹਾ ਸੰਗਰੂਰ, ਸੁਖਵਿੰਦਰ ਸਿੰਘ ਸਰਪੰਚ, ਬਲਜੀਤ ਸਿੰਘ ਜੀ, ਅਵਤਾਰ ਸਿੰਘ ਸ਼ੇਰੋਂ, ਵਿਰਸਾ ਸਿੰਘ ਖਾਲਸਾ, ਗੁਰਵੀਰ ਸਿੰਘ ਬਡਰੁੱਖਾ, ਹਰਵਿੰਦਰ ਸਿੰਘ ਜੀ, ਕੁਲਦੀਪ ਸਿੰਘ ਜੀ, ਜਗਸੀਰ ਸਿੰਘ ਜੀ, ਰਣਜੀਤ ਸਿੰਘ ਜੀ, ਸੰਦੀਪ ਸਿੰਘ ਜੀ, ਤੀਰਥ ਸਿੰਘ ਜੀ ਚੱਠਾ ਤੇ ਗੁਰਮੀਤ ਸਿੰਘ ਜੀ, ਰਘਵੀਰ ਸਿੰਘ ਜੀ ਕਾਕੜਾ, ਡਾਕਟਰ ਬਲਵੀਰ ਸਿੰਘ, ਇਹ ਵੱਡੇ ਜਥੇ ਲੈ ਕੇ ਪਹੁੰਚੇ ਆ। ਤੁਹਾਡਾ ਸਭ ਦਾ ਧੰਨਵਾਦ ਕਰਦਾ। ਸਰਕਾਰ ਨੇ ਬਹੁਤ ਰੋਕਾਂ ਲਾਈਆਂ ਹੋਈਆਂ, ਜਿੰਨੀ ਸੰਗਤ ਇੱਥੇ ਬੈਠੀ ਆ ਇਦੋਂ ਵੱਧ ਸੰਗਤ ਰਸਤੇ 'ਚ ਰੁਕੀ ਹੋਈ ਆ। ਕੋਟ ਤੋਂ ਲੈ ਕੇ ਸਰਾਏ ਨਾਗਾ ਤੱਕ ਬਹੁਤ ਵੱਡਾ ਜਾਮ ਲੱਗਾ ਹੋਇਆ, ਉਹ ਜਾਮ ਨੂੰ ਤੋੜ ਕੇ ਸੰਗਤਾਂ ਪਹੁੰਚ ਰਹੀਆਂ। MP ਸਰਬਜੀਤ ਸਿੰਘ ਜੀ ਖਾਲਸਾ ਨੇ ਉੱਥੇ ਰੋਕ ਕੇ SSP ਸਾਹਿਬ ਨੂੰ ਫੋਨ ਵੀ ਕੀਤਾ, ਉੱਥੇ ਪ੍ਰਸ਼ਾਸਨ ਨੂੰ ਤਾੜਨਾ ਵੀ ਕੀਤੀ ਆ ਕਿ ਸਾਡੀਆਂ ਬੱਸਾਂ ਸਿੱਧੀਆਂ ਆਉਣ ਦਿਓ। ਬਹੁਤ ਰੋਕਾਂ ਲਾਈਆਂ ਜਾ ਰਹੀਆਂ, ਤੁਸੀਂ ਉਹਨਾਂ ਰੋਕਾਂ ਨੂੰ ਤੋੜਦੇ ਹੋਏ ਪਹੁੰਚ ਰਹੇ ਹੋ, ਤੁਹਾਡਾ ਧੰਨਵਾਦ ਕਰਦਾ। ਇਸੇ ਤਰ੍ਹਾਂ ਅਸੀਂ ਫਰੀਦਕੋਟ ਤੋਂ 13 ਬੱਸਾਂ ਤੇ 45 ਗੱਡੀਆਂ ਲੈ ਕੇ ਆਏ ਆ। ਹੋਰ ਵੀ ਸਤਿ ਸ੍ਰੀ ਅਕਾਲ, ਹੋਰ ਵੀ ਬਹੁਤ ਸੰਗਤਾਂ ਪਹੁੰਚ ਰਹੀਆਂ। ਇੱਥੇ ਆਉਣ ਵਾਲੇ 15-20 ਮਿੰਟਾਂ ਤੱਕ ਕੁਰਸੀਆਂ ਨਹੀਂ ਮਿਲਣੀਆਂ ਬੈਠਣ ਨੂੰ, ਬਹੁਤ ਵੱਡੇ ਜਥੇ ਪਹੁੰਚ ਰਹੇ ਆ। ਧੰਨਵਾਦ ਕਰਦਾ ਮੈਂ ਤੁਹਾਡਾ। ਬਿੱਟੂ ਚੌਹਾਨ ਜੀ ਮਲੇਰਕੋਟਲੇ ਤੋਂ ਆਏ ਆ, ਉਹ ਤੁਹਾਡੇ ਨਾਲ ਵਿਚਾਰ ਰੱਖਣਗੇ। ਬਿੱਟੂ ਚੌਹਾਨ ਜੀ ਨੂੰ ਬੇਨਤੀ ਆ ਕਿ ਆ ਕੇ ਸੰਗਤਾਂ ਨਾਲ ਵਿਚਾਰ ਸਾਂਝੀ ਕਰਨ। ਜਿੰਨੇ ਵੀ ਤੁਸੀਂ ਪਹੁੰਚੇ ਹੋ, ਜੇ ਕਿਸੇ ਦਾ ਨਾਂ ਰਹਿ ਗਿਆ ਤਾਂ ਇਹ ਤੁਹਾਡੀ ਆਪਣੀ ਸਟੇਜ ਆ, ਤੁਹਾਡੀ ਖਾਤਰ। ਭਾਈ ਅਮਰਤਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਨਾਲ ਦੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਆ, ਪੰਜਾਬ ਦੀ ਖਾਤਰ, ਪੰਥ ਦੀ ਖਾਤਰ। ਭਾਈ ਸਰਬਜੀਤ ਸਿੰਘ ਜੀ ਖਾਲਸਾ ਮੈਂਬਰ ਪਾਰਲੀਮੈਂਟ ਫਰੀਦਕੋਟ ਤੁਹਾਡੇ 'ਚ ਬਿਰਾਜਮਾਨ ਨੇ, ਜਿਨ੍ਹਾਂ ਦੇ ਪਿਤਾ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਿਆ। ਭਾਈ ਸਤਵੰਤ ਸਿੰਘ ਜੀ, ਭਾਈ ਕੇਰ ਸਿੰਘ, ਭਾਈ ਬੇਅੰਤ ਸਿੰਘ, ਹੋ ਮਰਜੀਬੜੇ ਸਾਡੇ ਅੱਜ ਭਾਈ ਜਗਤਾਰ ਸਿੰਘ ਹਵਾਰੇ ਵਰਗੇ ਨੌਜਵਾਨ ਜੇਲ੍ਹਾਂ 'ਚ ਡੱਕੇ ਹੋਏ ਆ। ਆਓ ਪੰਜਾਬ ਨੂੰ ਬਚਾਉਣ ਲਈ, ਪੰਜਾਬ ਨੂੰ ਇਸ ਦਲਦਲ ਦੇ ਵਿੱਚੋਂ ਕੱਢਣ ਲਈ, ਕਿਸਾਨੀ ਮਜ਼ਦੂਰਾਂ ਨੂੰ, ਸਾਡੇ ਵਪਾਰੀਆਂ ਨੂੰ ਇੱਕ ਪੈਰਾਂ ਸਿਰ ਖੜੇ ਕਰਨ ਲਈ ਆਓ ਆਪਾਂ ਇਤਿਹਾਸ ਸਰਜੀਏ, ਖਾਲਸਾ ਸਰਕਾਰ ਬਣਾਈਏ। ਆਓ ਤਕੜੇ ਹੋ ਕੇ ਤੁਸੀਂ ਜਿੱਥੋਂ ਤੱਕ ਆਵਾਜ਼ ਜਾਂਦੀ ਆ ਇਸ ਪੰਥਕ ਪੰਡਾਲ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਹੁਣ ਮੈਂ ਭਾਈ ਸਾਹਿਬ ਜੀ ਬੇਨਤੀ ਕਰੂੰਗਾ, ਸੰਗਤਾਂ ਨਾਲ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਨੂੰ ਇੱਕ ਬੇਨਤੀ ਕੀਤੀ ਜਾਂਦੀ ਆ ਕਿ ਆਪਣਾ ਸਾਰੀਆਂ ਫੇਸਬੁੱਕਾਂ ਤੇ ਸਾਰੇ ਸੋਸ਼ਲ ਮੀਡੀਆ ਦੇ ਕੋਲ ਜਿਹੜਾ ਰੂਟ ਦਿੱਤਾ ਹੋਇਆ ਉਹ ਸ਼ੇਅਰ ਕੀਤਾ ਗਿਆ ਸੀ। ਸੋ ਬੇਨਤੀ ਆ ਕਿ ਤੁਸੀਂ ਇੱਥੋਂ ਦੀ ਲੋਕੇਸ਼ਨ ਨਾ ਭੇਜੋ, ਕਿਉਂਕਿ ਸੰਗਤ ਜਦੋਂ ਉਸ ਲੋਕੇਸ਼ਨ ਨੂੰ ਦੇਖ ਕੇ ਆਉਂਦੀ ਆ ਤੇ ਉਹ ਰਸਤਿਆਂ ਵਿੱਚ ਫਸ ਜਾਂਦੀ ਆ। ਸੋ ਤੁਸੀਂ ਉਹਨਾਂ ਨੂੰ ਕਹੋ ਕਿ ਜਿਹੜਾ ਰੂਟ ਪਲਾਨ ਦਿੱਤਾ ਹੋਇਆ ਉਸ ਰੂਟ ਤੇ ਆਉਣ ਦੀ ਕੋਸ਼ਿਸ਼ ਕਰਨ। ਸੋ ਸਾਡੇ ਵਿੱਚ ਅਜਨਾਲਾ ਹਲਕੇ ਤੋਂ ਸਰਦਾਰ ਸੁਰਿੰਦਰ ਸਿੰਘ ਜੀ ਤਾਲਪੁਰਾ ਸਾਹਿਬ ਵੱਡੇ ਜਥੇ ਨਾਲ ਇੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਹੁਣ ਬਿੱਟੂ ਚੌਹਾਨ ਜੀ ਨੂੰ ਬੇਨਤੀ ਹੈ ਕਿ ਉਹ ਸੰਗਤ ਨੂੰ 3 ਮਿੰਟ ਲਈ ਸੰਬੋਧਨ ਕਰਨ। ਉਹਨਾਂ ਤੋਂ ਬਾਅਦ ਸਰਦਾਰ ਲਖਬੀਰ ਸਿੰਘ ਜੀ DHO ਸਾਹਿਬ, ਉਹਨਾਂ ਦੇ ਕੋਲ ਵੀ 3 ਮਿੰਟ ਦਾ ਸਮਾਂ। ਪੰਜਾਬ ਭਰ ਤੋਂ ਆਈ ਹੋਈ ਸੰਗਤ ਦੇ ਨਾਲ ਇਸ ਸ਼ਹੀਦਾਂ ਦੀ ਧਰਤੀ ਤੇ ਪਹੁੰਚਣ ਤੇ ਮੈਂ ਹਾਜੀ ਅਨਵਾਰ ਅਹਿਮਦ ਬਿੱਟੂ ਚੌਹਾਨ ਹਾਦੇ ਨਾਰੀ ਦੀ ਧਰਤੀ ਤੋਂ ਆ ਕੇ ਸਾਰਿਆਂ ਦੇ ਨਾਲ ਫਤਿਹ ਦੀ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਸ਼ਹੀਦਾਂ ਦੀ ਧਰਤੀ ਤੇ ਇੱਕ ਵਾਰ ਫੇਰ ਇਕੱਠੇ ਹੋਏ ਹਾਂ। ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ, ਉਹਨਾਂ ਨੂੰ ਯਾਦ ਕਰਦੇ ਹੋਏ ਮੈਂ ਇੱਕ ਵਾਕਿਆ ਤੁਹਾਨੂੰ ਉਹ ਵੀ ਯਾਦ ਕਰਾਉਣਾ। ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚਿਆਂ ਨੂੰ ਨੀਹਾਂ 'ਚ ਚਿਣਵਾਉਣ ਦਾ ਹੁਕਮ ਉਸ ਜ਼ਾਲਮ ਸੂਬੇ ਸਰਹੰਦ ਨੇ ਦਿੱਤਾ ਸੀਗਾ। ਉਸ ਸੂਬੇ ਸਰਹੰਦ ਨੂੰ ਜਦੋਂ ਗੰਗੂ ਬਾਹਮਣ ਨੇ ਜਾ ਕੇ ਦੱਸਿਆ ਸੀ, ਇਹ ਗੰਗੂ ਬਾਹਮਣ ਵਰਗੇ ਸ਼ੁਰੂ ਤੋਂ ਹੀ ਸਾਡੇ ਨਾਲ ਚਲਾਕੀਆਂ ਕਰਦੇ ਆਏ ਨੇ ਔਰ ਚਲਾਕੀਆਂ ਕਰਦੇ ਰਹਿਣਗੇ। ਉਸ ਟਾਈਮ ਨਵਾਬ ਮਲੇਰਕੋਟਲਾ, ਨਵਾਬ ਸ਼ੇਰ ਮੁਹੰਮਦ ਅਲੀ ਖਾਨ ਨੇ ਹਾਂ ਦਾ ਨਾਰਾ ਮਾਰਦੇ ਹੋਏ ਸੂਬਾ ਸਰਹੰਦ ਨੂੰ ਇਹ ਗੱਲ ਕਹਿ ਕੇ ਬਾਈਕਾਟ ਕਰ ਦਿੱਤਾ ਸੀ ਕਿ ਤੂੰ ਜਿਹੜਾ ਇਹ ਫਰਮਾਨ ਜਾਰੀ ਕਰ ਰਹੇ ਹੈ ਇਹ ਇਸਲਾਮ ਔਰ ਕੁਰਾਨ ਦੇ ਖਿਲਾਫ ਹੈ। ਸੋ ਮੈਂ ਤੇਰੀ ਕਚਹਿਰੀ ਨੂੰ ਠੋਕਰ ਮਾਰ ਕੇ ਇੱਥੋਂ ਜਾ ਰਿਹਾ। ਅੱਜ ਵੀ ਮੈਂ ਹਾਂ ਦੇ ਨਾਰੇ ਦੀ ਧਰਤੀ ਤੋਂ ਆ ਕੇ ਦੁਬਾਰਾ ਫੇਰ ਇੱਕ ਵਾਰ ਹਾਂ ਦਾ ਨਾਰਾ ਮਾਰਦਾ, ਕਿਉਂਕਿ ਉਸੇ ਤਰ੍ਹਾਂ NSA ਕਾਨੂੰਨ ਲਗਾ ਕੇ ਸਾਡੇ ਭਰਾ ਭਾਈ ਅਮਰਤਪਾਲ ਸਿੰਘ ਨੂੰ ਇਹਨਾਂ ਗੰਗੂ ਬਾਹਮਣਾ ਵਰਗਿਆਂ ਨੇ ਸ਼ਿਕਾਇਤਾਂ ਕਰਕੇ ਦਿਬੜੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ। ਭਗਵੰਤ ਮਾਨ ਨੇ ਤਕਰੀਬਨ 2500 ਤੋਂ ਵੱਧ ਪੰਨਿਆਂ ਦਾ ਪੁਲੰਦਾ ਬਣਾ ਕੇ ਸੈਂਟਰ ਸਰਕਾਰ ਨੂੰ ਦਿੱਤਾ ਹੈ ਕਿ ਅਗਰ ਭਾਈ ਅਮਰਤਪਾਲ ਸਿੰਘ ਪੰਜਾਬ ਦੇ ਵਿੱਚ ਆਉਂਦਾ ਹੈ ਤਾਂ ਇੱਥੇ ਦੇ ਪਾਣੀਆਂ ਨੂੰ ਅੱਗ ਲੱਗ ਜੂਗੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਥੇ ਪਾਣੀਆਂ ਨੂੰ ਅੱਗ ਨਹੀਂ, ਇੱਥੇ ਨਸ਼ਿਆਂ ਨੂੰ ਅੱਗ ਲੱਗ ਜੂਗੀ ਅਗਰ ਅਮਰਤਪਾਲ ਸਿੰਘ ਜੀ ਆਉਂਦੇ ਨੇ। ਇੱਥੇ ਉਹ ਸੁਦਾਗਰਾਂ ਦੇ ਬਿਜ਼ਨਸ ਨੂੰ ਅੱਗ ਲੱਗ ਜੂਗੀ ਜਿਹੜੇ ਨਸ਼ਿਆਂ ਦਾ ਵਪਾਰ ਪਾਣੀ ਦੀ ਤਰ੍ਹਾਂ ਬਹਾ ਰਹੇ ਨੇ। ਜਿਹੜੇ ਨੌਜਵਾਨ ਬੱਚਿਆਂ ਨੂੰ ਨਸ਼ਿਆਂ ਦੇ ਰਾਹੀਂ ਗੁੰਮਰਾਹ ਕਰਕੇ ਮੌਤ ਦੇ ਮੂੰਹ ਉਤਾਰ ਰਹੇ ਨੇ, ਭਾਈ ਅਮਰਤਪਾਲ ਸਿੰਘ ਉਹਨਾਂ ਨੂੰ ਗੁਰੂ ਦੇ ਲੜ ਲਾ ਕੇ ਨਸ਼ਿਆਂ ਤੋਂ ਦੂਰ ਕਰ ਰਿਹਾ ਸੀ। ਇਹੀ ਭਾਈ ਅਮਰਤਪਾਲ ਸਿੰਘ ਦਾ ਇੱਕ ਛੋਟਾ ਜਿਹਾ ਜ਼ੁਲਮ ਸੀ। ਇਹ ਜਿਹੜਾ NSA ਕਾਨੂੰਨ ਹੈ, ਇਹ ਨਾ ਸੋਚਿਓ ਕਿ ਹੁਣੀ ਪੈਦਾ ਹੋਇਆ, ਇਹ ਔਰੰਗਜ਼ੇਬ ਦੇ ਟਾਈਮ ਤੋਂ ਚੱਲਦਾ ਆ ਰਿਹਾ ਹੈ। ਉਸ ਟਾਈਮ ਵੀ ਇਹ NSA ਕਾਨੂੰਨ ਵਰਗਾ ਇੱਕ ਕਾਨੂੰਨ ਲੱਗ ਗਿਆ ਸੀਗਾ, ਜਿਸ ਕਰਕੇ ਸਾਡੇ ਗੁਰੂ ਸਾਹਿਬ ਦੇ ਬੱਚਿਆਂ ਨੂੰ ਫੜਿਆ ਗਿਆ ਸੀ। ਅੱਜ ਸਾਡੇ ਭਾਈ ਅਮਰਤਪਾਲ ਸਿੰਘ ਨੂੰ ਉੱਥੇ ਨਜਾਇਜ਼ ਦਿਬੜੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਰੱਖਿਆ ਹੈ। ਸਾਡੇ ਬੰਦੀ ਸਿੰਘਾਂ ਨੂੰ ਜਿਹੜੇ ਕਿ ਕਈ ਸਾਲ ਹੋ ਗਏ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਫਿਰ ਵੀ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ। ਇਹ ਕਾਰਨ ਕੀ ਹੈ? ਇਹ ਕਾਰਨ ਅਸੀਂ ਖੁਦ ਹਾਂ, ਕਿਉਂਕਿ ਸਾਨੂੰ ਕਾਂਗਰਸ ਵੀ ਵਰਤਦੀ ਆਈ ਹੈ, ਸਾਨੂੰ ਅਕਾਲੀ ਵੀ ਵਰਤਦੇ ਆਏ ਨੇ, ਤੇ ਸਾਨੂੰ ਇਹ ਨਕਲੀ ਬਦਲਾਅ ਵਾਲੀ ਝਾੜੂ ਸਰਕਾਰ ਨੇ ਵੀ ਵਰਤਿਆ ਹੈ। ਇਹਨਾਂ ਸਭ ਨੇ ਇਹ ਗੱਲ ਕਹੀ ਸੀ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਊਗਾ ਔਰ ਬੇਅਦਬੀਆਂ ਦੇ ਦੋਸ਼ੀਆਂ ਨੂੰ
ਸਲਾਖਾਂ ਦੇ ਪਿੱਛੇ ਦਿੱਤਾ ਜਾਊਗਾ। ਪਰ ਇਸ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ ਹੈ। ਜਿਨ੍ਹਾਂ ਨੂੰ ਸਲਾਖਾਂ ਦੇ ਪਿੱਛੇ ਦੇਣਾ ਸੀ, ਅੱਜ ਉਹ ਸ਼ਰੇਆਮ ਸਾਨੂੰ ਬੰਗਾਰ ਰਹਿਣ, ਅੱਜ ਬੈਂਗਲਾਂ ਬੰਗਾਉਂਦੇ ਫਿਰ ਰਹਿਣ। ਜਿਨ੍ਹਾਂ ਨੇ ਕੁਰਾਨ ਸ਼ਰੀਫ ਦੀ ਮਲੇਰਕੋਟਲੇ ਵਿਖੇ ਬੇਅਦਬੀ ਕੀਤੀ ਸੀ, ਅੱਜ ਉਹ ਬਗਲਾਂ ਬਜਾ ਰਹਿਣ। ਜਿਨ੍ਹਾਂ ਨੇ ਬਰਗਾੜੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਸੀ। ਸੋ ਅਸੀਂ ਹੁਣ ਰਲ ਕੇ ਸਾਰਿਆਂ ਨੇ ਹੰਬਲਾ ਮਾਰਨਾ ਹੈ 2027 ਦੇ ਵਿੱਚ, ਤਾਂ ਕਿ ਅਸੀਂ ਇਹਨਾਂ ਸਾਰਿਆਂ ਨੂੰ ਨੱਥ ਪਾ ਸਕੀਏ ਜਿਨ੍ਹਾਂ ਨੇ ਬੇਅਦਬੀ ਕਰੀ ਔਰ ਬੇਅਦਬੀ ਕਰਵਾਈ। ਸਾਨੂੰ ਇਹ ਕਦੇ ਵੀ ਭੁੱਲਣਾ ਨਹੀਂ ਚਾਹੀਦਾ ਕਿ ਕਾਂਗਰਸੀਆਂ ਨੇ ਸਾਨੂੰ ਕਿਸ ਤਰ੍ਹਾਂ ਵਰਤਿਆ। ਖਾਸ ਤੌਰ ਤੇ ਮੁਸਲਮਾਨਾਂ ਨੂੰ ਵਰਗ ਲਾ ਕੇ ਇਹ ਵਰਤਦੇ ਆ ਰਹੇ ਹਨ। ਇਹਨਾਂ ਨੇ ਸਾਨੂੰ ਵਰਤਿਆ ਔਰ ਸਾਡੀ ਮਸਜਿਦ ਗਿਰਾ ਦਿੱਤੀ। ਇਹਨਾਂ ਨੇ ਸਿੱਖਾਂ ਨੂੰ ਵਰਤਿਆ, ਸਿੱਖਾਂ ਦਾ ਸ੍ਰੀ ਹਰਮੰਦਰ ਸਾਹਿਬ ਦੇ ਉੱਪਰ ਹਮਲਾ ਕਰਵਾ ਦਿੱਤਾ। ਇਹਨਾਂ ਨੇ ਸਦੀ ਦੇ ਮਹਾਨ ਸ਼ਹੀਦ ਨੂੰ, ਜਿਨ੍ਹਾਂ ਨੂੰ ਇਹਨਾਂ ਨੇ ਅੰਦਰ ਹਰਮੰਦਰ ਸਾਹਿਬ ਦੇ ਵਿੱਚ ਸ਼ਹੀਦ ਕਰਵਾਇਆ ਹੈ। ਸੋ ਮੈਂ ਇੱਕ ਵਾਰ ਫਿਰ ਇਹ ਕਹਿੰਦਾ ਹੋਇਆ ਸਾਰਿਆਂ ਨੂੰ ਇਹ ਜੁਗਾਉਣਾ ਚਾਹੁੰਦਾ ਕਿ ਭਿੰਡਰਾਂਵਾਲੇ ਜੀ ਨੇ ਉਸ ਟਾਈਮ ਸਾਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਅਸੀਂ ਉਸ ਟਾਈਮ ਸੁਚੇਤ ਨਹੀਂ ਹੋਏ। ਮੈਂ ਉਹਨਾਂ ਦੇ ਉੱਪਰ ਇੱਕ ਨਜ਼ਮ ਤੁਹਾਨੂੰ ਪੇਸ਼ ਕਰ ਰਿਹਾ। ਪਿੰਡਰਿਆਂ ਵਾਲਿਆ ਬੱਬਰ ਸ਼ੇਰਾ, ਸੁਪਨਾ ਕਰਾਂਗੇ ਪੂਰਾ ਤੇਰਾ। ਪਿੰਡਰਾਂ ਵਾਲਿਆ ਬੱਬਰ ਸ਼ੇਰਾ, ਸੁਪਨਾ ਕਰਾਂਗੇ ਪੂਰਾ ਤੇਰਾ। ਸੱਚ ਦੇ ਰਾਹ ਤੇ ਤੁਰਦੇ ਜਾਈਏ, ਜ਼ਾਲਮਾਂ ਨੂੰ ਅਸੀਂ ਸੌਦਾ ਲਾਈਏ। ਕਲਗੀਧਰ ਦੇ ਸਿੰਘਾਂ ਜੀ ਨੂੰ ਇਹਨਾਂ ਬਖਸ਼ ਦਿਓ ਜੀ ਜੇਰਾ। ਕਲਗੀਧਰ ਜੀ ਇਹਨਾਂ ਸਿੰਘਾਂ ਨੂੰ ਬਖਸ਼ ਦਿਓ ਜੀ ਇਹਨਾਂ ਜੇਰਾ। ਪਿੰਡਰਾਂ ਵਾਲਿਆ ਬੱਬਰ ਸ਼ੇਰਾ, ਸੁਪਨਾ ਕਰਾਂਗੇ ਪੂਰਾ ਤੇਰਾ। ਸੋ ਅਖੀਰ ਦੇ ਵਿੱਚ ਫਿਰ ਮੈਂ ਪੂਰੀ ਮੁਸਲਿਮ ਕੌਮ ਦੀ ਤਰਫ ਤੋਂ ਤੁਹਾਡੇ ਅੱਗੇ ਝੋਲੀ ਅੱਡ ਕੇ ਇਹ ਫਰਿਆਦ ਕਰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਨੂੰ ਸਰਕਾਰੇ ਖਾਲਸਾ ਬਣਾਉਣ ਦੇ ਲਈ 2027 ਦੇ ਵਿੱਚ ਅੱਗੇ ਲੈ ਕੇ ਆਈਏ, ਤਾਂ ਕਿ ਅਸੀਂ ਆਪਣਾ ਸਰਕਾਰੇ ਖਾਲਸਾ ਬਣਾ ਸਕੀਏ। ਉਹ ਰਾਜ ਕਾਇਮ ਕਰ ਸਕੀਏ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਜਿਸ ਦੇ ਵਿੱਚ ਹਿੰਦੂ ਨੂੰ ਵੀ ਇੱਕ ਅੱਖ ਦੇ ਨਾਲ ਦੇਖਿਆ ਜਾਂਦਾ ਸੀ, ਸਿੱਖ ਨੂੰ ਵੀ ਉਸੇ ਅੱਖ ਨਾਲ ਦੇਖਿਆ ਜਾਂਦਾ ਸੀ, ਔਰ ਮੁਸਲਮਾਨ ਨੂੰ ਵੀ ਉਸੇ ਅੱਖ ਦੇ ਨਾਲ ਦੇਖਿਆ ਜਾਂਦਾ ਸੀ। ਸੋ ਮੈਂ ਸਾਰਿਆਂ ਨੂੰ ਇਲਤਜਾ ਕਰਦਾ ਕਿ 2027 ਦੇ ਵਿੱਚ ਰਲ ਕੇ ਸਾਰੇ ਜਣੇ ਆਓ ਆਪਾਂ ਸਰਕਾਰੇ ਖਾਲਸਾ ਬਣਾਈਏ। ਅਕਾਲੀ ਦਲ ਵਾਰਸ ਪੰਜਾਬ ਦੀ ਅਸੀਂ ਸਰਕਾਰ ਲੈ ਕੇ ਆਈਏ। ਭਾਈ ਅਮਰਤਪਾਲ ਸਿੰਘ ਜੀ ਨੂੰ ਅਸੀਂ ਜੇਲ੍ਹ ਦੇ ਵਿੱਚੋਂ ਬਾਹਰ ਕਢਵਾਉਣਾ ਹੈ। ਅਗਰ ਉਹ ਇਸ ਤਰ੍ਹਾਂ ਨਹੀਂ ਕੱਢਣਗੇ ਤਾਂ ਇਨਸ਼ਾਅੱਲਾ ਤਾਲਾ ਅਸੀਂ CM ਬਣਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਵਾਵਾਂਗੇ। ਸੋ ਅਖੀਰ ਦੇ ਵਿੱਚ ਇੱਕ ਮੈਂ ਤੁਹਾਨੂੰ ਸਭ ਨੂੰ ਫਰਿਆਦ ਕਰਦਾ ਕਿ ਅਸੀਂ ਜਿਹੜਾ ਹੁਣ ਇਹ ਨਾਰਾ ਲਾਉਣਾ ਹੈ, ਇਹ ਨਾਰਾ ਦਿੱਲੀ ਦੇ ਕੰਨਾਂ ਤੱਕ ਪਹੁੰਚ ਜਾਵੇ ਭਗਵੰਤ ਮਾਨ ਦੇ ਰਾਹੀਂ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਲਾ ਹਾਫਿਜ਼। अस्सलाम वालेकुम। ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ ਕਿ ਕੁਰਸੀਆਂ ਹੋਰ ਲਾ ਦਿਓ। ਸੰਗਤ ਵੱਡੀ ਗਿਣਤੀ 'ਚ ਪਹੁੰਚ ਚੁੱਕੀ ਆ। ਹੁਣ ਮੈਂ ਬੇਨਤੀ ਕਰੂੰ ਲਖਵੀਰ ਸਿੰਘ DHO ਉਹ ਆ ਕੇ ਸੰਗਤਾਂ ਨੂੰ ਸੰਬੋਧਨ ਕਰਨਗੇ। ਇਸ ਤੋਂ ਬਾਅਦ ਰਾਜੀਵ ਕੁਮਾਰ ਜੀ ਤਿਆਰ ਰਹਿਣ। ਐਡਵੋਕੇਟ ਅਜੇਪਾਲ ਸਿੰਘ ਢਿੱਲੋਂ ਹਲਕਾ ਇੰਚਾਰਜ ਗੁਰਦਾਸਪੁਰ 50 ਗੱਡੀਆਂ ਲੈ ਕੇ ਪਹੁੰਚ ਰਹੇ ਆ। ਰਸਤੇ 'ਚ ਗੱਡੀਆਂ ਫਸੀਆਂ ਹੋਈਆਂ। ਐਡਵੋਕੇਟ ਗੁਰਜੀਤ ਸਿੰਘ ਕਾਦੀਆਂ ਜਥਾ ਲੈ ਕੇ ਪਹੁੰਚੇ। ਧੰਨਵਾਦ। ਸਰਬਜੀਤ ਸਿੰਘ ਖਾਨਪੁਰ ਜ਼ਿਲ੍ਹਾ ਇੰਚਾਰਜ ਬਾਬਾ ਬਕਾਲਾ 60 ਗੱਡੀਆਂ ਤੇ 7 ਬੱਸਾਂ ਲੈ ਕੇ ਪਹੁੰਚੇ। ਧੰਨਵਾਦ। ਹਰਪਾਲ ਸਿੰਘ ਖਾਰਾ, ਇਮਾਨ ਸਿੰਘ ਖਾਰਾ ਹਲਕਾ ਇੰਚਾਰਜ ਸਰਦੂਲਗੜ੍ਹ 10 ਬੱਸਾਂ ਤੇ 15 ਕਾਰਾਂ ਦਾ ਜਥਾ ਲੈ ਕੇ ਪਹੁੰਚੇ। ਧੰਨਵਾਦ। ਕੋਟ ਸ਼ਮੀਰ ਬਠਿੰਡੇ ਤੋਂ ਹਰਪ੍ਰੀਤ ਸਿੰਘ ਜਥਾ ਸਮੇਤ ਹਰਵਿੰਦਰ ਸਿੰਘ ਪਹੁੰਚੇ। ਧੰਨਵਾਦ। ਬਠਿੰਡੇ ਤੋਂ ਪਿੰਡ ਨਸੀਬਪੁਰ ਤੋਂ ਹਰਪ੍ਰੀਤ ਸਿੰਘ ਇੱਕ ਬੱਸ ਜਥਾ ਲੈ ਕੇ ਪਹੁੰਚੇ। ਧੰਨਵਾਦ। ਹਲਕਾ ਸੈਨੇਵਾਲ ਤੋਂ ਦਰਸ਼ਨ ਸਿੰਘ ਭਾਗਪੁਰ ਪਹੁੰਚੇ। ਧੰਨਵਾਦ। ਹਲਕਾ ਸਮਰਾਲਾ ਤੋਂ ਗੁਰਪ੍ਰੀਤ ਸਿੰਘ ਜਥਾ ਲੈ ਕੇ ਪਹੁੰਚੇ। ਧੰਨਵਾਦ। ਹਲਕਾ ਖੰਨਾ ਤੋਂ ਪਰਮਜੀਤ ਸਿੰਘ ਜੀ ਜਥਾ ਲੈ ਕੇ ਪਹੁੰਚੇ। ਧੰਨਵਾਦ।
ਸੰਦੀਪ ਸਰਬਜੀਤ ਸਿੰਘ ਜੀ ਪੱਪੀ ਸਮਰਾਲੇ ਤੋਂ ਪਹੁੰਚੇ ਆ, ਜਸਵੀਰ ਸਿੰਘ ਛਿੰਗਾਰਾ ਸਿੰਘ ਫੌਜੀ, ਦਲਵੀਰ ਸਿੰਘ ਬਲਜਿੰਦਰ ਸਿੰਘ ਬੱਬੂ ਪਹੁੰਚੇ ਆ, ਧੰਨਵਾਦ। ਹੁਣ ਲਖਵੀਰ ਸਿੰਘ DHO ਤੁਹਾਨੂੰ ਸੰਬੋਧਨ ਕਰਨਗੇ, 3 ਮਿੰਟ ਦਾ ਸਮਾਂ ਉਹਨਾਂ ਦਾ। ਪ੍ਰਬੰਧਕਾਂ ਨੂੰ ਬੇਨਤੀ ਆ, ਬਹੁਤ ਵੱਡੇ ਜਥੇ ਪਹੁੰਚ ਰਹੇ ਆ, ਕੋਟ ਕਪੂਰੇ ਤੋਂ ਲੈ ਕੇ ਬਹੁਤ ਵੱਡਾ ਜਾਮ ਲੱਗਾ ਸੀ, ਕੁਰਸੀਆਂ ਹੋਰ ਲਾ ਦਿਓ। ਤੁਸੀਂ ਬਹੁਤ ਵੱਡਾ ਪਿਆਰ ਦੇ ਰਹੇ ਹੋ ਉਹਨਾਂ ਬੰਦੀ ਸਿੰਘਾਂ ਨੂੰ। ਹੁਣ ਮੈਂ ਭਾਈ ਸਾਹਿਬ ਨੂੰ ਬੇਨਤੀ ਕਰਨ, ਤੁਹਾਡੇ ਨਾਲ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਆਯੋਜਿਤ ਪੰਥਕ ਕਾਨਫਰੰਸ ਜੋ 40 ਮੁਕਤਿਆਂ ਸ਼ਹੀਦਾਂ ਨੂੰ ਸਮਰਪਿਤ ਹੈ। ਬੈਠੇ ਹਾਜ਼ਰੀਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰੂ ਕੀ ਸੰਗਤ ਜੀ, ਆਪ ਜੀ ਨੇ ਦਾਸ ਨੂੰ ਦੇਖਿਆ ਹੋਣਾ, ਬਤੌਰ ਜ਼ਿਲ੍ਹਾ ਸਿਹਤ ਅਫਸਰ DHO ਫੂਡ ਤੇ ਰੇਡ ਕਰਦਿਆਂ ਸੋਸ਼ਲ ਮੀਡੀਆ ਤੇ ਤੁਸੀਂ YouTube ਤੇ ਮੇਰੀਆਂ ਵੀਡੀਓਜ਼ ਦੇਖਦੇ ਰਹੇ ਹੋ। ਦਰਦ ਸਿਰਫ ਇੱਕ ਹੁੰਦਾ ਸੀ ਭਈ ਜੋ ਸਿਸਟਮ ਚੱਲ ਰਿਹਾ ਹੈ ਐਸਟੈਬਲਿਸ਼ਡ, ਡਰਟੀ ਐਸਟੈਬਲਿਸ਼ਡ ਸਿਸਟਮ, ਇਹਦੇ ਖਿਲਾਫ ਆਵਾਜ਼ ਉਠਾਈ ਜਾਏ। ਚਾਹੇ ਜਿਸ ਵੀ ਮੌਕੇ ਤੇ ਕਿਸੇ ਤਰ੍ਹਾਂ ਦੀ ਵੀ ਸੇਵਾ ਮਿਲੀ, ਡਿਊਟੀ ਮਿਲੀ, ईमानदारी नाल सोचा की जाए। कुछ लोग वक्त के सांचे में ढल गए, कुछ लोग वक्त का सांचा बदल गए। सो वक्त दे सांचे च ढलण वाले, सच्चे च ढलण वाले बंदे बहुत हुंदे आ, मुलाजम बहुत हुंदे आ। मैनू बापू तरसेम सिंह जी दा हुक्म होया, साडे जौल साहब दा, तो मैं आप जी विच हाज़र होया और मैं ये महसूस करदा भी राज बिना नहीं धर्म चले हैं, धर्म बिना सब दले मले हैं। राज जरूरी है क्योंकि मैं उस समुदाय चों आया, सो काल्ड कास्ट सिस्टम चों आया जिन्हों दलित समाज कहते हैं। इत्थे ते बाबा साहब डॉक्टर भीमराव अंबेडकर जिन्हां ने वो समा सी जदों वो अनटचेबिलिटी, छुआछात चरम सीमा थे सी, ते उन्होंने वो सवेले कसम खाधी एक अपने समाज लई। उन्होंने कहा सी, इफ आई फेल टू डू अवे विद द एबोमिनेबल थ्रेलडम ऑफ द अनटचेबल्स, कहते इफ आई फेल टू डू अवे विद द एबोमिनेबल थ्रेलडम ऑफ द अनटचेबल्स आई विल पुट एन एंड टू माई लाइफ विद ए बुलेट। कहते मैं अपने आप को गोली मार लवांगा जे मैं छुआछात खत्म ना कर सके अपने समाज दी। मैं उस समाज चों हाँ जिस विच रहबर कहते आ, ऐसा चाहूँ राज मैं, तो राज की कामना करनी कोई बुरी गल है। जदों जॉब विच रहिंदिआं 30 साल थोड़े विच सेवा निभाई, बतौर जिला सेहत अफसर, बतौर सिविल सर्जन निभाई, तो ये देखिया कि सब तो वड्डा काम करन लई ईमानदार बंदियां दे राह विच रोड़ा किहड़ा है, पोलीटिकल सिस्टम। ते फिर थोड़े लई मेरे लई की बनदा है जे किते थोनू लगदा है भाई पोलीटिकल सिस्टम ही है। बाबा साहब ने कहा सी, पोलीटिकल पावर इज द सोल की, ओनली की by which you can open each and every lock of your problem। ਤਾਂ ਫਿਰ मैं भी सोचा पोलीटिकल पावर ਚਾਉਣਾ ਚਾਹੀਦਾ है, क्योंकि ਜਦੋਂ फूड ਤੇ ਕੰਮ ਕਰਦਿਆਂ, ਤੁਹਾਡੇ फूड सेफ्टी ਤੇ ਕੰਮ ਕਰਦਿਆਂ ਜਦੋਂ मैं देखा भी उस वेले दे सेहत मंत्री जिन्ना रज के मिसबिहेव हो सकता सी उन्ना मेरे नाल कीता। मेरी अबोर फाजिलका अबोर तो परे रामसरा बदली की, फिर होर किते कीती, पर मैं इस सारे सिस्टम विच महसूस किया भी थोड़ा काम किद्दां सही होगा, थोड़ा सिस्टम किद्दां एस्टैबलिश होगा। इहदे राह विच उही बंदे जो रक्षक है उही तां बख्शक बन गए आ। जदों मौजूदा सरकार दे किरदार नूं देखदे आ तां फिर लगदा नहीं तुहानूं भी ये बंदे कल नूं किसानां दे हतैशी बन के अपने आप नूं क्लेम करन
ਇਹ ਬੰਦੇ ਮੁਲਾਜ਼ਮਾਂ ਦੇ, ਸਰਕਾਰੀ ਮੁਲਾਜ਼ਮਾਂ ਦੇ ਹਿਤੈਸ਼ੀ ਬਣ ਕੇ ਆਪਣੇ ਆਪ ਨੂੰ ਕਲੇਮ ਕਰਨ, ਤੇ ਇੱਥੋਂ ਦਾ ਮੁੱਖ ਮੰਤਰੀ ਜਿਹੜਾ ਉਹ ਇਹ ਕਵੇ ਵੀ ਜਦੋਂ ਸ਼ਰਤ ਰੱਖੀ, ਦੇਖੋ ਵੀ ਇੱਕ ਪਾਸੇ ਡਾਕਟਰ ਅੰਬੇਡਕਰ ਦੀ ਆਫੀਸਰ ਮੁਲਾਜ਼ਮ ਦਫ਼ਤਰਾਂ ਵਿੱਚ ਫੋਟੋ ਲਾਉਣਗੇ, ਇੱਕ ਪਾਸੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲਾਉਣਗੇ, ਤੇ ਅਸੀਂ ਲਾਈਆਂ ਵੀ। ਪਰ ਆਦਮਪੁਰ ਤੋਂ ਇੱਕ ਐਮਐਲਏ ਜੋ ਦਲਿਤ ਸਮਾਜ ਨਾਲ ਤਾਲੁਕ ਰੱਖਦਾ ਸੀ, ਉਹਨੇ ਜਦੋਂ ਇਹ ਡਿਮਾਂਡ ਕੀਤੀ ਵਿਧਾਨ ਸਭਾ ਵਿੱਚ ਵੀ ਤੁਸੀਂ ਡਿਪਟੀ ਸੀਐਮ ਲਾਉਣ ਨੂੰ ਕਿਹਾ ਸੀ, ਦਲਿਤ ਤੇ ਲਾਉਣਾ ਲਾਓ ਫਿਰ, ਤੇ ਮਹਿਜ਼ ਫੋਟੋ ਲਾਉਣ ਨਾਲ ਕੁਝ ਨਹੀਂ ਹੁੰਦਾ, ਤੇ ਉਹਨੂੰ ਕਿਹਾ ਸੀ ਇਹਨੂੰ ਜੁੱਤੀ ਸੰਘਾਓ, ਇਹਨੂੰ ਦੌਰਾ ਪੈ ਗਿਆ। ਸੋ ਇਹ ਬੰਦੇ ਜੇ ਉਸ ਸਮਾਜ ਲਈ ਕੱਲ ਨੂੰ ਇਹ ਕਲੇਮ ਕਰਨ ਵੀ ਅਸੀਂ ਤੁਹਾਡੇ ਬਹੁਤ ਰਕਸ਼ਕ ਹਾਂ, ਤੁਹਾਡੇ ਖੈਰ ਖੁਆਹ ਹਾਂ, ਤੁਹਾਡੇ ਹਿਤੈਸ਼ੀ ਹੈ, ਤਾਂ ਫਿਰ ਦੋ ਲਾਈਨਾਂ ਯਾਦ ਆਉਂਦੀਆਂ कि मेरे पास से गुजर कर मेरा हाल तक ना पूछा, मेरे पास से गुजर कर मेरा हाल तक ना पूछा, मैं कैसे मान जाऊं कि वो दूर जाके रोए, मैं किद्दां मान जाऊंगा ये दूर जाके रोए भी ये बंदे, ये साडे हितैषी भी है। मैं थोड़े सिर्फ समा सीमित है, मैं थोड़े दो लाइनां जरूर कहूंगा। उम्र दे जो दर्द रहिंदा, मेरा ईमानदारी ना कहा तां मेरी मजबूरी भी है ਇਹਦੇ ਵਿੱਚ ਆਉਣਾ, ਪੋਲੀਟੀਕਲ ਸਿਸਟਮ ਵਿੱਚ ਆਉਣਾ, क्योंकि मैं सब तो ज्यादा पोलिटिकली एग्रीव्ड परसन है। मैं जलालत सही है, तो मैं उदों सोचता हुंदा सी भई यार एक गल तां दसो तुहानूं खुश किद्दां कीता जा सकदा है। फूड जिहड़ी ड्यूटी तुसीं लाई है, जो बनदा है वो ड्यूटी करदे यार, फिर दसो तुहानूं खुश किद्दां करिए, कोई पैसे नहीं लैंदे किसे तों, ते फिर लगदा सी इस सिस्टम दी रिप्लेसमेंट चाहीदी है, पोलीटिकल सिस्टम दी तुसीं रिप्लेसमेंट बनना है। राज दी ਜਦੋਂ ਕੋਈ ਲੱਗਦਾ ਭਈ ਇਨਕੈਪੇਬਲ ਬੰਦੇ ਹੈ, ਕੰਮ ਨਹੀਂ ਕਰ ਰਹੇ, ਤਾਂ ਤੁਹਾਨੂੰ ਰਿਪਲੇਸਮੈਂਟ ਦੇਣੀ ਪਊਗੀ। ਉਮਰ ਦੇ ਲੰਮੇ ਸਫ਼ਰ ਦਾ ਦਿਸ ਰਿਹਾ ਹੈ ਅੰਤਿਮ ਪੜਾਅ, ਸਾਡੀ ਉਮਰ ਉਹ ਨਹੀਂ ਹੈ ਹੁਣ, ਉਮਰ ਦੇ ਲੰਮੇ ਸਫ਼ਰ ਦਾ ਦਿਸ ਰਿਹਾ ਹੈ ਅੰਤਿਮ ਪੜਾਅ, ਪਰ ਬੜਾ ਕੁਝ ਹੋਰ ਕਰਨਾ ਚਾਹ ਰਹੀ ਹੈ ਜ਼ਿੰਦਗੀ। ਤੁਹਾਡੇ 'ਚ ਬੇਨਤੀਆਂ ਕਰਦਿਆਂ ਮੈਂ ਜ਼ਰੂਰ ਕਹੂੰਗਾ ਕਿ ਮੈਂ ਸੋਚ ਰਿਹਾ ਭਈ ਮੈਂ ਤੁਹਾਡਾ ਸੇਵਾਦਾਰ ਬਣ ਕੇ, ਤੁਹਾਡੀਆਂ ਅਸੀਸਾਂ ਲੈ ਕੇ ਮੈਂ ਅੱਜ ਇਹ ਚਾਹੁੰਦਾ ਹੈ ਵੀ ਅਸੀਸ ਦਿਓ, ਝੋਲੀ ਫੈਲਾ ਕੇ ਮੰਗ ਕਰਦੇ ਹਾਂ ਵੀ ਇਸ ਪੰਜਾਬ ਲਈ ਮੇਰਾ ਆਖਰੀ ਸਾਹ ਗੁਜ਼ਰੇ, ਔਰ ਇਮਾਨਦਾਰੀ ਡੈਡੀਕੇਸ਼ਨ ਨਾਲ ਸਮਰਪਿਤ ਹੋ ਕੇ ਅੱਜ ਇਹ 40 ਮੁਕਤਿਆਂ ਨੂੰ ਸ਼ਹਾਦਤ ਜੋ ਕਾਨਫਰੰਸ ਹੈ, ਇਹਦੇ ਵਿੱਚ ਮੈਂ ਤੁਹਾਡੇ ਤੋਂ ਇਹੀ ਮੰਗ ਕਰਦਾ ਵੀ ਜੋ ਪਿੱਛੇ ਲੰਘ ਗਈ ਉਮਰ ਲੰਘ ਗਈ, ਅੱਗੋਂ ਤੋਂ ਵੀ ਜੋ ਬੀਤ ਰਹੀ ਹੈ, ਪੂਰੀ ਤਨਦੇਹੀ ਨਾਲ, ਸ਼ਿੱਦਤ ਨਾਲ, ਇਮਾਨਦਾਰੀ ਨਾਲ ਮੈਂ ਕੰਮ ਕਰ ਸਕਾਂ, ਜਿਹਦੀਆਂ ਲੀਹਾਂ ਤੇ ਮੈਂ ਅੱਗੇ ਵੀ ਚੱਲਿਆ। ਸੋ ਮੈਂ ਤੁਹਾਡੇ ਤੋਂ ਇਹਨਾਂ ਬੇਨਤੀਆਂ ਨਾਲ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਬੇਨਤੀ ਆ ਕਿ ਨੌਜਵਾਨਾਂ ਨੂੰ ਜਿਹੜੇ ਅੱਗੇ ਆ ਕੇ ਬੈਠ ਕੇ ਕੁਰਸੀਆਂ ਆਪਣੀਆਂ ਜਿਹੜੀਆਂ ਉਹਨਾਂ ਤੇ ਬੈਠਣ ਦੀ ਕਿਰਪਾਲਤਾ ਕਰੋ। ਸਾਡੇ ਵਿਰੋਧੀਆਂ ਨੇ ਤਾਂ ਸੁਬਾਹ ਹੀ ਸ਼ਰਾਰਤ ਕਰਤੀ ਹੋਣੀ ਆ, ਪਰ ਇਕੱਠ ਬਹੁਤ ਜ਼ਿਆਦਾ, ਜਿਹੜੇ ਪਿੱਛੇ ਗੱਡੀਆਂ ਖੜੀਆਂ ਫਸੀਆਂ ਉਹਨਾਂ ਨੂੰ ਮੈਸੇਜ ਪਹੁੰਚਾਓ ਕਿ ਗੱਡੀਆਂ ਛੱਡ ਕੇ ਤੁਰ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਰਜੀਵ ਕੁਮਾਰ ਜੀ ਲਵਲੀ, ਉਹਨਾਂ ਨੂੰ ਬੇਨਤੀ ਆ ਕਿ ਆ ਕੇ ਸੰਗਤਾਂ ਨੂੰ ਸੰਬੋਧਨ ਕਰਨ। ਬੁਲਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਤੁਸੀਂ ਸਾਡੇ ਲਈ ਸਤਿਕਾਰਯੋਗ ਹੋ। ਜੇ ਕਿਸੇ ਕੋਈ ਬੁਲਾਉਣ ਵੱਲੋਂ ਰਹਿ ਗਿਆ ਇਤਰਾਜ਼ ਕਰਨਗੇ, ਸਮਾਂ ਥੋੜਾ ਜਿਹਾ ਸਮੇਂ ਦਾ ਜ਼ਰੂਰ ਧਿਆਨ ਰੱਖੋ। ਅਮਨਦੀਪ ਸਿੰਘ ਖਾਲਸਾ ਮੋਗੇ ਤੋਂ 3 ਬੱਸਾਂ 10 ਗੱਡੀਆਂ ਲੈ ਕੇ ਪਹੁੰਚੇ, ਧੰਨਵਾਦ। ਹਰਦੇਵ ਸਿੰਘ ਸਮਾਧ ਭਾਈ ਆਸਟ੍ਰੇਲੀਆ, ਸੁਖਦੇਵ ਸਿੰਘ ਚੰਨੂਵਾਲਾ, ਨਿਸ਼ਾਨ ਸਿੰਘ ਜੀ, ਲਖਵਿੰਦਰ ਸਿੰਘ ਜੀ ਫੂਲੇਵਾਲਾ, ਹਰਪ੍ਰੀਤ ਸਿੰਘ ਸਮਾਧ ਭਾਈ ਰਿਜ਼ਰਵਰ ਫਰੀਦਕੋਟ, ਕਰਮਜੀਤ ਸਿੰਘ ਜੀ ਧਰਮਕੋਟ, ਸੰਦੀਪ ਸਿੰਘ ਜੀ ਮੌਜਗੜ੍ਹ, ਮਨਜੀਤ ਸਿੰਘ ਰਸੂਲਪੁਰ, ਦਵਿੰਦਰ ਸਿੰਘ ਤੇ ਨਰਵੈਰ ਸਿੰਘ ਖਾਲਸਾ ਰਿਜ਼ਰਵਰ ਫਿਰੋਜ਼ਪੁਰ ਜਥੇ ਲੈ ਕੇ ਪਹੁੰਚੇ, ਧੰਨਵਾਦ। ਭਾਈ ਰਜਵੰਤ ਸਿੰਘ ਜੀ, ਭਾਈ ਦਰਸ਼ਨ ਸਿੰਘ ਜੀ, ਭਾਈ ਸੁਖਪ੍ਰੀਤ ਸਿੰਘ ਜੀ, ਭਾਈ ਸੁਖਵਿੰਦਰ ਸਿੰਘ ਬ੍ਰਹਮਪੁਰਾ, ਯੂਥ ਆਗੂ ਚੇਅਰਮੈਨ ਬੱਗਾ ਸਿੰਘ, ਮੁਨਸ਼ਾ ਸਿੰਘ ਜੀ, ਨਿੱਕਾ ਸਿੰਘ ਜੀ ਫੱਤੂਵਾਲਾ, ਭਾਈ ਸਰਜੀਤ ਸਿੰਘ ਜੀ, ਫੌਜੀ ਕੁਲਵਿੰਦਰ ਸਿੰਘ ਜੀ, ਹੋਰ ਸਿੰਘ ਜਥੇ ਲੈ ਕੇ ਪਹੁੰਚੇ, ਧੰਨਵਾਦ। ਕੁਲਦੀਪ ਸਿੰਘ ਜੀ ਪੰਨੂ, 5 ਮੈਂਬਰੀ ਕਮੇਟੀ ਜ਼ਿਲ੍ਹਾ ਫਾਜ਼ਿਲਕਾ, ਕੁਲਦੀਪ ਸਿੰਘ ਜੀ ਪੰਨੂ, 4 ਗੱਡੀਆਂ 1 ਟਰੱਕ। ਸਰਬਜੀਤ ਸਿੰਘ ਜੀ ਬਾਈਕਾ ਜਥਾ ਲੈ ਕੇ ਪਹੁੰਚੇ ਆ, ਤਰਨਤਾਰਨ ਤੋਂ 10 ਗੱਡੀਆਂ, ਹੰਬੋਰ ਹਲਕੇ ਬੱਲੂਆਣੇ ਤੋਂ, ਹਲਕਾ ਬੱਲੂਆਣੇ ਤੋਂ 10 ਗੱਡੀਆਂ। ਪ੍ਰਤਾਪ ਸਿੰਘ ਜੀ, ਸਤਵੰਤ ਸਿੰਘ ਜੀ ਫੌਜੀ ਲੈ ਕੇ ਪਹੁੰਚੇ, ਧੰਨਵਾਦ। ਸੇਵਾ ਸਿੰਘ ਜੀ, ਸਵਰਨ ਸਿੰਘ ਜੀ, ਹੀਰਾ ਸਿੰਘ ਜੀ, ਬਲਜਿੰਦਰ ਸਿੰਘ ਲਸੋਈ, ਜਸਵੰਤ ਸਿੰਘ ਚੀਮਾ ਸੀਨੀਅਰ ਆਗੂ ਲੁਧਿਆਣਾ, ਰੋਸ਼ਨ ਸਿੰਘ ਜੀ ਢਾਡੀ ਪ੍ਰਚਾਰਕ, ਲਾਡੀ ਸਿੰਘ ਜੀ ਸਾਰੇ ਪਹੁੰਚੇ, ਧੰਨਵਾਦ। ਚੇਅਰਮੈਨ ਪਰਮਜੀਤ ਸਿੰਘ ਜੀ ਸੇਵਾਦਾਰ ਅਕਾਲੀ ਦਲ ਵਾਰਸ ਪੰਜਾਬ ਦੇ, ਤੇ ਹਲਕਾ ਸਨੌਰ ਸਾਥੀਆਂ ਸਮੇਤ 5 ਗੱਡੀਆਂ ਲੈ ਕੇ ਪਹੁੰਚੇ, ਧੰਨਵਾਦ। ਅਕਾਲੀ ਦਲ ਵਾਰਸ ਪੰਜਾਬ ਦੇ ਹਮੋਰ ਕਮੇਟੀ ਵੱਲੋਂ 250 ਆਦਮੀਆਂ ਦਾ ਜਥਾ ਲੈ ਕੇ ਪ੍ਰਤਾਪ ਸਿੰਘ ਜੀ, ਸੁਖਵੰਤ ਸਿੰਘ ਜੀ ਫੌਜੀ ਪਹੁੰਚਿਆ, ਸ਼ੇਰਾ ਸਿੰਘ ਜੀ, ਕੁਲਦੀਪ ਸਿੰਘ ਜੀ ਪੰਨੂ ਪਹੁੰਚਿਆ, ਸਾਰਿਆਂ ਦਾ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ
ਲਵਲੀ ਜੀ ਨੂੰ ਉਹ ਸੰਗਤਾਂ ਨੂੰ ਸੰਬੋਧਨ ਕਰਨਗੇ। ਨੌਜਵਾਨਾਂ ਨੂੰ ਬੇਨਤੀ ਆ, ਪ੍ਰਬੰਧਕਾਂ ਨੂੰ ਬੇਨਤੀ ਆ ਕਿ ਜਿੰਨਾ ਚਿਰ ਪੂਰੀਆਂ ਕੁਰਸੀਆਂ ਭਰਦੀਆਂ ਨਹੀਂ ਅੱਗੇ ਸਾਡੇ ਵੀਰਾਂ ਨੂੰ ਨਾ ਆਉਣ ਦਿਓ। ਬਹੁਤ ਸਤਿਕਾਰਯੋਗ ਹੈ, ਗੁੱਸਾ ਵੀ ਨਾ ਕਰਿਓ ਜੋ। ਪਹਿਲਾਂ ਆਪਾਂ ਕੁਰਸੀਆਂ ਭਰ ਲਈਏ, ਉਸ ਤੋਂ ਬਾਅਦ ਅੱਗੇ ਬੈਠ ਜਾਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿੱਚ MP ਭਾਈ ਅਮਰਤਪਾਲ ਸਿੰਘ ਜੀ ਦੇ ਮਾਤਾ ਜੀ ਮਾਤਾ ਬਲਵਿੰਦਰ ਕੌਰ ਪਹੁੰਚੇ ਨੇ। ਸਰਦਾਰ ਸਰਬਜੀਤ ਸਿੰਘ ਜੀ ਖਾਨਪੁਰ ਜਿਹੜੇ ਆਪਣੇ ਸਾਥੀਆਂ ਦੇ ਨਾਲ ਵੱਡਾ ਜਥਾ ਲੈ ਕੇ ਇੱਥੇ ਪਹੁੰਚੇ ਨੇ। ਉਹ ਬਾਬਾ ਬਕਾਲੇ ਤੋਂ ਪਾਰਟੀ ਦੇ ਹਲਕਾ ਇੰਚਾਰਜ ਵੀ ਨੇ। ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਵਿੱਚ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਸਾਹਿਬ ਉਹ ਪਹੁੰਚੇ ਨੇ। ਉਹਨਾਂ ਦਾ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਬਹੁਤ ਬਹੁਤ ਧੰਨਵਾਦ। ਹੁਣ ਬੇਨਤੀ ਹੈ ਸਰਦਾਰ ਲਵਲੀ ਸਾਹਿਬ ਜੀ ਨੂੰ। ਮੰਚ ਤੇ ਵਿਰਾਜਮਾਨ ਸਮੁੱਚੀ ਲੀਡਰਸ਼ਿਪ ਅਤੇ ਮੇਰੇ ਸਾਹਮਣੇ ਪੰਡਾਲ ਦੇ ਵਿੱਚ ਗੁਰੂ ਰੂਪੀ ਸਾਧ ਸੰਗਤ ਜੀ ਦਾ ਠਾਠਾ ਮਾਰਦਾ ਹੋਇਆ ਇਕੱਠ ਇਸ ਗੱਲ ਦਾ ਸਬੂਤ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਦੀ ਮੁਕੱਦਸ ਧਰਤੀ ਤੇ ਅੱਜ ਜੋ ਮਾਘੀ ਦਾ ਪਾਵਨ ਦਿਹਾੜਾ ਮਨਾਇਆ ਜਾ ਰਿਹਾ, ਉਹਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਜਿਹੜੀ ਇਹ ਪੰਥਕ ਕਾਨਫਰੰਸ ਕੀਤੀ ਜਾ ਰਹੀ ਆ, ਇਹਦੇ 'ਚ ਪੰਜਾਬ ਦੇ ਕੋਨੇ-ਕੋਨੇ 'ਚੋਂ ਸ਼ਾਮਲ ਸੰਗਤਾਂ ਦਾ ਜਿਹੜਾ ਇਕੱਠ ਇਸ ਗੱਲ ਦਾ ਸਬੂਤ ਆ। ਆਉਣ ਵਾਲਾ ਸਮਾਂ ਕਹਿਣ ਤੋਂ ਭਾਵ 2027 ਦਾ ਵਿਧਾਨ ਸਭਾ ਦਾ ਇਲੈਕਸ਼ਨ ਸਾਡੇ ਜਿਹੜੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਅਤੇ ਪੂਰਾ ਜਥਾ ਤਨਦੇਹੀ ਨਾਲ ਲੜ ਕੇ ਆਪਣੇ ਪੰਜਾਬੀ ਤੇ ਪੰਜਾਬੀਅਤ ਦੀ ਸੇਵਾ ਕਰੇਗਾ। ਅੱਜ ਦੇ ਇਸ ਪਾਵਨ ਦਿਹਾੜੇ ਤੇ ਸਾਰੇ ਬੁਲਾਰਿਆਂ ਨੇ ਤੁਹਾਨੂੰ ਦੱਸਿਆ, ਮੈਂ ਉਹਦੇ 'ਚ ਨਹੀਂ ਜਾਣਾ ਚਾਹੁੰਦਾ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ ਇਸ ਮੰਚ ਤੋਂ, ਖਾਸ ਕਰਕੇ ਪੰਜਾਬ 'ਚ ਵਸਦੇ ਹਿੰਦੂਆਂ ਭਰਾਵਾਂ ਨੂੰ, ਵਪਾਰੀ ਵਰਗ ਨੂੰ, ਐਸੀ ਭਾਈਚਾਰਾ ਹੋਵੇ ਚਾਹੇ ਸਾਡੇ ਹੋਰ ਜਿੰਨੀਆਂ ਵੀ ਬਰਾਦਰੀਆਂ ਨੇ। ਜਿਸ ਤਰ੍ਹਾਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਦੇਖਿਆ, ਇਸ ਤਰ੍ਹਾਂ ਹੀ ਖਾਲਸਾ ਰਾਜ ਪੰਜਾਬ ਦੇ ਵਿੱਚ ਸਥਾਪਿਤ ਕਰਨ ਦਾ ਇੱਕ ਉਪਰਾਲਾ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਕੀਤਾ ਜਾ ਰਿਹਾ। ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਅੱਜ ਜਿੱਦਾਂ ਐਟਰੋਸਿਟੀ ਹੋ ਰਹੀ ਹੈ, ਐਕਸਟੋਰਸ਼ਨ ਹੋ ਰਹੀ ਹੈ, ਫਰੋਤੀਆਂ ਮੰਗੀਆਂ ਜਾ ਰਹੀਆਂ ਨੇ, ਔਰ ਦਿਨੋਂ ਦਿਨ ਪੰਜਾਬ ਦੇ ਹਾਲਾਤ ਜਿਹੜੇ ਗਰਕਦੇ ਜਾ ਰਹੇ ਨੇ, ਇਹਦੇ ਪਿੱਛੇ ਸਮੇਂ ਦੀਆਂ ਸਰਕਾਰਾਂ ਜ਼ਿੰਮੇਦਾਰ ਨੇ। ਮੈਂ ਸਮੂਹ ਪੰਜਾਬੀਆਂ ਨੂੰ, ਚਾਹੇ ਉਹ ਪੰਜਾਬ 'ਚ ਬੈਠੇ ਨੇ, ਚਾਹੇ ਉਹ ਵਿਦੇਸ਼ਾਂ 'ਚ ਰਹਿੰਦੇ ਨੇ, ਇਸ ਮੰਚ ਤੋਂ ਗਰੰਟੀ ਦੇਣੀ ਚਾਹੁੰਦਾ, ਪੰਜਾਬ ਜਿਹੜਾ ਕਿ ਗੁਰਾਂ ਦੇ ਨਾਂ ਤੇ ਵਸਦਾ ਪੰਜਾਬ, ਉਸ ਪੰਜਾਬ ਨੂੰ ਜਿਹੜੇ ਪੰਜਾਬ ਦੇ ਅਸਲੀ ਵਾਰਸ ਨੇ, ਜਿਹੜੇ ਪੰਜਾਬੀ ਜਿਉਂਦੀਆਂ ਜ਼ਮੀਰਾਂ ਵਾਲੇ ਨੇ, ਉਹੀ ਦੁਆਰਾ 2027 ਦੇ ਵਿੱਚ ਪੰਜਾਬ ਨੂੰ ਸਾਂਭਣਗੇ। ਹੋਰ ਕੋਈ ਪੰਜਾਬ ਨੂੰ ਚਲਾ ਨਹੀਂ ਸਕਦਾ। ਆਪ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਭਾਈ ਅਮਰਤਪਾਲ ਸਿੰਘ ਜੀ ਖਾਲਸਾ ਮੈਂਬਰ ਪਾਰਲੀਮੈਂਟ ਸ਼੍ਰੀ ਖਡੂਰ ਸਾਹਿਬ, ਜਿਨ੍ਹਾਂ ਤੇ ਤੀਜੀ ਵਾਰੀ NSA ਲਾ ਕੇ ਜ਼ਾਲਮ ਸਰਕਾਰਾਂ ਨੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਸੁੱਟਿਆ ਹੋਇਆ। ਇਹ ਸਰਕਾਰਾਂ ਨੂੰ ਪਤਾ
ਜਿੱਦਾਂ ਹੀ ਇਹ ਨੌਜਵਾਨ ਨੂੰ ਛੱਡਾਂਗੇ ਤਾਂ ਪੰਜਾਬ ਦੀਆਂ ਸੜਕਾਂ ਤੇ ਚੱਕਾ ਜਾਮ ਹੋਊਗਾ। ਲੋਕ ਅੱਜ ਤਾਂ ਇਹਨਾਂ ਨੂੰ ਸਵਾਲ ਪੁੱਛਦੇ ਨੇ, ਮੜ ਕੇ ਲੋਕ ਇਹਨਾਂ ਦੇ ਰੋੜੇ ਮਾਰਨਗੇ ਵੀ ਤੁਸੀਂ ਕੀਤਾ ਕੀ ਆ। ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰਨ 'ਚ ਸਰਕਾਰਾਂ ਦਾ ਵੱਡਾ ਯੋਗਦਾਨ ਆ। ਭਾਈ ਸਾਹਿਬ ਕੀ ਕਰਦੇ ਸੀ? ਗੁਰੂਆਂ ਦੇ ਲੜ ਲਾਉਂਦੇ ਸੀ, ਅੰਮ੍ਰਿਤ ਛਕਾਉਂਦੇ ਸੀ, ਔਰ ਅਸਲੀ ਜਿਹੜਾ ਨਸ਼ਿਆਂ ਦੇ ਵਿਰੁੱਧ ਯੋਧਾ ਉਹ ਭਾਈ ਸਾਹਿਬ ਨੇ ਸ਼ੁਰੂ ਕੀਤਾ ਸੀ, ਜਿਨ੍ਹਾਂ ਨੂੰ ਚੱਕ ਕੇ ਡਿਬਰੂਗੜ੍ਹ ਜੇਲ੍ਹ 'ਚ ਤਾੜਿਆ ਹੋਇਆ। ਤੁਸੀਂ ਸਾਰਿਆਂ ਨੇ ਹੰਬਲਾ ਮਾਰਨਾ। 2027 ਦੇ ਵਿੱਚ ਐਸਸੀ ਭਾਈਚਾਰੇ ਦੀ ਵੋਟ ਤਕਰੀਬਨ 34-35% ਵੋਟ ਆ ਪੰਜਾਬ ਦੇ ਵਿੱਚ। ਦੇਖਿਓ ਕਿਤੇ ਧੋਖਾ ਨਾ ਖਾ ਜਾਇਓ। ਇਹ ਲੋਟੂ ਟੋਲੇ ਤੁਹਾਡੇ ਕੋਲੇ ਫੇਰ ਆਉਣਗੇ, ਤੁਹਾਨੂੰ ਸਮਝ ਵਕਤ ਦਿਖਾਉਣਗੇ। ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਜੇ। ਇੱਕ ਵਾਰੀ ਪੰਥ ਦੀ ਸਰਕਾਰ ਬਣਾਓ, ਆਪਣੇ ਵਾਰਸਾਂ ਦੀ ਸਰਕਾਰ ਬਣਾਓ। ਆਪਣੇ ਪੰਜਾਬ ਨੂੰ ਪੰਜਾਬ ਦੇ ਵਾਰਸਾਂ ਦੇ ਹੱਥ ਕਹਿਣ ਤੋਂ ਭਾਵ ਆ ਤੁਹਾਡੇ ਹੱਥ 'ਚ ਸਰਕਾਰ ਹੋਵੇ, ਉਹ ਸਰਕਾਰ ਬਣਾਇਆ ਜਾਏ। ਇੱਧਰ ਉੱਧਰ ਨਾ ਭਟਕਿਓ। ਬੁਲਾਰੇ ਬਹੁਤ ਬੈਠੇ ਨੇ, ਕਿਉਂਕਿ ਸੈਕਟਰੀ ਸਾਹਿਬ ਦਾ ਵੀ ਇਸ਼ਾਰਾ ਹੋ ਗਿਆ ਤਾਂ ਸਮੇਂ ਦੀ ਵੀ ਦੇਖਣਾ ਚਾਹੀਦਾ। ਹਿਸਾਬ ਕਿਤਾਬ ਸਾਰਾ ਹੱਥ ਬੰਨ ਕੇ ਬੇਨਤੀ ਆ। ਗੁਰੂ रविदास जी का संकल्प, ऐसा चाहूं राज में जहां मिले सबन को अन्न, छोट बड़े सब सम बसे, रविदास रहे प्रसन्न। यही प्रण लैके इत्थों जाया जाए। आपां 2027 च अपनी सरकार स्थापित करके खालसा राज, गुरु रविदास जी का सोचा होया राज जिहड़ा वो स्थापित करांगे। वाहिगुरू जी का खालसा, वाहिगुरू जी की फतेह। बहुत बहुत धन्यवाद। साडे विच भाई दीप सिद्धू दे भराता सरदार मनदीप सिंह ते उन्हां दे नाल बहुत वड्डा संगत दा जथा इत्थे पहुंचिया। उन्हां दा बहुत बहुत धन्यवाद। मैं मनदीप वीर नूं कहूंगा कि वो उपर स्टेज ते आके बैठे। सो मनदीप नूं बेनती है कि तुसी स्टेज ते आके बैठो। वाहिगुरू जी का खालसा, वाहिगुरू जी की फतेह। संदीप सिंह रपालो जी नूं बेनती हो तैयार रहन। इस तो बाद उन्होंने संबोधन करना राजवीर सिंह गोलेवाला जो प्रधान ने ब्लड सोसाइटी दे पंजाब दे 15 गड्डियां लैके पहुंचे आ। भाई राजवीर सिंह गोलेवाला धन्यवाद। हलका जैतो तो गुरसाहिब सिंह जैतो जो पंच प्रधानी मैंबर ने फरीदकोट के हरविंदर सिंह डेलियावाली, गुरप्यार सिंह जैतो, मनजीत सिंह सोढी, डॉक्टर हरीरा सिंह, बलकार सिंह जैतो, सुखमंदर सिंह जैतो, जसविंदर सिंह रमाणा, जसविंदर सिंह जितगिल, गुरविंदर सिंह कोठे 2 बसां ते 5 गड्डियां लैके पहुंचे आ। धन्यवाद करदा मैं इन्हां वीरां दा। जिला रोपड़ तो रिजर्वर बाबा दलजीत सिंह जी सोढी, बचित्तर सिंह जटाना, भाई कुलवंत सिंह चमकौर सिंह, नतीन कुमार जी आनंदपुर सो तो वड्डा काफला लैके पहुंचे आ। धन्यवाद करदा मैं इन्हां वीरां दा ਜਿਹੜੇ जथे लैके पहुंचे आ। पिरथीपाल सिंह जी बटाला, जसवंत सिंह जी चीमा सीनियर आगू, वड्डा जथा लैके श्री राजीव कुमार जी लवली 7 बसां ते 100 कार लैके पहुंचे आ। इन्हां वीरां दा बहुत बहुत धन्यवाद करदे आ। कुलविंदर सिंह जी चंदी 1 बस 4 गड्डियां लैके पहुंचे आ। जिला लुधियाना के कार्यकारी मैंबर ने गुरमीत सिंह जी, जिला परिषद मैंबर हलका दाखा तो गुरमीत सिंह जिला परिषद मैंबर पहुंचे। धन्यवाद। जसपाल सिंह जी संधवा, वरदीप सिंह जी, नंबरदार हरविंदर सिंह जी, नंबरदार बलजीत सिंह सिद्धू, परमजीत सिंह जी 50 गड्डियां का जथा लैके पहुंचे। धन्यवाद। रेशम सिंह जी माणू के पिंड माणू को हलका निहाल सिंह वाला तो वड्डा जथा लैके पहुंचे। धन्यवाद। बब्बू पत्तू जी 2 गड्डियां बसां लैके पहुंचे। धन्यवाद। जसविंदर सिंह ड्रोली 3 बसां ते सुखप्रीत सिंह जी 6 गड्डियां। सुरजीत सिंह जी, निशान सिंह जी, बलवीर सिंह नाभा, जतिंदर सिंह नाभा पहुंचे। धन्यवाद। हलका नकोदर तो बलविंदर सिंह जी, सरिंदर सिंह जी गड्डियां का वड्डा जथा लैके पहुंचे। धन्यवाद। जथेदार गुरविंदर सिंह जी चावला पठानकोट तो वड्डा जथा लैके पहुंचे। दविंदर सिंह जी मोगे तो वड्डा जथा लैके पहुंचे। राजवीर सिंह बराड़ गोलेवाल तो भी गड्डियां लैके पहुंचे। धन्यवाद। इंदरजीत सिंह जी, एडवोकेट करनैल सिंह पैल, परमजीत सिंह सूबेदार, कुलविंदर सिंह जी, बलराज सिंह धालीवाल, हरभजन सिंह अजाली, अजमेर सिंह संगोवाल, जतिंदर सिंह जगराओं लुधियाना, रजिंदर सिंह जवद्दी,
ਜਥਾ ਲੈ ਕੇ ਪਹੁੰਚੇ, ਧੰਨਵਾਦ। ਪ੍ਰਿਥੀਪਾਲ ਸਿੰਘ ਬਟਾਲਾ, ਜਸਵੰਤ ਸਿੰਘ ਜੀ ਚੀਮਾ ਪਹੁੰਚੇ, ਧੰਨਵਾਦ। ਸੰਗਰੂਰ ਤੋਂ ਬਲਜਿੰਦਰ ਸਿੰਘ ਰਜੋਈ ਲੈ ਕੇ ਜਥਾ ਲੈ ਕੇ ਪਹੁੰਚੇ ਆ। ਸੁਖਵਿੰਦਰ ਸਿੰਘ ਜੀ, ਬਲਜੀਤ ਸਿੰਘ ਸਰਪੰਚ ਸੰਗਰੂਰ ਤੋਂ, ਅਵਤਾਰ ਸਿੰਘ ਸ਼ੇਰੋਂ, ਕੁਲਦੀਪ ਸਿੰਘ ਜੀ, ਹਰਵਿੰਦਰ ਸਿੰਘ ਗੋਗੀ, ਵਰਮਾ ਸਿੰਘ ਜੀ ਖਾਲਸਾ ਪਹੁੰਚੇ, ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਥੋੜਾ ਜਿਹਾ ਬੇਨਤੀ, ਹੱਥ ਜੋੜ ਕੇ ਆ ਕੁਰਸੀਆਂ ਭਰ ਦਿਓ, ਆ ਸਾਈਡ ਵਿਹਲੀ ਆ, ਕਿੰਨੀ ਸੰਗਤ ਬਾਹਰ ਖੜੀ, ਹੱਥ ਜੋੜ ਕੇ ਬੇਨਤੀ ਆ ਕਿ ਆਹ ਸਾਈਡ ਤੇ ਕੁਰਸੀਆਂ ਵਿਹਲੀਆਂ, ਜਿਹੜੀਆਂ ਇੱਥੇ ਨਾ ਬੈਠੋ ਵੀਰੋ, ਤੁਹਾਡੀ ਆਪਦੀ ਕਾਨਫਰੰਸ ਆ। ਇਸ ਕਾਨਫਰੰਸ ਨੇ ਬਹੁਤ ਵੱਡਾ ਸੱਦਾ ਦੇਣਾ ਪੰਜਾਬ ਦੇ ਲੋਕਾਂ ਨੂੰ। 2027 ਦਾ ਮੁੱਢ ਵੱਜਣਾ ਤੁਹਾਡੇ ਕਾਰਨ ਹੀ ਵੱਜਣਾ। ਜੇ ਇੱਥੇ ਠੰਡ 'ਚ ਤੁਸੀਂ ਪਹੁੰਚੇ ਹੋ, ਹੱਥ ਜੋੜ ਕੇ ਬੇਨਤੀ ਆ, ਆਹ ਕੁਰਸੀਆਂ ਜ਼ਰੂਰ ਭਰੋ ਜਿਹੜੀ ਖਾਲੀ ਆ। ਹੁਣ ਮੈਂ ਬੇਨਤੀ ਕਰੂ ਸੰਦੀਪ ਸਿੰਘ ਰਪਾਲੋ, ਉਹ ਤੁਹਾਡੇ ਨਾਲ ਵਿਚਾਰ ਰੱਖਣਗੇ। ਉਦੋਂ ਪਹਿਲਾਂ ਨਾਰੇ ਲਾ ਲਈਏ, 2-4 ਆਪਾਂ ਸਟੇਜ ਨੂੰ ਗਰਮ ਕਰੀਏ। ਭਾਈ ਅਮਰਤਪਾਲ ਸਿੰਘ ਖਾਲਸਾ ਜਿੰਦਾਬਾਦ, ਭਾਈ ਅਮਰਤਪਾਲ ਸਿੰਘ ਖਾਲਸਾ ਤੇ ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਸ਼ਹੀਦੋ ਤੁਹਾਡੀ ਸੋਚ ਤੇ, ਬੰਦੀ ਸਿੰਘੋ ਤੁਹਾਡੀ ਸੋਚ ਤੇ, ਭਾਈ ਅਮਰਤਪਾਲ ਸਿੰਘ ਖਾਲਸਾ ਜਿੰਦਾਬਾਦ। ਸ਼ਹੀਦ ਭਾਈ ਬੇਅੰਤ ਸਿੰਘ ਅਮਰ ਰਹੇ, ਸ਼ਹੀਦ ਭਾਈ ਸਤਵੰਤ ਸਿੰਘ ਅਮਰ ਰਹੇ, ਸ਼ਹੀਦ ਭਾਈ ਕੇਰ ਸਿੰਘ ਅਮਰ ਰਹੇ। ਕਾਲ ਤਖਤ ਮਹਾਨ ਹੈ। ਹੁਣ ਮੈਂ ਬੇਨਤੀ ਕਰੂੰਗਾ ਸੰਦੀਪ ਸਿੰਘ ਰਪਾਲੋ, ਉਹ ਤੁਹਾਡੇ ਨਾਲ ਵਿਚਾਰ ਰੱਖਣਗੇ। ਵੀਰਾਂ ਨੂੰ ਬੇਨਤੀ ਆ ਕਿ ਸਟੇਜ ਤੇ ਜਿਹੜੇ ਖੜੇ ਆ, ਹੱਥ ਜੋੜ ਕੇ ਬੇਨਤੀ ਆ ਥੱਲੇ ਬੈਠੋ। ਬਾਪੂ ਤਰਸੇਮ ਸਿੰਘ ਜੀ ਜੋ ਪਿਤਾ ਨੇ ਭਾਈ ਅਮਰਤਪਾਲ ਸਿੰਘ ਖਾਲਸਾ ਦੇ ਦਰ ਪਰ ਰਾਤ ਇਸ ਬਜ਼ੁਰਗ ਅਵਸਥਾ 'ਚ ਮਿਹਨਤ ਕਰ ਰਹੇ ਆ ਪੰਜਾਬ ਦੀ ਖਾਤਰ। ਸਰਬਜੀਤ ਸਿੰਘ ਜੀ ਖਾਲਸਾ ਮੈਂਬਰ ਆਫ ਪਾਰਲੀਮੈਂਟ ਤੁਹਾਡੇ 'ਚ ਪਹੁੰਚੇ ਆ। ਭੈਣ ਸੰਦੀਪ ਕੌਰ ਖਾਲਸਾ ਧਰਮ ਪਤਨੀ ਸਰਬਜੀਤ ਸਿੰਘ ਜੀ ਖਾਲਸਾ ਤੇ 9 ਸ਼ਹੀਦ ਭਾਈ ਬੇਅੰਤ ਸਿੰਘ ਪਹੁੰਚੇ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਅੱਗੇ ਨਾ ਆਓ। ਆ ਜ਼ਰੂਰ ਲੱਖਾ ਸਿੰਘ ਸਧਾਣਾ ਜੋ ਪੰਜਾਬ ਦੀ ਬੋਲੀ ਲਈ, ਪੰਜਾਬੀ ਬੋਲੀ ਲਈ ਦਿਨ ਪਰ ਰਾਤ ਮਿਹਨਤ ਕਰ ਰਹੇ ਆ। ਲੱਖਾ ਸਿੰਘ ਸਧਾਣਾ ਵੱਡਾ ਜਥਾ ਲੈ ਕੇ ਪਹੁੰਚੇ ਆ। ਲੱਖਾ ਸਿੰਘ ਸਧਾਣਾ ਦਾ ਧੰਨਵਾਦ ਕਰਦੇ ਆ ਜੋ ਪੰਜਾਬ ਦੇ ਪਾਣੀਆਂ ਦੀ ਖਾਤਰ, ਪੰਜਾਬੀ ਮਾਂ ਬੋਲੀ ਦੀ ਖਾਤਰ ਦਿਨ ਪਰ ਰਾਤ ਲੱਖਾ ਸਿੰਘ ਸਧਾਣਾ ਲੜ ਰਹੇ ਆ। ਅੱਜ ਪੰਜਾਬ ਦੇ ਨਾਲ ਖੜਨ ਵਾਲਾ ਹਰੇਕ ਵੀਰ ਸਟੇਜ ਤੇ ਪਹੁੰਚ ਰਿਹਾ, ਉਹਨਾਂ ਦਾ ਧੰਨਵਾਦ ਕਰਦੇ ਆ। ਮੈਂ ਬੇਨਤੀ ਕਰੂ ਸੰਦੀਪ ਸਿੰਘ ਰਪਾਲੋ ਤੁਹਾਡੇ ਨਾਲ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 40 ਮੁਕਤਿਆਂ ਦੀ ਪਾਵਨ ਧਰਤੀ ਸ਼੍ਰੀ ਮੁਕਤਸਰ ਸਾਹਿਬ ਦੀ ਸਰਜ਼ਮੀਨ ਤੇ ਅਕਾਲੀ ਦਲ ਵਾਰਸ ਪੰਜਾਬ ਦੀ ਇਤਿਹਾਸਕ ਕਾਨਫਰੰਸ ਦੇ ਵਿੱਚ ਵਿਰਾਜਮਾਨ ਹੋ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਤਰਸੇਮ ਸਿੰਘ ਜੀ ਖਾਲਸਾ, ਸਤਿਕਾਰਯੋਗ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ ਅਤੇ ਦਰਜਾ ਬਦਰਜਾ ਸਟੇਜ ਤੇ ਵਿਰਾਜਮਾਨ ਲੀਡਰ ਸਾਹਿਬਾਨ ਔਰ ਸੰਗਤ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਤਿਹਾਸਕ ਕਾਨਫਰੰਸ ਨੇ ਪੰਜਾਬ ਦੇ ਭਵਿੱਖ ਦਾ ਫੈਸਲਾ ਕਰਨਾ। ਮੈਂ ਗੱਲਾਂ 2-3 ਕਰਨੀਆਂ ਨੇ। ਇੱਕ ਮੇਰੀ ਤੁਹਾਨੂੰ ਬੇਨਤੀ ਆ ਕਿ ਆਪਾਂ ਨੂੰ ਪਤਾ ਬਾਦਲ ਨੇ ਕੀ ਕਰਿਆ, ਕਾਂਗਰਸ ਨੇ ਕੀ ਕਰਿਆ ਔਰ ਭਗਵੰਤ ਮਾਨ ਨੇ ਕੀ ਕਰਿਆ, ਪਰ ਹੁਣ ਸੋਚਣਾ ਇਹ ਆ ਕਿ ਆਪਾਂ ਕੀ ਕਰਨਾ। ਇਹ ਮੁਕਤਸਰ ਸਾਹਿਬ ਦੀ ਧਰਤੀ ਤੇ 40 ਮੁਕਤਿਆਂ ਦੇ ਅਸਥਾਨ ਤੇ ਅਰਦਾਸ ਕਰਕੇ ਜਾਇਓ ਕਿ ਅੱਜ ਤੋਂ ਬਾਅਦ ਸਾਡੇ ਕੋਲੇ 1 ਸਾਲ ਆ, 365 ਦਿਨ ਨੇ, ਤੇ ਅੱਜ ਇਸ ਗੱਲ ਦੀ ਅਰਦਾਸ ਕਰਕੇ ਜਾਇਓ, ਸਹੁੰ ਖਾ ਕੇ ਜਾਇਓ ਕਿ ਜਿੰਨਾ ਚਿਰ ਭਾਈ ਅਮਰਤਪਾਲ ਸਿੰਘ ਨੂੰ ਅਸੀਂ ਪੰਜਾਬ ਦਾ ਸੀਐਮ ਨਹੀਂ ਬਣਾਉਂਦੇ, ਉਹਨਾਂ ਚਿਰ ਘਰੇ ਚੈਨ ਨਾਲ ਨਹੀਂ ਬੈਠਾਂਗੇ। ਤੇ ਦੂਜੀ ਸਹੁੰ ਖਾ ਕੇ ਜਾਇਓ ਕਿ ਜਿਸ ਬੰਦੇ ਨੇ ਬੇਅਦਬੀਆਂ ਕਰੀਆਂ ਤੇ ਕਰਾਈਆਂ, ਉਹਦੇ ਵੱਲ ਸਾਡਾ ਕਦਮ ਤਾਂ ਕੀ, ਸਾਡਾ ਚਿਹਰਾ ਵੀ ਉਸ ਬੰਦੇ ਵੱਲ ਹੀ ਹੋਊਗਾ। ਸੱਜਣੋ, 1 ਸਾਲ ਆ, ਬਹੁਤ ਸਾਰੀਆਂ ਪਾਰਟੀਆਂ ਫਿਰਦੀਆਂ ਨੇ। ਆ ਮੈਂ ਵੇਖ ਰਿਹਾ ਸੀ ਸਰਕਾਰੀ ਬੱਸਾਂ ਤੇ ਬੰਦੇ ਢੋਏ ਜਾ ਰਹੇ ਨੇ ਤੇ ਕਿਹਾ ਜਾ ਰਿਹਾ ਕਿ ਸਰਕਾਰ ਦੇ ਨਾਲ ਦੇ ਲੋਕ। ਕਮਾਲ ਦੀ ਗੱਲ ਆ। ਮੈਂ ਦੱਸਣਾ ਚਾਹੁੰਦਾ, ਇੱਕ ਪਿੰਡ ਆ ਸਾਡੇ ਪੈਲ ਹਲਕੇ ਦਾ, ਉਹਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ,
ਉੱਥੇ ਦੇ ਲੋਕ ਮੈਨੂੰ ਕਹਿੰਦੇ ਜਥੇਦਾਰ ਜੀ ਬਸ ਇਹਨਾਂ ਦੀ ਜਾਵਾਂਗੇ, ਹਾਜ਼ਰੀ ਤੁਹਾਡੇ ਵੱਲ ਲਵਾਵਾਂਗੇ। ਐਡਾ ਪਿਆਰ ਆ ਲੋਕਾਂ ਦਾ ਭਾਈ ਅਮਰਤਪਾਲ ਸਿੰਘ ਦੇ ਨਾਲ, ਇੰਨਾ ਸਤਿਕਾਰ ਆ। ਆ ਜਿਹੜੀ ਧਰਤੀ ਤੇ ਤੁਸੀਂ ਬੈਠੇ ਹੋ ਨਾ, ਇਹ ਧਰਤੀ ਨੇ ਇਤਿਹਾਸ ਰਚਣਾ। ਇੱਥੇ ਬਥੇਰੇ ਲੀਡਰ ਤੁਰੇ ਫਿਰਦੇ ਨੇ। ਹੁਣ ਕਾਂਗਰਸ ਵਾਲੇ ਚਾਹੁੰਦੇ ਨੇ ਪਤਾ ਨਹੀਂ ਮਨਰੇਗਾ ਦੇ ਨਾਂ ਤੇ ਸਰਕਾਰ ਬਣਾ ਜਾਾਂਗੇ। ਆ ਮੈਂ ਕੱਲ ਪਰਸੋਂ ਸੁਣਦਾ ਸੀ ਰਾਜੇ ਵੜਿੰਗ ਦਾ ਭਾਸ਼ਣ, ਉਹ ਐਂ ਰੋਈ ਜਾਂਦਾ ਸੀ ਜਿਵੇਂ ਬਹੁਤ ਵੱਡਾ ਗਰੀਬ ਹੋਵੇ। ਅਸਲ ਵਿੱਚ ਗਰੀਬਾਂ ਨੂੰ ਮਨਰੇਗਾ ਦੇ ਨਾਂ ਤੇ ਵਰਤਣਾ ਚਾਹੁੰਦੇ ਨੇ। ਅਸੀਂ ਮਜ਼ਦੂਰਾਂ ਦੇ ਘਰੇ ਜੰਮੇ ਆ, ਅਸੀਂ ਦਲਿਤ ਪਰਿਵਾਰਾਂ 'ਚ ਜੰਮੇ ਆ। ਸਾਨੂੰ ਪਤਾ ਇਹਨਾਂ ਲੋਕਾਂ ਨੇ ਕਿਵੇਂ ਸਾਨੂੰ 70 ਸਾਲ ਵਰਤਿਆ, ਸਾਨੂੰ ਕਾਂਗਰਸ ਨੇ ਵੀ ਵਰਤਿਆ, ਸਾਨੂੰ ਅਕਾਲੀ ਦਲ ਬਾਦਲ ਨੇ ਵੀ ਵਰਤਿਆ ਤੇ ਸਾਨੂੰ ਝਾੜੂ ਵਾਲਿਆਂ ਨੇ ਵੀ ਵਰਤਿਆ। ਸੱਜਣੋ, ਆਮ ਆਦਮੀ ਕਹਿ ਕਹਿ ਕੇ ਪਿਓ ਦੇ ਪੁੱਤ ਪੰਜਾਬ ਦੇ ਵਿੱਚੋਂ ਸਾਰਾ ਕੁਝ ਲੁੱਟ ਕੇ ਦਿੱਲੀ ਪਹੁੰਚ ਗਏ। ਆ ਭਗਵੰਤ ਮਾਨ ਦਾ ਭਾਸ਼ਣ ਤੁਸੀਂ ਸੁਣਦੇ ਸੀ ਨਾ। ਭਗਵੰਤ ਮਾਨ ਕਹਿੰਦਾ ਹੁੰਦਾ ਸੀ ਜਿੱਦਣ ਮੇਰਾ ਰਾਜ ਆਊਗਾ, ਕਹਿੰਦਾ ਹੁੰਦਾ ਸੀ ਜਿੱਦਣ ਮੇਰਾ ਰਾਜ ਆਊਗਾ ਮੈਂ ਐਸਾ ਰਾਜ ਦਊਂਗਾ, ਕਹਿੰਦਾ ਕੁੱਤੇ ਦੇ ਗਲ ਵਿੱਚ ਸੋਨੇ ਦਾ ਹਾਰ ਪਾ ਕੇ ਤੋੜ ਦਿਓ, ਕੁੱਤਾ ਸਾਰੀ ਦਿਹਾੜੀ ਫਿਰ ਕੇ ਆ ਜਾਊਗਾ, ਕੋਈ ਹਾਰ ਲਾ ਨਹੀਂ ਸਕੂਗਾ। ਕਿਉਂ ਬਈ ਦੱਸੋ? ਆ ਇਕੱਠ ਵਾਲਿਓ ਬੋਲੋ, ਕੋਈ ਹੈ ਜਿਹੜਾ ਭਗਵੰਤ ਮਾਨ ਨੂੰ ਦੱਸੇ ਭਗਵੰਤ ਸਿਆ ਛੱਡ ਕੁੱਤਾ, ਤੂੰ ਕਹਿੰਦਾ ਸੀ ਹਾਰ ਘਰੇ ਆ ਜਾਊਗਾ, ਅਗਲੇ ਸਣੇ ਕੁੱਤੇ ਦੇ ਕਤੂਰੇ ਨਾ ਚੱਕ ਕੇ ਲੈ ਗਏ ਤਾਂ ਅਸੀਂ ਮੁੜ ਕੇ ਮੈਦਾਨ ਵਿੱਚ ਨਹੀਂ ਆਉਂਦੇ। ਯਾਰ ਲੁੱਟ ਖੋ, ਰੋਜ਼ ਬੰਦੇ ਮਾਰੇ ਜਾ ਰਹੇ ਨੇ, ਰੋਜ਼ ਬੰਦਿਆਂ ਦੇ ਗੋਲੀਆਂ ਵੱਜਦੀਆਂ ਨੇ ਤੇ ਰੋਜ਼ ਜ਼ਮੀਨਾਂ ਨੱਪੀਆਂ ਜਾਂਦੀਆਂ ਨੇ। ਇਹ ਤੁਹਾਡੇ ਸਿਰ ਤੇ ਕਰਜ਼ਾ। ਮੈਂ ਇੱਕ ਵਾਰ ਫੇਰ ਕਹਿਣਾ, ਆ ਨਾਰੇ ਤੁਹਾਡੇ ਕੰਮ ਆਉਣੇ ਨੇ। ਆ ਜਿੰਨੀ ਸੰਗਤ ਬੈਠੀ ਆ, ਸਾਡੀ ਲੀਡਰਸ਼ਿਪ ਨੇ ਸਾਨੂੰ ਪ੍ਰੋਗਰਾਮ ਦੇ ਦਿੱਤਾ। 365 ਦਿਨ ਨੇ ਸਾਡੇ ਕੋਲੇ। ਇੱਕ ਇੱਕ ਪਿੰਡ, ਇੱਕ ਇੱਕ ਘਰ ਵਿੱਚ ਜਾਓ ਤੇ ਜਾ ਕੇ ਕਹੋ ਕਿ ਆਓ ਉਠੋ, ਭਾਈ ਅਮਰਤਪਾਲ ਸਿੰਘ ਖਾਲਸਾ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ 2027 ਚ ਸਰਕਾਰ ਬਣ ਜਾ ਰਹੀ ਆ ਤੇ ਉਹ ਸਰਕਾਰੇ ਖਾਲਸਾ ਪੰਜਾਬ ਦੇ ਲੋਕਾਂ ਦਾ ਭਵਿੱਖ ਬਦਲੂਗਾ। ਅਸੀਂ ਇਹਨਾਂ ਵਾਂਗ ਝੂਠ ਨਹੀਂ ਮਾਰਨਾ ਜਾਣਦੇ। ਤੇ ਦੂਜੀ ਗੱਲ ਮੈਂ ਵਾਰ-ਵਾਰ ਕਹਿਣਾ, ਆਹ ਬੈਠੇ ਨੇ ਮੇਰੇ ਸਤਿਕਾਰਯੋਗ ਮਾਤਾ ਬਲਜਿੰਦਰ ਕੌਰ ਜੀ ਤੇ ਬਾਪੂ ਤਰਸੇਮ ਸਿੰਘ ਜੀ। ਬਾਪੂ ਜੀ, ਪੰਜਾਬ ਦੇ ਲੋਕ ਤੁਹਾਡਾ ਵਾਰ-ਵਾਰ ਧੰਨਵਾਦ ਕਰਦੇ ਨੇ, ਪੰਜਾਬ ਦੇ ਲੋਕ ਤੁਹਾਡਾ ਸ਼ੁਕਰਾਨਾ ਕਰਦੇ ਨੇ। ਤੁਸੀਂ ਉਸ ਬੱਬਰ ਸ਼ੇਰ ਨੂੰ ਜਨਮ ਦਿੱਤਾ ਜਿਹੜਾ 3.5 ਸਾਲ ਹੋ ਗਏ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ। ਜ਼ੋਰ ਲਾ ਲਿਆ ਅਮਿਤ ਸ਼ਾਹ ਨੇ, ਜ਼ੋਰ ਲਾ ਲਿਆ ਭਗਵੰਤ ਮਾਨ ਨੇ, ਪਰ ਉਸ ਬੱਬਰ ਸ਼ੇਰ ਨੇ ਸਰਕਾਰ ਦੀ ਨਹੀਂ ਮੰਨੀ। ਸੱਜਣੋ, ਸਾਡਾ ਆਗੂ ਸੱਚਾ, ਇਹ ਜਿਹਾ ਆਗੂ ਕਿਸੇ ਨੂੰ ਨਹੀਂ ਮਿਲ ਸਕਦਾ। ਇਸ ਕਰਕੇ ਜਦ ਆਗੂ ਸੱਚਾ, ਪਾਰਟੀ ਸੱਚੀ ਆ, ਮਨੋਰਥ ਸੱਚਾ, ਫਿਰ ਸਰਕਾਰ ਵੀ ਭਾਈ ਅਮਰਤਪਾਲ ਸਿੰਘ ਖਾਲਸਾ ਦੀ ਬਣੂਗੀ। ਆ ਬਾਦਲ ਕੇ ਫਿਰਦੇ ਨੇ। ਮੈਂ ਕਈ ਵਾਰ ਕਹਿੰਦਾ ਨਾ, ਬਾਦਲ ਸਾਹਿਬ ਜਿੰਨਾ ਮਰਜ਼ੀ ਜ਼ੋਰ ਲਾ ਲਓ, ਤੁਹਾਤੋਂ ਰੱਬ ਰੁੱਸ ਗਿਆ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਵਿਚਾਰੇ ਇੱਕ ਕੰਮ ਚੋਂ ਨਿਕਲਦੇ ਨੇ ਤੇ ਦੂਜਾ ਗਲ ਪੈ ਜਾਂਦਾ। ਹਲੇ ਬਰਗਾੜੀ ਤੇ ਬਾਈਬਲ ਭੁੱਲਿਆ ਨਹੀਂ ਸੀ। ਆ 328 ਸਰੂਪ ਆ ਬੈਠੇ ਨੇ ਝੁੰਦਾ ਸਾਹਿਬ ਅਤੇ ਹੋਰ ਸੱਜਣ ਜਥੇਦਾਰ ਅਕਾਲ ਤਖਤ ਕੋਲੇ ਰੋਜ਼ ਜਾਂਦੇ ਨੇ, ਕਹਿੰਦੇ ਨੇ ਬਸ ਇੱਕੋ ਗੱਲ ਕਹੀ ਜਾਂਦੇ ਨੇ ਜੀ, ਪੈਸਿਆਂ ਦਾ ਮਾਮਲਾ। ਐਦੋਂ ਵੱਡੀ ਬੇਸ਼ਰਮਗੀ ਧਾਮੀ ਕਹੇ 20-15 ਕਪੜੇ ਰੋਜ਼ ਹੀ ਹੁੰਦੇ ਰਹਿੰਦੇ ਨੇ। ਪਿਓ ਦੇ ਪੁੱਤੋਂ ਹੱਥੋਂ ਹੱਥੀ ਪੈ ਗਏ ਗੁਰੂ ਦੀ ਗੋਲਖ ਨੂੰ। ਜੇ 20-30 ਕਪੜੇ ਰੋਜ਼ ਹੁੰਦੇ ਨੇ, ਫਿਰ ਇਹ ਗੁਰਦੁਆਰੇ ਤੁਹਾਡੇ ਨਾਂ ਨਾ ਕਰਾ ਦਈਏ, ਇੰਤਕਾਲ ਨਾ ਕਰਾ ਦਈਏ ਤੁਹਾਡਾ। ਚੱਲੀਏ ਸਾਰੇ ਇਕੱਠੇ ਹੋ ਕੇ ਮਾਲ ਮਹਿਕਮੇ ਨੂੰ ਕਹੀਏ ਵੀ ਇਹ ਤਾਂ ਸਿੱਧਾ ਹੀ ਕਹੀ ਜਾਂਦੇ ਨੇ ਵੀ 15-20 ਕਪੜੇ ਰੋਜ਼ ਹੁੰਦੇ ਨੇ। ਪਿਓ ਦੇ ਪੁੱਤੋ, ਤੁਸੀਂ ਗੁਰੂ ਦੀ ਦਾਲ ਤਾਂ ਖਾਧੇ ਆ, ਗੁਰੂ ਦੇ ਧੰਨਾਂ ਨੂੰ ਖਾਧਾ, ਪਰ ਹੁਣ ਗੁਰੂ ਦੇ ਸਰੂਪ 328 ਸਰੂਪ ਕਹੀ ਜਾਂਦੇ ਨੇ ਜੀ ਪੈਸਿਆਂ ਦਾ ਮਾਮਲਾ। ਉਹ ਪੈਸੇ ਇੱਧਰ ਉੱਧਰ ਚਲੇ ਗਏ। ਜੇ ਪੈਸਿਆਂ ਦਾ ਮਾਮਲਾ ਧਾਮੀ ਸਾਹਿਬ, ਫਿਰ 10 ਸੰਗਤ ਨੂੰ 328 ਸਰੂਪ ਗਏ ਕਿੱਥੇ? ਉਹ ਕਿਹੜੇ ਘਰ ਵਿੱਚ ਗਏ 328 ਸਰੂਪ? ਐਡੋ ਵੱਡੇ ਗੁਰੂ ਦੀ ਦੋਖੀ ਨੇ। ਇਸ ਕਰਕੇ ਮੈਂ ਕਹਿਣਾ, ਇਹਨਾਂ ਤੋਂ ਰੱਬ ਰੁੱਸ ਗਿਆ। ਜਿੰਨਾ ਮਰਜ਼ੀ ਕਹੀ ਜਾਵੇ, ਸੁਖਵੀਰ ਜ਼ੋਰ ਲਾ ਲਵੇ, ਹਰਸਿਮਰਤ ਕੌਰ ਬਹੁਤ ਜ਼ੋਰ ਲਾ ਲਵੇ, ਕਮਲੇ ਬੰਦੇ ਨੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਅਕਾਲੀ ਤਾਂ ਬੱਬਰ ਸ਼ੇਰ ਵਰਗੇ ਹੁੰਦੇ ਨੇ। ਪਿਓ ਦੇ ਪੁੱਤ ਸੋਸ਼ਲ ਮੀਡੀਆ ਤੇ ਡਾਇਨਾਸੌਰ ਦੀ ਉਹ ਸਵਾਰੀ ਕਰੀ ਜਾਂਦੇ ਨੇ। ਇਹਨਾਂ ਨੂੰ ਡਾਇਨਾਸੌਰੀ ਜਹਾਜ਼ ਲੱਗੀ ਜਾਂਦਾ ਜਾਨਵਰ ਦੇ ਉੱਤੇ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਹਿਣਾ, ਸੱਜਣੋ, ਕੋਈ ਆਵੇ ਨਾ ਆਵੇ 2027 ਚ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧਰਤੀ ਆ, ਮੁਕਤਸਰ ਦੀ
ਅਸੀਂ ਕਸਮ ਖਾਂਦੇ ਆ 2027 ਚ ਜੇ ਕੋਈ ਆਊਗਾ ਤਾਂ ਭਾਈ ਅਮਰਤਪਾਲ ਸਿੰਘ ਆਊਗਾ। ਜਿਹੜਾ ਮਰਜੀ ਜ਼ੋਰ ਲਾ ਲਵੇ, ਦਿੱਲੀ ਦੀ ਤਾਕਤ ਜ਼ੋਰ ਲਾ ਲਵੇ, ਪੰਜਾਬ ਦੀ ਸਰਕਾਰ ਜ਼ੋਰ ਲਾ ਲਵੇ, ਸ਼੍ਰੋਮਣੀ ਕਮੇਟੀ ਦੀ ਗੋਲਕ ਵਰਤ ਲਵੇ ਜਿੰਨੀ ਮਰਜੀ ਬਾਦਲ, ਪਰ ਪੰਜਾਬ ਦੇ ਲੋਕ ਭਾਈ ਅਮਰਤਪਾਲ ਸਿੰਘ ਆ ਬੱਸਾਂ ਵਿੱਚ ਢੋਇਆ ਹੋਇਆ ਇਕੱਠ ਨਹੀਂ। ਮੈਂ ਵੇਖਿਆ ਕਿਵੇਂ ਲੋਕ ਚਾੜੇ ਨੇ ਇਹਨਾਂ ਨੇ ਬੱਸਾਂ ਦੇ ਵਿੱਚ, ਪੀਟੀਸੀ ਦੀਆਂ ਬੱਸਾਂ, ਪੈਪਸੂ ਟਰਾਂਸਪੋਰਟ ਦੀਆਂ ਬੱਸਾਂ, ਰੋਡਵੇਜ਼ ਦੀਆਂ ਬੱਸਾਂ, ਨਰੇਗਾ ਵਾਲੇ ਬੰਦੇ ਚਾੜ ਕੇ ਲੈ ਕੇ ਆ ਰਹੇ ਨੇ। ਲਾਲਾ ਜੀ ਇੱਕਣ ਹੁਣ ਪੰਜਾਬ ਨਹੀਂ ਜਿੱਤਿਆ ਜਾਣਾ ਸੀ, ਬਥੇਰੇ ਕਮਲੇ ਬਣ ਲਏ, ਸਾਡੀ ਤਾਂ ਕਿਸਮਤ ਸੀ ਮਾੜੀ ਜਿਹੜੇ ਤੇਰੇ ਮਫਲਰ ਦੇ ਛਲਾਵੇ ਵਿੱਚ ਆ ਗਏ। ਸਾਨੂੰ ਕੀ ਪਤਾ ਸੀ ਇਹ ਦਿੱਲੀ ਤੋਂ ਆ ਕੇ ਸਾਡੇ ਪੰਜਾਬ ਦਿਆਂ ਨੂੰ ਰਗੜ ਕੇ ਚਲੇ ਜਾਊਗਾ, ਪਰ ਹੁਣ ਪਤਾ ਲੱਗ ਗਿਆ। ਇਸ ਕਰਕੇ ਸ਼ਹੀਦਾਂ ਦੀ ਜਥੇਬੰਦੀ ਆ, ਸ਼ਹੀਦ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦਾ ਇਹ ਕਹਿਣਾ ਕਿ ਸ਼ਹੀਦ ਨਾ ਕਦੇ ਮਰਦੇ ਹੁੰਦੇ ਨੇ ਤੇ ਨਾ ਸ਼ਹੀਦ ਭੁੱਲੇ ਜਾਂਦੇ ਨੇ। ਇਸ ਕਰਕੇ ਮੈਂ ਇੱਕ ਵਾਰ ਫੇਰ ਤੁਹਾਡਾ ਧੰਨਵਾਦ ਕਰਦਾ। ਉਹ ਸੰਗਤ ਦੂਰ ਤੱਕ ਖੜੀ ਆ, ਕੋਈ ਕੁਰਸੀ ਖਾਲੀ ਨਹੀਂ, ਪੰਡਾਲ ਛੋਟਾ ਪੈ ਗਿਆ, ਇਹ ਤੁਹਾਡਾ ਪਿਆਰ ਆ। ਆਓ ਆਪਾਂ ਸਾਰੇ ਰਲ ਮਿਲ ਕੇ 2027 ਦੀ ਸਰਕਾਰ ਦਾ ਵੱਡਾ ਆਗਾਜ਼ ਕਰੀਏ। ਕੱਲਾ ਹੀ ਤੁਰਿਆ ਸੀ ਬੱਬਰ ਸ਼ੇਰ, आ लखा लोग जुड़ गए, हम अकेले ही चले थे जान में मंजिल, लोग साथ आते गए, कारबा बनता गया। वाहिगुरु जी का खालसा, वाहिगुरु जी की फतेह। धन्यवाद रपालों साहब का। हुण मैं बेनती करूँ हरप्रीत सिंह समाज भाई सिर्फ 1 मिनट लई, उस तो बाद नवजोत कौर लंबी जो बहुत वधिया विचार रखते हैं वो तैयार रहन। इस तो बाद परमजीत सिंह सनौर 15 गड्डियां लैके पहुंचे आ, बीबी राजवंत कौर सनौर तो 6 गड्डियां, भगवंत सिंह सतराना 8 गड्डियां, गुरदीप सिंह घनौर बस लैके पहुंचे आ, दविंदर सिंह कांगा जलालाबाद तो 5 ट्रालियां ते 40 गड्डियां लैके पहुंचे आ, किशन सिंह राजपुरा, बलवीर सिंह नाभा, नरिंदर सिंह सरपंच सनौर, जसविंदर सिंह डरोली पटियाला तो गुरप्रीत सिंह पटियाला, जशनदीप सिंह संधू नवां शहर ते जगदीप सिंह जी मोहाली तो पहुंचे आ, हलका मजीठा तो नाथविंदर सिंह जी फौजी, बलजिंदर सिंह बाजवा 10 गड्डियां लैके पहुंचे आ, जशनदीप सिंह संधू रिजर्वर नवां शहर 12 गड्डियां लैके पहुंचे आ, जतिंदर सिंह हलका गुरु साहब मुख सेवादार 1 बस 4 गड्डियां ते 10 मोटरसाइकिल लैके पहुंचे आ, मौड़ कलां तो गुरप्यार सिंह जथा लैके पहुंचे आ, गोरा सिंह ढोटियां लखा सधाना टीम 1 बस लैके पहुंचे। धन्यवाद। चेत सिंह, बूटा सिंह, रेशम सिंह, दर्शन सिंह मानू के, कुलविंदर सिंह, दविंदर सिंह, गोबिंद सिंह, गुरलाल सिंह जथा लैके पिंड मानू के गिल तो पहुंचे। धन्यवाद। डॉक्टर दिलबाग सिंह पंजाब प्रधान ऑल इंडिया मजदूर पार्टी रंगरेटे गुरु के बेटे जथा लैके पहुंचे आ, सरपंच रवेला सिंह 3 गड्डियां ते जथा लैके पहुंचे आ, सुखवीर सिंह जी हलका खेमकरन तो 35 गड्डियां लैके पहुंचे आ। धन्यवाद। जतिंदर सिंह मेहता चौंक, केवल सिंह प्रधान, गुरवंत सिंह, जगजीत सिंह, अंग्रेज सिंह जथा लैके पहुंचे आ, बहुत बहुत धन्यवाद। जगतवीर सिंह रामपुरा फूल हलका मौड़ तो वड्डा जथा लैके 15 गड्डियां दा पहुंचे। धन्यवाद करते हैं। अकबाल सिंह बराड़ मोगे तो 110 गड्डियां दा जथा लैके पहुंचे। धन्यवाद करते हैं। भाई रुपिंदर सिंह पहुंचे। धन्यवाद करते हैं। इस तरह जसकरण सिंह जी वड्डा जथा लैके भाई रूपे तो पहुंचे। हलका पैल तो शगनदीप सिंह जी, रवंत सिंह जी गिल पहुंचे। धन्यवाद करते हैं। दर्शन सिंह मानू के, बूटा सिंह जी फौजी, जादविंदर सिंह, रेशम सिंह, प्रतपाल सिंह, चेत सिंह जी पहुंचे, जगमीत सिंह पहुंचे। धन्यवाद करते हैं सारियां संगतां दा धन्यवाद। इस तो बाद नवजोत कौर लंबी तैयार रहन। हुण मैं बेनती करूंगा समाध भाई तुहाडे नाल 1 मिनट लई थोड़े फतेह दी साझ पाउणगे। वाहिगुरू जी का खालसा, वाहिगुरू जी की फतेह। जिन्नी भी साध संगत श्री मुक्तसर साहब की धरती के उत्ते इस पंथक कानफ्रेंस दे विच पहुंचे ने, सब तो पहला आपां गुरु फतेह सांझी करिए। गज के फतेह बुलायो, कोई भी रसना वांझी ना रवे। वाहेगुरु जी का खालसा, वाहेगुरु जी की फतेह। वीरो समय दी नजाकत नूं समझदे होए, क्योंकि बुलारे बहुत ने, सिर्फ एक ही गल सांझी करके माफ़ी चाहांगे, क्योंकि बहुत सारे मुद्दे ने पंजाब दे ते बहुत गल्लां ने करन नूं, पर एक ही गल सांझी करनी चाहुंदा है मैं कि बहुत लीडर ने जिहड़े आपदे आप नूं पंथक खवाउंदे ने, पंथ दा होका दे दे के लंबे समय तो वोटां लैंदे रहे ने,
ਇਹ ਸਾਨੂੰ ਪਛਾਣਨਾ ਪਊਗਾ। ਲੰਮੀਆਂ ਸੱਤਾਧਾਰੀ ਸਰਕਾਰਾਂ ਵੀ ਭੋਗੀਆਂ ਨੇ ਕਿ ਪੰਥਕ ਹੈ ਕੌਣ ਆ। ਕੋਈ ਵੀ ਲੀਡਰ ਬਾਂਹ ਖੜੀ ਕਰਕੇ ਕਹਿ ਦਵੇ ਕਿ ਉਹਨੇ ਪ੍ਰੋਗਰਾਮ ਲਿਖੇ, ਪ੍ਰੋਗਰਾਮ ਕੀਤੇ, ਵਹੀਰਾਂ ਕੱਢੀਆਂ ਤੇ ਉਦੋਂ ਬਾਅਦ ਦੇ ਵਿੱਚ ਨੌਜਵਾਨਾਂ ਨੇ ਨਸ਼ੇ ਛੱਡੇ ਹੋਣ ਜਾਂ ਨੌਜਵਾਨ ਕੇਸਾਂ ਦੀ ਬੇਅਦਬੀ ਕਰਦੇ ਹੋਣ ਉਹ ਛੱਡ ਗਏ ਹੋਣ, ਜਾਂ ਨੌਜਵਾਨ ਖੰਡੇ ਬਾਟੇ ਦੀ ਪੌਲ ਲੈ ਕੇ ਅੰਮ੍ਰਿਤਧਾਰੀ ਹੋਏ ਹੋਣ। ਕੋਈ ਵੀ ਲੀਡਰ ਜਿਹੜੇ ਆਪਦੇ ਆਪ ਨੂੰ ਪੰਥਕ ਕਹਾਉਂਦੇ ਆ ਬਾਂਹ ਖੜੀ ਕਰਕੇ ਦੱਸ ਸਕਦੇ ਹੁਣ। ਤੇ ਇਧਰੋਂ ਬਾਪੂ ਜੀ ਦੇ ਨਾਲ, ਬਾਪੂ ਤਰਸੇਮ ਸਿੰਘ ਜੀ ਦੇ ਨਾਲ ਜਾਣ ਦਾ ਜਿਹੜੇ ਵੀ ਪ੍ਰੋਗਰਾਮ ਦੇ ਵਿੱਚ ਮੌਕਾ ਮਿਲਿਆ ਏ, ਕੋਈ ਨੌਜਵਾਨ ਆ ਕੇ ਕਹਿੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੁਣ ਕੇ ਕੇਸਾਂ ਦੀ ਬੇਅਦਬੀ ਕਰਨੀ ਛੱਡਤੀ, ਕੋਈ ਨੌਜਵਾਨ ਕਹਿੰਦਾ ਨਸ਼ੇ ਛੱਡਤੇ, ਕੋਈ ਨੌਜਵਾਨ ਕਹਿੰਦਾ ਖੰਡੇ ਬਾਟੇ ਦੀ ਪੌਲ ਲੈ ਲਈ। ਤੇ ਤੁਸੀਂ ਆਪ ਹੀ ਦੱਸੋ, ਜਿਹੜੇ ਪੈਰਲਲ ਆਪਦੇ ਆਪ ਨੂੰ ਪੰਥਕ ਖਵਾਉਂਦੇ ਆ ਉਹਨਾਂ ਦੇ ਪ੍ਰੋਗਰਾਮਾਂ ਤੋਂ ਬਾਅਦ ਕਿਸੇ ਨੇ ਖੰਡੇ ਬਾਟੇ ਦੀ ਪੌਲ ਛਕੀ ਹੋਵੇ। ਤੇ ਇਸ ਕਰਕੇ ਵੀਰੋ ਕਿਤੇ ਵੀ ਭੁਲੇਖੇ ਦੇ ਵਿੱਚ ਨਹੀਂ ਰਹਿਣਾ। ਸਿਰਫ ਇੱਕੋ ਹੀ ਯੋਧਾ ਏ, ਸਿਰਫ ਇੱਕੋ ਹੀ ਗੁਰੂ ਦਾ ਸਿੰਘ ਆ ਉਹ ਜਿਹਨੇ ਪ੍ਰੋਗਰਾਮ ਕੀਤੇ ਤੇ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਕੇਸਾਂ ਦੀਆਂ ਬੇਅਦਬੀਆਂ ਕਰਨੀਆਂ ਬੰਦ ਕਰਤੀਆਂ, ਖੰਡੇ ਬਾਟੇ ਦੀ ਪੌਲ ਲਈ ਹੈ ਤੇ ਨਸ਼ੇ ਛੱਡੇ ਨੇ। ਇਸੇ ਹੀ ਕਰਕੇ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਹੈ ਤੇ ਗੱਜ ਵੱਜ ਕੇ ਫਤਿਹ ਬੁਲਾਇਓ। ਇੰਨੀ ਹੀ ਮਾਫੀ ਚਾਹੁੰਦਾ ਮੈਂ, ਇੰਨੀ ਹੀ ਗੱਲ ਵਿਚਾਰਨੀ ਹੈ ਕਿ ਸਾਨੂੰ ਇਹ ਸਤਿ ਸ੍ਰੀ ਅਕਾਲ। ਇਸ ਵਾਰੀ ਕਿਸੇ ਵੀ ਭੁਲੇਖੇ 'ਚ ਨਹੀਂ ਰਹਿਣਾਗਾ। ਪੰਥਕ ਕੌਣ ਹੈ ਇਹ ਤੁਹਾਨੂੰ ਸਭ ਨੂੰ ਪਤਾ ਹੈ। ਗੱਜ ਵੱਜ ਕੇ ਇੱਕ ਵਾਰੀ ਫਤਿਹ ਸਾਂਝੇ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ 'ਚ ਜਥਾ ਲੈ ਕੇ ਪਹੁੰਚੇ ਨੇ ਹਰਭਜਨ ਸਿੰਘ ਤੋੜ, ਕਸ਼ਮੀਰ ਸਿੰਘ, ਕਰਮ ਸਿੰਘ ਭੋਈਆਂ, ਪ੍ਰਗਟ ਸਿੰਘ ਮਖੂ, ਪਿਰਤਪਾਲ ਸਿੰਘ ਜੀ, ਰੇਸ਼ਮ ਸਿੰਘ ਤਰਨਤਾਰਨ, ਯਾਦਵਿੰਦਰ ਸਿੰਘ ਫੌਜੀ, ਦਲਜੀਤ ਸਿੰਘ ਢਿੱਲੋਂ, ਅਖਬਾਰ ਸਿੰਘ ਜੋਧਪੁਰੀ, ਦਰਸ਼ਨ ਸਿੰਘ ਮਾਣੂਕੇ ਤੇ ਜਗਦੀਸ਼ ਸਿੰਘ ਜੀ, ਲੱਖਾ ਸਿੰਘ ਸਧਾਣਾ। 40 ਬੱਸਾਂ ਤੇ 200 ਗੱਡੀ ਲੈ ਕੇ ਪਹੁੰਚੇ ਲੱਖਾ ਸਿੰਘ ਸਧਾਣਾ ਜੋ ਪੰਜਾਬੀ ਮਾਂ ਬੋਲੀ ਲਈ ਹਮੇਸ਼ਾ ਲੜਦੇ ਰਹਿੰਦੇ ਆ। ਹੁਣ ਮੈਂ ਬੇਨਤੀ ਕਰੂੰਗਾ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ, ਉਹਨਾਂ ਨੇ ਇਸ ਤੋਂ ਬਾਅਦ ਸੰਬੋਧਨ ਕਰਨਾ, ਉਹਨਾਂ ਨੂੰ ਬੇਨਤੀ ਉਹ ਜਲਦੀ ਆ ਜਾਣ। ਉਸ ਤੋਂ ਬਾਅਦ ਨਵਜੋਤ ਕੌਰ ਲੰਬੀ ਤਿਆਰ ਰਹਿਣ। ਦਲਜੀਤ ਸਿੰਘ ਢਿੱਲੋਂ, ਪ੍ਰਗਟ ਸਿੰਘ ਮਗੂ, ਪ੍ਰਿਤਪਾਲ ਸਿੰਘ ਮੀਰਾਕੋਟ ਜਥਾ ਲੈ ਕੇ ਪਹੁੰਚੇ ਆ। ਯਾਦਵਿੰਦਰ ਸਿੰਘ ਫੌਜੀ, ਦਰਸ਼ਨ ਸਿੰਘ ਮਾਣੂ ਕੇ ਪਹੁੰਚੇ ਆ। ਕਰਮ ਸਿੰਘ ਭੋਈਆਂ, ਕਸ਼ਮੀਰਾ ਸਿੰਘ, ਪ੍ਰਿਤਪਾਲ ਸਿੰਘ ਮੀਰਾਕੋਟ, ਰੇਸ਼ਮ ਸਿੰਘ ਤਰਨਤਾਰਨ, ਅਕਬਾਲ ਸਿੰਘ ਜੋਧਪੁਰੀ ਜਥਾ ਲੈ ਕੇ ਪਹੁੰਚੇ ਆ। ਹਰਕੀਰਤ ਸਿੰਘ ਰਾਜਸਥਾਨੀ ਜਥਾ ਲੈ ਕੇ ਪਹੁੰਚੇ ਆ। ਤਲਵੰਡੀ ਸਾਧੂ ਤੋਂ ਸੰਘਰਸ਼ ਕਮੇਟੀ, ਤਲਵੰਡੀ ਅਕਾਲੀ ਮਾਨਸਾ ਵਾਰਸ ਪੰਜਾਬ ਦਾ ਜਥਾ 3 ਗੱਡੀਆਂ ਲੈ ਕੇ ਪਹੁੰਚੇ। ਧੰਨਵਾਦ। ਜਥੇਦਾਰ ਜਸਵਿੰਦਰ ਸਿੰਘ ਡਰੋਲੀ, ਗੁਰਪ੍ਰੀਤ ਸਿੰਘ ਜੀ, ਨਰਿੰਦਰ ਸਿੰਘ ਜੀ, ਪਰਮਜੀਤ ਸਿੰਘ ਜੀ, ਨਰਿੰਦਰ ਸਿੰਘ, ਰਾਜਵੰਤ ਕੌਰ, ਸੁਖਵਿੰਦਰ ਸਿੰਘ ਜੀ, ਗੁਰਦੀਪ ਸਿੰਘ ਜੀ, ਪਟਿਆਲਾ ਟੀਮ ਪਹੁੰਚੀ ਹੈ ਜਥਾ ਲੈ ਕੇ। ਧੰਨਵਾਦ ਕਰਦਾ। ਇਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ 3 ਬੱਸਾਂ ਦਾ ਜਥਾ ਲੈ ਕੇ ਲਖਵੀਰ ਸਿੰਘ ਸ਼ੌਂਟੀ, ਲਖਵੀਰ ਸਿੰਘ ਜੀ ਜਥਾ ਲੈ ਕੇ ਪਹੁੰਚੇ ਆ। ਬਹੁਤ ਬਹੁਤ ਧੰਨਵਾਦ। ਨਿਸ਼ਾਨ ਸਿੰਘ ਸਿੱਧੂ ਹਲਕਾ ਘਨੌਰ ਤੋਂ 1 ਬੱਸ ਲੈ ਕੇ ਪਹੁੰਚੇ ਆ। ਧੰਨਵਾਦ। ਮਨਦੀਪ ਸਿੰਘ ਸਿੱਧੂ, ਦੀਪ ਸਿੱਧੂ ਦੇ ਭਰਾ ਤੁਹਾਡੇ ਨਾਲ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਵੇ ਦੀ ਧਰਤੀ ਤੇ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਜਿਹੜਾ ਕਿ ਸਾਡਾ ਜੱਦੀ ਪਿੰਡ ਉਦੈਕਰਨ, ਉਹ ਵੀ ਇਸ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਹੀ ਹੈ। ਇਸ ਜਗ੍ਹਾ ਤੇ ਇਕੱਤਰ ਹੋਈ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਜਗ੍ਹਾ ਤੇ 10ਵੇਂ ਪਾਤਸ਼ਾਹੀ ਨੇ ਟੁੱਟੀ ਗੰਢੀ ਸੀ, 40 ਮੁਕਤਿਆਂ ਦਾ ਵਿਦਾਵਾ ਪਾੜ ਕੇ ਉਹਨਾਂ ਨੂੰ ਮੁਕਤ ਕੀਤਾ ਸੀ। ਤੇ ਅੱਜ ਉਸ ਪਾਵਨ ਧਰਤੀ ਤੇ ਇਕੱਤਰ ਹੋਈ ਸੰਗਤ ਜੀ, ਆਪਾਂ ਅੱਜ ਸਾਰੇ ਇੱਥੇ ਕਾਨਫਰੰਸ ਦੇ ਰੂਪ ਵਿੱਚ ਇਕੱਠੇ ਹੋਏ ਹਾਂ।
ਤੇ ਆਓ ਆਪਾਂ ਗੱਲ ਵੀ ਬਾਈ ਦੀਪ ਤੋਂ ਹੀ ਸ਼ੁਰੂ ਕਰਦੇ ਹਾਂ, ਜਿਨ੍ਹਾਂ ਦੀ ਲਾਈ ਹੋਈ ਚਿੰਗ, ਜਿਨ੍ਹਾਂ ਦੀ ਲਾਈ ਹੋਈ ਸੋਚ ਤੋਂ ਆਪਾਂ ਅੱਗੇ ਵਧੇ ਹਾਂ। ਬਾਈ ਗੱਲ ਕਰਦਾ ਹੁੰਦਾ ਸੀ ਪੰਜਾਬ ਦੀ ਖੁਦ ਮੁਖਤਿਆਰੀ ਦੀ, ਪੰਜਾਬ ਦੇ ਹੱਕਾਂ ਦੀ, ਤੇ ਆਪਾਂ ਉਹੀ ਸੋਚ ਨੂੰ ਅੱਗੇ ਲੈ ਕੇ ਜਾਂਦੇ ਹੋਏ ਸਾਰੇ ਇਕੱਠੇ ਹੋ ਕੇ ਇੱਥੇ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਕਾਨਫਰੰਸ ਦੇ ਰੂਪ ਵਿੱਚ ਬੈਠੇ ਹਾਂ। ਸਮਾਂ ਪਿੱਛੇ ਲੈ ਕੇ ਜਾਂਦੇ ਆ ਥੋੜਾ ਜਿਹਾ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਜਿਵੇਂ ਆਨੰਦਪੁਰ ਸਾਹਿਬ ਦੀ ਮਤੇ ਦੀ ਗੱਲ ਜੋ ਬਾਈ ਦੀਪ ਕਰਦਾ ਹੁੰਦਾ ਸੀ, ਉਹ ਮਤਾ ਜੋ ਸਰਦਾਰ ਕਪੂਰ ਸਿੰਘ ਨੇ ਸਨ 1972 ਵਿੱਚ ਲਿਖਿਆ ਸੀ। ਮੈਂ ਤੁਹਾਡੇ ਸਾਰਿਆਂ ਤੋਂ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਉਹ ਮਤਾ ਪੜ੍ਹਿਆ? ਮੈਂ ਦਾਅਵੇ ਨਾਲ ਕਹਿ ਸਕਦਾ ਬਹੁਤ ਘੱਟ ਆ ਜਿਨ੍ਹਾਂ ਨੇ ਉਹ ਮਤਾ ਪੜ੍ਹਿਆ ਹੋਊਗਾ। ਆਪਾਂ ਗੱਲ ਸਾਰੇ ਉਸ ਮਤੇ ਦੀ ਕਰਦੇ ਆ, ਪਰ ਪੜ੍ਹਿਆ ਬਹੁਤਿਆਂ ਨੇ ਨਹੀਂ ਹੈਗਾ। ਤੇ ਗੱਲ ਉਹ ਮਤਾ ਕੀ ਕਰਦਾ? ਉਹ ਮਤਾ ਕਹਿੰਦਾ ਸੀ ਵੀ ਸਟੇਟ ਕੋਲੇ ਕਿਹੜੇ ਹੱਕ ਚਾਹੀਦੇ ਆ ਤੇ ਸੈਂਟਰ ਕੋਲੇ ਕਿਹੜੇ ਹੱਕ ਚਾਹੀਦੇ ਆ। ਉਹ ਮਤਾ ਗੱਲ ਕਰਦਾ ਸੀ ਵੀ ਸੈਂਟਰ ਕੋਲੇ ਸਿਰਫ 4 ਹੱਕ ਚਾਹੀਦੇ ਆ, ਆਪਣਾ ਡਿਫੈਂਸ ਸਿਸਟਮ, ਆਪਣਾ ਕਮਿਊਨੀਕੇਸ਼ਨ ਸਿਸਟਮ, ਆਪਣੀ ਕਰੰਸੀ ਤੇ ਫੋਰਨ ਅਫੇਅਰਸ। ਇਹ ਸਿਰਫ ਸੈਂਟਰ ਕੋਲ ਚਾਹੀਦਾ, ਤੇ ਸਟੇਟ ਕੋਲ ਆਪਦਾ ਵੱਖਰਾ ਸੰਵਿਧਾਨ ਚਾਹੀਦਾ ਹੈਗਾ। ਇਹ ਗੱਲ ਕਰਦਾ ਸੀ ਉਹ ਆਨੰਦਪੁਰ ਸਾਹਿਬ ਦਾ ਮਤਾ ਜਿਹੜਾ ਸਰਦਾਰ ਕਪੂਰ ਸਿੰਘ ਨੇ ਉਲੀਕਿਆ ਸੀ। ਤੇ ਇਹ ਗੱਲ ਕਰਦਾ ਸੀ ਆਪਣੀ ਸੋਵਰੈਨਿਟੀ ਦੀ। ਇਹ ਉਸ ਸੋਵਰੈਨਿਟੀ ਦੀ ਪਹਿਲੀ ਪੌੜੀ ਆ ਜਿਹੜੇ ਫੈਡਰਲ ਸਟਰਕਚਰ ਦੀ ਗੱਲ ਬਾਈ ਦੀਪ ਕਰਦਾ ਹੁੰਦਾ ਸੀ। ਉਸ ਤੋਂ ਬਾਅਦ ਸਨ 1982 ਵਿੱਚ ਆ ਕੇ ਇਸ ਵਿੱਚ ਕੁਝ ਸੋਧ ਕੀਤੀ ਗਈ, ਤੇ ਸਨ 1982 ਵਿੱਚ ਫਿਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਵੀ ਇਸ ਨੂੰ ਮਾਨਤਾ ਦਿੱਤੀ ਤੇ ਇਸ ਤੇ ਪਹਿਰਾ ਦਿੱਤਾ। ਜੇ ਹੁਣ ਆਪਾਂ ਉਸ ਸਨ 1982 ਵਾਲੇ ਮਤੇ ਦੀ ਗੱਲ ਕਰੀਏ, ਉਹ ਗੱਲ ਕਰਦਾ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ। ਅੱਜ ਵੀ ਆਪਾਂ ਉਹੀ ਗੱਲ ਕਰਦੇ ਹਾਂ। ਆਪਣੇ ਚੋਂ ਬਹੁਤੇ ਆ ਜਿਹੜੇ ਅੱਜ ਉਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮੁੱਦਾ ਲੈ ਕੇ ਚੱਲੇ ਹੋਏ ਆ। ਜੇ ਮੈਂ ਗੱਲ ਕਰਾਂ, ਜਦੋਂ ਬਾਈਬਲ ਵਿਖੇ, ਬਰਗਾੜੀ ਵਿਖੇ ਇੱਕ ਸੰਘਰਸ਼ ਵਿੱਢਦੇ ਹੋਈ ਕੌਮ ਦੇ ਉੱਪਰ ਸਮੇਂ ਦੀਆਂ ਸਰਕਾਰਾਂ ਨੇ ਤਸ਼ੱਦਦ ਢਾਇਆ, ਉਦੋਂ ਜਿਹੜੀ ਸਰਕਾਰ ਨੇ ਆਪਾਂ ਨੂੰ ਇਨਸਾਫ ਨਹੀਂ ਲੈ ਕੇ ਦਿੱਤਾ, ਉਹਦੇ ਦੋਸ਼ੀਆਂ ਨੂੰ ਨਹੀਂ ਫੜਿਆ, ਉਹ ਆਪਾਂ ਨਕਾਰਤੀ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਬਣਦੀ ਆ, ਤੇ ਉਸ ਸਮੇਂ ਦੇ ਜਿਹੜੇ ਉਹਨਾਂ ਦੇ ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ ਸਿੰਘ, ਉਹ ਵੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਗਏ ਵੀ ਮੈਂ ਉਹ ਦੋਸ਼ੀਆਂ ਨੂੰ ਇਨਸਾਫ ਦਊਂਗਾ। ਫਿਰ ਜਿਹੜੀ ਹੁਣ ਮੌਜੂਦਾ ਸਰਕਾਰ ਆ, ਇਹਨਾਂ ਨੇ ਵੀ ਆ ਸਪੀਕਰ ਇੱਥੋਂ ਆਪਣੇ, ਜੇ ਗੱਲ ਕਰੀਏ ਮੁਕਤਸਰ ਸਾਹਿਬ ਤੋਂ ਅੱਗੇ ਕੋਟਕਪੂਰਾ ਪੈਂਦਾ ਉਹਦੇ ਨਾਲੋਂ ਹੀ ਆ, ਉਹਨਾਂ ਨੇ ਵੀ ਇਸ ਚੀਜ਼ ਦਾ ਆਪਾਂ ਨੂੰ ਯਕੀਨ ਦਿਵਾਇਆ ਸੀ ਵੀ ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਤੁਹਾਨੂੰ ਇਨਸਾਫ ਲੈ ਕੇ ਦਊਂਗਾ। ਪਰ ਗੱਲ ਫੇਰ ਕੀ ਹੋਈ, ਆ ਕੇ ਉਹ ਵੀ ਸਿਆਸਤ ਦਾ ਰਾਜ ਭਾਗ ਮੰਨਣ ਲੱਗੇ ਤੇ ਉਹ ਮੁੱਦਾ ਛੱਡਤਾ ਉਹਨਾਂ ਨੇ, ਉਸ ਤੋਂ ਵੀ ਵਿਸਰ ਗਏ। ਤੇ ਇੱਕ ਆਪਣਾ ਬਾਈ ਗੁਰਜੀਤ ਬੈਠੇ ਆ ਸਮਾਣੇ ਟਾਵਰ ਤੇ 1 ਸਾਲ ਤੋਂ ਜ਼ਿਆਦਾ ਦਾ ਟਾਈਮ ਹੋ ਗਿਆ। ਉਹ ਕੀ ਮੰਗਦੇ ਆ? ਉਹ ਇਹੀ ਮੰਗਦੇ ਆ ਵੀ ਇਹਦਾ ਇੱਕ ਕਾਨੂੰਨ ਬਣਾਇਆ ਜਾਵੇ। ਤੁਹਾਨੂੰ ਸਾਰਿਆਂ ਨੂੰ ਵੀ ਪਤਾ, ਮੈਂ ਤੁਹਾਨੂੰ ਪੁੱਛਦਾ ਵੀ ਬਾਈ ਨੂੰ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਟਾਵਰ ਤੇ ਬੈਠਿਆਂ ਨੂੰ, ਕੀ ਸਰਕਾਰਾਂ ਨੇ ਸਾਰ ਲਈ ਕਿ ਆਪਾਂ ਉਹਨਾਂ ਦਾ ਸਾਥ ਦਿੱਤਾ? ਆਪਾਂ ਕੀ ਚੀਜ਼ ਚਾਹੁੰਦੇ ਆ ਵੀ ਉਹ ਵੀ ਆਪਦੀ ਇਹ ਸੰਸਾਰਿਕ ਯਾਤਰਾ ਪੂਰੀ ਕਰ ਜੇ, ਉਹ ਵੀ ਸ਼ਹੀਦੀ ਪ੍ਰਾਪਤ ਕਰ ਜੇ ਤੇ ਆਪਾਂ ਭੋਗ ਤੇ ਇਕੱਠੇ ਹੋਈਏ। ਇਹ
ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮੁੱਦਾ, ਇਹ ਵੀ ਆਨੰਦਪੁਰ ਸਾਹਿਬ ਦਾ ਮੁੱਦੇ ਦਾ ਹੀ ਇੱਕ ਹਿੱਸਾ ਗਾ। ਫਿਰ ਗੱਲ ਆਉਂਦੀ ਆ ਉਸ 'ਚ ਬੰਦੀ ਸਿੰਘਾਂ ਦੀ ਰਿਹਾਈ ਦੀ। ਉਹ ਬੰਦੀ ਸਿੰਘ ਜਿਹੜੇ ਆਪਦੇ ਨਿੱਜੀ ਕਾਰਜਾਂ ਕਰਕੇ ਨਹੀਂ ਜੇਲ੍ਹ 'ਚ ਬੈਠੇ, ਆਪਣੇ ਕੌਮ ਦੇ ਜਥੇਦਾਰ ਵੀ ਜੇਲ੍ਹ ਵਿੱਚ ਬੈਠੇ ਆ ਕਿ ਆਪਣੀ ਕੌਮ ਉਸ ਸਰਸੇ ਸਾਧ ਦਿਓ, ਉਹਦੇ ਚੇਲਿਆਂ ਤੋਂ ਇੰਨੀ ਛੋਟੀ ਹੋ ਗਈ ਆ ਵੀ ਉਹਦੇ ਚੇਲਿਆਂ ਦਾ ਇੰਨਾ ਸਰਕਾਰ ਦਬਾਅ ਮੰਨਦੀ ਆ ਵੀ ਉਸ ਨੂੰ ਤੀਜੇ ਦਿਨ ਪਰੋਲ ਹੋ ਜਾਂਦੀ ਆ, ਤੇ ਆਪਣੇ ਪੰਥ ਦਾ ਕੋਈ ਦਬਾਅ ਨਹੀਂ ਸਰਕਾਰ ਤੇ ਵੀ ਆਪਣਾ ਜਥੇਦਾਰ ਵੀ ਜੇਲ੍ਹ ਵਿੱਚ ਬੈਠਾ। ਆਪਣੇ 40 ਸਿੰਘ ਤੇ ਨਾਲ ਦੀ ਨਾਲ ਲੱਗਦੇ 9 ਸਿੰਘ ਜਿਹੜੇ ਡਿਬਰੂਗੜ੍ਹ ਤੋਂ ਵੀ ਹੁਣ ਪੰਜਾਬ ਦੀ ਧਰਤੀ ਤੇ ਆ ਗਏ, ਉਹ ਵੀ ਜੇਲ੍ਹਾਂ ਵਿੱਚ ਬੈਠੇ ਆ। ਤੇ ਇੱਕ ਆਪਣਾ ਜਿਹੜਾ ਪਾਰਟੀ ਦਾ ਮੈਂ ਕਹੂੰਗਾ ਪ੍ਰਧਾਨ ਆ, ਉਹ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੈਠਾ। ਕੀ ਆਪਣਾ ਇਹ ਆਪਣਾ ਦਬਾਅ ਸਰਕਾਰਾਂ ਤੇ, ਕੀ ਆਪਾਂ ਉਹਨਾਂ ਦੇ ਅਧੀਨ ਹੋਏ ਆ? ਬੰਦੀ ਸਿੰਘਾਂ ਦੀ ਰਿਹਾਈ ਦਾ ਵੀ ਉਸ 'ਚ ਇੱਕ ਮੁੱਦਾ ਹੈਗਾ। ਪੰਜਾਬ ਦੇ ਪਾਣੀਆਂ ਦੀ ਗੱਲ ਵੀ ਉਹ ਮੁੱਦਾ ਕਰਦਾ। ਆਪਾਂ ਗੱਲ ਕਰਦੇ ਆ ਨਾ ਵੀ ਪੰਜਾਬ 'ਚ ਹੜ੍ਹ ਆ ਗਏ, ਪਾਣੀਆਂ ਦਾ ਸਿਸਟਮ ਸਾਡੇ ਕੋਲੇ ਹੋਣਾ ਚਾਹੀਦਾ, ਸਾਫ਼ ਪਾਣੀਆਂ ਦਾ ਮੁੱਦਾ ਵੀ ਆਪਾਂ ਲੈਨੇ, ਇਹ ਵੀ ਉਹਦਾ ਇੱਕ ਹਿੱਸਾ। ਪੰਜਾਬ ਦੀ ਨੌਜਵਾਨੀ ਨੂੰ ਰੋਜ਼ਗਾਰ, ਉਹ ਵੀ ਉਸ ਦਾ ਇੱਕ ਹਿੱਸਾ। ਤੇ ਜੇ ਆਪਾਂ ਹੋਰ ਗੱਲ ਕਰੀਏ ਨਸ਼ਿਆਂ ਦਾ ਮੁੱਦਾ ਜਿਹੜਾ ਸਭ ਤੋਂ ਵੱਡਾ ਅੱਜ ਦੇ ਸਮੇਂ ਵਿੱਚ, ਉਹ ਵੀ ਉਸ ਦਾ ਹੀ ਇੱਕ ਹਿੱਸਾ। ਤੇ ਫਿਰ ਕਿਉਂ ਆਪਾਂ ਵੱਖ-ਵੱਖ ਹੋ ਕੇ ਆਪੋ ਆਪਣੇ ਮੁੱਦੇ ਚੱਕ ਕੇ ਲੜਾਈ ਲੜ ਰਹੇ ਆ? ਕੀ ਆਪਾਂ ਇਸ ਆਨੰਦਪੁਰ ਸਾਹਿਬ ਦੇ ਮਤੇ ਤੇ ਇਕੱਠੇ ਨਹੀਂ ਹੋ ਸਕਦੇ? ਗੱਲ ਕਰੀਏ ਐਜੂਕੇਸ਼ਨ ਸਿਸਟਮ ਦੀ, ਉਸ ਤੇ ਵੀ ਸਰਕਾਰਾਂ ਨੇ ਹਮਲਾ ਕੀਤਾ, ਪਰ ਆਪਣੀ ਨੌਜਵਾਨ ਜਿਹੜੇ ਯੂਨੀਵਰਸਿਟੀ ਵਿੱਚ ਮੁਜ਼ਾਹਰੇ ਤੇ ਬੈਠੇ ਸੀ, ਧਰਨੇ ਤੇ ਬੈਠੇ ਸੀ, ਉਹੀ ਆਪਣੇ ਨਾਲੋਂ ਤਕੜੇ ਆ ਜਿਨ੍ਹਾਂ ਨੇ ਸਰਕਾਰ ਨੂੰ ਈਨ ਬਣਾਤੀ। ਕਿਸਾਨੀ ਦਾ ਮੁੱਦਾ ਵੀ ਇਹਦਾ ਇੱਕ ਮੁੱਦਾ। ਤੇ ਫਿਰ ਇਹੀ ਮੁੱਦੇ ਇਸ ਆਨੰਦਪੁਰ ਸਾਹਿਬ ਦੇ ਮਤੇ ਵਿੱਚ ਆ। ਇਹਦੀਆਂ ਕਾਪੀਆਂ ਅਸੀਂ ਪਿਛਲੇ 2 ਮਹੀਨਿਆਂ ਤੋਂ ਲੱਗੇ ਹੋਏ ਆ ਸੰਗਤ ਵਿੱਚ ਵੰਡਣ ਨੂੰ। ਸਾਡੇ ਤੋਂ ਕੁਝ ਕਮੀ ਵੀ ਰਹਿ ਸਕਦੀ ਹੈ, ਪਰ ਤੁਹਾਡੇ ਸਹਿਯੋਗ ਨਾਲ ਅਸੀਂ ਇਸ ਨੂੰ ਘਰ ਘਰ ਪਿੰਡ ਪਿੰਡ ਤੱਕ ਪਹੁੰਚਾਉਣਾ। ਤੁਸੀਂ ਦੱਸੋ, ਮੈਂ ਤੁਹਾਡੇ ਤੋਂ ਪੁੱਛਦਾ ਵੀ ਇਸ ਤੋਂ ਇਲਾਵਾ ਕੋਈ ਮੁੱਦਾ ਹੈ? ਅੱਜ ਪੰਜਾਬ 'ਚ ਕੋਈ ਮੁੱਦਾ ਨਹੀਂ ਇਸ ਤੋਂ ਇਲਾਵਾ। ਤੇ ਫਿਰ ਕਿਉਂ ਨਹੀਂ ਆਪਾਂ ਇਕੱਠੇ ਹੋ ਕੇ ਇਸ ਆਨੰਦਪੁਰ ਸਾਹਿਬ ਦੇ ਮਤੇ ਤੇ ਪਹਿਰਾ ਦੇ ਸਕਦੇ, ਇਸ ਨੂੰ ਲਾਗੂ ਕਰਾਉਣ ਦੀ ਗੱਲ ਕਰਦੇ? ਕਿਉਂ ਆਪਾਂ ਆਪਣੇ ਵੱਖੋ ਵੱਖਰੇ ਰਾਹ ਚੁਣੇ ਹੋਏ ਆ? ਤੇ ਮੈਂ ਇੱਕ ਹੋਰ ਗੱਲ ਕਰਨੀ ਚਾਹੂੰਗਾ ਆਖਿਰ ਵਿੱਚ, ਇਹ ਗੱਲ ਆ ਵੀ ਆਪਾਂ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਲੇ ਨੇ ਇੱਕ ਸੰਘਰਸ਼ ਵਿੱਢਿਆ ਸੀ, ਜਿਸ ਨੂੰ ਬਾਈ ਦੀਪ ਨੇ ਆ ਕੇ ਅੱਗੇ ਲੈ ਕੇ ਗਏ, ਇੱਕ ਚਿਣਗ ਜਗਾਈ ਆਪਣੇ ਅੰਦਰ। ਤੇ ਫਿਰ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਉਹ ਵੀ ਇਸ ਨੂੰ ਅੱਗੇ ਲੈ ਕੇ ਗਏ। ਤੇ ਸਰਕਾਰਾਂ ਨੂੰ ਇਹ ਕਦੇ ਵੀ ਉਹਨਾਂ ਨੇ ਮੰਨਿਆ ਨਹੀਂ ਵੀ ਜੋ ਸਿੰਘ ਨਸ਼ਾ ਛਡਾਉਂਦੇ ਆ ਤੇ ਗੁਰੂ ਦੇ ਲੜ ਲਾਉਂਦੇ ਆ, ਉਹ ਕੰਮ ਤਾਂ ਉਹੀ ਸਰਕਾਰਾਂ ਦਾ ਕਰਦੇ ਆ। ਇਹ ਮੌਜੂਦਾ ਸਰਕਾਰ ਵੀ ਇਹੀ ਮੁੱਦਿਆਂ ਤੇ ਬਣੀ ਆ। ਕਿਉਂ ਨਹੀਂ ਆਪਾਂ ਇਹਨਾਂ ਨੂੰ ਸਵਾਲ ਪੁੱਛਦੇ? ਤੇ ਆਖਿਰ ਵਿੱਚ ਤੁਹਾਡੇ ਸਾਰਿਆਂ ਤੋਂ ਇੱਕ ਹੋਰ ਬੇਨਤੀ ਕਰਨੀ ਚਾਹੂੰਗਾ ਵੀ ਅੱਜ ਆਪਾਂ ਇੱਥੇ ਸਾਰੇ ਬਾਈ ਦੀਪ ਦੀ ਸੋਚ ਨੂੰ ਅੱਗੇ ਲੈ ਕੇ ਜਾਂਦੇ ਹੋਏ, ਉਸ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਇਹ ਇਕੱਠ ਦੇ ਰੂਪ ਵਿੱਚ ਬੈਠੇ ਆ। ਤੇ ਸਾਡੇ ਵਿੱਚ ਵੀ ਕੁਝ ਇਹੋ ਜਿਹੇ ਜਿਹੜੇ ਬਾਈ ਦੀਪ ਨੂੰ ਭੰਡਦੇ ਵੀ ਰਹੇ ਆ, ਉਸ ਨੂੰ ਮਾੜਾ ਵੀ ਬੋਲਦੇ ਰਹੇ ਆ। ਕੁਝ ਹੈਗੇ ਆ ਜਿਨ੍ਹਾਂ ਨੇ ਬਾਈ ਦੀਪ ਦੀ ਉਸ ਸੱਚੀ ਸੁੱਚੀ ਰੂਹ ਤੋਂ ਮਾਫੀ ਵੀ ਮੰਗ ਲਈ ਆ, ਪਰ ਹਜੇ ਵੀ ਕੁਝ ਹੈਗੇ ਆ ਜਿਨ੍ਹਾਂ ਨੇ ਉਸ ਬਾਈ ਦੀਪ ਦੀ ਰੂਹ ਤੋਂ ਮਾਫੀ ਨਹੀਂ ਮੰਗੀ, ਪਰ ਅੱਜ ਆਪਣੇ ਨਾਲ ਸਟੇਜਾਂ ਸਾਂਝੀਆਂ ਕਰਦੇ ਆ। ਇਸ ਦਾ ਸਵਾਲ ਮੈਨੂੰ ਵੀ ਬਾਰ-ਬਾਰ ਆਉਂਦਾ ਤੇ ਤੁਹਾਨੂੰ ਵੀ ਆਉਣਾ। ਸੰਗਤ ਜੀ, ਇਹ ਤੁਸੀਂ ਫੈਸਲਾ ਕਰ ਲਓ ਵੀ ਹੁਣ ਆਪਾਂ ਇਹੋ ਜਿਹੇ ਇਨਸਾਨਾਂ ਨਾਲ ਚੱਲਣਾ ਕਿ ਨਹੀਂ ਚੱਲਣਾ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਇਸ ਮੁਕਤਸਰ ਦੀ ਧਰਤੀ ਤੇ, ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਇਸ ਪੰਥਕ ਇਕੱਠ ਵਿੱਚ ਸ਼ਮੂਲੀਅਤ ਕਰਨ ਦੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ। ਮਨਪ੍ਰੀਤ ਸਿੰਘ ਅਯਾਲੀ ਐਮਐਲਏ ਹਲਕਾ ਦਾਖਾ ਵੱਡਾ ਜਥਾ ਲੈ ਕੇ ਪਹੁੰਚੇ। ਧੰਨਵਾਦ। ਕਮਲਜੀਤ ਸਿੰਘ ਬਰਾੜ ਬਾਘਾ ਪੁਰਾਣਾ ਤੋਂ
ਬਹੁਤ ਵੱਡਾ ਜਥਾ ਲੈ ਕੇ ਪਹੁੰਚੇ, ਉਹਨਾਂ ਦਾ ਧੰਨਵਾਦ। ਮੈਂ ਬੇਨਤੀ ਕਰੂੰਗਾ ਬੀਬੀ ਨਵਜੋਤ ਕੌਰ ਲੰਬੀ ਉਹ ਆ ਕੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਨ। ਡਾਕਟਰ ਅਵਤਾਰ ਸਿੰਘ ਜੀ ਹਲਕਾ ਫਿਰੋਜ਼ਪੁਰ ਦਿਹਾਤੀ ਤੋਂ 2 ਬੱਸਾਂ ਲੈ ਕੇ ਪਹੁੰਚੇ ਆ। ਕਰਨਵੀਰ ਸਿੰਘ ਰਿਜ਼ਰਵਰ ਫਿਰੋਜ਼ਪੁਰ, ਤੇਜਵਿੰਦਰ ਸਿੰਘ ਮਚਾਕੀ ਵੱਡਾ ਜਥਾ ਲੈ ਕੇ ਪਹੁੰਚੇ ਆ, ਧੰਨਵਾਦ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ 3 ਬੱਸਾਂ ਲੈ ਕੇ ਲਖਵੀਰ ਸਿੰਘ ਸ਼ੌਂਟੀ, ਲਖਵੀਰ ਸਿੰਘ ਕੋਟਲਾ ਜਥਾ ਲੈ ਕੇ ਪਹੁੰਚਿਆ, ਧੰਨਵਾਦ। ਭਾਈ ਬਰਜਿੰਦਰ ਸਿੰਘ ਜੀ ਪਰਵਾਨਾ, ਦਮਦਮੀ ਟਕਸਾਲ ਬਲਜਿੰਦਰ ਸਿੰਘ ਪਰਵਾਨਾ ਵੱਡਾ ਜਥਾ ਲੈ ਕੇ ਪਹੁੰਚਿਆ, ਧੰਨਵਾਦ। ਲੱਖਾ ਸਿੰਘ ਬਲਾਕ ਸੰਮਤੀ ਮੈਂਬਰ, ਮੀਤ ਪ੍ਰਧਾਨ ਮਜ਼ਦੂਰ ਕਿਸਾਨ ਯੂਨੀਅਨ ਭਾਰਤ, ਬਲਕਾਰ ਸਿੰਘ ਸੂਬਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਭਾਰਤ, ਸੁਰਿੰਦਰ ਸਿੰਘ ਸੇਧਾ ਖੇੜੀ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ, ਧੰਨਵਾਦ। ਗੁਰਦੀਪ ਸਿੰਘ ਭੰਡਾਰੀ, ਬੋੜ ਸਿੰਘ ਜੀ ਕਪੂਰਥਲਾ ਤੋਂ 15 ਗੱਡੀਆਂ ਲੈ ਕੇ ਪਹੁੰਚੇ, ਧੰਨਵਾਦ। ਦਲਜੀਤ ਸਿੰਘ ਜਵੰਦਾ ਬਲਾਰਾ ਅਕਾਲੀ ਦਲ ਵਾਰਸ ਪੰਜਾਬ 3 ਬੱਸਾਂ 5 ਗੱਡੀਆਂ ਲੈ ਕੇ ਪਹੁੰਚੇ, ਧੰਨਵਾਦ। ਅਜਨਾਲਾ ਹਲਕੇ ਤੋਂ ਜਗਜੀਤ ਸਿੰਘ ਫੌਜੀ, ਅਵਤਾਰ ਸਿੰਘ ਫੌਜੀ, ਰਾਜਵਿੰਦਰ ਸਿੰਘ ਨੰਬਰਦਾਰ ਗੋਲਡੀ ਡੱਲਾ ਜਥਾ ਲੈ ਕੇ ਪਹੁੰਚੇ, ਕਾਲਾ ਸਿੰਘ ਜੀ 8 ਗੱਡੀਆਂ ਲੈ ਕੇ ਪਹੁੰਚੇ, ਧੰਨਵਾਦ। ਮੋੜ ਤੋਂ ਚੜਤ ਸਿੰਘ ਜੀ ਭਾਈ 1 ਬੱਸ ਲੈ ਕੇ ਹਰਪ੍ਰੀਤ ਸਿੰਘ, ਬਿੰਦਰ ਸਿੰਘ, ਭੋਲਾ ਸਿੰਘ, ਹਾਕਮ ਸਿੰਘ, ਰਾਜਪਾਲ ਸਿੰਘ, ਜਗਸੀਰ ਸਿੰਘ ਪਹੁੰਚੇ, ਧੰਨਵਾਦ। ਗੁਰਜੰਟ ਸਿੰਘ ਦਸਾਂਝ, ਭਗਵੰਤ ਸਿੰਘ ਸਤਰਾਣਾ, ਦਵਿੰਦਰ ਸਿੰਘ ਸਤਰਾਣਾ, ਬਲਵਿੰਦਰ ਸਿੰਘ ਸਤਰਾਣਾ, ਜਰਨੈਲ ਸਿੰਘ, ਗੁਰਮੀਤ ਸਿੰਘ ਹਲਕਾ ਸਤਰਾਣਾ ਤੋਂ 5 ਗੱਡੀਆਂ ਲੈ ਕੇ ਪਹੁੰਚੇ, ਧੰਨਵਾਦ ਕਰਦਾ। ਜਿੰਨੇ ਵੀ ਜਥੇ ਲੈ ਕੇ ਪਹੁੰਚੇ ਸਾਰਿਆਂ ਦਾ ਧੰਨਵਾਦ। ਜਤਿੰਦਰ ਸਿੰਘ ਹਲਕਾ ਗੁਰੂ ਅਸਾਏ ਤੋਂ ਮੁੱਖ ਸੇਵਾਦਾਰ, ਧਰਤੀ ਤੱਕ ਧਕੇਲ ਸਿੰਘ ਜੋ ਸੋਸ਼ਲ ਮੀਡੀਆ ਤੇ ਧਰਤੀ ਤੱਕ ਧਕੇਲ ਸਿੰਘ ਦਾ ਪੇਜ ਚਲਾਉਂਦੇ ਆ, ਵੱਡਾ ਜਥਾ ਲੈ ਕੇ ਪਹੁੰਚੇ, ਧੰਨਵਾਦ। ਜ਼ਿਲ੍ਹਾ ਪ੍ਰਧਾਨ ਵੱਡਾ ਜਥਾ ਲੈ ਕੇ ਪਹੁੰਚਿਆ, ਧੰਨਵਾਦ। ਹੁਣ ਨਵਜੋਤ ਕੌਰ ਲੰਬੀ ਜੀ ਨੂੰ ਬੇਨਤੀ ਕਰੂੰਗਾ 2 ਮਿੰਟ ਲਈ ਵਿਚਾਰ ਸਾਂਝੇ ਕਰਨ। ਮੇਰੀ ਹੱਥ ਜੋੜ ਕੇ ਬੇਨਤੀ ਆ ਬੁਲਾਰਿਆਂ ਨੂੰ ਕਿ ਆਪ ਸਮੇਂ ਦਾ ਜ਼ਰੂਰ ਧਿਆਨ ਰੱਖੋ। ਤੁਸੀਂ ਸਾਡੇ ਲਈ ਸਾਰੇ ਸਤਿਕਾਰਯੋਗ ਹੋ, ਸਮੇਂ ਦਾ ਜ਼ਰੂਰ ਖਿਆਲ ਰੱਖੋ। ਆਪਾਂ 2-3 ਨਾਅਰੇ ਲਾ ਕੇ ਥੋੜਾ ਜਿਹਾ ਮਾਹੌਲ ਨੂੰ ਗਰਮ ਕਰੀਏ। ਭਾਈ ਅਮਰਤਪਾਲ ਸਿੰਘ ਖਾਲਸਾ ਜਿੰਦਾਬਾਦ, ਬੰਦੀ ਸਿੰਘ ਰਿਹਾ ਕਰੋ, ਸਾਡਾ MP ਰਿਹਾ ਕਰੋ, ਖੰਡੂਰ ਸਾਹਿਬ ਹਲਕੇ ਦਾ MP ਰਿਹਾ ਕਰੋ, ਅਕਾਲੀ ਦਲ ਵਾਰਸ ਪੰਜਾਬ ਦਾ ਪ੍ਰਧਾਨ ਰਿਹਾ ਕਰੋ। ਭਾਈ ਅਮਰਤਪਾਲ ਸਿੰਘ ਖਾਲਸਾ ਜਿੰਦਾਬਾਦ। ਹੁਣ ਨਵਜੋਤ ਕੌਰ ਲੰਬੀ ਤੁਹਾਡੇ ਨਾਲ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਅੱਜ ਅਸੀਂ ਆਏ ਹਾਂ। 40 ਮੁਕਤਿਆਂ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਦੇ ਲਈ ਅੱਜ ਅਸੀਂ ਸ਼੍ਰੀ ਮੁਕਤਸਰ ਸਾਹਿਬ ਤੇ ਪਹੁੰਚੇ ਹਾਂ। ਸਟੇਜ ਤੇ ਬਿਰਾਜਮਾਨ ਸਾਰੇ ਹੀ ਸੂਝਵਾਨ ਆਗੂ ਸਹਿਬਾਨ, ਪੰਡਾਲ ਦੇ ਵਿੱਚ ਬਿਰਾਜਮਾਨ ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਵੀਰ, ਸਾਰੇ ਗੱਜ ਕੇ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ। ਫਤਿਹ ਦਾ ਜਕਾਰਾ ਬੜਾ ਹੀ ਢਿੱਲਾ ਤੇ ਬੜਾ ਹੀ ਠੰਡਾ ਸੀ। ਤੁਸੀਂ ਮੂਰਲਿਆਂ ਨੇ ਤਾਂ ਜਕਾਰਾ ਬੁਲਾਤਾ ਪਰ ਪਿਛਲੇ ਰਹਿ ਗਏ। ਜਦੋਂ ਵੀ ਇਤਿਹਾਸ ਦੇ ਵਿੱਚ ਜੰਗਾਂ ਜਿੱਤੀਆਂ ਗਈਆਂ ਤਾਂ ਹਮੇਸ਼ਾ ਜਕਾਰੇ ਗੁੰਜਾਏ ਗਏ ਨੇ। ਜਦੋਂ ਵੀ ਸਾਡੇ ਗੁਰੂ ਸਾਹਿਬਾਨ, ਸਾਡੇ ਹੋਰ ਸਿੰਘ ਮੁਗਲਾਂ ਦੇ ਨਾਲ ਲੜਾਈਆਂ ਲੜਦੇ ਸੀ ਤਾਂ ਮੈਦਾਨੇ ਜੰਗ ਦੇ ਵਿੱਚ ਫਤਿਹ ਦੇ ਜਕਾਰੇ ਬੁਲਾਉਂਦੇ ਸੀ। ਜਦੋਂ ਅੰਗਰੇਜ਼ਾਂ ਦੇ ਖਿਲਾਫ ਸਾਡੇ ਗਦਰੀ ਬਾਬਿਆਂ ਨੇ, ਕਰਤਾਰ ਸਿੰਘ ਸਰਾਭਾ ਜੀ ਨੇ ਜਾਂ ਹੋਰ ਸਿੱਖਾਂ ਨੇ ਲੜਾਈਆਂ ਲੜੀਆਂ ਤਾਂ ਚੜ੍ਹਦੀ ਕਲਾ ਦੇ ਜਕਾਰੇ ਗੁੰਜਾਏ। ਬਾਰਡਰ ਤੇ ਜਦੋਂ ਵੀ ਸਾਡੀ ਸਿੱਖ ਰੈਜੀਮੈਂਟ ਇਸ ਦੇਸ਼ ਦੀ ਰੱਖਿਆ ਕਰਨ ਦੇ ਲਈ ਉਤਰਦੀ ਹੈ ਤਾਂ ਜਕਾਰੇ ਗੁੰਜਾਉਂਦੀ ਹੈ। ਚੜ੍ਹਦੀ ਕਲਾ ਦੇ ਜਕਾਰੇ, ਫਤਿਹ ਦੇ ਜਕਾਰੇ। ਤੇ ਅੱਜ ਅਸੀਂ ਖਿਦਰਾਣੇ ਦੀ ਢਾਬ ਤੇ ਹੋਈਏ, ਮੁਕਤਸਰ ਸਾਹਿਬ ਦੇ ਵਿੱਚ ਮੌਜੂਦ ਹੋਈਏ ਕਿ ਟਿੱਬੀ ਉੱਤੇ ਬੈਠਾ ਪਾਤਸ਼ਾਹ ਤੇ ਤੀਰ ਚੜਿਆ ਕਮਾਨ ਵਿੱਚ ਹੈ, ਖਾਲਸਾ ਮੈਦਾਨ ਵਿੱਚ ਹੈ। ਖਾਲਸਾ ਵੀ ਮੈਦਾਨ ਦੇ ਵਿੱਚ ਹੋਵੇ ਤੇ ਖਿਦਰਾਣੇ ਦੀ ਢਾਬ ਹੋਵੇ ਤੇ ਸਾਡਾ ਜਕਾਰਾ ਬੜਾ ਠੰਡਾ ਜਾ ਰਿਹਾ ਜੇ ਤਾਂ ਮਾਫ ਕਰਿਓ ਭਰਾਵੋ। ਸੋ ਹੱਥ ਉੱਚੇ ਕਰਕੇ, ਹੱਥ ਉੱਚੇ ਕਰਕੇ, ਤੁਹਾਡੀ ਆਵਾਜ਼ ਪਿਛਲਿਆਂ ਤੱਕ ਨਹੀਂ ਜਾਂਦੀ। ਹੱਥ ਉੱਚੇ ਕਰਕੇ ਜੋਸ਼ ਦੇ ਨਾਲ ਆਪਾਂ ਇੱਕ ਜਕਾਰਾ ਬੁਲਾਉਣਾ ਹੈ। ਕਹਿੰਦੇ ਨੇ ਜਿਹਦੀ ਜ਼ੁਬਾਨ ਤੇ ਫਤਿਹ ਤੇ ਉਹਦੀ ਜਹਾਨ ਤੇ ਫਤਿਹ।
ਤੇ ਅਸੀਂ ਇਹ ਕੌਮ ਜਹਾਨ ਨੂੰ ਜਿੱਤਣ ਵਾਲੀ ਕੌਮ ਆ। ਸੋ ਗੱਜ ਕੇ ਹੱਥ ਉੱਚੇ ਕਰਕੇ ਫਤਿਹ ਦਾ ਜਕਾਰਾ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਅੱਜ ਅਸੀਂ ਸਾਰੇ ਇੱਥੇ ਇੱਕ ਲੜਾਈ ਦੇ ਲਈ ਇਕੱਤਰ ਹੋਏ ਹਾਂ। ਲੜਾਈ ਹੈ ਸਾਡੇ ਪੰਜਾਬ ਦੇ ਹੱਕਾਂ ਦੀ ਲੜਾਈ, ਲੜਾਈ ਹੈ ਬੰਦੀ ਸਿੰਘਾਂ ਦੀ ਰਿਹਾਈ ਦੀ ਲੜਾਈ, ਲੜਾਈ ਹੈ ਸਾਡੇ ਪੰਜਾਬ ਦੇ ਉਹਨਾਂ ਨੌਜਵਾਨਾਂ ਦੀ ਜਿਨ੍ਹਾਂ ਤੇ NSA ਲਾ ਕੇ ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ, ਅੱਜ ਉਹਨਾਂ ਦੀ ਆਜ਼ਾਦੀ ਦੀ ਲੜਾਈ ਹੈ। ਇਹ ਲੜਾਈ ਹੈ ਸਾਡੇ ਪੰਜਾਬ ਦੇ ਪੰਜਾਬੀ ਬੋਲਦੇ ਇਲਾਕਿਆਂ ਦੀ, ਇਹ ਲੜਾਈ ਹੈ ਸਾਡੇ ਪੰਜਾਬ ਦੇ ਕੁਦਰਤੀ ਸਰੋਤ, ਸਾਡੇ ਪਾਣੀਆਂ ਦੀ ਲੜਾਈ। ਇਹ ਲੜਾਈ ਹੈ ਉਸ ਕਾਲੇ ਪਾਣੀ ਦੇ ਖਿਲਾਫ ਜਿਹੜਾ ਅੱਜ ਸਾਡੇ ਘਰਾਂ ਦੇ ਵਿੱਚ ਜਾ ਕੇ ਸਾਨੂੰ ਮੌਤ ਦੇ ਰੂਪ ਦੇ ਵਿੱਚ ਕੈਂਸਰ ਵੰਡ ਰਿਹਾ ਹੈ। ਅੱਜ ਇਹ ਲੜਾਈ ਹੈ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਦੀ, ਅੱਜ ਇਹ ਲੜਾਈ ਹੈ ਸਾਡੀ ਕਿਸਾਨੀ ਦੀ, ਸਾਡੇ ਕਿਸਾਨਾਂ ਦੀ, ਜਿੱਥੇ ਪੰਜਾਬ ਦੀਆਂ ਸੈਂਟਰ ਦੀਆਂ ਹੁਕਮਰਾਨ ਸਰਕਾਰਾਂ ਨਿਤ ਨਵੇਂ ਕਾਨੂੰਨ ਲਿਆ ਕੇ, ਨਵੇਂ ਮਤੇ ਲਿਆ ਕੇ ਸਾਡੀਆਂ ਜ਼ਮੀਨਾਂ ਸਾਡੇ ਤੋਂ ਖੋਹਣ ਨੂੰ ਫਿਰਦੀਆਂ ਨੇ। ਇਹ ਲੜਾਈ ਸਾਡੀ ਹੋਣ ਦੀ ਲੜਾਈ ਹੈ, ਸਾਡੇ ਮਜ਼ਦੂਰਾਂ ਦੀ ਲੜਾਈ ਹੈ, ਸਾਡੇ ਵਪਾਰੀਆਂ ਦੀ ਲੜਾਈ ਹੈ, ਜਿਨ੍ਹਾਂ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ। ਤੇ ਹੁਣ ਅਸੀਂ ਇਹ ਲੜਾਈ ਲੋਕਤੰਤਰਿਕ ਤਰੀਕੇ ਦੇ ਨਾਲ ਲੜਨੀ ਹੈ। ਇਹ ਲੜਾਈ ਅਸੀਂ ਪੰਜਾਬ ਦੀ ਆਵਾਜ਼ ਬਣ ਕੇ ਲੜਨਾ ਹੈ, ਅਸੀਂ ਲੋਕਾਂ ਦੀ ਆਵਾਜ਼ ਬਣ ਕੇ ਲੜਨਾ ਹੈ। ਸਾਡੇ ਗੁਰੂ ਸਾਹਿਬ ਨੇ ਵੀ ਫਰਮਾਇਆ ਕਿ ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਹੁਣ ਇਹ ਲੜਾਈ ਸਾਡੀ ਰਾਜਨੀਤਿਕ ਲੜਾਈ ਹੈ ਭਰਾਵੋ, ਇਹ ਸਾਡੀ ਜ਼ਰੂਰਤ ਹੈ, ਸਾਡੀ ਲੋੜ ਹੈ। ਦੁਨੀਆ ਦੇ ਇਤਿਹਾਸ ਦੇ ਵਿੱਚ ਜਦੋਂ ਵੀ ਸਭ ਤੋਂ ਤਗੜੇ, ਸਭ ਤੋਂ ਚੰਗੇ ਰਾਜ ਦਾ ਜ਼ਿਕਰ ਹੁੰਦਾ ਹੈ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਹੁੰਦੀ ਹੈ, ਖਾਲਸੇ ਦੇ ਰਾਜ ਦੀ ਗੱਲ ਹੁੰਦੀ ਹੈ। ਤੇ ਹੁਣ ਰਾਜ ਹੋਵੇਗਾ ਪੰਜਾਬ ਦੇ ਵਿੱਚ ਪੰਜਾਬ ਦਾ। ਹੁਣ ਇਹ ਲੜਾਈ ਪੰਜਾਬ ਤੇ ਦਿੱਲੀ ਦੇ ਵਿਚਕਾਰ ਦੀ ਲੜਾਈ ਹੋਵੇਗੀ, ਹੁਣ ਇਹ ਲੜਾਈ ਆਰ ਤੇ ਪਾਰ ਦੀ ਲੜਾਈ ਹੋਵੇਗੀ। ਸੋ ਹੁਣ ਅਸੀਂ ਪੰਜਾਬ ਦੇ ਲੋਕ ਇਕੱਠੇ ਹੋ ਕੇ ਲੋਕਾਂ ਨੂੰ ਜਾਗਰੂਕ ਕਰੀਏ, ਲਾਮਬੰਦ ਕਰੀਏ, ਪੰਜਾਬ ਦੇ ਹੱਕਾਂ ਪ੍ਰਤੀ ਉਹਨਾਂ ਨੂੰ ਦਸੀਏ ਤੇ ਪੰਜਾਬ ਦੀਆਂ ਖੇਤਰੀ ਪਾਰਟੀਆਂ ਨੂੰ ਅਸੀਂ ਮਜ਼ਬੂਤ ਕਰੀਏ। ਸੋ ਪਿੱਛੋਂ ਮੈਨੂੰ ਇਹਨਾਂ ਨੇ ਇਨਫੋਰਮ ਕਰਤਾ ਕਿ ਸਮਾਂ ਪੂਰਾ ਹੋ ਗਿਆ, ਸਮਾਂ ਘੱਟ ਹੈ। ਕਿਸੇ ਦਿਨ ਖੁੱਲੇ ਦਿਲ ਨਾਲ, ਖੁੱਲੇ ਸਮੇਂ ਦੇ ਵਿੱਚ ਅਸੀਂ ਬਹੁਤ ਸਾਰੇ ਵਿਚਾਰ ਸਾਂਝੇ ਕਰਾਂਗੇ। ਬੁਲਾਰੇ ਬਹੁਤ ਜ਼ਿਆਦਾ ਨੇ ਤੇ ਅਖੀਰ ਦੇ ਵਿੱਚ ਮੈਂ ਸਿਰਫ 2 ਹੀ ਲਾਈਨਾਂ ਬੋਲਾਂਗੀ ਕਿ ਇਹ ਡੰਗਰਾਂ ਵਾਂਗ ਸਮਝਦੇ ਨੇ ਆ ਗੱਭਰੂ ਹੋਏ ਜਵਾਨਾਂ ਨੂੰ, ਇਹ ਦੇਸ਼ ਧਰੋਹੀ ਬਣਾ ਦਿੰਦੇ ਹੱਕ ਮੰਗਦੇ ਹੋਏ ਕਿਸਾਨਾਂ ਨੂੰ। ਅਸੀਂ ਅੱਕ ਚੁੱਕੇ ਹਾਂ, ਥੱਕ ਚੁੱਕੇ ਹਾਂ, ਤੇਰੇ ਵੇਖ ਵੇਖ ਕੇ ਕਾਰੇ ਨਹੀਂ, ਬਸ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਾ ਸਰਕਾਰੇ ਨਹੀਂ, ਬਸ ਐਸੇ ਕਰਕੇ ਤੇਰੇ ਨਾਲ। ਸੋ ਇਹਨੇ ਸ਼ਬਦਾਂ ਦੇ ਨਾਲ ਗੱਜ ਕੇ ਫਤਿਹ ਦੀ ਸਾਂਝ ਪਾ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਭੈਣ ਜੀ, ਤੁਹਾਨੂੰ ਬੋਲਣ ਨੂੰ ਸਮਾਂ ਦੇਣ ਨੂੰ ਬਹੁਤ ਦਿਲ ਕਰਦਾ, ਬਹੁਤ ਵਧੀਆ ਬੁਲਾ ਰਹੇ ਹੋ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ, ਮਾਫੀ ਚਾਹੁੰਦੇ ਆ। ਸਰਦਾਰ ਸ਼ਹੀਦ ਭਾਈ ਸਤਵੰਤ ਸਿੰਘ ਜੀ ਅਗਵਾਨ, ਜਿਨ੍ਹਾਂ ਨੇ ਉਸ ਜ਼ਾਲਮ ਇੰਦਰਾ ਗਾਂਧੀ ਨੂੰ, ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਕੇਰ ਸਿੰਘ, ਭਾਈ ਸਤਵੰਤ ਸਿੰਘ ਅਗਵਾਨ, ਜਿਨ੍ਹਾਂ ਨੇ ਉਸ ਪਾਪਣ ਇੰਦਰਾ ਗਾਂਧੀ ਨੂੰ ਸੋਧ ਕੇ ਟੱਠੇ ਹੋਏ ਸ੍ਰੀ ਅਕਾਲ ਤਖਤ ਸਾਹਿਬ ਦਾ ਬਦਲਾ ਲਿਆ। ਉਹਨਾਂ ਦੇ ਸਤਿਕਾਰਯੋਗ ਭਤੀਜੇ ਬਾਬਾ ਸੁਖਵਿੰਦਰ ਸਿੰਘ ਅਗਵਾਨ, ਜਿਨ੍ਹਾਂ ਨੇ ਹੜ੍ਹਾਂ ਦੇ ਵਿੱਚ ਮਹਾਨ ਸੇਵਾ ਕੀਤੀ, ਉਹ ਪਹੁੰਚੇ ਆ। ਉਹਨਾਂ ਦਾ ਮੈਂ ਧੰਨਵਾਦ ਕਰਦਾ। ਨਵਦੀਪ ਸਿੰਘ ਜਲਵੇੜਾ ਹਰਿਆਣੇ ਤੋਂ ਵੱਡਾ ਜਥਾ ਲੈ ਕੇ ਪਹੁੰਚੇ ਆ, ਸਾਡੇ ਉਸ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਭਾਨਾ ਸਿੱਧੂ ਦੀ 100 ਗੱਡੀ ਤੇ ਹੋਰ ਕਾਫੀ ਜਥੇ ਸਾਡੇ ਜਬਰੀ ਰੋਕੇ ਹੋਏ ਆ। ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਜਲਦ ਤੋਂ ਜਲਦ ਉਹ ਜਥੇ ਸਾਡੇ ਸਟੇਜ ਵੱਲ ਨੂੰ ਰਵਾਨਾ ਕੀਤੇ ਜਾਣ। ਇਹ ਜੋ ਜਬਰ ਆ ਬਹੁਤਾ ਚਿਰ ਚੱਲਣਾ ਨਹੀਂਗਾ, ਇਹ ਜੋ ਸਬਰ ਆ, ਇਹ ਸਾਡਾ ਸਬਰ ਦਾ ਜੋ ਇਮਤਿਹਾਨ ਨਾ ਲਓ। ਲਖਵੀਰ ਸਿੰਘ ਸ਼ੌਂਟੀ, ਲਖਵੀਰ ਸਿੰਘ ਲੱਖਾ ਕੋਟਲਾ, ਹਾਜੀ ਸਿੰਘ ਜੀ ਚੌਹਾਨ, ਕਸ਼ਮੀਰ ਸਿੰਘ ਘਰਿਆਲਾ, ਦਰਜੀਤ ਸਿੰਘ ਢਿੱਲੋਂ,
ਪਹੁੰਚੇ ਆ। ਬਹੁਤ ਬਹੁਤ ਧੰਨਵਾਦ। ਅਮਰਜੀਤ ਸਿੰਘ ਵੰਨਚੜੀ ਜੋ ਪਪਲਪ੍ਰੀਤ ਸਿੰਘ ਦੇ ਮਾਮਾ ਜੀ ਆ, ਉਹਨਾਂ ਨੂੰ ਬੇਨਤੀ ਆ 2 ਮਿੰਟ ਲਈ ਆ ਕੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਨ। ਅਵਤਾਰ ਸਿੰਘ ਹਲਕਾ ਦਿਹਾਤੀ ਫਿਰੋਜ਼ਪੁਰ ਤੋਂ 2 ਬੱਸਾਂ ਲੈ ਕੇ ਪਹੁੰਚੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਪਿੱਤਰ ਪੁਗਾਕ ਸਥਾਨ ਤੇ ਜੁੜ ਬੈਠੇ ਗੁਰੂ ਰੂਪ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮ ਪਿਆਰਿਓ, ਇੱਕ ਸਿੱਖੀ ਦਾ ਉਹ ਮਹਾਨ ਸਥਾਨ ਹੈ ਜਿੱਥੇ ਆਪਾਂ ਰੋਜ਼ ਲੱਖਾਂ ਹੀ ਗੁਰਦੁਆਰਿਆਂ ਵਿੱਚ ਅਰਦਾਸ ਕਰਦੇ ਹਾਂ, 5 ਪਿਆਰਿਆਂ, 4 ਸਾਹਿਬਜ਼ਾਦਿਆਂ, 40 ਮੁਕਤਿਆਂ, ਕਿਉਂਕਿ ਉਹਨਾਂ 40 ਮੁਕਤਿਆਂ ਦੀ ਧਰਤੀ ਹੈ ਜੋ ਮਾਝੇ ਦੇ ਵਿੱਚੋਂ ਸਾਡੇ ਇਲਾਕੇ ਦੇ ਜੀ ਪਿੰਡ ਰਟੌਲ ਤੋਂ ਭਾਈ ਮਾਹ ਸਿੰਘ ਜੀ ਨੇ ਜਿਹੜੇ ਬਦਾਵਾ ਦੇ ਕੇ ਆਏ, ਇਤਿਹਾਸ ਗਾਵਾ ਹੈ ਕਿ ਉਹਨਾਂ ਨੂੰ ਇਕੱਤਰ ਕਰਕੇ 40 ਸਿੰਘਾਂ ਨੂੰ ਨਾਲ ਲਿਆ ਕੇ ਤੇ ਇਸ ਧਰਤੀ ਦੇ ਉੱਤੇ ਕਲਗੀ ਵਾਲੇ ਪਾਤਸ਼ਾਹ 10ਵੇਂ ਪਾਤਸ਼ਾਹ ਨੂੰ ਮਿਲਣ ਵਾਸਤੇ ਆ ਰਹੇ। ਇਸ ਦੇ ਅੱਗੇ ਮੁਗਲਾਂ ਦੀਆਂ ਫੌਜਾਂ ਦੇ ਨਾਲ ਉਹਨਾਂ ਦਾ ਯੁੱਧ ਹੋਇਆ। ਮੇਰੇ ਕਲਗੀਆਂ ਵਾਲੇ ਸ਼ਹਿਨਸ਼ਾਹ ਉੱਚੀ ਟਿੱਬੀ ਤੇ ਦੇਖ ਰਹੇ ਸੀ ਜਿਸ ਵੇਲੇ ਉਹ ਸਾਰੇ ਕੁਝ ਫੱਟੜ ਹੋਏ, ਭਾਈ ਮਾਹ ਸਿੰਘ ਸ਼ਹੀਦ ਹੋਏ ਤੇ ਆ ਕੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਉਹਨਾਂ ਨੂੰ 20 ਹਜ਼ਾਰੀ 10 ਹਜ਼ਾਰੀ ਦਾ ਖਿਤਾਬ ਦਿੱਤਾ। ਸੋ ਭਾਈ ਮਾਹ ਸਿੰਘ ਜਿਹੜੇ ਫੱਟੜ ਹਾਲਤ ਵਿੱਚ ਸੀ, ਉਹਨਾਂ ਦਾ ਸਿਰ ਆਪਣੀ ਗੋਦ ਵਿੱਚ ਲੈ ਕੇ ਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਪੁੱਛਿਆ ਸੀ, ਭਾਈ ਮਾਨ ਸਿੰਘ ਕੀ ਚਾਹੁੰਦਾ ਹੈ? ਤੇ ਉਹਨਾਂ ਦਾ ਜਵਾਬ ਕੀ ਸੀ ਕਿ ਬਦਾਵਾ ਪਾੜ ਦਿੱਤਾ ਜਾਵੇ। ਉਸ ਦਿਨ ਤੋਂ ਗੁਰਮ ਪਿਆਰਿਓ, ਇਹ ਇੱਕ ਖਦਰਾਣੇ ਦੀ ਢਾਬ ਨੂੰ ਮੁਕਤਸਰ ਹੋਣ ਦਾ ਮਾਣ ਪ੍ਰਾਪਤ ਹੋਇਆ ਜਿੱਥੇ ਆਪਾਂ ਜੁੜ ਬੈਠੇ ਹਾਂ। ਪਰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਜੋ ਪੰਜਾਬ ਦੇ ਹਾਲਾਤ ਆ ਉਹ ਇੰਨੇ ਕੁ ਟੁੱਟ ਚੁੱਕੇ ਆ ਕਿ ਜਿਹੜੀ ਗੱਲ ਕਰਨ ਵਾਲੀ ਕੋਈ ਨਹੀਂ ਗੀ। ਟੀਕਿਆਂ ਦੇ ਨਾਲ ਸਾਡੇ ਬੱਚੇ ਦਿਨ ਦਿਨ ਮਰ ਰਹੇ ਆ, ਭ੍ਰਿਸ਼ਟਾਚਾਰੀ ਸਿਰੇ ਤੇ ਆ। ਕੋਈ ਵੀ ਇਨਸਾਨ ਹੈ ਜਿਹੜਾ ਉਹ ਸੁਰੱਖਿਅਤ ਨਹੀਂਗਾ। ਸੋ ਗੁਰਮ ਪਿਆਰਿਓ, ਇਹਨਾਂ ਹਾਲਾਤਾਂ ਨੂੰ ਨਜਿੱਠਣ ਵਾਸਤੇ ਸਾਨੂੰ ਆਪਣੀ ਹਉਮੈ ਦਾ ਤਿਆਗ ਕਰਨ ਦੀ ਲੋੜ ਆ। ਮੇਰੇ ਬੜੇ ਵੀਰ ਇੱਥੇ ਬੈਠੇ ਆ ਸਟੇਜ ਤੇ ਵੀ ਸਾਰੇ, ਉਹ ਪੁਰਾਣੇ ਲੀਡਰ ਵੀ ਆ। ਉਹ ਇਹ ਨਾ ਸੋਚਣ ਕਿ ਮੈਨੂੰ ਸਭ ਕੁਝ ਚਾਹੀਦਾ ਹੈ। ਆਪਣੀ ਹਉਮੈ ਦਾ ਤਿਆਗ ਕਰਕੇ ਇਕੱਤਰ ਹੋਈਏ। ਤੇ ਗੁਰਮ ਪਿਆਰਿਓ, ਇਹ ਜਿਹੜਾ ਮਿਸ਼ਨ ਆ ਬਹੁਤ ਵੱਡਾ ਹੈ, ਕਿਉਂਕਿ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਕੋਈ ਅਸਲ ਮਿਸ਼ਨ ਵਾਲਾ ਜਿਹੜਾ ਨੌਜਵਾਨ ਅੱਗੇ ਆ ਸਕੇ। ਜੇ ਮੈਂ 84 ਤੋਂ ਡਿਬੜੂਗੜ੍ਹ ਜੇਲ੍ਹ ਤੱਕ ਦੀ ਗੱਲ ਕਰਾਂ ਤੇ ਸੰਤ ਸਰਦਾਰ ਸਿੰਘ ਭਿੰਡਰਾਂ ਵਾਲਿਆਂ ਗੁਰਮ ਪਿਆਰਿਓ ਜਿੱਦਣ ਸ਼ਹੀਦ ਹੋਇਆ, ਇੱਕ ਵੀ FIR ਨਹੀਂ ਸੀ ਉਹਦੇ ਖਿਲਾਫ। ਉਹਦੇ ਤੋਂ ਬਾਅਦ ਜਿਹਦੇ ਨਾਲ ਮੈਂ ਲੰਮਾ ਸਮਾਂ ਚੱਲਿਆ, ਬਾਬਾ ਗੁਰਬੰਦ ਸਿੰਘ ਮਾਣੋਚਾਲ, ਉਹਨੇ ਵੀ ਕੋਸ਼ਿਸ਼ ਕੀਤੀ ਸੀ 1991 ਦੇ ਵਿੱਚ ਕਿ ਸਿਆਸੀ ਫਰੰਟ ਤਿਆਰ ਕੀਤਾ ਜਾ ਸਕੇ। ਗੁਰਮ ਪਿਆਰਿਓ, ਉਹ ਵੀ ਸਰਕਾਰ ਨੇ ਬੜੀ ਸਾਜ਼ਿਸ਼ ਦੇ ਨਾਲ ਫੇਲ ਕੀਤਾ। ਬੜੇ ਬੜੇ ਸਿਆਸੀ ਲੀਡਰ ਇਸ ਲਹਿਰ ਦੇ ਵਿੱਚ ਪਾਏ ਤੇ ਉਹ ਵੀ ਲਹਿਰ ਫੇਲ ਕੀਤੀ। ਅੱਜ ਫੇਰ ਤੀਜਾ ਫਰੰਟ ਸਾਡੇ ਕੋਲ ਜੇ ਅੱਜ ਅਸੀਂ ਨਾ ਸੰਭਾਲਿਆ ਤੇ ਗੁਰਮ ਪਿਆਰਿਓ, ਅਸੀਂ ਕੋਹਾਂ ਦੂਰ ਚਲੇ ਜਾਾਂਗੇ, ਕਦੀ ਮੁੜ ਕੇ ਤੁਹਾਨੂੰ ਸਮਾਂ ਨਹੀਂ ਮਿਲੇਗਾ। ਅੱਜ ਇਸ ਟੁੱਟੀ ਗੰਢੀ ਦੇ ਸਥਾਨ ਤੋਂ ਇੱਕ ਪਰਨ ਕਰੀਏ ਕਿ ਅਸੀਂ ਹਉਮੈ ਦੇ ਤਿਆਗ ਨੂੰ ਕਰਕੇ ਤੇ ਅੱਜ ਅਸੀਂ ਜਿਹੜੇ ਪੰਜਾਬ ਦੀ ਆ ਉਹਨੂੰ ਬਚਾਉਣਾ ਵਾ। ਇਹ ਰੰਗਲਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਕਿ ਅੱਗੇ ਭਗਵੰਤ ਮਾਨ ਤੇ ਕਹਿੰਦਾ ਸੀ ਪਰ ਕੰਗਲਾ ਪੰਜਾਬ ਬਣਾ ਕੇ ਰੱਖ ਦਿੱਤਾ ਹੈ। ਮੈਂ ਇੰਨੀਆਂ ਬੇਨਤੀਆਂ ਕਰਦਾ ਕਿ ਮੈਂ ਦਾ ਅਦਾ ਚ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਮਾਨਸਾ ਜ਼ਿਲ੍ਹੇ ਦੇ ਜੋ ਬਲਾਕ ਦੇ ਪ੍ਰਧਾਨ ਸਿੰਘ ਰਜਿੰਦਰ ਸਿੰਘ ਜਵਾਰ ਕੇ, ਰਜਿੰਦਰ ਸਿੰਘ ਚੱਬਰ, ਉਹਨਾਂ ਦੀ ਭੇਤ ਭਰੀ ਹਾਲਤ ਦੇ ਵਿੱਚ ਅੱਜ ਸੁਬਾਹ ਲਾਸ਼ ਮਿਲੀ ਨਹਿਰ 'ਚੋਂ। ਸਾਰੇ ਅੱਜ ਮਾਨਸਾ ਜ਼ਿਲ੍ਹੇ ਦੀ ਪਾਰਟੀ ਸਦਮੇ 'ਚ ਆ, ਤਾਂ ਹੀ ਜਵਾਰ ਕੇ ਪਰਿਵਾਰ ਨੇ ਇੱਥੇ ਪਹੁੰਚ ਸਕਿਆ। ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਉਹਨਾਂ ਨੂੰ। ਸਟੇਜ ਤੇ ਪਾਣੀ ਪਹੁੰਚਾਉਣ ਦੀ ਕਿਰਪਾਲਤਾ ਕਰੋ। ਹੱਥ ਜੋੜ ਕੇ ਬੇਨਤੀ ਹੈ। ਨਿਰਮਲ ਸਿੰਘ ਜੱਸੇਆਣਾ ਕਿਸਾਨ ਆਗੂ ਮੁਕਤਸਰ ਵੱਡਾ ਜੱਥਾ ਲੈ ਕੇ ਪਹੁੰਚਿਆ, ਧੰਨਵਾਦ ਕਰਦਾ ਮੈਂ। ਹੁਣ ਮੈਂ ਬੇਨਤੀ ਕਰੂੰ ਗੋਰਾ ਮੱਤਾ ਜੀ ਜੋ 180 ਬੰਦਿਆਂ ਦਾ ਜੱਥਾ ਲੈ ਕੇ ਪਹੁੰਚੇ, ਉਹ ਫਤਿਹ ਬੁਲਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1080 ਬੰਦਿਆਂ ਦਾ ਜੱਥਾ ਲੈ ਕੇ ਗੋਰਾ ਮੱਤਾ ਜੀ ਪਹੁੰਚੇ, ਉਹਨਾਂ ਦਾ ਧੰਨਵਾਦ। ਹੁਣ ਮੈਂ ਮੱਤਾ ਜੀ ਨੂੰ ਬੇਨਤੀ ਉਹ ਫਤਿਹ ਬੁਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
बहुत ही सत्कारयोग साध संग जियो, बहुत ऐ लगदा पंडाल बहुत भरिया है। तुहाडा धन्नवाद है। ते थोड़ा जिहा आपां गर्म करिए माहौल नूं। बोले सो निहाल, गल नहीं बनी। बोले सो निहाल। नौजवानों, सत्कारयोग बजुर्गो ते साडियां मावां भैणां, ਅਸੀਂ ਇੱਥੋਂ ਦੀਆਂ ਸਰਕਾਰਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਠੀਕ ਹੈ, ਡਿਬਰੂਗੜ੍ਹ ਦੂਰ ਹੋ ਸਕਦਾ, ਡਿਬਰੂਗੜ੍ਹ ਦੀ ਜੇਲ੍ਹ ਦੂਰ ਹੋ ਸਕਦੀ ਹੈ, ਪਰ ਅੰਮ੍ਰਿਤਪਾਲ ਦੀ ਥਾਂ ਲੋਕਾਂ ਦੇ ਇੱਥੇ ਆ। ਇੱਥੇ ਭਰਾਵੋ ਕਿੱਥੇ ਆ? ਦਿਲ 'ਚ ਆ। ठीक है, समा आ गया नेड़े, दसांगे। मैं लास्ट ते एक ही गल कहना भी मुख्यमंत्री कौन, आने वाला मुख्यमंत्री कौन? बोले सो निहाल। वाहेगुरु जी का खालसा, वाहेगुरु जी की फतेह। ਹੁਣ मैं बेनती करूं साडे सत्कारयोग रिमलजोत सिंह जी, जो नौजवान आगू 2 मिनट ਲਈ ਉਹ ਫਤਿਹ ਦੀ ਸਾਂਝ ਪਾਉਣਗੇ। ਭਾਈ ਅਮਨਦੀਪ ਸਿੰਘ ਨਰਾਲੀ, ਰਵੇਲਾ ਸਿੰਘ ਖੇਮਕਰਨ, ਅਰੂੜਾ ਸਿੰਘ ਜੀ, ਚਮਕੌਰ ਸਿੰਘ ਜੀ ਧੁੰਨ ਖੇਮਕਰਨ ਤੋਂ ਵੱਡਾ ਜਥਾ ਲੈ ਕੇ ਪਹੁੰਚਿਆ, ਧੰਨਵਾਦ ਕਰਦਾ। ਬੂਟਾ ਸਿੰਘ ਖਾਲਸਾ ਦੋਦਾ ਤੋਂ ਵੱਡਾ ਜਥਾ ਲੈ ਕੇ ਪਹੁੰਚਿਆ। ਕ੍ਰਿਸ਼ਨ ਸਿੰਘ ਜੀ ਰਪਾਣਾ ਪਹੁੰਚਿਆ ਜਥਾ ਲੈ ਕੇ, ਧੰਨਵਾਦ ਕਰਦਾ। ਨਰਵੈਰ ਸਿੰਘ ਖਾਲਸਾ ਰਜਰਪੁਰ ਫਿਰੋਜ਼ਪੁਰ ਬਹੁਤ ਵੱਡਾ ਜਥਾ ਲੈ ਕੇ ਪਹੁੰਚਿਆ, ਨਰਵੈਰ ਸਿੰਘ ਖਾਲਸਾ, ਉਹਨਾਂ ਦਾ ਧੰਨਵਾਦ ਕਰਦਾ। ਹੁਣ ਮੈਂ ਵੀਰ ਜੀ ਨੂੰ ਬੇਨਤੀ ਕਰੋ ਵਿਚਾਰ ਰੱਖਣ, 2-4 ਨਾਰੇ ਲਾ ਲਈਏ। ਤੁਹਾਡਾ ਧੰਨਵਾਦ ਕਰਦੇ ਆ। ਇੰਨੀ ਠੰਡ ਦੇ ਬਾਵਜੂਦ ਜਿਹੜੇ ਵੀਰ ਪਹੁੰਚੇ, ਜਿਨ੍ਹਾਂ ਦੀ ਹਾਜ਼ਰੀ ਲਵਾ ਰਹੇ ਆ, ਸਭ ਤੋਂ ਵੱਡਾ ਉਹਨਾਂ ਦਾ ਯੋਗਦਾਨ ਆ। ਸੰਗਤ ਇਕੱਠੀ ਕਰਨੀ ਬਹੁਤ ਔਖੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਇੰਨੀ ਠੰਡ ਦੇ ਵਿੱਚ ਸਰਕਾਰ ਦੀਆਂ ਇੰਨੀਆਂ ਰੋਕਾਂ ਦੇ ਬਾਵਜੂਦ ਸਾਰੀਆਂ ਰੋਕਾਂ ਤੋੜ ਕੇ ਤੁਸੀਂ ਪੰਥਕ ਕਾਨਫਰੰਸ ਦਾ ਹਿੱਸਾ ਬਣੇ ਹੋ। ਤੁਹਾਡਾ ਧੰਨਵਾਦ ਕਰਦਾ। ਆਪਾਂ ਨਾਰੇ ਲਾਈਏ, ਭਾਈ ਅਮਰਤਪਾਲ ਸਿੰਘ ਖਾਲਸਾ ਜਿੰਦਾਬਾਦ, ਬੰਦੀ ਸਿੰਘ ਰਿਹਾ ਕਰੋ, ਭਾਈ ਅਮਰਤਪਾਲ ਸਿੰਘ ਖਾਲਸਾ ਜਿੰਦਾਬਾਦ, ਬੰਦੀ ਸਿੰਘ ਰਿਹਾ ਕਰੋ। बोले सोनिहाल। ਬਹੁਤ ਬਹੁਤ ਧੰਨਵਾਦ। ਜੀਰੇ ਹਲਕੇ ਤੋਂ ਸਰਦਾਰ ਹਰਜਿੰਦਰ ਸਿੰਘ ਜੀ ਵੱਡੇ ਕਾਫਲੇ ਨਾਲ ਇੱਥੇ ਪਹੁੰਚੇ ਆ। ਧਰਮਕੋਟ ਤੋਂ ਸਰਦਾਰ ਨਰਵੈਰ ਸਿੰਘ ਜੀ ਖਾਲਸਾ ਇੱਥੇ ਵੱਡੇ ਕਾਫਲੇ ਨਾਲ ਪਹੁੰਚੇ ਆ। ਮੈਂ ਧੰਨਵਾਦ ਕਰਦਾ। ਸਾਡੇ ਵਿੱਚ ਨੌਜਵਾਨ ਭਾਨਾ ਸਿੱਧੂ ਜੀ ਵੀ ਇੱਥੇ ਸਟੇਜ ਤੇ ਆ ਗਿਆ, ਉਹਨਾਂ ਨੂੰ ਜੀ ਆਇਆਂ ਕਹਿੰਦੇ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਾਡੇ ਵਿੱਚ ਹਰਿਆਣੇ ਤੋਂ ਸਰਦਾਰ ਨਵਦੀਪ ਸਿੰਘ ਜੀ ਜਲਵੇੜਾ ਵਾਟਰ ਕੈਨਨ ਵਾਲੇ, ਉਹ ਵੀ ਇੱਥੇ ਪਹੁੰਚ ਚੁੱਕੇ ਆ। ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ, ਸਤਿਕਾਰਯੋਗ ਸੰਗਤ ਜੀ, ਤੁਸੀਂ ਅੱਜ ਆਪਣਾ ਟਾਈਮ ਕੱਢ ਕੇ ਇੱਥੇ ਪਹੁੰਚੇ ਆ। ਤੁਹਾਡਾ ਹਜੇ ਸਾਨੂੰ 1 ਘੰਟਾ ਹੋਰ ਚਾਹੀਦਾ ਤਾਂ ਕਿ ਸਾਡੇ ਜਿੰਨੇ ਵੀ ਜੁਝਾਰੂ ਨੌਜਵਾਨ ਬੁਲਾਰੇ ਨੇ ਉਹਨਾਂ ਨੇ ਤੁਹਾਨੂੰ ਸੰਬੋਧਨ ਕਰਨਾ, ਪੰਜਾਬ ਪੰਥ ਦੀ ਗੱਲ ਤੁਹਾਡੇ ਨਾਲ ਕਰਨੀ ਆ। ਸੋ ਖਾਲਸਾ ਜੀ, ਤੁਹਾਡਾ 1 ਘੰਟਾ, ਤੁਸੀਂ ਕਿਸੇ ਨੇ ਇੱਥੋਂ ਜਾਣਾ ਨਹੀਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਇੱਕ ਕਦਮ ਚੱਲ ਕੇ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਬੇਨਤੀ ਹੈ, ਸੋ ਬੇਨਤੀ ਹੈ, ਸਾਡੀ ਪਾਰਟੀ ਦੇ ਸੀਨੀਅਰ ਆਗੂ ਸਰਦਾਰ ਹਰਪਾਲ ਸਿੰਘ ਜੀ ਖਾਰਾ ਉਹ ਸਟੇਜ ਤੇ ਆਉਣ ਤੇ 5 ਮਿੰਟ ਲਈ ਸੰਗਤ ਦੇ ਦਰਸ਼ਨ ਕਰਨ। ਸੋ ਉਹਨਾਂ ਤੋਂ ਬਾਅਦ ਸਰਦਾਰ ਬਲਜਿੰਦਰ ਸਿੰਘ ਜੀ ਪਰਵਾਨਾ ਜੋ ਦਮਦਮੀ ਟਕਸਾਲ ਤੋਂ ਰਾਜਪੁਰੇ ਤੋਂ ਜਥਾ ਲੈ ਕੇ ਆਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਖਾਰਾ ਸਾਹਿਬ ਤੋਂ ਬਾਅਦ ਉਹਨਾਂ ਦਾ 2 ਮਿੰਟ ਦਾ ਸਮਾਂ ਉਹ ਵੀ ਸਟੇਜ ਦੇ ਕੋਲ ਆ ਜਾਣ। ਖਾਰਾ ਸਾਹਿਬ।
ਸਮੂਹ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਕੱਠ 2027 ਦੀ ਫਰਵਰੀ ਯਾਦ ਕਰਾ ਰਿਹਾ ਆਪਾਂ ਨੂੰ। 2027 ਦੇ ਜਿਹੜੇ ਇਲੈਕਸ਼ਨ ਹੈ ਉਹ ਅੱਜ ਸਾਡੀ ਨੀਂਹ ਬੰਨੀ ਗਈ ਹੈ। ਪਿਛਲੀ ਮਾਘੀ ਤੇ ਪਾਰਟੀ ਦਾ ਨਾਂ ਅਨਾਉਂਸ ਹੋਇਆ ਸੀ, ਤਾਂ ਅੱਜ 1 ਸਾਲ ਰਹਿ ਗਿਆ ਹੈ। 1 ਸਾਲ ਦੇ ਅੰਦਰ ਜਿੰਨੇ ਇੱਥੇ ਲੋਕ ਬੈਠੇ ਨੇ ਆਪਦਾ ਪਰਨ ਕਰ ਲੈਣ ਕਿ ਇੱਕ ਚਿਹਰਾ ਲੈ ਕੇ ਆਉਣਾ ਹੈ। ਜਿਵੇਂ ਯੂਪੀ ਦੇ ਵਿੱਚ ਹਿੰਦੁਸਤਾਨ ਦੀ ਹਕੂਮਤ ਦਾ ਆਪਦਾ ਚਿਹਰਾ ਹੈ, ਤੇ ਪੰਜਾਬ ਦੇ ਅੰਦਰ ਇਹ ਚਿਹਰਾ ਮੁੱਖ ਮੰਤਰੀ ਬਣਾਉਣਾ ਹੀ ਬਣਾਉਣਾ ਹੈ। ਬਾਕੀ ਇਹ ਸ਼ਹੀਦੀ ਕਾਨਫਰੰਸ ਪਰ ਇੱਕ ਬੜਾ ਮਜ਼ਾਕ ਲੱਗ ਰਿਹਾ ਪੰਜਾਬ ਦੇ ਅੰਦਰ। ਇੱਕ ਸ਼ਹੀਦੀ ਕਾਨਫਰੰਸ ਇੱਥੇ ਜਿੱਥੇ ਤਸ਼ੱਦਦ ਹੋਏ ਨੇ, ਇੱਕ ਸ਼ਹੀਦੀ ਕਾਨਫਰੰਸ ਕਿੱਥੇ ਚੱਲ ਰਹੀ ਹੈ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਨੇ, ਜਿਨ੍ਹਾਂ ਨੇ ਪੰਜਾਬ ਦੇ ਮੁੰਡੇ ਕੋ ਕੇ ਮਾਰੇ ਹੋਣ। ਉਹ ਸ਼੍ਰੋਮਣੀ ਅਕਾਲੀ ਦਲ ਅੱਜ ਇੱਥੇ ਪ੍ਰੈਸ ਕਾਨਫਰੰਸ ਕਰ ਰਿਹਾ ਹੈ। ਯਾਰ ਕਿਹੜੇ ਮੂੰਹ ਨਾਲ ਕਾਨਫਰੰਸ ਕਰ ਰਹੇ ਹੋ? ਬੰਦੇ ਤੁਸੀਂ ਮਾਰੇ, ਝੂਠੇ ਮੁਕਾਬਲੇ ਤੁਸੀਂ ਬਣਾਏ, ਤੇ ਅੱਜ ਤੁਸੀਂ ਸ਼ਹੀਦੀ ਕਾਨਫਰੰਸ ਕਰਨ ਲੱਗੇ ਹੋ। ਪਰ ਇੱਕ ਬੜਾ ਸਾਡਾ ਆਪਦਾ ਸਿਸਟਮ ਵਿਗੜ ਚੁੱਕਾ ਹੈ। ਅਸੀਂ ਆਪ ਹੀ ਲੋਕ ਆਪਦੀ ਉਸ ਪੱਧਰ ਤੋਂ ਗਿਰ ਚੁੱਕੇ ਆ। ਦੂਸਰੀ ਗੱਲ, ਭਗਵੰਤ ਮਾਨ, ਮੈਂ ਅੱਗੇ ਵੀ ਇੱਕ ਵਾਰੀ ਕਿਹਾ ਸੀ, ਤੂੰ ਭਾਈ ਅਮਰਤਪਾਲ ਨੂੰ ਗੱਡੀ ਦੇ ਉੱਪਰ ਸੰਗਲਾਂ ਨਾਲ ਬੰਨ ਲਾ, ਬੋਲੋ ਨਾ ਦੇ, ਪਠਾਨਕੋਟ ਤੋਂ ਲੈ ਕੇ ਸਰਦੂਲਗੜ੍ਹ ਤੱਕ ਇੱਕ ਚੱਕਰ ਮਰਾ ਦੇ। ਜੇ ਤੇਰੀਆਂ ਜ਼ਮਾਨਤਾਂ ਜ਼ਬਤ ਨਾ ਆਈਆਂ ਤੇ ਅਸੀਂ ਪਾਰਟੀ ਖਤਮ ਕਰ ਦਿਆਂਗੇ ਆਪਦੀ। ਇੱਕ ਉਹ ਕਰੈਕਟਰ ਜਿਹੜਾ 3 ਸਾਲ ਤੋਂ ਲਗਾਤਾਰ ਜੇਲ੍ਹ ਦੇ ਅੰਦਰ ਹੈ। ਕਸੂਰ ਕੀ ਹੈ? ਕੋਈ ਵੀ ਨਹੀਂ। ਕਸੂਰ ਤਾਂ ਇਹ ਹੈ ਕਿ ਤੂੰ 84 ਦੇ ਲਫ਼ਜ਼ ਕਿਉਂ ਬੋਲਦਾ ਹੈ, ਤੂੰ ਕਿਉਂ ਫੇਕ ਐਨਕਾਊਂਟਰਾਂ ਦੀ ਗੱਲ ਪੁੱਛਦਾ ਹੈ। ਤਾਂ ਬੜਾ ਇੱਕ ਟੇਢਾ ਸਵਾਲ ਹੈ ਹਿੰਦੁਸਤਾਨ ਦੀ ਹਕੂਮਤ ਦਾ। ਹੁਣ ਅੱਜ ਮੈਨੂੰ ਸਵੇਰੇ ਲਾਹੌਰ ਤੋਂ ਰਾਣਾ ਸ਼ਹਿਬਾਜ਼ ਲੜਕਾ ਹੈ ਜਿਹੜਾ ਗੁਰੂ ਘਰ ਦੀ ਖੋਜ ਕਰਦਾ ਹੈ, ਜਿਹਨੇ 6ਵੇਂ ਪਾਤਸ਼ਾਹ ਤੇ ਗੁਰੂ ਨਾਨਕ ਦੇਵ ਮਹਾਰਾਜ ਦੇ ਗੁਰਦੁਆਰਿਆਂ ਦੀ ਕਾਫੀ ਉਹਨੇ ਡਿਵੈਲਪਮੈਂਟ ਕਰਾਈ ਆ ਉੱਥੇ ਪੰਜਾਬ ਦੇ ਅੰਦਰ, ਲਹਿੰਦੇ ਪੰਜਾਬ। ਉਹਨੇ ਮੋਬਾਈਲ ਕੀਤਾ, ਕਹਿੰਦਾ ਭਾਜੀ ਤੁਹਾਡਾ ਜਿਹੜੇ ਰਹਿਬਰ ਹੈ, ਸਾਡੇ ਵੀ ਰਹਿਬਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਭਾਜੀ ਬੜਾ ਪਵਿੱਤਰ ਦਿਨ ਹੈ। ਤਾਂ ਮੇਰੇ ਨਾਲ ਗੱਲਾਂ ਕਰਨ ਲੱਗ ਗਿਆ। ਆਂਦਾ ਭਾਜੀ ਇਹੋ ਜੀ ਕੌਮ ਨਹੀਂ ਦੁਨੀਆ ਝੋੜੀ, ਪਰ ਭਾਜੀ ਤੁਹਾਡੇ ਲੀਡਰ ਐਡਾ ਵੱਡਾ ਰਹਿਬਰ ਹੋਵੇ ਜਿੰਦੇ ਪੁੱਤਰ ਤੁਰ ਜਾਣ ਤੇ ਇੱਕ ਕਦਮ ਖਲੋਤੇ ਨਹੀਂ, ਤੇ ਇੱਕ ਸਿੱਖ ਸਾਹ ਜਾਂਦੇ ਪਏ ਨੇ ਤੇ ਉਹਦੇ ਕੋਲ ਖਲੋਗੇ ਨੇ। ਤੇ ਉਸ ਰਹਿਬਰ ਦੀ ਜਿੰਨੀ ਬੇਇੱਜ਼ਤੀ, ਜਿੰਨੀ ਇਨਸਲਟ ਤੁਹਾਡੇ ਸਿੱਖਾਂ ਨੇ ਕੀਤੀ ਹੈ, ਭਾਜੀ ਅੱਜ ਤੱਕ ਕਿਸੇ ਦੇਸ਼ ਦੇ ਅੰਦਰ ਕਿਸੇ ਵੀ ਲੋਕਾਂ ਨੇ ਆਪਦੇ ਉਸ ਪੈਗੰਬਰ ਨੂੰ ਮੰਨਣ ਵਾਲਿਆਂ ਨੇ ਭਾਜੀ ਇੰਨੀ ਕਿਤੇ ਵੀ ਬੇਅਦਬੀ ਨਹੀਂ ਕੀਤੀ। ਤਾਂ ਅਸੀਂ ਅੱਜ ਵੀ ਉਹ ਸਾਡੇ ਲੋਕ ਜਿਹੜੇ ਕਹਿ ਰਹੇ ਨੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਲਾਹਨਤ ਹੈ ਤੁਹਾਡੇ ਇਸ ਧਰਤੀ ਤੇ ਪੈਦਾ ਹੋਣ ਨੂੰ। ਮੈਂ ਕਹੂੰਗਾ, ਮੈਂ ਤਾਂ ਜਿੰਨੀ ਸੰਗਤ ਇੱਥੇ ਬੈਠੀ ਹੈ ਇੱਕ ਬੇਨਤੀ ਕਰੂੰਗਾ, ਜਿੱਥੇ ਵੀ ਅਗਰ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦੇ ਜੇ, ਅਗਰ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਜੇ, ਕੋਟ ਕਪੂਰਾ ਯਾਦ ਕਰੋ। ਉਸ ਕੋਟ ਕਪੂਰੇ ਦੇ ਵਿੱਚ ਗੰਦਾ ਪਾਣੀ ਗੁਰੂ ਗ੍ਰੰਥ ਸਾਹਿਬ ਤੇ ਪਾਇਆ ਗਿਆ ਸੀ। ਤੇ ਅੱਜ ਹੋਵੇ ਪੰਜਾਬ ਦੀ ਧਰਤੀ, ਬੰਨੀਆਂ ਪੱਗਾਂ ਹੋਣ ਤੇ ਬਾਦਲਾਂ ਦੀਆਂ ਫੋਟੋ ਲੱਗੀਆਂ ਹੋਣ, ਤਾਂ ਤੁਸੀਂ ਲੰਗਰ ਛਕਾ ਰਹੇ ਹੋਣੇ। ਕੀ ਇਹ ਸਿੱਖ ਕੌਮ ਹੈ? ਕੀ ਮੱਸੇ ਰੰਗੜ ਨੂੰ ਲੰਗਰ ਛਕਾਇਆ ਸੀ? ਕੀ ਵਜੀਦ ਖਾਨ ਨੂੰ ਲੰਗਰ ਛਕਾਇਆ ਸੀ? ਹਰ ਥਾਂ ਤੇ ਇੱਕ ਆਪਾਂ ਸਾਰਾ ਭਾਈ ਕਨਈਆ ਜਦੇ ਲੈ ਲੈਂਦੇ ਆ। ਨਹੀਂ, ਉਹ ਡਿਫਰੈਂਟ ਚੀਜ਼ ਹੈ। ਜਿੰਨੀ ਬੇਅਦਬੀ, ਜਿੰਨਾ ਤਸ਼ੱਦਦ ਇਸ ਪਰਿਵਾਰ ਨੇ ਸਾਡੇ ਤੇ ਕੀਤਾ ਹੈ, ਜਿੰਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਲਾਵਤਪੁਰੇ ਇਨਸਲਟ ਇਸ ਬੰਦੇ ਨੇ ਕੀਤੀ ਹੈ, ਉਹਨੂੰ ਭੁੱਲ ਗਏ ਹੋ? ਅੱਜ ਤੁਸੀਂ ਬਾਈਬਲ ਕਲਾ ਤੇ ਮੈਂ 2 ਸਾਲ ਮੋਰਚੇ 'ਚ ਜਾਂਦਾ ਰਿਹਾ ਜੀ ਲਗਾਤਾਰ, ਤੇ ਮੈਨੂੰ ਬੜੀ ਉੱਥੇ ਇੱਕ ਗੱਲ ਵੇਖਣ ਨੂੰ ਮਿਲੀ ਕਿ ਉੱਥੇ
ਜਦੋਂ ਗੋਲੀ ਚੱਲਦੀ ਹੈ, ਚੱਡਿਆਂ 'ਚ ਗੋਲੀਆਂ ਵੱਜਦੀਆਂ ਨੇ, ਭਾਂਡੇ ਖਿੱਲਰ ਚੁੱਕੇ ਨੇ, ਪੱਗਾਂ ਲੱਥੀਆਂ ਹੋਈਆਂ ਨੇ, ਪੁਲਿਸ ਦੀ ਡਾਂਗ ਹੈ ਤੁਹਾਡੇ ਉੱਪਰ ਚੱਲਦੀ ਹੈ, ਤੇ ਤੁਹਾਨੂੰ ਸ਼ਰਮ ਨਾ ਆਈ? ਉਸੇ ਬੰਦੇ ਨੇ ਤੁਸੀਂ ਬਲਾਕ ਸੰਮਤੀ 'ਚ ਵੋਟਾਂ ਪਾਈ ਜਾਂਦੇ ਹੋ। ਕਿੱਧਰ ਦੇ ਸਿੱਖ ਹੋ ਤੁਸੀਂ? ਕੀ ਤੁਹਾਡੀਆਂ ਇਕੱਲੀਆਂ ਸ਼ਕਲਾਂ ਹੀ ਨੇ? ਇਕੱਲੀ ਸ਼ਕਲ ਹੀ ਬਣਾ ਕੇ ਰੱਖੀ ਜੇ? ਤੁਹਾਡੇ ਨਾਲ ਜੋ ਕੁੱਟਮਾਰ ਉਹ ਕੋਟ ਪੂਰੇ ਥਾਂ ਤੇ ਹੋਈ, ਸ਼ਾਇਦ ਮੇਰੇ ਦੇਖਣ 'ਚ ਕਿਸੇ ਵੀ ਕੌਮ ਤੇ ਉਹਦੇ ਲੀਡਰ ਨੇ ਇਹੋ ਜਿਹਾ ਤਸ਼ੱਦਦ ਨਹੀਂ ਕੀਤਾ। ਪਰ ਸਾਨੂੰ ਕੀ ਯਾਦ ਹੈ? ਅੱਜ ਤਾਂ ਸਾਰਾ ਕੁਝ ਭੁੱਲ ਗਏ। ਹੁਣ ਵੇਖੋ ਕਾਂਗਰਸ ਵੱਲ ਵੇਖੋ। ਕਾਂਗਰਸ ਜਿਹੜੀ ਹਮੇਸ਼ਾ ਐਂਟੀ ਅਕਾਲ ਤਖਤ, ਐਂਟੀ ਸਿੱਖ ਰਹੀ, ਅੱਜ ਉਹੀ ਜਿਹੜੀ ਕਾਂਗਰਸ ਹੈ ਉਹ ਸਪੋਰਟ ਕਿੰਦੀ ਕਰ ਰਹੀ ਹੈ? ਸੁਖਬੀਰ ਬਾਦਲ ਦੀ ਤਰੀਕੇ ਨਾਲ ਕਰ ਰਹੀ ਹੈ। ਉਹ ਕਹਿ ਰਹੇ ਨੇ ਨਹੀਂ 328 ਸਰੂਪਾਂ ਦਾ ਹਿਸਾਬ ਨਹੀਂ ਚਾਹੀਦਾ। ਯਾਰੋ ਸਰਕਾਰ ਦਾ ਰੋਲ ਨਹੀਂ, ਹਾਈ ਕੋਰਟ ਦੀ ਡਾਇਰੈਕਸ਼ਨ ਤੇ ਪਰਚਾ ਦਰਜ ਹੋਇਆ ਹੈ। ਤੁਸੀਂ ਧੱਕੇ ਨਾਲ ਹੀ ਸਾਨੂੰ ਜਿਹੜਾ ਉਹਦਾ ਅਕਾਲ ਤਖਤ ਦੇ ਨਾਲ ਵਰਸਜ ਬਣਾ ਰਹੇ ਹੋ ਉਹਨਾਂ ਨੂੰ? ਬਿਲਕੁਲ ਨਹੀਂ। ਜਿਹੜੀ ਪੰਜਾਬ ਦੀ ਕਾਂਗਰਸ ਹੈ ਉਹ ਜਾਣ ਬੁੱਝ ਕੇ ਇੱਕ ਗਲਤ ਇਨਵੋਲਵਮੈਂਟ ਕਰ ਰਹੀ ਹੈ, ਸੁਖਬੀਰ ਬਾਦਲ ਨੂੰ ਬਚਾ ਰਹੀ ਹੈ। ਹੁਣ ਭਾਜਪਾ ਰਹੇਗੀ। ਭਾਜਪਾ ਉਹੀ ਪਾਰਟੀ ਹੈ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਆਪਦੀਆਂ ਕਿਤਾਬਾਂ 'ਚ ਚੋਰ ਲਿਖਦੀ ਹੈ। ਉਹਨਾਂ ਤੇ ਵਿਸ਼ਵਾਸ ਕਰੋਗੇ? ਇਹੀ ਨੇ 1984 'ਚ ਇਹਨਾਂ ਦੇ ਨਾਨਾ ਨੇ ਕਿਹਾ ਸੀ, ਇਹਨਾਂ ਦੇ RSS ਦੇ ਨੇ, ਕਿ ਬਹੁਤ ਚੰਗਾ ਹੋਇਆ, ਸਿੱਖਾਂ ਦੇ ਨਾਲ ਇਸ ਤਰ੍ਹਾਂ ਹੀ ਹੋਣਾ ਚਾਹੀਦੀ ਸੀ। ਰਾਜੀਵ ਗਾਂਧੀ ਤੂੰ ਬਹੁਤ ਵਧੀਆ ਕੀਤਾ ਹੈ। ਇਹ ਇਸੇ ਚੀਜ਼ ਦੇ ਹੱਕਦਾਰ ਸੀ। ਹਰ ਪਾਰਟੀ ਜਿਹੜੀ ਸਾਡੇ ਐਂਟੀ ਹੈ, ਕੋਈ ਸਾਨੂੰ ਵੇਖਣਾ ਨਹੀਂ ਚਾਹੁੰਦਾ। ਸੋ ਮੇਰੀ ਬੇਨਤੀ ਇਹ ਹੈ ਕਿ ਸਾਨੂੰ 2027 ਦੇ ਵਿੱਚ ਇੱਕੋ ਚਿਹਰਾ ਹੈ। ਵੇਖੋ ਮੈਂ ਤੁਹਾਨੂੰ ਦੱਸੂਗਾ, ਸਾਡੇ ਕੋਲ ਕੋਈ ਲੀਡਰ ਨਹੀਂ, ਸਾਡੇ ਕੋਲ ਕੋਈ ਪੰਜਾਬ ਲੈਵਲ ਦਾ ਇਹੋ ਜਿਹਾ ਲੀਡਰ ਨਹੀਂ ਜਿੰਦੇ ਕਹਿਣ ਦੇ ਉੱਪਰ ਲੋਕ ਆ ਜਾਣ। ਤੇ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ, ਇੱਕ ਪੋਸਟਰ ਲਾਉਣੇ ਆ ਤੇ ਲੋਕ ਆਪਣੇ ਆਪ ਤੁਰਦੇ ਨੇ, ਇਹਨੂੰ ਕਹਿੰਦੇ ਨੇ ਪੰਜਾਬ ਦਾ ਲੀਡਰ। ਸੋ ਅੱਜ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਤੈਨੂੰ ਨਾ ਪਾਰਲੀਮੈਂਟ 'ਚ ਬੋਲਣ ਦੇਣਾ ਹੈ, ਨਾ ਤੈਨੂੰ ਪੰਜਾਬ 'ਚ ਵੜਨ ਦੇਣਾ ਹੈ, ਨਾ ਤੈਨੂੰ ਹਲਕੇ ਦੀ ਗੱਲ ਕਰਨ ਦੇਣੀ ਹੈ। ਤੇ ਮੇਰੀ ਬੇਨਤੀ ਇਹ ਹੈ ਕਿ ਜੇ ਤੁਸੀਂ ਸੱਚੇ ਜੇ, ਤੁਸੀਂ ਹਿੰਮਤ ਕਰੋ ਤੇ ਭਗਵੰਤ ਮਾਨ ਦੇ ਸਾਹਮਣੇ ਆਪਾਂ ਇਸ ਕਰੈਕਟਰ ਨੂੰ 2027 ਮਾਰਚ 'ਚ ਪੰਜਾਬ 'ਚ ਲੈ ਕੇ ਆਏ। ਸੋ ਬੁਲਾਰੇ ਕਾਫੀ ਨੇ। ਬਾਕੀ ਮੈਂ ਇੱਕ ਬੇਨਤੀ ਹੋਰ ਕਰੂੰਗਾ, ਕਈਆਂ ਨੂੰ ਗੁੱਸਾ ਵੀ ਹੈ MP ਸਾਹਿਬ ਨਾਲ, ਪਰ ਮੈਂ ਇੱਕ ਛੋਟੀ ਜਿਹੀ ਰਿਕੁਐਸਟ ਕਰੂੰਗਾ ਕਿ ਯਾਰ ਜਿੰਨੀ ਇਹਨਾਂ ਦੇ ਫਾਦਰ ਦੀ ਕੁਰਬਾਨੀ ਹੈ, ਤੁਸੀਂ ਇਤਿਹਾਸ ਪੜ੍ਹਿਆ ਜੇ ਕਿ ਅਸੀਂ ਅੱਜ ਤੱਕ ਇੱਕ ਸੂਬੇਦਾਰ ਜਾਂ ਪੰਜਾਬ ਦੇ ਵਿੱਚ ਬਾਹਲੇ ਵੱਡੇ ਬੰਦਿਆਂ ਤੋਂ ਬਦਲੇ ਨਹੀਂ ਲਏ ਜਿਵੇਂ ਇਹਨਾਂ ਦੇ ਪਿਤਾ ਨੇ ਬਦਲਾ ਲਿਆ ਹੈ। ਸ਼ਾਇਦ ਮੇਰੇ ਦੇਖੋ ਦੁਨੀਆ 'ਚ ਕਿਸੇ ਨੇ ਐਡਾ ਵੱਡਾ ਬਦਲਾ ਨਹੀਂ ਲਿਆ। ਸੋ ਨਿੱਕੀ ਮੋਟੀ ਗਲਤੀ ਇਹ ਛੱਡ ਦਿਆ ਕਰੋ, ਐਡੀ ਵੱਡੀ ਗੱਲ ਨਹੀਂ ਕੋਈ। ਕਿੱਥੇ ਆਪਾਂ ਬਾਦਲਾਂ ਨੂੰ ਲੰਗਰ ਛਕਾਈ ਜਾਂਦੇ ਆ ਤੇ ਆਪਾਂ ਬਿਨਾਂ ਗੱਲ ਤੋਂ ਨੁਕਤਾਚੀਨੀ ਕਰਦੇ ਆ। ਇਹਨਾਂ ਮੈਂ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ, ਸਮੁੱਚੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੀ ਆਵਾਜ਼ ਨੂੰ ਦੁਨੀਆ ਤੱਕ ਪਹੁੰਚਾ ਰਿਹਾ। ਲਖਵੀਰ ਸਿੰਘ ਧੂੜਕੋਟ ਸੰਗਤ ਲੈ ਕੇ ਪਹੁੰਚੇ, ਧੰਨਵਾਦ। ਅਕਵਾਲ ਸਿੰਘ ਜੀ 110 ਗੱਡੀਆਂ ਲੈ ਕੇ ਪਹੁੰਚੇ, ਧੰਨਵਾਦ। ਸ਼ਰਨਜੀਤ ਸਿੰਘ ਸਰਾਂ ਭਾਰਤੀ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ, ਸ਼ਰਨਜੀਤ ਸਿੰਘ ਸਰਾਂ ਵੱਡਾ ਜਥਾ ਲੈ ਕੇ ਪਹੁੰਚੇ, ਧੰਨਵਾਦ। ਅਮਰ ਸਿੰਘ ਝੋਗਰੀਅਰ ਪਹੁੰਚੇ, ਧੰਨਵਾਦ। ਰਪਿੰਦਰ ਸਿੰਘ ਪੰਜਗਰਾਈ ਵੱਡਾ ਜਥਾ ਲੈ ਕੇ ਪਹੁੰਚੇ, ਧੰਨਵਾਦ। ਮਿੰਟੂ ਦੀਪ ਸਿੰਘ ਵਾਲਾ, ਗੈਰੀ ਸੰਧੂ ਇਹ ਪਹੁੰਚੇ ਜਥੇ ਲੈ ਕੇ, ਧੰਨਵਾਦ। ਅਮਨਦੀਪ ਸਿੰਘ ਡੱਡੂਆਣਾ ਵੱਡਾ ਜਥਾ ਲੈ ਕੇ ਪਹੁੰਚੇ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜੋ ਜਥਾ ਲੈ ਕੇ ਪਹੁੰਚੇ। ਸਤਿੰਦਰ ਸਿੰਘ ਰਿਜ਼ਰਵਰ ਫਤਿਹਗੜ੍ਹ ਸਾਹਿਬ 15 ਗੱਡੀਆਂ ਲੈ ਕੇ ਪਹੁੰਚੇ ਆ। ਗੁਰਦੇਵ ਸਿੰਘ ਜੀ ਉਹਨਾਂ ਦੇ ਨਾਲ ਪਹੁੰਚੇ, ਧੰਨਵਾਦ ਕਰਦਾ। ਆਓ ਦੋਵੇਂ ਹੱਥ ਖੜ ਕੇ ਆਪਾਂ ਜਕਾਰੇ ਲਾਈਏ। ਪ੍ਰੈਸ ਵੱਲੋਂ ਬੇਨਤੀ ਕੀਤੀ ਗਈ ਆ, ਦੋਵੇਂ ਹੱਥ ਖੜੇ ਕਰਕੇ ਜਕਾਰੇ ਲਾਈਏ। ਬੱਬੂ ਪੱਤੋ ਵੱਡਾ ਜਥਾ ਲੈ ਕੇ ਪਹੁੰਚੇ, ਧੰਨਵਾਦ। ਬੰਦੀ ਸਿੰਘ ਰਿਹਾ ਕਰੋ, ਭਾਈ ਅਮਰਤਪਾਲ ਸਿੰਘ ਤੇਰੀ ਸੋਚ ਤੇ ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਬਲਜਿੰਦਰ ਸਿੰਘ ਪਰਵਾਨਾ 2 ਮਿੰਟ ਲਈ ਵਿਚਾਰ ਰੱਖਣਗੇ। ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ, ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ।
ਅਮਰ ਸ਼ਹੀਦ ਭਾਈ ਅਮਰੀਕ ਸਿੰਘ ਅਮਰ ਸ਼ਹੀਦ सुरजीत करना है, क्योंकि कल की बादशाह ने अपना सारा परिवार वारता, सारा समान सरसा दी भेंट हो गया, पर गुरु गोबिंद सिंह जी ने बदावा नहीं सरसा च रुड़न दिता। बदावा कमर कसे ना ला के रखिया, क्योंकि उन्होंने पता सी ओ मेरे सिख वापस आउणगे ते अपना बदावा पड़वाउणगे। अज मुक्तसर साहब की धरती तो ये प्रण करके जाओ, ए गुरु गोबिंद सिंह सच्चे पातशाह महाराज जेड़ा बदावा असी तुहानू दिता, असी 2027 दे विच सरकार खालसा सरकार बना के वो बदावा तुहाडे कोलों असी आप पढ़वाउणा 2027 दे विच। कलगीधर पातशाह दे कबोल है ना साधो ना बाजो ना फौजो ना फर्श, खुदाबंद बख्शिंद ए ऐश अर्श। रंग जब कहता कल गुरु गोबिंद सिंह नू कहता तुहाडे कोल बाज नहीं ताज नहीं साज नहीं राज नहीं जोड़ा नहीं घोड़ा नहीं, कहता तेरा सिर झुकाता है। गुरु गोबिंद सिंह कहते रंगिया ओए तेरे वर्गे 100 1000 लखा रंगे आ जाना ते गोबिंद सिंह दा सिर नहीं झुका सकते। ते साध संगत आपां ये प्रण करना ओ जे भाई अमृतपाल सिंह ओ गुरु गोबिंद सिंह पातशाह दी सिक्ख्या ते चले ते आपां भाई अमृतपाल सिंह दा सिर झुकना नहीं देना। उन्हां दी अड़ी है कि भी MP बनिया असी जेल चों नहीं कढना, ओए अड़ी साडी भी है, असी ओनू मुख मंत्री बना के 2027 दे विच जेल चों कढना। ये साडी अड़ी है। हम 1 मिनट कह के अद्धा मिनट समाप्ति करांगा। पातशाह कहंदे हम मर्द बायद सबल सुख न वर ना सिकमे दिगर दर दहाने दिगर। कहंदे मर्द ओ नहीं होए जेदे डोलियां च जान, कहंदे मर्द ओ है जेदी जबान च जान। अज प्रण करके जाओ 2027 दे विच तुहाडी जुबान किते निमड़ी चाहिदी है। मैं हल्के घनौर तो 48 पिंड ने मेरे भाईचारे दे 65,000 वोट है, पार्टी जिन्नू खड़ाएगी। राजपुरे हल्के तो 20,000 वोट है, पार्टी जिन्नू खड़ाएगी। ओए असी गुरु गोबिंद सिंह पातशाह दे राजपूत भाईचारे ने भाई मनी सिंह ने पिठ नहीं विखाई, भाई बचित्र सिंह ने पिठ नहीं विखाई, भाई उदय सिंह ने पिठ नहीं विखाई। ते मैं वादा करदा 70,000 वोट 2027 च होनी है ते 50,000 अकाली दल वारस नूं भुगतूगी। वाहिगुरू जी का खालसा वाहिगुरू जी की फतेह। वाहिगुरू जी का खालसा वाहिगुरू जी की फतेह। हुण मैं बेनती करूंगा शरणजीत सिंह सराह सिर्फ 1 मिनट लई फतेह बुलाउणगे। हलका कादियां तो बलराज सिंह जी सुखबीर सिंह जी पहुंचे, धन्नवाद। हलका मोगे तो जथेदार दविंदर सिंह रनिया, हरदीप सिंह, रूप सिंह जी, प्रभजोत सिंह जी धल्ले के 17 गड्डियां लेके पहुंचे, धन्नवाद। हलका मोगा तो दविंदर सिंह रनिया 25 गड्डी लेके पहुंचे, धन्नवाद। जुगराज सिंह जी हलका फतेहगढ़ चूड़ियां तो जो इंचार्ज ने 20 गड्डियां का जत्था लेके पहुंचे, धन्नवाद। प्रितपाल सिंह मीराकोट, रेशम सिंह तरनतारन, जसकांत सिंह कान सिंह वाला, प्रगट सिंह मखू, जगसीर सिंह जी, दलजीत सिंह ढिल्लो, बलछिंदर सिंह लसोई वड्डा जत्था लेके पहुंचे, धन्नवाद। बिट्टू चौहान जी, कश्मीर सिंह, दलजीत सिंह ढिल्लो अमृतसर, सरबजीत सिंह बैका,
ਪ੍ਰਿਤਪਾਲ ਸਿੰਘ ਅੰਮ੍ਰਿਤਸਰ, ਮਨਜਿੰਦਰ ਸਿੰਘ ਕਲੌਰ, ਬਲਜਿੰਦਰ ਸਿੰਘ ਲਸੋਈ, ਪ੍ਰਗਟ ਸਿੰਘ ਜੀ ਜਥਾ ਲੈ ਕੇ ਪਹੁੰਚੇ, ਧੰਨਵਾਦ। ਗੁਰਮੁਖ ਸਿੰਘ ਟਵਾਣਾ, ਗੁਰਦੇਵ ਸਿੰਘ ਜੀ, ਹਰਮੀਤ ਸਿੰਘ ਸਰਪੰਚ, ਮੁਹੰਮਦ ਰਫੀ ਜੀ ਬੱਗਾ ਵੱਡਾ ਜਥਾ ਲੈ ਕੇ ਮਲੇਰਕੋਟ ਦੇ ਪਹੁੰਚੇ, ਧੰਨਵਾਦ। ਸ਼ਰਨਜੀਤ ਸਿੰਘ ਸਰਾਂ ਸਿਰਫ ਤੁਹਾਨੂੰ ਫਤਿਹ ਬੁਲਾਉਣਗੇ। ਇਸ ਤੋਂ ਬਾਅਦ ਚਮਕੌਰ ਸਿੰਘ ਜੀ, ਧੁਨ ਤਿਆਰ ਰਹਿਣ 2 ਮਿੰਟ ਲਈ, ਸਮੇਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ। ਗੁਰਚਰਨ ਸਿੰਘ ਸਾਧਕ ਜੋ ਜਾਮ ਲੱਗਾ ਸੀ ਵੱਡਾ ਜਥਾ ਲੈ ਕੇ ਪਹੁੰਚਿਆ, ਧੰਨਵਾਦ। ਸੰਦੀਪ ਸਿੰਘ ਮੌਜਗੜ੍ਹ ਹਲਕਾ ਧਰਮਕੋਟ ਤੋਂ 5 ਮਿੰਟ ਵੱਡਾ ਜਥਾ ਲੈ ਕੇ ਪਹੁੰਚਿਆ, ਧੰਨਵਾਦ। ਸਟੇਜ ਤੇ ਬੈਠਣ ਦੀ ਕਿਰਪਾਲਤਾ ਕਰੋ, ਸਟੇਜ ਤੋਂ ਥੱਲੇ ਆ ਪੰਡਾਲ ਤੁਹਾਡੇ ਵਾਸਤੇ ਆ। ਆਪਾਂ ਇਕੱਠ ਦੁਨੀਆ ਨੂੰ ਵਿਖਾਉਣਾ, ਮੀਡੀਆ ਰਾਹੀਂ ਵਿਖਾਇਆ ਜਾ ਰਿਹਾ। ਸਟੇਜ ਤੇ ਜਿਹੜੇ ਬੈਠੇ ਆ ਵੀਰੋ ਥੱਲੇ ਬਹਿ ਜਾਓ, ਜਿਹੜੇ ਸਟੇਜ ਤੇ ਬੈਠੇ ਹੱਥ ਜੋੜ ਕੇ ਬੇਨਤੀ ਆ ਕਿ ਥੱਲੇ ਬਹਿ ਜਾਓ। ਸ਼ਰਨਜੀਤ ਸਿੰਘ ਸਰਾਂ, ਭਾਰਤੀ ਕਿਸਾਨ ਯੂਨੀਅਨ ਫਤਿਹ, ਤੁਹਾਨੂੰ ਫਤਿਹ ਸਾਂਝੀ ਕਰਨਗੇ। ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ ਤੇ ਸਾਰਿਆਂ ਨੇ ਗੱਜ ਵੱਜ ਕੇ ਬੁਲਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੀਮਤ ਜਿਹਾ ਸਮਾਂ ਮਿਲਿਆ, ਸੀਮਤ ਸਮੇਂ ਦੇ ਵਿੱਚ ਇੱਕੋ ਹੀ ਗੱਲ ਕਹਿਣੀ ਚਾਹੂੰਗਾ ਕਿ ਭਾਈ ਅਮਰਤਪਾਲ ਸਿੰਘ ਖਾਲਸਾ ਜਦੋਂ ਉਹਨਾਂ ਦੇ ਮਗਰ ਪੁਲਿਸ ਲੱਗੀ ਹੋਈ ਸੀ, ਸਟੇਟ ਲੱਗੀ ਹੋਈ ਸੀ, ਉਦੋਂ ਉਹ ਅਮਰੀਕਾ ਵੀ ਨਿਕਲ ਸਕਦੇ ਸੀ, ਉਦੋਂ ਉਹ ਕੈਨੇਡਾ ਵੀ ਨਿਕਲ ਸਕਦੇ ਸੀ, ਪਰ ਕਿਉਂ ਨਹੀਂ ਗਏ? ਉਹ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਕਿਉਂ ਬੰਦ ਪਏ ਆ? ਕਿਉਂ? ਕਿਉਂਕਿ ਉਹਨਾਂ ਨੇ ਕਿਹਾ ਸੀ, ਉਹਨਾਂ ਨੇ ਸੋਚਿਆ ਸੀ ਕਿ ਪੰਜਾਬ ਦੇ ਨੌਜਵਾਨ ਜਿਹੜੇ ਆ, ਮੈਂ ਉਹਨਾਂ ਲਈ ਲੜ ਰਿਹਾ ਤੇ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਲੜ ਕੇ ਲੜੂੰਗਾ, ਲੜ ਕੇ ਸ਼ਹੀਦ ਹੋਊਂਗਾ। ਸਿੱਧਾ ਨਹੀਂ, ਮੈਂ ਭੱਜੂੰਗਾ ਨਹੀਂ, ਮੈਂ ਡੌਂਕੀ ਲਾ ਕੇ ਅਮਰੀਕਾ ਨਹੀਂ ਨਿਕਲੂੰਗਾ, ਮੈਂ ਪੰਜਾਬ ਦੀ ਧਰਤੀ ਤੇ ਪੰਜਾਬ ਦੀ ਸੇਵਾ ਕਰੂੰਗਾ। ਸੋ ਭਾਈ ਅਮਰਤਪਾਲ ਸਿੰਘ ਖਾਲਸਾ, ਦੀਪ ਸਿੱਧੂ, ਦੀਪ ਸਿੱਧੂ, ਦੀਪ ਸਿੱਧੂ। ਸੋ ਅੱਜ ਅਸੀਂ ਇੱਥੇ ਭਾਈ ਰੁਪਿੰਦਰ ਸਿੰਘ ਪੰਜਕਰਾਈ ਹਲਕਾ ਮੋਗਾ ਅਤੇ ਕਪਾਲ ਸਿੰਘ ਬਰਾੜ ਹਲਕਾ ਮੋਗਾ, ਗੈਰੀ ਸੰਧੂ ਅਤੇ ਮਿੰਟੂ ਦੀਪ ਸਿੰਘ ਵਾਲੀ ਦੀ ਰਹਿਨੁਮਾਈ ਹੇਠ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵਾਲੋਂ ਇੱਥੇ ਆਏ ਆ। ਸੋ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਬੋਲੇ ਸੋ ਨਿਹਾਲ। ਚਮਕੌਰ ਸਿੰਘ ਜੀ, ਤੁਹਾਨੂੰ ਬੇਨਤੀ ਆ ਸਿਰਫ 1 ਮਿੰਟ ਲਈ ਫਤਿਹ ਸਾਂਝੀ ਕਰਨ, ਉਸ ਤੋਂ ਬਾਅਦ ਮੇਨ ਬੁਲਾਰੇ ਨੇ ਬੋਲਣਾ। ਮਨਪ੍ਰੀਤ ਸਿੰਘ ਅਜਾਲੀ 20 ਬੱਸਾਂ ਦਾ ਜਥਾ ਲੈ ਕੇ ਪਹੁੰਚੇ ਆ, ਜੋ MLA ਨੇ ਜਿਨ੍ਹਾਂ ਨੂੰ ਬਹੁਤ ਪਿਆਰ ਕਰਦੇ ਆ ਪੰਜਾਬ ਦੇ ਲੋਕ, ਬਹੁਤ ਵੱਡਾ ਜਥਾ ਲੈ ਕੇ 20 ਬੱਸਾਂ ਦਾ ਪਹੁੰਚੇ ਆ। ਬੇਨਤੀ ਕਰੂੰਗਾ ਕਿ ਫਤਿਹ ਦੀ ਸਾਂਝ ਪਾਉਣ ਚਮਕੌਰ ਸਿੰਘ ਜੀ ਤੁਹਾਨੂੰ। ਪਾਵਨ ਪਵਿੱਤਰ ਧਰਤੀ ਤੇ ਸੱਜ ਬੈਠੀ ਸਾਧ ਸੰਗਤ ਜੀਓ, ਗੱਜ ਵੱਜ ਕੇ ਫਤਿਹ ਦੇ ਨਾਲ ਸਾਂਝ ਕਰੀਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਭਾਈ ਵੀਰ ਸਿੰਘ ਜੀ ਦੀ ਲਿਖੀ ਹੋਈ ਕਵਿਤਾ ਦੀ ਇੱਕ ਤੁਕ ਯਾਦ ਆ ਰਹੀ ਹੈ। ਉਹ ਕਹਿੰਦੇ, ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਹੀਂ ਬਹਿੰਦੇ। ਵੀ ਮਿੱਤਰੋ 2027 ਨੇੜੇ ਹੈ, ਕਮਰ ਕੱਸੇ ਕਰ ਲਈਏ ਤਕੜੇ ਹੋ ਕੇ। 2027 ਦੇ ਵਿੱਚ ਭਾਈ ਅਮਰਤਪਾਲ ਸਿੰਘ ਖਾਲਸਾ, ਉਹਨੂੰ ਆਪਾਂ CM ਬਣਾ ਕੇ ਸਰਕਾਰੇ ਖਾਲਸਾ ਦਾ ਆਗਾਜ਼ ਕਰਨਾ ਹੈ। ਆ ਜਿਹੜਾ ਸਾਲ ਇੱਕ ਰਹਿ ਗਿਆ, ਕਮਰ ਕੱਸੇ ਕਰ ਲੋ। ਆਪਾਂ ਘਰਾਂ ਦੇ ਵਿੱਚ ਟੇਕੇ ਨਹੀਂ ਬੈਠਣਾ, ਦਿਨ ਰਾਤ ਆਪੋ ਆਪਣੇ ਹਲਕਿਆਂ ਦੇ ਵਿੱਚ, ਆਪੋ ਆਪਣੇ ਇਲਾਕਿਆਂ ਦੇ ਵਿੱਚ ਦੱਬ ਕੇ ਮਿਹਨਤ ਕਰੀਏ, ਤਾਂ ਜੋ ਆਪਾਂ ਆਪਣੇ ਖਿਲਾਰੇ ਹੋਏ ਬੰਦੇ ਵੱਡੀ ਲੀਡ ਦੇ ਨਾਲ ਜਿਤਾਉਣੇ ਆ। ਸੋ ਆਓ, ਸਮਾਂ ਥੋੜਾ ਏ, ਆਪਾਂ ਨਾਰੇ ਲਾ ਕੇ ਸਮਾਪਤੀ ਕਰੀਏ। ਇੱਧਰ ਧਿਆਨ ਦਿਓ ਸਾਰੇ ਜਾਣੇ, ਦੋਵੇਂ ਬਾਹਾਂ ਖੜੀਆਂ ਕਰਕੇ ਤੇ ਹਾਂ ਦੇ ਵਿੱਚ ਹਾਂ ਮਿਲਾਉਂਦੇ ਆਇਆ ਗੱਜ ਕੇ ਜਵਾਬ ਦੇਣਾ ਏ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਰਾਜ ਕਰੇਗਾ ਪੰਥ ਕੀ, ਪੰਥ ਕੀ ਚੂਲ ਤੇ ਨਿਸ਼ਾਨ ਰਹਿਣ, ਚੂਲ ਤੇ ਨਿਸ਼ਾਨ ਰਹਿਣ। श्री अकाल तख्त से महान है,
ਗੱਜ ਕੇ ਜਕਾਰਾ ਲਾਈਏ ਬੋਲੇ ਸੋਨਿਹਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਖੜੇ ਮੇਰੇ ਸਾਰੇ ਵੀਰਾਂ ਨੂੰ ਨਿਮਰਤਾ ਸਹਿਤ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਸਟੇਜ ਦਾ ਡਿਸਪਲਿਨ ਬਣਾ ਕੇ ਰੱਖੀਏ। ਸਾਰੇ ਜਣੇ ਆਪਾਂ ਆਪੋ ਆਪਣੇ ਥਾਂ ਤੇ ਬੈਠ ਜਾਈਏ। ਖੜੇ ਹੋਣ ਦੇ ਨਾਲ ਇਹ ਵਧੀਆ ਨਹੀਂ ਲੱਗਦਾ। ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਵੀਰਾਂ ਨੂੰ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਇਹ ਠਾਠਾ ਮਾਰਦਾ ਇਕੱਠ, ਇੱਕ ਪਾਸੇ ਉਹ ਬਾਦਲ ਕਿਆਂ ਦੀ ਸਟੇਜ ਜਿੱਥੇ ਲੋਕਾਂ ਨੂੰ ਬੱਸਾਂ ਦੇ ਦੇ ਕੇ ਦਿਹਾੜੀਆਂ ਤੇ ਬੰਦੇ ਲਿਆਂਦੇ, ਤੇ ਦੂਜੇ ਪਾਸੇ ਇਹ ਖਾਲਸਾ ਪੰਥ ਦੀ ਸਟੇਜ ਜਿੱਥੇ ਸੰਗਤ ਆਪਣੇ ਆਪ ਪਹੁੰਚੀ ਆ ਤੇ ਸਮੁੱਚੀ ਪੰਥਕ ਲੀਡਰਸ਼ਿਪ ਇੱਥੇ ਪਹੁੰਚੀ ਆ। ਸਤਿਕਾਰਯੋਗ ਖਾਲਸਾ ਜੀ, 2027 ਆਉਣ ਵਾਲਾ, ਉਹਦੇ ਲਈ ਤੁਸੀਂ ਅੱਜ ਤੋਂ ਤਿਆਰ ਹੋਣਾ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਕਮਲਜੀਤ ਸਿੰਘ ਜੀ ਬਰਾੜ, ਉਹ 5 ਮਿੰਟ ਲਈ ਆਪਣੇ ਵਿਚਾਰ ਰੱਖਣ ਸੰਗਤ ਦੇ ਨਾਲ। ਉਸ ਤੋਂ ਪਹਿਲਾਂ ਫਕਰੇ ਕੌਮ ਸ਼ਹੀਦ ਭਾਈ ਸਤਵੰਤ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਸੌਦਾ ਲਾਇਆ ਸੀ, ਉਹਨਾਂ ਦੇ ਭਤੀਜੇ ਬਾਬਾ ਸੁਖਵਿੰਦਰ ਸਿੰਘ ਅਗਵਾਨ, ਜਿਨ੍ਹਾਂ ਨੇ ਹੜ੍ਹਾਂ ਦੇ ਦੌਰਾਨ ਬਹੁਤ ਸੇਵਾ ਕੀਤੀ, ਉਹ ਸ਼ਹੀਦ ਦਾ ਖੂਨ ਆ। ਜਿਨ੍ਹਾਂ ਨੇ ਅੱਜ ਕਾਲੀ ਵੇਈ ਕਲਾਨੌਰ ਦੇ ਵਿੱਚ ਜਿਹੜੀ ਸਰਕਾਰ ਫੇਲ ਹੋ ਗਈ, ਉਹਦੀ ਸਫਾਈ ਕਰ ਰਹੇ ਬਾਪੂ ਜੀ, ਸਮੁੱਚੀ ਟੀਮ ਸੁਖਵਿੰਦਰ ਸਿੰਘ ਜੀ, ਬਾਬਾ ਅਗਵਾਨ ਜੀ ਜਾਣਾ, ਉਹਨਾਂ ਨੂੰ ਸਰੋਪਾ ਦੇਣਗੇ। ਬਾਬਾ ਸੁਖਵਿੰਦਰ ਸਿੰਘ ਅਗਵਾਨ, ਭਤੀਜੇ ਸ਼ਹੀਦ ਭਾਈ ਸਤਵੰਤ ਸਿੰਘ, ਉਹਨਾਂ ਦਾ ਸਨਮਾਨ ਹੋ ਰਿਹਾ। ਸੰਗਤਾਂ ਨੂੰ ਬੇਨਤੀ ਆ ਕਿ ਇਹ ਸ਼ਹੀਦਾਂ ਦਾ ਖੂਨ ਆ ਜਿਹੜਾ ਅੱਜ ਵੀ ਪੰਥ ਦੀ ਸੇਵਾ ਕਰ ਰਿਹਾ। ਬੋਲੇ ਸੋਨਿਹਾਲ। ਸਰਦਾਰ ਕਮਲਜੀਤ ਸਿੰਘ ਬਰਾੜ ਜੋ ਬਾਘਾ ਪੁਰਾਣਾ ਤੋਂ ਨੇ, ਉਹ ਤੁਹਾਡੇ ਨਾਲ ਵਿਚਾਰ ਰੱਖਣਗੇ। ਸਰਦਾਰ ਕਮਲਜੀਤ ਸਿੰਘ ਬਰਾੜ, ਸਮੇਂ ਦਾ ਧਿਆਨ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਟੂਟੀ ਗਾਂਡਨ ਹਾਰ ਗੋਪਾਲ, ਸਰਬ ਜੀਆ ਆਪੇ ਪ੍ਰਤਪਾਲ। सगल की चिंता जिस मन माहे, तिसते बिरथा कोई ना है। आवाज नहीं जा रही साउंड दी, पिछे भाई साउंड वाले बाई नूं दसी। चोजी प्रीतम पुत्रां दे दानी, कलम दे धनी, तेग दे धनी, दशमेश पिता साहब श्री गुरु ग्रंथ साहब पातशाह जी का बख्शिया होया नारा बुलंद करिए, फतेह गजाइए संगत जी। वाहिगुरु जी का खालसा, वाहिगुरु जी की फतेह। हरेक बुलारे नूं फतेह दी आवाज वापस सुन लई मिहनत करनी पैंदी है। फतेह वास्ते दोबारा ना कहना पवे किसे नूं। पातशाह फरमाउंदे आ, दम दम सदा समाल दा, दम ना बिरथा जाए। जेड़ा हर साह दे नाल पातशाह नूं चेते करदा, नाम लेंदा, वो साह बिरथा नहीं जांदा, वो लेखे लगदा है। इसलिए कोई भी बुलारा फतेह बुलाउंदा है, बुलाउण वाले वाल नहीं वेखना फतेह किहने बुलाई है, फतेह बनाउण वाले वाल वेख्या करो किहने बनाई आ। गज के फतेह गजाउणी आ, फिर अगे गल शुरू करांगे। वाहिगुरु जी का खालसा, वाहिगुरु जी की फतेह। जिउंदे वसदे रहो, चढ़दी कला च रहो। एक निशाना मिथ के तुरी हुई संगत जिहड़ी लोचदी है कि पंजाब फिरका प्रस्तां दे हत्थों, मुल्क फिरका प्रस्तां दे हत्थों निकल के दशमेश पिता चोजी प्रीतम दे पुत्रां दे हत्थ आवे। ये निशाना मिथ के सारे इत्थे बैठे हो। अपनियां जेबां दे विचों तेल पा के गड्डी खर्चा करके इत्थे पहुंचे हो, ते तुसी सब दियां सारियां सियासी जमातां दियां नासां भनदियां अज इकट्ठ करके ये सारा सेरा थोनू जांदा। ये गिणती नहीं, एक सिर्फ ये इत्थे इकट्ठ होया, ये गिणती नहीं कली, ये दर्शाया गया है कि पंजाब जिउंदा है,
पंजाब जबर जुल्म के खिलाफ लड़ाई लड़नी जानदा है, पंजाब झुकना नहीं जानदा। ये थोड़े सिर ते सेरा बजना है पंजाब दे वारसो। टुट्टी गंढी दिवस ते पहुंची हुई समुची संगत ये अरदास करके जानिया पातशाह दे चरनां च, जिथे बैठे हो, जेड़ी धरती ते बैठे हो, इस धरती नूं मत्था टेको। इस धरती दी मिट्टी विच ਲੱਖਾਂ ਸਿੰਘਾਂ ਦਾ खून पसीना डुलिया होया है ते साडे पातशाह दे चरण चप्पे चप्पे ते पए आ। बहुत वड्डे मुद्दे बुलारियां ने बोलते आ, सारे मुद्दियां तो तुसीं जाणू हो। मैं इक्को गल कहूँगा, उस तो बाद मैं समाप्ति करूँगा। आ जिहड़ा पंडाल है ना, जे सानू कहा जावे कि इसे पंडाल दे विच 30 वरे जिंदगी कड्ढणी आ, कढ लोगे? कढ लू कोई 30 साल इत्थे बह जूगा? साढ़े 30 साल तो बड़े भरा जेलों च बैठे आ। वो भरा जेड़े चब्बे दी पवित्र धरती दे उत्ते सरबत खालसा करके संगतां ने जथेदार साजे आ भाई जगतार सिंह हवारा। मैं अपने आप नूं बहुत वड्डे भागां वाला समझदा संगते। मैं भी किसी लड़ाई झगड़े मुंडियां दी उम्र हुंदी आ, लड़दे रहने आ। कुट कटाई दे केस दे विच जेल जाके आया, बुड़ैल जेल। पर मेरे एडे वड्डे भाग आ संगत जी, मैं उस जथेदार ने कोले बिठा के आपदे हत्थां नाल प्रशादा छकाया। सत श्री अकाल। जेड़े राह ते असीं तुरिया कोई नवां राह नहीं, हुकूमतां ध्यान दे रहे इस गल वल। ਇਹ ਸਾਡੇ ਗੁਰੂਆਂ ਦਾ ਦਿਖਾਇਆ ਹੋਇਆ ਪੁਰਾਣਾ ਰਸਤਾ ਹੈ, ਜਬਰ ਜ਼ੁਲਮ ਦੇ ਖਿਲਾਫ ਲੜਨ ਦਾ ਰਾਹ ਹੈ। ਇਹ ਪੰਜਾਬ ਦੀ ਮਿੱਟੀ 'ਚ ਪੈਦਾ ਹੋਇਆ ਹੀ ਜਿਗਰਾ ਕਰ ਸਕਦੇ ਆ। ਜ਼ਿਕਰ ਕਰਕੇ ਗਏ ਐਡਵੋਕੇਟ ਸਾਹਿਬ ਕੇ ਨਾਲ ਹੀ ਇੱਕ ਨਕਲੀ ਅਕਾਲੀਆਂ ਦੀ ਕਾਨਫਰੰਸ ਹੋ ਰਹੀ ਆ, ਕੱਕੇ ਵਾਲੇ ਅਕਾਲੀਆਂ ਦੀ। ਉਹ ਕਹਿੰਦੇ ਆ ਸਾਨੂੰ ਆੜੇ ਵਾਲੇ ਅਕਾਲੀ ਕਹੋ। ਅੱਜ ਤੱਕ ਦੱਸ ਦਿਓ, ਹੁਣ 2015 ਤੋਂ ਲੈ ਕੇ 2025 'ਚ 10 ਸਾਲਾਂ 'ਚ थोड़े जो कोई बाइबल कलां बरगाड़ी गया है? किसे नूं ये दर्द महसूस होया कि साडे गुरु दे अंग पाड़ के गलियां नालियां रूड़ियां ते खिलारे गए? ये दर्द लई बैठे आ संगत जिहड़ी बैठी आ, इन्हां दे मनां च दर्द आ। ये दर्द लैके अगे जाना है। दुख दारू सुख रोग भया, ये दारू साडे रोगां दी दवाई बन के साडे काम आउण वाली है। संगत जी, ਇਹ ਸਮਾਂ ਇਕੱਤਰ ਹੋਣ ਦਾ, ਇੱਕ ਮੋਰੀ ਲੰਘਣ ਦਾ ਏ। ਇਹ ਵੇਖਿਆ ਕਰੋ ਕਿ ਸਾਧਾਂ ਦੇ ਚੇਲੇ ਪਿੰਡਾਂ ਦੇ ਵਿੱਚ ਅੱਜ ਵੀ ਉਨੇ ਹੀ ਘਰ ਉਹਨਾਂ ਨਾਲ ਜੁੜੇ ਹੋਏ ਆ। ਅਸੀਂ ਗੱਲ ਕਰਦੇ ਹਾਂ ਬੰਦੀ ਸਿੰਘਾਂ ਦੀ ਰਿਹਾਈ ਦੀ, ਪੈਰੋਲ ਦੀ। ਕਿਉਂ ਮਿਲੂਗੀ ਪੈਰੋਲ ਸਾਨੂੰ? ਕਿਉਂਕਿ ਅਸੀਂ ਇੱਕ ਮੁੱਠ ਨਹੀਂ ਹੈਗੇ। ਅਸੀਂ ਕੀਤਾ ਕੀ ਆ? ਇਹ ਸਾਨੂੰ ਰੈਲੀਆਂ 'ਚੋਂ ਬਾਹਰ ਨਿਕਲ ਕੇ ਮੁੱਖ ਮੰਤਰੀਆਂ ਦੇ, ਪ੍ਰਧਾਨ ਮੰਤਰੀਆਂ ਦੇ ਬੂਹੇ ਮੱਲਣੇ ਪੈਣੇ ਆ। फिर उन्होंने कन्ना ते जूं सरकूगी। बहुत आउंदे आ, बहुत सुनेहे आउंदे आ साडी पार्टी च रलो। बहुत सारे किंतु परंतु भी करते हैं। मैं क्लीयर कर दियां इस पंथक विरासत दे विचों कि असी किसी लोभ लालच नूं नहीं तुरे। असी एक कौमी जज्बा लेके तुरे कि साडा राज भाग आवे। 8 वारी मेरे बापू ने MLA की चोण लड़ी आ, मंत्री रहा, साडे घरे MLA की टिकट पई आ, जदों मर्जी चक के मैं चोण लड़ सकदा है। पर फिर मैं क्लीयर कर दिया कि अंदर वो दर्द है, वो तकलीफ नहीं वेखी जाती। जेड़ियां मावां दियां अखां रो रो के अन्नियां हो गईयां, मावां आपदे पुत्तां दी उड़ीक दे विच, उन्हां मावां दा दर्द है, अंदर समोई बैठे आ। ये महंगाई रखियो, ठंडा ना पैण दिओ। ते मैं बेनती करूंगा समुची वारस पंजाब दे टीम नूं कि जे साडी लड़ाई भलवानां नाल होवे ते असीं डंड मार लांगे, घ्यो खा लांगे, दुध पी लांगे, बदाम खा लांगे, ढा लांगे उन्हां नूं। पर साडी लड़ाई सियासतदानां नाल आ, उहनूं सियासत नाल हराया जाऊ सियासतदानां नूं। इसलिए मेरी ये बेनती है कि बड़ा संगठन इकट्ठा करके, 5 मिनट तां जे होए नहीं, संगठन इकट्ठा करके संगठन बना के पिंड पिंडे होका देना। लोकां दे विच आवाज़ आ, लोग चाहुंदे आ कि साडी कोई अगवाई करने वाला सामने आवे। उस राज भाग दा मालक जेड़ा 40 वरे महाराजा रणजीत सिंह ने कीता ते 6 वरे बाबा बंदा सिंह बहादुर ने सानू मुजाहरियां तो मालक बनाया। असी जमीनां दे दिहाड़ीदार हुंदे सी। ये खालसे दे राज दी परिभाषा है। भुल्लां चुक्कां दी खिमा दे दिओ। इक्को बेनती, इस धरती ते
आप मुक्त मुक्त करे संसार, नानक तिस जन को सदा नमस्कार। मावां भैणां बैठियां वड्डी गिणती च, ਇਹ ਪੰਜਾਬ ਦੀਆਂ ਜੰਮੀਆਂ ਜਾਈਆਂ ਨੂੰ ਪਾਤਸ਼ਾਹ ਨੇ ਵਿਦਾਵੇ ਪੜਵਾਉਣ ਦੀ ਤਾਕਤ ਦਿੱਤੀ ਆ, ਇਹਨਾਂ ਨੂੰ ਮੁਕਤ ਕਰਵਾਉਣ ਦੀ ਤਾਕਤ ਦਿੱਤੀ ਆ। ਇਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ। ਇੱਕ ਮਹਿਲਾ ਵਿੰਗ ਬਣਾਓ, ਇੱਕ ਯੂਥ ਵਿੰਗ ਬਣਾਵਾਂਗੇ ਤੇ ਇੱਕ ਵੱਡੇ ਬਾਬਿਆਂ ਦੀ ਫੌਜ ਇਕੱਠੀ ਕਰੋ। ਲਾਈਕ ਮਾਈਂਡਡ ਬੰਦੇ, ਚੰਗੀ ਸੋਚ ਵਾਲੇ ਬੰਦੇ ਅੱਗੇ ਆਈਏ। ਪੰਜਾਬ ਨੂੰ ਬਚਾਉਣ ਦੀ ਲੜਾਈ ਆ, ਛੋਟੀ ਗੱਲ ਨਹੀਂ। ਭੁੱਲਾਂ ਚੁੱਕਾਂ ਦੀ ਖਿਮਾ, मगर भरा बैठे हथ जे मारी जाते क्योंकि बुलारे बहुत है तो ऐ 5-4 मिनट च गल नहीं बनती, लै टुट जाती है। भुल्लां चुक्कां दी आओ बहुत तो धन्नवाद राजियाने तो मदन सिंह खालसा जी वड्डे जत्थे दे नाल। भुल्लां चुक्कां दी खिमा गज के नारा लाउणा, पहला बोले सो निहाल दा अर्थ पता है ना, वो निहाल हो जू करके मुठियां बंद के सो बोले सोनिहा। चढ़दी कला च रहो। पातशाह थोनू ते थोड़े परिवारां नू तंदुरुस्ती, सिक्खी जीवन ते टुट्टी गंढी दिवस, ये टुट्टियां गंढ देवे पातशाह साडियां। जे माड़े मोटे फर्क हैगे आ पातशाह मिटा दे। फतेह गजाओ। वाहिगुरू जी का खालसा, वाहिगुरू जी की फतेह। बहुत बहुत धन्यवाद बराड़ साहब का। ਹੁਣ ਮੈਂ ਬੇਨਤੀ ਕਰੂੰਗਾ ਨਵਦੀਪ ਸਿੰਘ ਜਲਵੇੜਾ, ਉਹ ਵਾਟਰ ਕੈਨਲ ਵਾਲਾ ਵੀਰ, ਕਿਸਾਨੀ ਸੰਘਰਸ਼ 'ਚ ਵੱਡਾ ਯੋਗਦਾਨ, ਉਹ ਤੁਹਾਡੇ ਲਈ 3 ਮਿੰਟ ਲਈ ਤੁਹਾਡੇ ਨਾਲ ਵਿਚਾਰ ਰੱਖਣਗੇ। ਇਸ ਤੋਂ ਬਾਅਦ ਭਾਨਾ ਸਿੱਧੂ ਤਿਆਰ ਰਹਿਣ। ਉਹ ਵੀਰੋ ਬਹੁਤ ਵੱਡੇ ਵੱਡੇ ਪੰਥਕ ਬੁਲਾਰੇ ਸਟੇਜ ਤੇ ਬੈਠੇ ਆ, ਜਿਨ੍ਹਾਂ ਨੇ ਇੰਨਾ ਸਮਾਂ ਤੁਹਾਨੂੰ ਸੱਦਾ ਦੇਣ ਲਈ ਤੁਹਾਡੇ ਘਰ ਘਰ ਤੱਕ ਪਹੁੰਚ ਕੀਤੀ। ਇਸ ਕਰਕੇ ਬੇਨਤੀ ਆ ਕਿ ਤੁਸੀਂ ਟਿਕੇ ਰਹਿਣਾ। ਇਹ ਪੰਥਕ ਸਟੇਜ ਆ। ਨਵਦੀਪ ਸਿੰਘ ਜਲਵੇੜਾ 5 ਮਿੰਟ ਲਈ ਤੁਹਾਡੇ ਨਾਲ ਵਿਚਾਰ ਰੱਖਣਗੇ। ਸਮੇਂ ਦਾ ਜ਼ਰੂਰ ਖਿਆਲ ਰੱਖੋ, ਸਮਾਂ ਹਰ ਇੱਕ ਨੂੰ ਦੇਣ ਨੂੰ ਦਿਲ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 40 ਮੁਕਤਿਆਂ ਨੇ ਸ਼ਹੀਦੀਆਂ ਦਿੱਤੀਆਂ, ਦਿੱਲੀ ਦੇ ਜ਼ੁਲਮ ਕਰਨ ਵਾਲੇ ਤਾਕਤ ਦੇ ਖਿਲਾਫ। ਤੇ ਅੱਜ ਵੀ ਉਹੀ ਤਾਕਤ ਆ ਦਿੱਲੀ ਦਾ ਜਿਹੜਾ ਅੱਜ ਵੀ ਜ਼ੁਲਮ ਕਰ ਰਿਹਾ ਆ, ਤੇ ਉਦੋਂ ਵੀ ਉਹੀ ਤਾਕਤ ਸੀ ਦਿੱਲੀ ਦਾ ਜਿਹੜਾ ਉਦੋਂ ਜ਼ੁਲਮ ਕਰਦਾ ਸੀ, ਸਾਡੇ ਸਿੰਘਾਂ ਨੂੰ ਸ਼ਹੀਦ ਕਰਦਾ ਸੀ, ਸਾਡੇ ਸਿੰਘਾਂ ਨੂੰ ਜੇਲ੍ਹਾਂ 'ਚ ਡੱਕਦਾ ਸੀ। ਤੇ ਸੇਮ ਜ਼ੁਲਮ ਅੱਜ ਵੀ ਇੱਥੇ ਆ ਦਿੱਲੀ ਦਾ ਤਾਕਤ ਸਾਡੇ ਨਾਲ ਕਰ ਰਿਹਾ ਆ। ਅਸੀਂ ਬੇਨਤੀ ਕਰਦੇ ਆ ਭਾਈ, ਸਾਡੀ ਜਿਹੜੀ ਰਾਜਨੀਤੀ ਆ ਨਾ, ਉਹ ਰਾਜਨੀਤੀ ਆਜ਼ਾਦੀ ਵਾਲੇ ਪਾਸੇ ਜਾਣੀ ਚਾਹੀਦੀ ਆ। ਬਾਬੇ ਨਾਨਕ ਨੇ ਸਾਨੂੰ ਮੁੱਢਲਾ ਅਧਿਕਾਰ ਦਿੱਤਾ ਸੀ, ਆਜ਼ਾਦੀ ਦਾ ਦਿੱਤਾ ਸੀ, ਪਰ ਸਾਡੇ ਲੀਡਰਾਂ ਨੇ, ਦਿੱਲੀ ਦੇ ਗੰਦੇ ਲੀਡਰਾਂ ਨੇ, ਗੰਦੀ ਪਾਰਟੀਆਂ ਨੇ ਸਾਡੀ ਰਾਜਨੀਤੀ ਕਿੱਥੇ ਲਿਆ ਕੇ ਖੜੀ ਕਰਤੀ, ਰੋਟੀ ਕੱਪੜਾ ਮਕਾਨ ਤੇ। ਪਰ ਸਾਡਾ ਮੁੱਢਲਾ ਅਧਿਕਾਰ ਆਜ਼ਾਦੀ ਸੀ। ਜਦੋਂ ਸਾਡੇ ਕੋਲ ਆਜ਼ਾਦੀ ਹੋਊਗੀ ਜੀਣ ਦੀ, ਸਾਡੇ ਕੋਲ ਧਰਮ ਦੀ ਆਜ਼ਾਦੀ ਹੋਊਗੀ, ਸਾਡੇ ਕੋਲ ਸਿੱਖਿਆ ਦੀ ਆਜ਼ਾਦੀ ਹੋਊਗੀ, ਅਸੀਂ ਰੋਟੀ ਕੱਪੜਾ ਮਕਾਨ ਆਪਣੇ ਆਪ ਬਣਾ ਲਾਂਗੇ। ਬੇਨਤੀ ਕਰਦੇ ਆ ਭਾਈ, ਸਾਨੂੰ ਆਜ਼ਾਦੀ ਵਾਲੇ ਪਾਸੇ ਤੁਰਨਾ ਪਊਗਾ। ਦਿੱਲੀ ਦੀ ਤਾਨਾਸ਼ਾਹੀ ਤੋਂ ਆਜ਼ਾਦੀ, ਦਿੱਲੀ ਦੇ ਜ਼ੁਲਮ ਤੋਂ ਆਜ਼ਾਦੀ, ਨਸ਼ਿਆਂ ਤੋਂ ਆਜ਼ਾਦੀ, ਪੁਲਿਸ ਦੀ ਗੁੰਡਾਗਰਦੀ ਤੋਂ ਆਜ਼ਾਦੀ ਚਾਹੀਦੀ ਹੈ। ਸਾਨੂੰ ਜੇਲ੍ਹਾਂ ਤੋਂ ਆਜ਼ਾਦੀ ਚਾਹੀਦੀ ਹੈ। ਸਾਨੂੰ ਸਾਡੀ ਸਿੱਖਿਆ ਦੀ ਆਜ਼ਾਦੀ ਚਾਹੀਦੀ ਹੈ। ਸਾਨੂੰ ਸਾਡੇ ਬੰਦੀ ਸਿੰਘਾਂ ਦੀ ਆਜ਼ਾਦੀ ਚਾਹੀਦੀ ਹੈ। ਭਾਈ ਇਸ ਗੱਲ ਨੂੰ ਦਿਮਾਗ 'ਚ ਪਾ ਲਿਓ, ਜਦੋਂ ਘਰ 'ਚ ਆਜ਼ਾਦੀ ਦੀ ਗੱਲ ਨਹੀਂ ਚੱਲੂਗੀ ਨਾ, ਤੁਹਾਡਾ ਕੁਝ ਵੀ ਨਹੀਂ ਬਟੂਗਾ ਇੱਥੇ। ਬਹੁਤ ਸਹਿ ਲਿਆ ਭਾਈ ਤੁਸੀਂ ਦਿੱਲੀ ਦਾ ਜ਼ੁਲਮ, ਕੁਝ ਨਹੀਂ ਨਿਕਲਣਾ ਦਿੱਲੀ ਦੇ ਅੰਦਰੋਂ। ਸੰਘਰਸ਼ ਕਰਨਾ ਪੈਣਾ ਆ। ਰਾਜਨੀਤੀ ਸੰਘਰਸ਼ ਦੀ ਹੋਣੀ ਚਾਹੀਦੀ ਹੈ, ਰਾਜਨੀਤੀ ਸੜਕਾਂ ਦੀ ਹੋਣੀ ਚਾਹੀਦੀ ਹੈ। ਜੇ ਕੱਲ ਨੂੰ 2027 ਚ ਤੁਸੀਂ ਅੰਮ੍ਰਿਤਪਾਲ ਨੂੰ ਸੀਐਮ ਵੀ ਬਣਾਓਗੇ ਨਾ ਭਾਈ, फिर सड़कों ते आना पैना आ, क्योंकि दिल्ली ने कोई कानून नहीं थानू बना के देना। फिर नाल खड़ना पैना अमृतपाल ते सड़कों ते आके। फिर या तो मुंह दिल्ली वाले बार्डर वाले पासे न होणगे या फिर दूजे बार्डर वाले पासे न होणगे, फिर थोड़े मसले हल होणगे।
ਫੇਰ ਬੇਨਤੀ ਕਰਦੇ ਆ, ਘਰ ਘਰ 'ਚ ਆਜ਼ਾਦੀ ਦੀ ਗੱਲ ਚੱਲੇ। ਦੁਨੀਆ ਦੇ ਅੰਦਰ ਅੱਜ ਰਜੀਮ ਚੇਂਜ ਹੋ ਰਹੇ ਨੇ। ਨੇਪਾਲ ਦੇ ਅੰਦਰ ਰਜੀਮ ਚੇਂਜ ਹੋ ਗਿਆ, ਬੰਗਲਾਦੇਸ਼ ਦੇ ਅੰਦਰ ਰਜੀਮ ਚੇਂਜ ਹੋ ਗਿਆ, ਸ਼੍ਰੀਲੰਕਾ ਦੇ ਅੰਦਰ ਰਜੀਮ ਚੇਂਜ ਹੋ ਗਿਆ, ਈਰਾਨ 'ਚ ਹੋਣ ਨੂੰ ਫਿਰਦਾ ਆ। ਭਾਈ ਕਦੋਂ ਤੱਕ ਅਸੀਂ ਇਹਨਾਂ ਦੇ ਗੁਲਾਮ ਬਣ ਕੇ ਰਹਾਂਗੇ? 2027 ਦੇ ਇਲੈਕਸ਼ਨ ਲੜਦੇ ਨੇ ਤੇ ਕਹਿ ਕੇ ਲੜੋ ਸੰਗਤ ਨੂੰ ਵੀ ਭਾਈ ਅਸੀਂ ਗੁਲਾਮੀ ਦੇ ਅੰਦਰ ਲੜ ਰਹੇ ਹਾਂ ਇਲੈਕਸ਼ਨ ਤੇ ਆਜ਼ਾਦੀ ਵੱਲ ਨੂੰ ਤੁਰਾਂਗੇ। ਇੱਕ ਜੈਕਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰੂਹ ਤੱਕ ਜਾਵੇ, ਸਾਡੇ ਸ਼ਹੀਦਾਂ ਸਿੰਘਾਂ ਦੀ ਰੂਹ ਤੱਕ ਜਾਵੇ। ਉਹਨਾਂ ਨੂੰ ਪਤਾ ਲੱਗੇ ਤੁਹਾਡੇ ਵਾਰਸ ਜਿਉਂਦੇ ਨੇ, ਬਾਬੇ ਨਾਨਕ ਦਾ ਰਾਜ ਸਥਾਪਿਤ ਕਰਨਗੇ, ਸੱਚ ਦਾ ਰਾਜ ਸਥਾਪਿਤ ਕਰਨਗੇ, ਸਰਬਤ ਦੇ ਭਲੇ ਦਾ ਰਾਜ ਸਥਾਪਿਤ ਕਰਨਗੇ, ਜਿੱਥੇ ਸਾਰੇ ਧਰਮ ਇੱਕ ਹੋਣਗੇ, ਜਿੱਥੇ ਸਾਡੀਆਂ ਮਾਵਾਂ ਭੈਣਾਂ ਸੁਰੱਖਿਅਤ ਹੋਣਗੀਆਂ, ਜਿੱਥੇ ਸਾਡੇ ਨੌਜਵਾਨਾਂ ਦੇ ਫਿਊਚਰ ਹੋਣਗੇ। ਅਸੀਂ ਤਰੱਕੀਆਂ ਕਰਾਂਗੇ, ਅਸੀਂ ਜਵਾਨੀਆਂ ਮਾਣਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਮਨਜੀਤ ਕੌਰ 1 ਮਿੰਟ ਲਈ ਤੁਹਾਡੇ ਨਾਲ ਵਿਚਾਰ ਰੱਖਣਗੇ। ਉਸ ਤੋਂ ਬਾਅਦ ਭਾਨਾ ਸਿੱਧੂ ਜੀ ਤਿਆਰ ਰਹਿਣ। ਬੀਬੀ ਮਨਜੀਤ ਕੌਰ ਜੀ ਫਤਿਹ ਦੀ ਸਾਂਝ ਪਾਉਣਗੇ। ਮਾਘੀ ਕਾਨਫਰੰਸ ਤੇ ਪਹੁੰਚੀ ਸਾਧ ਸੰਗਤ ਜੀ, ਸਮੂਹ ਸੰਗਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ 40 ਮੁਕਤਿਆਂ ਦੀ ਧਰਤੀ ਤੇ ਪਹੁੰਚੇ ਆਂ ਤੇ 40 ਮੁਕਤਿਆਂ ਦੇ ਨਾਲ ਮੇਰਾ ਸਿਰਫ ਇੱਕ ਹੀ ਕੰਸਰਨ ਹੈ ਤੇ ਉਹਨਾਂ ਸਿੰਘਾਂ ਦੀ ਵੀ ਆਵਾਜ਼ ਇੱਥੇ ਉਠਾਈ ਜਾਵੇ ਤੇ ਉਹਨਾਂ ਬਾਰੇ ਵੀ ਗੱਲ ਕੀਤੀ ਜਾਵੇ ਜਿਹੜੇ 40 ਸਿੰਘ ਭਾਈ ਸਾਹਿਬ ਦੇ ਨਾਲ ਹੋਰ ਵੀ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਬੰਦ ਨੇ। ਉਹਨਾਂ ਦੇ ਪਰਿਵਾਰਾਂ ਦੀ ਗੱਲ ਕੀਤੀ ਜਾਵੇ ਕਿ ਉਹਨਾਂ ਤੇ ਕਿੰਨਾ ਜ਼ਿਆਦਾ ਤਸ਼ੱਦਦ ਹੋ ਰਿਹਾ ਹੈ ਤੇ ਉਹਨਾਂ ਦੀ ਗੱਲ ਇੱਥੇ ਕਰਨੀ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਪਾਰਟੀ ਆਪਣੀ ਇੱਕ ਸੰਘਰਸ਼ ਚੋਂ ਨਿਕਲੀ ਹੈ ਤੇ ਉਹ 40 ਪਰਿਵਾਰ 40 ਸਿੰਘ ਉਹ ਸੰਘਰਸ਼ ਕਰ ਰਹੇ ਨੇ। ਉਹਨਾਂ ਬਾਰੇ ਬੋਲਣਾ ਤੇ ਉਹਨਾਂ ਦੀ ਆਵਾਜ਼ ਉਠਾਉਣੀ ਬਹੁਤ ਜ਼ਰੂਰੀ ਹੈ ਤੇ ਇੱਕ ਸੰਘਰਸ਼ ਦਾ ਉਦੋਂ ਹੀ ਆਗਾਜ਼ ਹੁੰਦਾ ਹੈ ਜਦੋਂ ਮਰਜ਼ੀ ਵੜੇ ਆਪਣੇ ਘਰੋਂ ਚੋਂ ਨਿਕਲਦੇ ਨੇ। ਉਹ ਤੇ ਆਪਣੇ ਜੇਲ੍ਹਾਂ ਵਿੱਚ ਆਪਣੀ ਡਿਊਟੀ ਕਰ ਰਹੇ ਨੇ, ਜੇਲ੍ਹਾਂ 'ਚ ਬੈਠੇ ਨੇ, ਬਟ ਪਿੱਛੋਂ ਸਾਡਾ ਫਰਜ਼ ਬਣਦਾ ਹੈ ਉਹਨਾਂ ਦੀ ਆਵਾਜ਼ ਬੁਲੰਦ ਕਰਨਾ। ਇਹ ਇੱਥੇ ਇਨਸਾਫ ਇੰਨਾ ਸੌਖਾ ਨਹੀਂ ਹੈ ਸਿੱਖਾਂ ਨੂੰ ਮਿਲਣਾ। ਅਸੀਂ ਭਾਲਦੇ ਕਿ ਸਾਨੂੰ 84 ਦਾ ਇਨਸਾਫ ਮਿਲ ਜਾਏਗਾ ਇੰਨੀ ਜਲਦੀ, ਬਟ 84 ਦੇ ਇਨਸਾਫ ਦੀ ਅਸੀਂ ਤਾਂ ਉਮੀਦ ਰੱਖੀਏ ਜੇ ਅੱਜ ਸਾਡੇ ਨਾਲ ਧੱਕਾ ਨਾ ਹੋ ਰਿਹਾ ਹੋਵੇ। ਅੱਜ ਵੀ ਸਾਡੇ ਨਾਲ ਉਹੀ ਕੁਝ ਹੋ ਰਿਹਾ ਹੈ ਜੋ 84 ਵਿੱਚ ਹੋਇਆ ਸੀਗਾ। ਅੱਜ ਜਿਹੜਾ 39 ਨੰਬਰ ਕੇਸ ਦੇ ਵਿੱਚ ਭਾਈ ਸਾਹਿਬ ਨੂੰ ਅੰਦਰ ਕੀਤਾ ਹੈ ਤੇ ਬਾਕੀ ਦੇ 40 ਸਿੰਘਾਂ ਨੂੰ ਅੰਦਰ ਕੀਤਾ ਹੈ, ਉਹ ਕੇਸ ਦਾ ਸਾਨੂੰ ਡਿਟੇਲ ਦੱਸੀ ਜਾਵੇ ਇਸ ਸੰਗਤ ਨੂੰ ਕਿ ਉਸ ਦਾ ਬੁਨਿਆਦ ਹੀ ਕੋਈ ਨਹੀਂ ਹੈ। ਉੱਥੇ ਜਨਾਲੇ ਵਿੱਚ ਮੁੱਦਾ ਇਹ ਨਹੀਂ ਸੀਗੀ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਜਾਣਾ ਚਾਹੀਦਾ ਹੈ ਜਾਂ ਨਹੀਂ ਲੈ ਕੇ ਜਾਣਾ ਚਾਹੀਦਾ। ਇਹ ਸਾਡਾ ਧਾਰਮਿਕ ਮੁੱਦਾ ਹੈ। ਇਸ ਤੇ ਅਗਰ ਗੱਲ ਕਰਨੀ ਸੀਗੀ ਤਾਂ ਸਾਡੇ ਪੰਥਕ ਧਿਰਾਂ, ਸਾਡਾ ਅਕਾਲ ਤਖਤ ਸਾਹਿਬ ਸਾਨੂੰ ਉੱਥੇ ਬੁਲਾਉਂਦਾ ਤੇ ਉੱਥੇ ਗੱਲ ਕਰਦਾ, ਬਟ ਉੱਥੇ ਦਾ ਮੇਨ ਜਿਹੜਾ ਮੁੱਦਾ ਸੀਗਾ ਉਹ ਸੀਗਾ ਤੂਫਾਨ ਸਿੰਘ ਨੂੰ ਛੁਡਾਉਣਾ, ਜੋ ਕਿ ਪੁਲਿਸ ਪ੍ਰਸ਼ਾਸਨ ਆਪਣੀ ਗਲਤੀ ਮੰਨਿਆ ਵੀ ਹੈ ਕਿ ਸਾਡੇ ਤੋਂ ਗਲਤੀ ਹੋਈ ਹੈ, ਅਸੀਂ ਗਲਤੀ ਨਾਲ ਸਿੰਘ ਨੂੰ ਚੁੱਕਿਆ ਹੈ। ਉਹ ਇੱਕ ਰਿਐਕਸ਼ਨ ਸੀਗਾ ਜੋ 84 ਤੋਂ ਲੈ ਕੇ ਅੱਜ ਤੱਕ ਸਾਡੇ ਨਾਲ ਹੁੰਦਾ ਆ ਰਿਹਾ ਹੈ। ਉਸ ਚੀਜ਼ ਦਾ ਇੱਕ ਰਿਐਕਸ਼ਨ ਸੀਗਾ। ਉੱਥੇ ਭੀੜ ਜਿਹੜੀ ਇਕੱਠੀ ਹੋਈ ਸੀਗੀ ਕਿਉਂਕਿ ਚੁੱਕ ਕੇ ਅੱਜ ਵੀ ਉਹੀ ਦੌਰ ਚੱਲ ਰਿਹਾ ਹੈ, ਜਿਹਨੂੰ ਦੇਖਦੇ ਆ ਚੁੱਕ ਕੇ ਅੰਦਰ ਸੁੱਟ ਦਿੱਤਾ ਜਾਂਦਾ ਹੈ। ਉਹ ਇੱਕ ਸਿੰਘ ਨੂੰ ਜਿਹੜੇ ਸਿੰਘ ਦੇ ਕੋਈ ਗਲਤੀ ਨਹੀਂ ਸੀ ਉਹਨੂੰ ਛੁਡਵਾਉਣ ਵਾਸਤੇ ਗਏ ਸੀਗੇ ਤੇ ਉਹ ਉੱਥੇ ਗਲਤ ਕਿਵੇਂ ਹੋ ਗਏ? ਜਾਂ ਤਾਂ ਇਹ ਪੁਲਿਸ ਪ੍ਰਸ਼ਾਸਨ ਇਹ ਮੰਨੇ ਕਿ ਇਹ ਅਸੀਂ ਉਹਨੂੰ ਫੜਿਆ ਗਲਤ ਸੀਗਾ, ਜੇ ਉਹਨੂੰ ਗਲਤ ਫੜਿਆ ਸੀ ਤਾਂ ਉਹਨੂੰ ਛੁਡਾਉਣ ਵਾਲੇ ਗਲਤ ਨਹੀਂ ਹੋ ਸਕਦੇ, ਤੇ ਜੇ ਉਹਨੂੰ ਫੜਿਆ ਸਹੀ ਸੀਗਾ ਤੇ ਉਹਨੂੰ ਛੁੱਟਿਆ ਕਿਉਂ? ਉੱਥੇ ਪੁਲਿਸ ਨੇ ਮਾਫੀ ਕਿਉਂ ਮੰਗੀ ਕਿ ਸਾਡੇ ਤੋਂ ਗਲਤੀ ਨਾਲ ਫੜਿਆ ਗਿਆ ਹੈ ਤੇ ਉਹਨੂੰ ਛੱਡ ਦਿੱਤਾ? ਇਹਦੇ ਵਿੱਚ ਗਲਤੀ ਭਾਈ ਸਾਹਿਬ ਤੇ ਉਹਨਾਂ ਦੇ ਸਿੰਘਾਂ ਦੀ ਨਹੀਂ ਹੈ, ਪੁਲਿਸ ਪ੍ਰਸ਼ਾਸਨ ਦੀ ਹੈ ਤੇ ਉਹਨਾਂ ਬਾਰੇ ਗੱਲ ਕਰਨੀ, ਉਹ ਮੁੱਦਿਆਂ ਤੇ ਗੱਲ ਕਰਨੀ, ਕੋਈ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨੀ। ਇਹ ਕੋਈ ਪੰਜਾਬ ਦੀ ਜਵਾਨੀ ਦਾ ਕਹਾਣ ਨਹੀਂ ਕੀਤਾ, ਉਹਨਾਂ ਨੇ ਕਿਤੇ ਅੱਗ ਨਹੀਂ ਲਾਈ ਹੈਗੀ। ਉਹਨਾਂ ਨੇ ਪੰਜਾਬ ਦੇ ਮੁੱਦਿਆਂ ਦੇ ਜਿਹੜਾ ਅਸਲ ਮੁੱਦਾ ਹੈ ਨਸ਼ਿਆਂ ਤੇ ਕੰਮ ਕੀਤਾ ਹੈ, ਜਵਾਨੀ ਨੂੰ ਬਾਣੀ ਤੇ ਬਾਣੇ ਦਾ ਨਾਲ ਜੋੜਿਆ ਹੈ। ਤੇ ਜਿਹੜਾ ਅੱਜ ਦੀ ਜ਼ਰੂਰਤ ਹੈ, ਅੱਜ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਪਾਣੀ ਤੇ ਬਾਣੀ ਤੇ ਬਾਣੇ ਨਾਲ ਜੁੜਨਾ। ਬਾਣੀ ਤੇ ਬਾਣੇ ਨਾਲ ਜਦੋਂ ਆਪਾਂ ਜੁੜ ਗਏ ਤੇ ਸਾਡੇ ਸਾਰੇ ਮਸਲੇ ਹੱਲ ਹੋ ਜਾਣਗੇ। ਸਾਡੇ ਐਕਚੁਅਲੀ ਉਹਦੇ ਵਿੱਚ ਨਾ ਸਾਡੀ ਪੰਥਕ ਜਥੇਬੰਦੀਆਂ 'ਚ ਸਿੱਖ ਲੀਡਰਸ਼ਿਪ 'ਚ ਏਕਤਾ ਨਹੀਂ ਹੈ। ਜਿਵੇਂ ਹੁਣ ਪਹਿਲਾਂ ਭਾਈ ਸਾਹਿਬ ਨੇ ਇੱਕ ਨੇ ਦੱਸਿਆ ਹੈ ਕਿ ਸਿਰਸੇ ਸਾਧ ਨੂੰ ਪੈਰੋਲ ਬਹੁਤ ਜਲਦੀ ਮਿਲ ਜਾਂਦੀ ਹੈ, ਬਟ ਸਾਡੇ ਸਿੰਘਾਂ ਨੂੰ ਨਾ ਤੇ ਜ਼ਮਾਨਤਾਂ ਮਿਲਦੀਆਂ ਨੇ ਨਾ ਪੈਰੋਲ ਮਿਲਦੀ ਹੈ। ਉਸ ਦਾ ਇੱਕ ਹੀ ਰੀਜ਼ਨ ਹੈ
ਕਿਉਂਕਿ ਉਹਦੇ ਵਿੱਚ ਸਾਡੀ ਏਕਤਾ ਨਹੀਂ ਹੈ। ਜੇ ਸਾਡਾ ਏਕਾ ਹੋਵੇ ਤਾਂ ਬੇਨਜਾਇਜ਼ੀ ਕਿਸੇ ਨੂੰ ਵੀ ਚੁੱਕ ਕੇ ਅੰਦਰ ਨਹੀਂ ਸੁੱਟਿਆ ਜਾ ਸਕਦਾ। ਜਦੋਂ ਅਸੀਂ ਕਿਤੇ ਧਰਨੇ ਲਾਈਏ, ਇਕੱਠੇ ਹੋਈਏ, ਜੇ ਇੱਕ ਆਪਾਂ ਧਰਨਾ ਅੰਮ੍ਰਿਤਸਰ ਲਾ ਲੈਨੇ, ਇੱਕ ਧਰਨਾ ਚੰਡੀਗੜ੍ਹ ਲੱਗ ਜਾਂਦਾ ਹੈ ਤੇ ਉਹ ਵੱਖਰੇ ਵੱਖਰੇ ਧਰਨੇ ਕਰਕੇ ਉਹਨਾਂ ਨੂੰ ਮੌਕਾ ਮਿਲ ਜਾਂਦਾ ਹੈ ਕੁਝ ਵੀ ਕਰਨ ਦਾ। ਇੱਕ ਜਗ੍ਹਾ ਸਾਡੀ ਮਤਲਬ ਕਿ ਮੁੱਦੇ ਸੇਮ ਹੋਣ। ਪਹਿਲੀ ਗੱਲ ਤਾਂ ਸਭ ਤੋਂ ਵੱਡਾ ਮੁੱਦਾ ਹੀ ਹੋਣਾ ਚਾਹੀਦਾ ਹੈ ਜਿਹੜੇ ਬੇਗੁਨਾਹ ਨੂੰ ਚੁੱਕ ਚੁੱਕ ਕੇ ਜੇਲ੍ਹਾਂ 'ਚ ਸੁੱਟ ਦਿੰਦੇ ਨੇ ਜਦੋਂ ਵੀ ਕੋਈ ਆਵਾਜ਼ ਬੁਲੰਦ ਕਰਦਾ ਹੈ। ਤੇ ਅੱਜ ਐਕਚੁਅਲੀ ਟਾਈਮ ਬਹੁਤ ਘੱਟ ਹੈ ਤੇ ਮੈਨੂੰ ਪਿੱਛੋਂ ਆਵਾਜ਼ ਵੀ ਆ ਰਹੀ ਹੈ ਕਿ ਬਹੁਤ ਘੱਟ ਟਾਈਮ ਹੋਣ ਦੇ ਕਰਕੇ ਅਸਲ 'ਚ ਮੁੱਦੇ ਤੇ ਬਹੁਤ ਨੇ। ਹਰ ਇੱਕ ਮੁੱਦੇ ਤੇ ਥੋੜਾ ਟਾਈਮ ਤੇ ਜ਼ਰੂਰ ਲੱਗਦਾ ਹੈ, ਬਟ ਮੇਰਾ ਮੇਨ ਇਹੀ ਹੈ ਕਿ ਉਹਨਾਂ ਦੇ 40 ਦੀ ਗੱਲ ਕੀਤੀ ਜਾਵੇ ਤੇ 40 ਨੂੰ ਕਢਾਉਣ ਦੀ ਗੱਲ ਕੀਤੀ ਜਾਵੇ। 3 ਸਾਲ ਹੋ ਗਏ ਨੇ, ਕਈਆਂ ਦੀ ਮਾਵਾਂ ਤੁਰ ਗਈਆਂ ਨੇ, ਕਈਆਂ ਦੇ ਪਿਓ ਤੁਰ ਗਏ ਨੇ। ਪਰਿਵਾਰ ਦੀ ਹਾਲਤ ਬਿਆਨ ਨਹੀਂ ਕੀਤੀ ਜਾ ਸਕਦੀ। ਕਈ ਪਰਿਵਾਰਾਂ ਦੀ ਬੱਚਿਆਂ ਦੀਆਂ ਫੀਸਾਂ ਤੱਕ ਨਹੀਂ ਭਰੀਆਂ ਜਾ ਸਕਦੀਆਂ। ਉਹਨਾਂ ਵਿੱਚ ਕੁਝ 18 ਤੋਂ 20 ਸਾਲ ਦੇ ਬੱਚੇ ਨੇ ਜਿਹੜੇ ਸਿਰਫ +2 ਕਰਕੇ ਤੇ ਆਈਲੈਟਸ ਕਰਕੇ ਬਾਹਰ ਜਾਣ ਦੀ ਤਿਆਰੀ ਕਰ ਰਹੇ ਸੀਗੇ ਤੇ ਆਪਣਾ ਫਿਊਚਰ ਦੀ ਤਿਆਰੀ ਕਰ ਰਹੇ ਸੀਗੇ। ਉਹਨਾਂ ਨੂੰ ਉੱਥੇ ਗੈਂਗਸਟਰਾਂ ਨਾਲ ਤੇ ਇੱਕ ਅੱਤਵਾਦੀ ਬੰਦਿਆਂ ਨਾਲ ਰੱਖਿਆ ਜਾ ਸਕਦਾ। ਦੇਖੀ ਕਿਵੇਂ ਉਹਨਾਂ ਦੀ ਮੈਂਟੈਲਿਟੀ ਅੱਗੇ ਹੋਏਗੀ, ਕਿਵੇਂ ਬਣੇਗੀ। ਇਹ ਕਈਆਂ ਦਾ ਮਤਲਬ ਕਿ ਕਈਆਂ ਦੀ ਤੇ ਇਨਵੋਲਵਮੈਂਟ ਹੀ ਨਹੀਂ ਹੈ। ਅਜਨਾਲੇ ਸਾਰੇ ਅਜਨਾਲੇ ਨਹੀਂ ਗਏ, ਉਹਦੇ ਵਿੱਚ ਕਈ ਸਿੰਘ ਏਦਾਂ ਵੇਚਦੇ ਨੇ ਜਿਹੜੇ ਮਤਲਬ ਕਿ ਮਿਸਤਰੀ ਸੀ ਜਾਂ ਕੋਈ ਦਿਹਾੜੀਦਾਰ ਬੰਦੇ ਸੀਗੇ ਜਿਨ੍ਹਾਂ ਕੋਲ ਫੋਨ ਤੱਕ ਨਹੀਂ ਸੀਗੇ, ਉਹਨਾਂ ਤੇ ਹਥਿਆਰਾਂ ਦੇ ਮਾਮਲੇ ਪਾ ਦਿੱਤੇ ਨੇ। ਤੇ ਉਹਨਾਂ ਦੀ ਗੱਲ ਕਰਨੀ ਜ਼ਰੂਰੀ ਹੈ। ਠੀਕ ਹੈ, ਬੁਲਾਰਿਆਂ ਨੂੰ ਟਾਈਮ ਦਿਓ, ਬਟ ਉਹਨਾਂ ਦੀ ਵੀ ਗੱਲ ਜ਼ਰੂਰ ਕਰੋ। ਧੰਨਵਾਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। और मैं बेनती करूंगा आपका ना सिद्धू चंद नौजवान ने नक्का लोगों ने 13 जनता को इलाका में बात बताए और पकड़ना चाह रहे थे उसके बाद नक्का दिन चलाना चाह रहे लेकिन अभी वो नहीं लड़ गया और ना सिद्धू पकड़ना चाह रहे थे वाहिगुरू जी का खालसा। ਬੱਸਾਂ ਇੱਥੇ ਲੈ ਕੇ ਆਏ ਨੇਗੇ 1600 ਬੱਸਾਂ, ਪਰ ਬੱਸਾਂ ਦੇ ਵਿੱਚ ਬੰਦੇ ਨਹੀਂ ਸੀ ਹੈਗੇ। ਇੱਥੇ ਜਿੰਨੇ ਵੀ ਜਾਣੇ ਚੱਲ ਕੇ ਨੇ ਆ ਮਾਰੇ ਚੱਲ ਕੇ ਨੇਗੇ। ਇਹ ਜਿਹੜਾ ਭਗਵੰਤ ਮਾਨ ਅੱਜ 100 ਗੱਡੀ ਲੈ ਕੇ ਸਾਰਿਆਂ ਰਾਹਾਂ ਘੇਰਦਾ ਤੁਰਿਆ ਆ। ਸਾਡੀਆਂ ਨੇਕਾਂ ਬੱਸਾਂ ਜਿਹੜੀਆਂ ਉੱਥੇ ਰਾਹਾਂ ਦੇ ਵਿੱਚ ਫਸ ਗਈਆਂ। ਇਹ ਦੇ VIP किसानी खत्म हो गई। अज मजदूर ਜਿਹੜੇ देख लो सारे ਸੜਕਾਂ ਦੇ ਉੱਪਰ ਧੱਕੇ ਖਾਂਦੇ ਫਿਰਦੇ ਨੇਗੇ। ਅੱਜ ਪੰਜਾਬ ਦੇ ਮੁੱਦੇ ਇਹ ਨੇਗੇ। ਅੱਜ ਪੰਜਾਬ ਦਾ ਪਾਣੀ ਬਰਬਾਦ, ਅੱਜ ਪੰਜਾਬ ਦੀ ਧਰਤੀ ਬਰਬਾਦ, ਅੱਜ ਪੰਜਾਬ ਦੀ ਹਵਾ ਬਰਬਾਦ। ਰੈੱਡ ਕੈਟਾਗਰੀ ਦੀਆਂ ਫੈਕਟਰੀਆਂ ਲਿਆ ਕੇ ਪੰਜਾਬ ਉੱਪਰ ਲਾਈ ਜਾਂਦੇ ਨੇਗੇ। ਤੁਹਾਡਾ ਸਾਰਾ ਕੁਝ ਖਤਮ ਕਰਨ ਨੂੰ ਫਿਰਦੇ ਨੇਗੇ। ਨੌਜਵਾਨੋ, ਲੜਾਈ ਇਹ ਆ ਅੱਜ ਹਰ ਤਰ੍ਹਾਂ ਦਾ ਜਿਹੜਾ ਮਾਫੀਆ ਪੰਜਾਬ ਨੂੰ ਖਤਮ ਕਰੀ ਤੁਰਿਆ ਜਾਂਦਾ। ਨਸ਼ਾ ਮਾਫੀਆ, ਏਜੰਟ ਮਾਫੀਆ, ਵੱਡੇ ਕਾਰਪੋਰੇਟ ਘਰਾਣੇ ਖਤਮ ਕਰੀ ਤੁਰੇ ਜਾਂਦੇ ਨੇਗੇ। ਨੌਜਵਾਨੋ ਜਾਗੋ। ਅੱਜ 40 ਮੁਕਤਿਆਂ ਦੀ ਧਰਤੀ ਦੇ ਉੱਪਰ ਆ ਕੇ ਮੈਂ ਤੁਹਾਨੂੰ ਇਹੀ ਬੇਨਤੀਆਂ ਕਰਨਾ ਚਾਹਣਾ। ਜ਼ਿਆਦਾ ਸਮਾਂ ਨਹੀਂ ਮੈਂ ਲੈਣਾ।
ਪਰ ਆਪਾਂ ਨੂੰ ਸਾਰਿਆਂ ਨੂੰ ਮੈਦਾਨ ਦੇ ਵਿੱਚੋਂ, ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਮੈਦਾਨ ਦੇ ਵਿੱਚ ਆ ਕੇ ਲੜਾਈ ਅੱਜ ਲੜਨੀ ਪੈਣੀ ਆ। ਨੌਜਵਾਨੋ 2027 ਦੇ ਵਿੱਚ ਇਹ ਦਿੱਲੀ ਦੇ ਦਲਾਲਾਂ ਨੂੰ ਸਬਕ ਸਿਖਾ ਦਈਏ, ਦੱਸ ਦਈਏ ਇਹਨਾਂ ਨੂੰ ਕਿ ਤੁਸੀਂ ਸਾਡਾ ਪੰਜਾਬ ਬਹੁਤ ਲੁੱਟ ਲਿਆ। ਆ ਕੇਜਰੀਵਾਲ ਗੰਜਾ, ਮਨੀਸ਼ ਸੌਦੀਆ ਅੱਜ ਇੱਥੇ ਆ ਕੇ ਤੁਹਾਡੀ ਧਰਤੀ ਉੱਪਰ ਸਿਆਸਤਾਂ ਕਰੀ ਜਾਂਦੇ ਨੇਗੇ, ਜਿਹੜੇ ਰੋਜ਼ ਪੰਜਾਬ ਨੂੰ ਵੇਚੀ ਤੁਰੇ ਜਾਂਦੇ ਨੇ, ਖਤਮ ਕਰੀ ਤੁਰੇ ਜਾਂਦੇ ਨੇਗੇ। ਅੱਜ ਸਾਰਾ ਸਰਕਾਰੀ ਤੰਤਰ ਮੰਤਰ ਜਿੰਨਾ ਵੀ ਅੱਜ ਸਾਰਾ ਇਹਨਾਂ ਨੇ ਰੈਲੀ ਦੇ ਉੱਪਰ ਲਾਇਆ। ਮੈਂ ਪੁੱਛਣਾ ਚਾਹੁੰਦਾ ਝਾੜੂ ਨੂੰ, ਜੇ ਤੂੰ 1600 ਬੱਸਾਂ ਅੱਜ 2000 ਬੱਸਾਂ ਪੰਜਾਬ ਦੀਆਂ ਲਿਆ ਸਕਦਾ, ਇਹ ਦਿੱਲੀ ਵੱਲ ਲੈ ਕੇ ਜਾ। ਹੈ 1600 ਬੱਸਾਂ 2000 ਬੱਸਾਂ ਅੱਜ ਪੰਜਾਬ ਦੇ ਮਨਰੇਗਾ ਦੀ ਗੱਲ ਕਰ ਲਈਏ, ਉਹਨੂੰ ਭਾਜਪਾ ਖਤਮ ਕਰੀ ਜਾਂਦੀ ਹੈ। ਹੜ੍ਹਾਂ ਦਾ ਸਾਨੂੰ ਮੁਆਵਜ਼ਾ ਨਹੀਂ ਮਿਲਿਆ। ਜਾਓ ਭਗਵੰਤ ਮਾਨਾ, ਜੇ ਤੇਰੇ 'ਚ ਹਿੰਮਤ ਹੈ, ਜੇ ਤੇਰੇ ਪ੍ਰਤੀ ਪੰਜਾਬ 'ਚ ਦਰਦ ਹੈ ਤਾਂ ਦਿੱਲੀ ਵੱਲ ਨੂੰ ਸਿੱਧਾ ਹੋ। ਤੇਰੇ ਅਮਿਤ ਸ਼ਾਹ ਦੇ ਅੱਗੇ ਲੱਤਾਂ ਕੰਬਦੀਆਂ ਨੇ। ਤੂੰ ਅਮਿਤ ਸ਼ਾਹ ਨੂੰ ਕਹਿਣਾ, ਜਿਹੜੇ ਪੰਜਾਬ ਦੇ ਨੌਜਵਾਨ ਗੱਲ ਕਰਦੇ ਨੇ ਪੰਜਾਬ ਦੇ ਮੁੱਦਿਆਂ ਦੀ, ਉਹਨਾਂ ਉੱਪਰ NSA ਲਵਾਉਣਾ, 9 ਪਰਚੇ ਤੂੰ ਜੇਲ੍ਹਾਂ ਦੇ ਵਿੱਚ ਪਵਾਉਣਾ। ਤੂੰ ਗੱਠ ਪੁਤਲੀ ਬਣਿਆ ਹੋਇਆ, ਤੇਰਾ ਜਿਹੜਾ ਕਿ ਅਮਿਤ ਸ਼ਾਹ ਤੇਰਾ ਚਾਚਾ ਬਣਿਆ ਹੋਇਆ। ਇਸ ਕਰਕੇ ਨੌਜਵਾਨੋ ਜਾਗੋ, ਇਹ ਦਿੱਲੀ ਦੇ ਦਲਾਲਾਂ ਨੂੰ ਪੰਜਾਬ ਦੇ ਵਿੱਚੋਂ ਭਜਾਈਏ। ਜਿੱਥੇ ਵੀ ਤੱਕ ਆਵਾਜ਼ ਜਾਂਦੀ ਹੈ ਮੇਰੀ ਗੱਲ ਸੁਣ ਲਓ ਪੰਜਾਬ ਵਾਸੀਓ, ਉਹ ਛੱਡ ਦਿਓ ਦਿੱਲੀ ਵਾਲਿਆਂ ਦਾ ਖੜਾ, ਬਹੁਤ ਪੰਜਾਬ ਬਰਬਾਦ ਕਰਤਾ। ਇਸ ਕਰਕੇ ਗੱਲਾਂ ਬਸ ਇੰਨੀਆਂ ਹੀ ਕਹਿਣੀਆਂ ਸੀਗੀਆਂ। ਸਬਕ ਇਹਨਾਂ ਨੂੰ ਸਿਖਾਉਣਾ, ਇਹਨਾਂ ਨੂੰ ਮੇਰੇ ਨੌਜਵਾਨ ਭਰਾਵੋ, ਡਟ ਕੇ ਆਪਾਂ ਆਪਣੇ ਪੰਜਾਬ ਦੀ ਗੱਲ ਕਰੀਏ, ਇਸ ਗੁਰੂ ਦੇ ਸਿਧਾਂਤ ਦੀ ਗੱਲ ਕਰੀਏ, ਇਸ ਗੁਰੂ ਦੇ ਫਲਸਫੇ ਦੀ ਗੱਲ ਕਰੀਏ। ਆਹ ਦੇਖ ਲਓ ਕੀ ਹੋਈ ਜਾਂਦਾ। ਆਹ ਸ਼੍ਰੋਮਣੀ ਕਮੇਟੀ ਦਾ ਜਿਹੜਾ ਚੁਣਿਆ ਹੋਇਆ ਪ੍ਰਧਾਨ ਅੱਜ ਸਟੇਜ ਉੱਪਰ ਬੈਠਾ। ਸ਼੍ਰੋਮਣੀ ਕਮੇਟੀ ਤੇਰੇ ਪਿਓ ਦੀ ਨਹੀਂ, ਮੈਂ ਗੱਲ ਅੱਜ ਜਜ਼ਬਾਤੀ ਹੋ ਕੇ ਕਹਿਣਾ ਚਾਹੁੰਦਾ। ਇਹ ਸ਼੍ਰੋਮਣੀ ਕਮੇਟੀ ਇਹਨਾਂ ਦੀ ਆ। ਉੱਥੇ ਜਾ ਕੇ ਗੱਲ ਕਹਿੰਦਾ ਮੈਂ ਤਾਂ ਅਕਾਲੀ ਦਲ ਦਾ ਬੰਦਾ। ਇਹ ਸ਼੍ਰੋਮਣੀ ਕਮੇਟੀ ਵੀ ਯਾਦ ਕਰਾਉਣੀ ਹੈ ਇਹਨਾਂ ਤੋਂ, ਸ਼੍ਰੋਮਣੀ ਕਮੇਟੀ ਵੀ ਯਾਦ ਕਰਾਉਣੀ ਹੈ ਇਹਨਾਂ ਤੋਂ, ਤਖਤ ਵੀ ਯਾਦ ਕਰਾਉਣੇ ਨੇ ਭਰਾਵੋ। ਇਸ ਕਰਕੇ ਇਹ ਮੁੱਦੇ ਨੇ ਪੰਜਾਬ ਦੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਮਾਂ ਬੜਾ ਥੋੜਾ, ਆਪਾਂ ਲੜਨ ਲਈ ਤਿਆਰ ਰਹੀਏ। ਮੈਂ ਧੰਨਵਾਦ ਕਰਨਾ ਚਾਹੁੰਦਾ ਜਿਹੜੀਆਂ ਸਾਡੇ ਨਾਲ ਬੱਸਾਂ ਆਈਆਂ ਨੇਗੀਆਂ। ਸਪੈਸ਼ਲੀ ਧੰਨਵਾਦ ਆਪਣੀ ਜਿਹੜੀ ਕੇਰ ਸਿੰਘ ਪੱਟੀ ਪਿੰਡੀ ਤੇ ਢਿਲਵਾ ਪਿੰਡੀ ਦਾ ਗੁਰਮੁਖ ਸਿੰਘ ਇੱਕ ਬੱਸ ਲੈ ਕੇ ਆਇਆ ਪਿੰਡੀ ਦੇ ਵਿੱਚੋਂ। ਕੇਂਦਰੀ ਸਰਪੰਚ ਸੇਰੋਂ ਵਾਲਾ, ਸਾਰੇ ਸੇਰੋਂ ਪਿੰਡ ਦਾ ਬਹੁਤ ਬਹੁਤ ਧੰਨਵਾਦ। ਸਿਮਰਜੀਤ ਸਿੰਘ ਰਾਜੀਆ ਇੱਕ ਬੱਸ ਲੈ ਕੇ ਆਇਆ, ਸਾਰੇ ਰਾਜੀਏ ਪਿੰਡ ਦਾ ਬਹੁਤ ਬਹੁਤ ਧੰਨਵਾਦ। ਗੁਰਪ੍ਰੀਤ ਸਿੰਘ ਬਾਦਰਾ ਸਾਡਾ ਭਰਾ ਇੱਕ ਬੱਸ ਲੈ ਕੇ ਆਇਆ, ਸਾਰੇ ਬਾਦਰੇ ਨਗਰ ਦਾ ਬਹੁਤ ਬਹੁਤ ਧੰਨਵਾਦ। ਗੱਗੀ ਸੇਖਾ ਸਾਡਾ ਇੱਕ ਬੱਸ ਲੈ ਕੇ ਆਇਆ ਭਰਾ ਦਾ ਮੇਰੇ ਨਾਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰਪ੍ਰੀਤ ਸਿੰਘ ਆਇਆ ਸਾਡਾ ਭਰਾ ਖਾਲਸਾ ਜੀ ਕਾਲਾ ਬੂਲੇ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰਪ੍ਰੀਤ ਸਾਡਾ ਵੀਰ ਆਇਆ ਮੂਲੋਵਾਲ ਤੋਂ, ਇੱਕ ਪੂਰੀ ਬੱਸ ਲੈ ਕੇ ਉਹਨਾਂ ਦਾ ਧੰਨਵਾਦ। ਨਾਲ ਫੌਜੀ ਸਾਹਿਬ ਨੇਗੇ, ਜਿਨ੍ਹਾਂ ਨੇ ਫੌਜੀ ਸਾਹਿਬ ਨੇ ਗੱਲ ਕਹੀ ਸੀਗੀ ਭਗਵੰਤ ਮਾਨ ਨਾਲ ਬਹੁਤ ਹਿੱਕ ਡਾ ਕੇ ਲੜਾਈ ਲੜਦਾ। ਧੂਰੀ ਦੇ ਵਿੱਚੋਂ ਫੌਜੀ ਸਾਹਿਬ ਆਏ ਨੇਗੇ। ਤੇ ਜਿਹੜਾ ਸਾਡਾ ਭਰਾ, ਇਹ ਸਾਰੇ ਜਿੰਨੇ ਵੀ ਸਾਡੇ ਭਰਾ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਜਿੰਨੇ ਬੱਸਾਂ ਲੈ ਕੇ ਆਏ ਹੋ ਤੁਸੀਂ, ਸਾਰੇ ਨੌਜਵਾਨਾਂ, ਜਿੰਨੀਆਂ ਨੌਜਵਾਨ ਗੱਡੀਆਂ ਲੈ ਕੇ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕਿਉਂਕਿ ਸਾਰੇ ਦੇ ਸਾਰੀਆਂ ਇਹਨੇ ਭਗਵੰਤ ਮਾਨ ਨੇ, ਇਹਨੇ ਚੋਰ ਨੇ ਸਾਡੀਆਂ ਬੱਸਾਂ ਇੱਥੇ ਆਉਣ ਨਹੀਂ ਦਿੱਤੀਆਂ। ਕੋਈ ਗੱਲ ਨਹੀਂ, ਚੋਰਾ ਜਿੰਨੀਆਂ ਮਾਰਨੀਆਂ ਥਾਪੀਆਂ ਪੱਟਾਂ ਦੇ ਮਾਰ ਲਾ, ਤੈਨੂੰ ਨਾ ਬਾਦਲ ਕੁਛ ਕਰ ਸਕਦਾ, ਨਾ ਤੈਨੂੰ ਕਾਂਗਰਸ ਕੁਛ ਕਰ ਸਕਦੀ ਆ, ਨਾ ਤੈਨੂੰ BJP ਕੁਛ ਕਰ ਸਕਦੀ ਆ। ਜੇ ਕਰਨਗੇ ਤਾਂ ਆਪ ਕਰਨਗੇ, ਆ ਪੰਜਾਬ ਦੇ ਵਾਸੀ ਕਰਨਗੇ। ਆ ਨੌਜਵਾਨ ਤੈਨੂੰ ਸਭ ਕੁਝ ਸਿਖਾਉਣਗੇ ਚੋਰਾ, ਆ ਨੌਜਵਾਨ। ਇਸ ਕਰਕੇ ਤੂੰ ਬਹੁਤ ਭੰਡਪਣਾ ਕਰ ਲਿਆ, ਬਹੁਤ ਡਰਾਮੇਬਾਜ਼ੀਆਂ ਕਰ ਲੀਆਂ। ਆ ਤੈਨੂੰ ਸਭ ਕੁਝ ਸਿਖਾਉਣ ਲਈ ਤਿਆਰ ਬੈਠੇ ਨੇਗੇ। ਫਿਕਰ ਨਾ ਕਰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। 2 ਜਕਾਰੇ ਲਾ ਦਿਓ ਪੂਰੇ, ਬਸ ਪਤਾ ਲੱਗ ਜਾਏ ਭਗਵੰਤ ਮਾਨ ਨੂੰ। 1 ਮਿੰਟ ਖੜ ਜਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਭਾਈ ਅੰਬਰ ਸਿੰਘ ਜੀ ਖਾਲਸਾ ਜਿੰਦਾਬਾਦ। ਦਿੱਲੀ ਦੀਆਂ ਪਾਰਟੀਆਂ, ਦਿੱਲੀ ਦਾ ਕੇਂਦਰੀਕਰਨ ਮੁਰਦਾਬਾਦ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਨਾ ਸਿੱਧੂ ਜੀ ਦਾ। ਮੈਂ ਸੰਗਤਾਂ ਨੂੰ ਦੱਸਣਾ ਚਾਹਣਾ, ਪੰਜਾਬ ਦੇ 2 ਵੱਡੇ ਲੀਡਰ ਜੋ ਅੱਜ ਅਕਾਲੀ ਦਲ ਵਾਰਸ ਪੰਜਾਬ ਸ਼ਾਮਲ ਹੋਣ ਜਾ ਰਹੇ ਆ, ਤੁਹਾਨੂੰ ਬਹੁਤ ਵੱਡੀ ਖੁਸ਼ਖਬਰੀ ਦੇਣ ਜਾ ਰਹੇ ਆ। ਸਿਰਫ ਅੱਧਾ ਘੰਟਾ ਦੇ ਦਿਓ। ਪੰਜਾਬ ਦੇ 2 ਵੱਡੇ ਲੀਡਰ ਅਮਰਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਵਿੱਚ ਸ਼ਾਮਲ ਹੋਣ ਜਾ ਰਹੇ ਆ। ਸਿਰਫ ਅੱਧਾ ਘੰਟਾ ਇਸੇ ਤਰ੍ਹਾਂ ਬੈਠੇ ਰਹੋ। ਬਹੁਤ ਵੱਡੀ ਖੁਸ਼ਖਬਰੀ ਦੇਣ ਜਾ ਰਹੇ ਆ। ਜਸਵੀਰ ਸਿੰਘ ਮੁਕਤਸਰ, ਲਤੇਸ਼ ਸਿੰਘ, ਕਮਲਜੀਤ ਸਿੰਘ ਜੁਝਾਰੂ, ਇਹਨਾਂ ਦਾ ਧੰਨਵਾਦ। ਲੱਖਾ ਸਿੰਘ ਸਧਾਣਾ ਪੰਜਾਬ ਦੀ ਆਵਾਜ਼ ਉਠਾਉਣ ਵਾਲਾ, ਪੰਜਾਬੀ ਮਾਂ ਨੂੰ ਬੋਲੀ ਲਈ 35 ਪਰਚੇ ਚੱਲ ਕੇ ਜੇਲਾਂ ਕੱਟਣ ਵਾਲਾ ਨੌਜਵਾਨ, ਪੰਜਾਬ ਦੇ ਪਾਣੀਆਂ ਲਈ ਲੜਨ ਵਾਲਾ ਨੌਜਵਾਨ ਲੱਖਾ ਸਿੰਘ ਸਧਾਣਾ ਤੁਹਾਡੇ ਨਾਲ ਵਿਚਾਰ ਰੱਖਣਗੇ। ਬੋਲੇ ਸੋ ਨਿਹਾਲ।
40 ਮੁਕਤਿਆਂ ਦੀ ਧਰਤੀ ਦੇ ਉੱਤੇ ਇਕੱਠੇ ਹੋਏ ਪੰਜਾਬ ਦੇ ਵਾਰਸੋ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦੌਰ ਆਇਆ, ਕੌਮ ਤੇ ਭੀੜ ਪਈ ਤਾਂ ਸਾਡੇ ਗੁਰੂਆਂ ਨੇ ਜੰਗ ਦਾ ਮੈਦਾਨ ਮੱਲਿਆ। ਤਾਂ ਉਸ ਜੰਗ ਦੇ ਮੈਦਾਨ ਦੇ ਵਿੱਚੋਂ ਕੁਝ ਸਿੰਘਾਂ ਨੇ ਵੇਦਾਵਾ ਲਿਖ ਕੇ ਆਪਣੇ ਪਿੰਡਾਂ ਨੂੰ ਪਰਤਾਏ, ਘਰਾਂ ਨੂੰ ਪਰਤਾਏ। ਲਾਹਨਤਾਂ ਪਈਆਂ, ਉਹਨਾਂ ਦੀ ਜ਼ਮੀਰ ਨੇ ਅੰਦਰੋਂ ਹਲੂਣਾ ਮਾਰਿਆ ਤੇ ਉਹ ਵਾਪਸ ਜੰਗ ਦੇ ਮੈਦਾਨ ਦੇ ਵਿੱਚ ਜਾ ਖੜੇ ਹੋਏ। ਲੜਦਿਆਂ ਲੜਦਿਆਂ, ਆਪਣਾ ਖੂਨ ਡੋਲਦਿਆਂ ਡੋਲਦਿਆਂ ਸ਼ਹੀਦ ਹੁੰਦੇ ਗਏ। ਤਾਂ ਅਖੀਰ ਦੇ ਉੱਤੇ ਜ਼ਖਮੀ ਹੋਏ ਭਾਈ ਮਹਾ ਸਿੰਘ ਦੇ ਕੋਲੇ ਜਦੋਂ ਦਸ਼ਮੇਸ਼ ਪਿਤਾ ਜਾਂਦੇ ਆ, ਉਹਨਾਂ ਨੂੰ ਬੁੱਕਲ ਦੇ ਵਿੱਚ ਲੈਂਦੇ ਆ ਤੇ ਬੇਦਾਵਾ ਪਾੜਦੇ ਆ, ਟੁੱਟੀ ਨੂੰ ਗੰਢਦੇ ਆ ਤੇ ਮੈਦਾਨ ਫਤਿਹ ਕਰਦੇ ਆ। ਸੋ ਪੰਜਾਬ ਦੇ ਲੋਕੋ, ਪੰਜਾਬ ਦੇ ਵਾਸੀਓ, ਉਹ ਤਾਂ ਆਪਣੀਆਂ ਜਾਨਾਂ ਕੁਰਬਾਨ ਕਰਕੇ, ਆਪਣਾ ਖੂਨ ਡੋਲ ਕੇ, ਸ਼ਹੀਦੀਆਂ ਪਾ ਕੇ ਬੇਦਾਵਾ ਪੜਵਾ ਗਏ ਸੀ। ਪਰ ਅੱਜ ਜਿਹੜਾ ਅਸੀਂ ਬੇਦਾਵਾ ਲਿਖ ਕੇ ਦੇਈ ਬੈਠੇ ਆ, ਅੱਜ ਅਸੀਂ ਪੰਜਾਬ ਵੱਲ ਪਿੱਠ ਕਰੀ ਖੜੇ ਆ। ਆ ਦੇਖਦਾ ਸੀਗਾ ਮੈਂ ਮਸੰਦਾਂ ਦੀਆਂ ਰੈਲੀਆਂ, ਗਦਾਰਾਂ ਦੀਆਂ ਰੈਲੀਆਂ ਤੁਹਾਡੇ ਸਾਹਮਣੇ ਆ। ਵੱਡੇ ਵੱਡੇ ਇਕੱਠ, ਵੱਡੇ ਵੱਡੇ ਝੰਡੇ ਚੱਕੀ ਫਿਰਦੇ ਆ। ਉਧਰੋਂ ਦੂਜੇ ਪਾਸੇ ਜਿਹੜਾ ਸਟੇਟ ਦਾ ਜ਼ਬਰ ਹੈ, ਸਟੇਟ ਦਾ ਟਰਰ ਹੈ, ਉਹ ਲਗਾਤਾਰ ਹਰ ਪਾਸਿਓਂ ਪੰਜਾਬ ਨੂੰ ਜ਼ਖਮੀ ਕਰ ਰਿਹਾ ਹੈ। ਇੰਨੇ ਫੱਟ ਲਾਏ ਜਾ ਰਹੇ ਆ, ਜਦੋਂ ਅਸੀਂ ਇੱਕ ਫੱਟ ਸਿਉਣ ਦੀ ਕੋਸ਼ਿਸ਼ ਕਰਦੇ ਆ, 4 ਫੱਟ ਹੋਰ ਲਾ ਦਿੰਦੇ ਆ। ਅਸੀਂ ਉਧਰ ਨੂੰ ਹੁੰਨੇ ਆ, 10 ਹਮਲੇ ਹੋਰ ਹੋ ਜਾਂਦੇ ਆ। ਅੱਜ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ। ਪਹਿਲਾਂ ਬਹੁਤ ਵੱਡਿਆ ਟੁੱਕਿਆ ਗਿਆ ਪੰਜਾਬ, ਹੁਣ ਸੁੰਗੜਦਾ ਪੰਜਾਬ, ਘਟਦਾ ਪੰਜਾਬ, ਬਹੁਤ ਥੋੜਾ ਜਿਹਾ ਪੰਜਾਬ ਰਹਿ ਗਿਆ। ਆ ਚਲੇ ਜਾਓ ਲੁਧਿਆਣੇ ਵਾਲੇ ਪਾਸੇ, ਮੋਹਾਲੀ ਵਾਲੇ ਪਾਸੇ, ਜਲੰਧਰ ਵਾਲੇ ਪਾਸੇ, ਜੀਰਕਪੁਰ ਵਾਲੇ ਪਾਸੇ, ਲੱਗਦਾ ਹੀ ਨਹੀਂ ਵੀ ਆਪਾਂ ਪੰਜਾਬ 'ਚ ਰਹਿੰਦੇ ਆ। ਇਹ ਬੜੇ ਖਤਰਨਾਕ ਸੰਕੇਤ ਆ, ਬੜੇ ਖਤਰਨਾਕ ਸੁਨੇਹੇ ਆ। ਬਾਲੇ ਬੰਦੇ ਮੈਨੂੰ ਕਹਿ ਦਿੰਦੇ ਆ, ਬਾਈ ਨੈਗੇਟਿਵ ਵਾਲਾ ਸੋਚਦਾ, ਨਾ ਪੱਖੀ ਸੋਚ ਰੱਖਦਾ। ਮੈਂ ਕਿਹਾ ਮੈਂ ਨਾ ਪੱਖੀ ਸੋਚ ਨਹੀਂ ਰੱਖਦਾ, ਮੈਂ ਤੁਹਾਨੂੰ ਆਉਣ ਵਾਲੇ ਖਤਰੇ ਬਾਰੇ ਸੁਚੇਤ ਕਰ ਰਿਹਾ ਕਿ ਆਉਣ ਵਾਲਾ ਸਮਾਂ, ਮੇਰੀ ਗੱਲ ਯਾਦ ਰੱਖਿਓ, ਜੇ ਇਹ ਕਾਨੂੰਨ ਪੰਜਾਬ ਦੇ ਵਿੱਚ ਨਹੀਂ ਬਣਦੇ ਕਿ ਕੋਈ ਵੀ ਬਾਹਰਲਾ ਬੰਦਾ ਪੰਜਾਬ ਦੇ ਅੰਦਰ ਸਾਡੀ ਵਾਹੀਯੋਗ ਜ਼ਮੀਨ ਨਹੀਂ ਲੈ ਸਕਦਾ। ਪੰਜਾਬ ਦੇ ਅੰਦਰ ਜੇਕਰ ਬਾਹਰਲੇ ਬੰਦਿਆਂ ਨੇ ਵੋਟਾਂ ਬਣਾਉਣੀਆਂ ਨੇ, ਉਹਦੀਆਂ ਸ਼ਰਤਾਂ ਤੈਅ ਹੋਣੀਆਂ ਚਾਹੀਦੀਆਂ ਨੇ। ਬਾਹਰਲੇ ਬੰਦਿਆਂ ਨੇ ਨੌਕਰੀਆਂ ਲੈਣੀਆਂ ਨੇ, ਉਹਦੇ ਲਈ ਡੋਮਿਸਾਈਲ ਬੋਨਾਫਾਈਡ ਲਾਗੂ ਹੋਣਾ ਚਾਹੀਦਾ ਜਿਵੇਂ ਦੂਜੇ ਸੂਬਿਆਂ ਦੇ ਵਿੱਚ ਹੈ। ਤਾਂ ਯਾਦ ਰੱਖਿਓ, ਆਉਣ ਵਾਲਾ ਸਮਾਂ ਇਹੋ ਜਿਹਾ ਹੋਣਾ ਹੈ ਕਿ ਆ ਜਿਹੜੀਆਂ ਪੱਗਾਂ ਦਿਖਦੀਆਂ ਨੇ, ਇਹ ਨਾਮੋ ਨਿਸ਼ਾਨ ਮਿਟ ਜਾਣੇ ਆ ਭਰਾਵੋ। ਵੈਸੇ ਮੈਂ ਚੜ੍ਹਦੀ ਕਲਾ ਵਾਲਾ ਇਨਸਾਨ ਹੈ, ਮੈਨੂੰ ਪਤਾ ਵੀ ਤਾਂ ਨਾਸ ਨਹੀਂ ਹੋ ਸਕਦਾ। ਸਾਡੇ ਗੁਰੂਆਂ ਨੇ ਵੀ ਬੀਜਿਆ, ਇਹ ਕੌਮ ਨੂੰ ਕੋਈ ਖਤਮ ਨਹੀਂ ਕਰ ਸਕਦਾ। ਪਰ ਜਿਸ ਤਰ੍ਹਾਂ ਦੇ ਹਾਲਾਤ ਬਣੀ ਜਾਂਦੇ ਆ ਤੇ ਅਸੀਂ ਅੱਡੋ ਫਾਟੀ ਹੋਏ ਫਿਰਦੇ ਆ। ਮੈਂ ਸਮੁੱਚੀ ਜਿੰਨੀ ਇਹ ਲੀਡਰਸ਼ਿਪ ਬੈਠੀ ਆ ਸਟੇਜ ਦੇ ਉੱਤੇ, ਇਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਲੋਕਾਂ ਦੀ ਇੱਕ ਭਾਵਨਾ, ਸੰਗਤ ਦੀ ਇੱਕ ਭਾਵਨਾ, ਪੰਜਾਬ ਦੇ ਲੋਕ ਚਾਹੁੰਦੇ ਆ ਵੀ ਜਿਹੜਾ ਵੀ ਬੰਦਾ, ਜਿਹੜਾ ਇਨਸਾਨ, ਜਿਹੜੀ ਜਥੇਬੰਦੀ, ਜਿਹੜੀ ਸੰਸਥਾ ਅੱਜ ਪੰਜਾਬ ਦੀ ਗੱਲ ਕਰਦੀ ਆ, ਪੰਜਾਬੀਆਂ ਦੀ ਗੱਲ ਕਰਦੀ ਆ, ਕੌਮ ਦੀ, ਪੰਥ ਦੀ ਗੱਲ ਕਰਦੇ ਆ, ਉਹਨਾਂ ਨੂੰ ਇੱਕ ਮੰਚ ਤੇ ਇਕੱਠੇ ਹੋ ਜਾਣਾ ਚਾਹੀਦਾ। ਸਹਿਮਤ ਹੋ? ਪਰ ਸਾਨੂੰ ਆਪਣੇ ਜਿਹੜੇ ਹਉਮੈ ਹੰਕਾਰ ਨੂੰ ਛੱਡ ਕੇ, ਆਪਣੀ ਚੌਧਰ ਨੂੰ ਛੱਡ ਕੇ ਭਰਾਵੋ, ਜਿਹੜਾ ਬੰਦਾ ਵੀ ਆਉਂਦਾ
ਸਾਡੇ ਲੱਖ ਮਤਭੇਦ ਹੋਣਗੇ, ਗਿਲੇ ਸ਼ਿਕਵੇ ਹੋਣਗੇ, ਪਰ ਸਾਨੂੰ ਪੰਜਾਬ ਬਚਾਉਣ ਲਈ, ਪੰਥ ਬਚਾਉਣ ਲਈ, ਕੌਮ ਦੇ ਲਈ, ਆਉਣ ਵਾਲੀਆਂ ਨਸਲਾਂ ਦੇ ਲਈ, ਪੰਜਾਬ ਦੀ ਹੋਂਦ ਨੂੰ ਬਚਾਉਣ ਲਈ ਇਕੱਠੇ ਹੋਣਾ ਪੈਣਾ ਭਰਾਵੋ। ਚਾਰ ਸੁਨੇਹੇ ਮੈਂ ਇਸ ਸਟੇਜ ਤੋਂ ਦੇਣਾ ਚਾਹੁੰਦਾ। ਬੜੀ ਪਵਿੱਤਰ ਧਰਤੀ ਹੈ, 40 ਮੁਕਤਿਆਂ ਦੀ ਧਰਤੀ ਹੈ। ਪਹਿਲਾ ਸੁਨੇਹਾ ਮੈਂ ਆਵਾਜ਼ ਮਾਰਨਾ ਚਾਹੁੰਦਾ ਬਾਹਰਲੇ ਮੁਲਕਾਂ 'ਚ ਗਏ ਪੰਜਾਬੀਆਂ ਨੂੰ ਕਿ ਮੁੜਿਓ, ਵਾਪਸ ਮੁੜਿਓ। ਤੁਹਾਡੇ ਘਰਾਂ ਨੂੰ ਲੱਗੇ ਹੋਏ ਜਿੰਦਿਆਂ ਨੂੰ ਜੰਗਾਲ ਖਾ ਗਈ। ਤੁਹਾਡੇ ਖੇਤ ਤੁਹਾਨੂੰ ਉਡੀਕਦੇ ਨੇ। ਆ ਦੁਆਬੇ ਜਾਈਦਾ, ਲੱਗਦਾ ਪੰਜਾਬ ਹੈ ਹੀ ਨਹੀਂ, ਸਾਰਾ ਦੁਆਬਾ ਖਾਲੀ ਹੋਇਆ ਪਿਆ। ਇਹੀ ਹਾਲ ਹੁਣ ਮਾਝੇ ਤੇ ਦੁਆਬੇ ਮਾਲਵੇ ਦਾ ਹੋ ਤੁਰਿਆ। ਸੋ ਮੁੜ ਕੇ ਆਓ, ਉਧਰੋਂ ਕਮਾਈਆਂ ਬਹੁਤ ਕਰ ਲੀਆਂ। ਕਈ ਤਾਂ 50-50 ਸਾਲ ਹੋ ਗਏ, 40-40 ਸਾਲ ਹੋ ਗਏ, ਮੁੜ ਕੇ ਮੁੜੇ ਹੀ ਨਹੀਂ। ਉਹਨਾਂ ਦੇ ਬੱਚੇ ਵੀ ਉਧਰ ਪੈਦਾ ਹੋਏ ਆ, ਉਹਨਾਂ ਨੇ ਮੁੜ ਕੇ ਇਧਰ ਨੂੰ ਮੂੰਹ ਨਹੀਂ ਭਰਾਵੋ ਕਰਨਾ। ਇਹ ਕੁਦਰਤੀ ਹੈ, ਸੁਭਾਵਿਕ ਹੈ। ਜਦੋਂ ਕੋਈ ਜਗ੍ਹਾ ਖਾਲੀ ਹੁੰਦੀ ਹੈ, ਉਸ ਜਗ੍ਹਾ ਨੂੰ ਕਿਸੇ ਨਾ ਕਿਸੇ ਨੇ ਆ ਕੇ ਭਰ ਦੇਣਾ। ਇਸ ਕਰਕੇ ਉਹਨਾਂ ਨੂੰ ਅਪੀਲ ਕਰਦੇ ਆ ਕਿ ਮੁਹਿੰਮ ਚਲਾਓ। ਬਾਹਰਲੇ ਬੈਠਾ ਜੋ ਮੁਲਕਾਂ 'ਚ ਬੈਠੇ ਆ ਜਿਹੜੇ ਵੀ, ਚਲੋ ਵਾਪਸ ਪੰਜਾਬ ਨੂੰ ਚੱਲ ਗਏ, ਆਪਣੇ ਘਰਾਂ ਨੂੰ ਖੁੱਲ ਗਏ, ਜੁੰਦੇ ਖੁੱਲ ਗਏ, ਆਪਣੇ ਖੇਤਾਂ ਦੇ ਵਿੱਚ ਜਾ ਕੇ ਬਾਈਆਂ ਕਰ ਗਏ। ਦੂਜਾ ਮੇਰਾ ਸੁਨੇਹਾ, ਮੈਂ ਬਹੁਤ ਵਾਰੀ ਬੜੇ ਲੰਮੇ ਸਮੇਂ ਤੋਂ ਇਹ ਗੱਲ ਕਹਿੰਦਾ ਆ ਰਿਹਾ, ਕਈ ਸਾਲਾਂ ਤੋਂ ਕਹਿੰਦਾ ਆ ਰਿਹਾ ਕਿ ਪੰਜਾਬ ਦੇ ਲੋਕੋ ਆਪਣੀਆਂ ਜ਼ਮੀਨਾਂ ਨਾ ਵੇਚੋ। ਕਿਸੇ ਵੀ ਕੀਮਤ ਤੇ ਆਪਣੀ ਜ਼ਮੀਨ ਨਾ ਵੇਚੋ। ਚਾਹੇ ਤੁਹਾਨੂੰ 50 ਕਰੋੜ ਰੁਪਇਆ ਕੋਈ ਕਿੱਲੇ ਦਾ ਵੇਚ ਦੇਵੇ, ਤਾਂ ਵੀ ਆਪਣੀ ਜ਼ਮੀਨ ਨਾ ਵੇਚੋ। ਤੁਹਾਨੂੰ ਨਹੀਂ ਪਤਾ ਇਹ ਧਰਤੀ ਦੀ ਕੀਮਤ ਕੀ ਹੈ। ਪੂਰੀ ਦੁਨੀਆ ਦੀ ਅੱਖ, ਵੱਡੇ ਵੱਡੇ ਸਰਮਾਏਦਾਰਾਂ ਦੀ ਅੱਖ, ਵੱਡੇ ਵੱਡੇ ਮੁਲਕਾਂ ਦੀ ਅੱਖ ਤੁਹਾਡੀ ਧਰਤੀ ਤੇ ਆ। ਐਵੇਂ ਨਹੀਂ ਵੱਡੇ ਵੱਡੇ ਹਾਈਵੇ ਬਣ ਗਏ। ਆ ਖੜ ਜਾ 5-4 ਸਾਲ, ਆ ਸਾਰੇ ਲਾਂਘੇ ਖੁੱਲ ਜਾਣੇ ਆ, ਇੱਥੋਂ ਯੂਰਪ ਤੱਕ ਵਪਾਰ ਹੋਣਾ ਸੜਕਾਂ ਰਾਹੀਂ। ਇਸ ਕਰਕੇ ਬੇਨਤੀ ਕਰਦੇ ਆ ਬਾਈ, ਦੁੱਖ ਹੁੰਦਾ ਜਦੋਂ ਪਤਾ ਲੱਗਦਾ ਨਾ ਵੀ ਜਿੰਨੇ ਹਾਈਵੇ ਆ ਪੰਜਾਬ ਦੇ, ਸਾਰੀਆਂ ਜ਼ਮੀਨਾਂ ਆਸੇ-ਪਾਸੇ ਜਾਂ ਵਪਾਰੀ ਖਰੀਦੀ ਬੈਠੇ ਆ, ਜਾਂ ਕੋਈ ਹੋਰ ਜਿਹੜੇ ਵੱਡੇ ਵੱਡੇ ਡੀਲਰ ਆ ਖਰੀਦੀ ਬੈਠੇ ਆ, ਜਾਂ ਬਾਹਰਲੇ ਸੂਬਿਆਂ 'ਚੋਂ ਆ ਕੇ ਲੋਕ ਜ਼ਮੀਨਾਂ ਖਰੀਦ ਰਹੇ ਆ। ਸਾਡੇ ਲੋਕ ਜ਼ਮੀਨਾਂ ਵੇਚ-ਵੇਚ ਭੱਜ ਰਹੇ ਆ। ਦੂਜਾ ਮੇਰਾ ਸੁਨੇਹਾ ਪੰਜਾਬੀਆਂ ਨੂੰ ਹੋਇਆ। ਤੀਜਾ ਸੁਨੇਹਾ ਮੇਰਾ ਇਹ ਹੈ, ਸਾਡੀ ਮਾਂ ਬੋਲੀ ਤੇ ਬਹੁਤ ਵੱਡਾ ਹਮਲਾ ਹੈ ਪੰਜਾਬੀ ਦੇ ਉੱਤੇ। ਤੁਹਾਡੇ ਜਵਾਕ ਸਕੂਲਾਂ 'ਚ ਪੜ੍ਹਦੇ ਹੋਣੇ ਆ, ਜਬਰੀ ਉਹਨਾਂ ਦੇ ਉੱਤੇ ਹਿੰਦੀ ਥੋਪੀ ਜਾ ਰਹੀ ਹੈ। ਸਾਡੇ ਜਵਾਕਾਂ ਨੂੰ ਸਾਡੇ ਇਤਿਹਾਸ ਤੋਂ ਦੂਰ ਕੀਤਾ ਜਾ ਰਿਹਾ। ਸਾਡੇ ਕਿੰਨੇ ਪੰਜਾਬੀ ਦੇ ਸ਼ਬਦ ਨੇ ਜਿਹੜੇ ਲੋਪ ਹੋ ਰਹੇ ਨੇ, ਮਰ ਰਹੇ ਨੇ। ਅਸੀਂ ਆਪਾਂ ਉੱਪਰ ਥੱਲੇ, ਉੱਤੇ ਥੱਲੇ, ਉਹਨੂੰ ਉੱਪਰ ਨੀਚੇ ਕਹਿਣ ਲੱਗ ਗਏ। ਭਰੋਸਾ, ਮੈਂ ਕੱਲ ਬਹੁਤ ਸਿਆਣਾ ਬੰਦਾ, ਗੁਰਸਿੱਖ ਬੰਦਾ ਬੋਲਦਾ ਸੁਣਿਆ, ਟੀਵੀ ਤੇ ਬੈਠਾ, ਆਸ਼ਵਾਸਨ ਕਹਿ ਰਿਹਾ। ਅਸੀਂ ਉਹਨਾਂ ਦੇ ਦਿੱਤੇ ਹੋਏ ਸ਼ਬਦ ਆਪਣੇ ਮੂੰਹ 'ਚ ਪਾ ਰਹੇ ਹਾਂ, ਜਦੋਂ ਕਿ ਸਾਡੀ ਬੋਲੀ ਨਾਲ ਦੀ ਦੁਨੀਆ 'ਚ ਕਿਤੇ ਕੋਈ ਅਮੀਰ ਬੋਲੀ ਨਹੀਂ ਹੈਗੀ। ਪਰ ਇਹ ਗੱਲ ਤੇ ਗੌਰ ਕਰਨੀ ਪੈਣੀ ਹੈ, ਜੇ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਆਪਣੀ ਬੋਲੀ ਤੋਂ ਦੂਰ ਹੋ ਗਈਆਂ ਤਾਂ ਯਾਦ ਰੱਖੋ, ਜਿਹੜੀਆਂ ਕੌਮਾਂ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਦੁਨੀਆ ਤੋਂ ਖਤਮ ਹੋ ਜਾਂਦੀਆਂ ਨੇ। ਤੇ ਅਗਲਾ ਸੁਨੇਹਾ ਮੇਰਾ ਹੋਰ ਸੁਣ ਲਓ, ਚੌਥਾ ਸੁਨੇਹਾ, ਬੱਚੇ ਆਪਾਂ ਕੱਲਾ ਕੱਲਾ ਹੀ ਜੰਮਣ ਲੱਗ ਗਏ। ਜਿਹਦੇ ਪਹਿਲਾ ਮੁੰਡਾ ਹੋ ਗਿਆ ਉੱਥੇ ਖੜ ਜਾਂਦੇ ਵੀ ਗਾਂ ਬੱਚਾ ਨਹੀਂ ਲੈਣਾ। ਪਰਸੋਂ ਦੀ ਗੱਲ ਹੈ, ਕੱਲ ਦੀ ਗੱਲ ਹੈ, ਤੁੰਗਾ ਪਿੰਡ ਮੈਂ ਖਬਰ ਪੜ੍ਹ ਰਿਹਾ ਸੀ, ਸੰਗਰੂਰ ਜ਼ਿਲ੍ਹੇ ਦੀ ਖਬਰ ਹੈ। ਇੱਕ 12 ਸਾਲ ਦਾ ਬੱਚਾ, ਇਕੱਲੇ ਹੀ ਮਾਪਿਆਂ ਦਾ ਪੁੱਤ ਸੀਗਾ, ਪਤੰਗ ਚੜਾਉਂਦਾ ਕੋਠੇ 'ਤੇ ਡਿੱਗ ਪਿਆ, ਉਹਦੀ ਮੌਤ ਹੋ ਗਈ ਤੇ ਘਰ ਦਾ ਦੀਵਾ ਗੁੱਲ ਹੋ ਗਿਆ। ਸਾਡੇ ਕੱਲੇ ਕੱਲੇ ਜਵਾਕ ਵੀ ਆਪਾਂ ਜ਼ਮੀਨਾਂ ਨਾ ਘਟ ਜਾਣ, ਇਹਨਾਂ ਨੂੰ ਪੜ੍ਹਾਵਾਂ ਕਿੱਥੋਂ? ਉਹ ਕੱਲੇ ਕੱਲੇ ਨੂੰ ਜਾਂ ਸਟੇਟ ਨੇ ਮਾਰ ਦੇਣਾ ਜ਼ਬਰ ਕਰਕੇ, ਜਾਂ ਨਸ਼ੇ ਨਾਲ ਮਰ ਜਾਣਾ, ਜਾਂ ਕੋਈ ਹੋਰ ਹਾਦਸਾ ਵਾਪਰ ਜਾਣਾ, ਤੇ ਫਿਰ ਜ਼ਮੀਨਾਂ ਕਿਹਨੇ ਸਾਂਭਣੀਆਂ ਸਾਡੀਆਂ ਬਈ? ਇਹ ਗੱਲ ਦਾ ਖਿਆਲ ਰੱਖੋ। ਅਸੀਂ ਹੁਣ ਪਿੰਡਾਂ 'ਚ ਸੁਣਦੇ ਆ, ਕਹਿੰਦੇ ਆ 15-15, 20-20 ਕਿੱਲਿਆਂ ਵਾਲਿਆਂ ਮੁੰਡਿਆਂ ਨੂੰ ਰਿਸ਼ਤੇ ਨਹੀਂ ਹੁੰਦੇ। ਕਿਉਂ ਨਹੀਂ ਹੁੰਦੇ? ਕੁੜੀਆਂ ਹੀ ਹੈ ਨਹੀਂ। ਜਿਵੇਂ ਪਹਿਲਾਂ ਕਿਹਾ, ਜਿਹਦੇ ਪਹਿਲਾ ਮੁੰਡਾ ਉਹ ਦੂਜਾ ਬੱਚਾ ਨਹੀਂ ਲੈਂਦਾ। ਇਹ ਗੱਲ ਤੇ ਗੌਰ ਕਰੋ। ਬਾਲੇ ਕਹਿ ਦਿੰਦੇ ਆ ਸ਼ੇਰ ਤਾਂ ਜੀ ਇਕੱਲਾ ਹੀ ਵਾਧੂ ਹੁੰਦਾ, ਪਰ ਜੇ ਕਤੀੜ 20 ਇਕੱਠੇ ਹੋ ਕੇ ਪੈਣ, ਸ਼ੇਰ ਨੂੰ ਵੀ ਮਾਰ ਲੈਂਦੇ ਆ। ਇਹ ਲੜ ਮੰਨ ਕੇ ਜਾਓ, ਗੱਲ ਬਹੁਤ ਜ਼ਰੂਰਤ ਆ। ਸਾਡੀ ਕੌਮ ਨੂੰ ਇੱਕ ਤੋਂ ਜ਼ਿਆਦਾ ਬੱਚੇ ਦੀ ਲੋੜ ਆ ਭਰਾਵੋ। ਸੋ ਮੈਂ ਅਖੀਰ ਤੇ, ਸਮੇਂ ਦੀ ਘਾਟ ਹੈ, ਇੰਨੇ ਹੀ ਕਹਿਣਾ ਚਾਹੁੰਦਾ, ਜਿਹੜੀ ਚਿੰਗਾੜੀ
ਜਿਹੜੀ ਸ਼ੁਰੂਆਤ ਭਾਈ ਦੀਪ ਸਿੰਘ ਸਿੱਧੂ ਨੇ ਸ਼ੁਰੂ ਕੀਤੀ ਸੀਗੀ, ਉਹਨੂੰ ਅੱਗੇ ਲੈ ਕੇ ਚੱਲੇ ਭਾਈ ਅਮਰਪਾਲ ਸਿੰਘ, ਜਿਹੜੇ ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਇਸ ਤੋਂ ਇਲਾਵਾ ਸਾਡੇ 40-45 ਨੌਜਵਾਨ ਹੋਰ ਹੈ ਜਿਹੜੇ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਬੰਦ ਹੈ। ਉਹਨਾਂ ਤੇ ਵੀ ਜਿਹੜੀ ਇਹ ਹਕੂਮਤ ਤਸ਼ੱਦਦ ਢਾ ਰਹੀ ਹੈ। ਬਹੁਤ ਵਾਰੀ ਖਬਰਾਂ ਵੀ ਬਾਹਰ ਨਿਕਲ ਕੇ ਆਉਂਦੀਆਂ ਨੇ, ਉਹ ਆਪ ਵੀ ਆ ਕੇ ਤਰੀਕ ਤੇ ਦੱਸਦੇ ਭਾਈ ਸਾਡੇ ਨਾਲ ਅੰਦਰ ਧੱਕਾ ਹੋ ਰਿਹਾ। ਸੋ ਇਸ ਕਰਕੇ ਸਾਨੂੰ ਅੱਜ ਇਕੱਠੇ ਹੋਣ ਦੀ ਲੋੜ ਹੈ। ਜਿਹੜੇ ਬੰਦੇ ਆ ਥੋੜੇ ਮੋਟੇ ਬਚੇ ਆ ਪੰਜਾਬ ਦੀ ਗੱਲ ਕਰਨ ਵਾਲੇ, ਕੌਮ ਪੰਥ ਦੀ ਗੱਲ ਕਰਨ ਵਾਲੇ, ਭਰਾਵੋ ਉਹਨਾਂ ਦੇ ਨਾਲ ਖੜ ਜਾ ਕਰੋ। ਆਪਾਂ ਸੋਚੀ ਜਾਂਦੇ ਆ ਵੀ ਆਪਾਂ ਕੀ ਲੈਣਾ ਹੈ, ਨਹੀਂ ਫਿਰ ਇੱਕ ਵੀ ਇੱਥੇ ਬਚਣਾ ਨਹੀਂ ਬੰਦਾ। ਮੇਰੀ ਗੱਲ ਯਾਦ ਰੱਖਿਓ, ਤੇ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਸਾਡੇ ਪਾਣੀਆਂ ਜ਼ਹਿਰਾਂ, ਸਾਡੀ ਧਰਤੀ ਨੂੰ ਖੋਇਆ ਜਾ ਰਿਹਾ ਹੈ। ਜਵਾਨੀ ਪ੍ਰਵਾਸ ਕਰਕੇ ਬਾਹਰ ਕੱਢੀ ਜਾ ਰਹੀ ਹੈ। ਇੱਥੇ ਗੈਰ ਪੰਜਾਬੀਆਂ ਦੇ ਕਬਜ਼ੇ ਹੋ ਰਹੇ ਨੇ। ਇਹ ਜਿੰਨਾ ਜਦ ਅਸੀਂ ਇਕੱਠੇ ਹੋ ਕੇ ਇੱਥੋਂ ਅਸੀਂ ਪੈਰ ਜੁੱਤੀ ਨਾ ਹੁਣ ਪਾਈਏ, ਨੰਗੇ ਪੈਰੀ ਪੂਰੇ ਪੰਜਾਬ ਜਾਈਏ, ਲੋਕਾਂ ਨੂੰ ਅਪੀਲ ਕਰਕੇ ਵੀ ਜੇ 27 ਦੇ ਵਿੱਚ ਚੰਗੇ ਬੰਦੇ ਪੰਜਾਬ 'ਚ ਨਹੀਂ ਆਉਂਦੇ, ਸਰਕਾਰ ਨਹੀਂ ਬਣਦੀ, ਤਾਂ ਯਾਦ ਰੱਖਿਓ ਆਉਣ ਵਾਲਾ ਸਮਾਂ ਪੰਜਾਬੀਆਂ ਦਾ ਨਹੀਂ ਹੋਣਾ। ਸੋ ਇੰਨੀਆਂ ਕਿ ਮੇਰੀਆਂ ਬੇਨਤੀਆਂ ਅਪੀਲਾਂ ਨੇ। ਹੁਣ ਮੈਂ ਅਪੀਲ ਕਰਦਾ ਕਿ ਜਿੰਨੇ ਵੀ ਬੈਠੇ ਆ ਕੁਰਸੀਆਂ ਤੇ ਖੜੇ ਹੋ ਜਾਓ, ਇੱਕ ਵਾਰੀ ਆਪਾਂ ਜਕਾਰੇ ਲਾਉਣੇ ਆ, ਮਾਹੌਲ ਠੰਡਾ ਆ ਕਰੀ ਬੈਠੇ ਹੋ। ਦੋਨੇ ਬਾਹਾਂ ਮੁੱਕੇ ਹਵਾ ਤਣੇ ਹੋਣੇ ਚਾਹੀਦੇ ਆ। ਪਤਾ ਲੱਗੇ ਇਥੋਂ ਕਾਂਬਾ ਛੜੇ ਦੁਸ਼ਮਣਾਂ ਨੂੰ ਵੀ ਹਾਂ ਅੱਜ ਵਾਰਸ ਪੰਜਾਬ ਦੇ ਇਕੱਠੇ ਹੋਏ ਆ 40 ਮੁਕਤਿਆਂ ਦੀ ਧਰਤੀ ਦੇ ਉੱਤੇ। ਜਿਹਦੇ ਹੱਥ ਦੇ ਵਿੱਚ ਝੰਡਾ, ਝੰਡੇ ਜਮਾ ਉੱਪਰ ਤੇ ਬਾਹਾਂ ਹਵਾ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਹਾਡੇ ਸਾਹਮਣੇ ਸਿਰਫ 15 ਮਿੰਟ ਬੈਠ ਜਾਓ, ਵੱਡੀ ਖੁਸ਼ਖਬਰੀ ਤੁਹਾਨੂੰ ਦੇਣੀ, ਸਿਰਫ 15 ਮਿੰਟ। ਹੁਣ ਮੈਂ ਬੇਨਤੀ ਕਰੂ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਜਿਨ੍ਹਾਂ ਨੇ ਸਿੱਖ ਸੰਘਰਸ਼ ਦੇ ਵਿੱਚ ਸਾਰਾ ਕੁਝ ਉਹਦਾ ਘਰ-ਬਾਰ ਦਾਅ ਤੇ ਲਾਇਆ, ਥੱਲੇ ਬੈਠ ਜਾਓ, ਜਾਣ ਦੀ ਕਿਰਪਾਲਤਾ ਨਾ ਕਰੋ। ਉਹ ਤੁਹਾਡੇ ਨਾਲ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਵਿਚਾਰ ਰੱਖਣਗੇ, ਉਸ ਤੋਂ ਬਾਅਦ ਮਨਪ੍ਰੀਤ ਸਿੰਘ ਅਯਾਲੀ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰਿਆਂ ਨੇ ਸੰਗਤ ਰੂਪ ਦੇ ਵਿੱਚ ਇਕੱਠੇ ਹੋ ਕੇ ਆਪਣੇ ਕੌਮ ਦੇ ਦਰਦ ਨੂੰ ਲੈ ਕੇ, ਪੰਥ ਦੇ ਦਰਦ ਨੂੰ ਲੈ ਕੇ, ਪੰਜਾਬ ਦੇ ਗਰੀਬ ਤੇ ਮਜ਼ਦੂਰ ਦੇ ਦਰਦ ਨੂੰ ਲੈ ਕੇ, ਪੰਜਾਬ ਦੀਆਂ ਧੀਆਂ ਭੈਣਾਂ ਦੇ ਦਰਦ ਨੂੰ ਲੈ ਕੇ, ਪੰਜਾਬ ਦੇ ਕਿਸਾਨਾਂ ਨੂੰ, ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਬੈਠੋ। ਕੌਮ ਦੇ ਯੋਧੇ ਭਾਈ ਸਰਬਜੀਤ ਸਿੰਘ ਹੋਰਾਂ ਨੇ ਤੇ ਸਰਦਾਰ ਤਰਸੇਮ ਸਿੰਘ ਹੋਰਾਂ ਨੇ ਤੁਹਾਨੂੰ ਪ੍ਰੋਗਰਾਮ ਦੇਣਾ ਹੈ। ਇਹ ਪ੍ਰੋਗਰਾਮ ਬੜੀ ਚੜ੍ਹਦੀ ਕਲਾ ਦਾ ਹੋਣਾ ਹੈ। ਕੌਮ ਦੀਆਂ ਦੋ ਹਸਤੀਆਂ ਜਿਹੜੀਆਂ ਬੜੀਆਂ ਚੜ੍ਹਦੀ ਕਲਾ ਵਾਲੀਆਂ, ਉਹਨਾਂ ਨੇ ਤੁਹਾਡੇ ਵਿੱਚ ਰਲ ਗੱਡ ਹੋ ਜਾਣਾ ਅੱਜ, ਤੇ ਇੱਕ ਬੜਾ ਵੱਡਾ ਬਲ ਮਿਲਣਾ। ਬਹਿ ਜਾਓ ਯੋਧਿਓ, ਉਹ ਬਹਿ ਜਾਓ ਯੋਧਿਓ, ਤੁਹਾਡੇ ਸਿਰ ਤੇ ਕੌਮ ਖੜੀ ਆ। ਤੇ ਅੱਜ ਇਸ ਦਰਦ ਨੂੰ ਲੈ ਕੇ 40 ਮੁਕਤਿਆਂ ਦੀ ਧਰਤੀ, ਜੋ ਇਤਿਹਾਸਕ ਧਰਤੀ ਆ, ਉੱਥੇ ਇਕੱਠੇ ਹੋਏ ਆ। 40 ਮੁਕਤਿਆਂ ਨੇ ਬਦਾਵਾ ਪੜਾ ਕੇ ਨਵਾਂ ਇਤਿਹਾਸ ਸਿਰਜ ਕੇ ਟੁੱਟੀ ਗੰਢ ਲਈ ਆ। ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ, ਜਿਹੜੀ ਕੌਮ ਤੇ ਪੰਜਾਬ ਦੀ ਜਥੇਬੰਦੀ ਆ, ਤੇ ਪੰਜਾਬ ਦੀ ਇੱਕੋ ਇੱਕ ਸੱਚੀ ਖੇਤਰੀ ਪਾਰਟੀ ਆ, ਜਿਸ ਨੂੰ ਤੁਸੀਂ ਕਹਿ ਸਕਦੇ ਹੋ ਇਹ ਪ੍ਰਾਊਡ ਬੀਏ ਅਕਾਲੀ, ਇਹ ਰੀਅਲ ਅਕਾਲੀ ਦੀ ਪਾਰਟੀ ਆ। ਦੂਜੇ ਪਾਸੇ ਵਿਰੋਧੀਆਂ ਦੀ ਪਾਰਟੀ ਆ। ਤੇ ਸਾਰੇ ਵੀਰੋ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਰੌਲਾ ਪਾਉਣ ਦੀ ਜ਼ਿਆਦਾ ਲੋੜ ਨਹੀਂ, ਮੈਂ ਤਾਂ ਇੱਕੋ ਹੀ ਗੱਲ ਕਹਿਣਾ, ਦੋ ਸੋਚਾਂ ਦੀ ਲੜਾਈ ਹੈ। ਇੱਕ ਪਾਸੇ ਦਿੱਲੀ ਦੀ ਸੋਚ ਹੈ, ਇੱਕ ਪਾਸੇ ਪੰਥ ਤੇ ਪੰਜਾਬ ਦੀ ਸੋਚ ਹੈ। ਦੋ ਸੋਚਾਂ ਦਾ ਟਕਰਾਓ ਹੈ। ਦਿੱਲੀ ਦੇ ਯਾਰ ਤੁਹਾਨੂੰ ਮਾਰਨਾ ਚਾਹੁੰਦੇ ਆ, ਤੁਹਾਨੂੰ ਖਤਮ ਕਰਨਾ ਚਾਹੁੰਦੇ ਆ। ਦਿੱਲੀ ਦੇ ਯਾਰ ਜਿਹੜੇ ਬਾਦਲ ਦੀ ਪਾਰਟੀ ਆ, ਪੰਥ ਦਾ ਨੁਕਸਾਨ ਕੀਤਾ, ਗੁਰੂ ਦੀ ਬੇਅਦਬੀ ਕਰਨ ਤੇ ਕਰਾਉਣ ਵਾਲੇ ਨਾਲ ਚੱਲੇ ਆ। ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਜਿਨ੍ਹਾਂ ਨੇ ਕੀਤੀਆਂ ਉਹਨਾਂ ਨਾਲ ਹੱਥ ਮਿਲਾਇਆ। ਇੱਕ ਪਾਸੇ ਉਹਨਾਂ ਦੀ ਸਟੇਜ ਹੈ। ਕਾਂਗਰਸ ਪਾਰਟੀ ਉਹ ਵੀ ਦਿੱਲੀ ਦਾ ਯਾਰ ਪਾਰਟੀ ਹੈ। ਆ ਜਿਹੜੀ ਕੇਜਰੀਵਾਲ ਦੀ ਪਾਰਟੀ ਹੈ, ਜਿਹੜੇ ਕਹਿੰਦੇ ਆਮ ਆਦਮੀ ਪਾਰਟੀ ਹੈ, ਉਹ ਵੀ ਦਿੱਲੀ ਦਾ ਯਾਰ ਪਾਰਟੀ ਹੈ। ਇਹ ਦਿੱਲੀ ਦੀਆਂ ਯਾਰ ਪਾਰਟੀਆਂ ਨਾਲ ਭਾਜਪਾ ਦੀ ਸਟੇਜ ਹੈ, ਉਹ ਵੀ ਦਿੱਲੀ ਦੀ ਯਾਰ ਹੈ। ਇੱਕ ਆਹ ਪਾਰਟੀ ਹੈ ਜਿਹੜੀ ਪੰਥ ਦਾ ਭਲਾ ਚਾਹੁੰਦੀ ਹੈ, ਪੰਜਾਬ ਦਾ ਭਲਾ ਚਾਹੁੰਦੀ ਹੈ, ਜਿਹੜੀ ਪੰਜਾਬ ਨੂੰ ਬਚਾਉਣਾ ਚਾਹੁੰਦੀ ਹੈ। ਦੂਜੇ ਪਾਸੇ ਕਾਂਗਰਸ ਪਾਰਟੀ ਅੱਜ ਡਰਾਮਾ ਕਰ ਰਹੀ ਹੈ ਮਨਰੇਗਾ ਦੇ ਨਾਂ ਤੇ। ਉਹ ਮਨਰੇਗਾ ਵਾਲਿਓ, ਕਾਂਗਰਸ ਨੇ ਨਾਰਾ ਲਾਇਆ ਸੀ ਗਰੀਬੀ ਹਟਾਓ, ਗਰੀਬ ਹੋਰ ਗਰੀਬ ਹੋ ਗਿਆ। ਜੇ ਕਿਤੇ ਉਦੋਂ ਗਰੀਬਾਂ ਦੇ ਰਖਵਾਲੇ ਹੁੰਦੇ, ਅੱਜ ਮਨਰੇਗਾ ਦੀ ਰੋਲ ਨਹੀਂ ਸੀਗੀ। ਇਸ ਕਰਕੇ ਇਹਨਾਂ ਨੇ ਸਾਡੇ ਸਾਰਿਆਂ ਨੇ ਸਾਡੇ ਕੋਲੋਂ ਪੰਜਾਬ ਖੋਲਿਆ। ਇਹ ਸਾਰਿਆਂ ਨੇ ਦੱਸੋ ਕਿਸੇ ਨੇ ਪੰਜਾਬ ਦੀ ਗੱਲ ਕੀਤੀ ਹੈ? ਇਸ ਕਰਕੇ ਸਾਡੇ ਕੋਲੋਂ ਚੰਡੀਗੜ੍ਹ ਖੋਲਿਆ, ਹਾਈ ਕੋਰਟ ਖੋਲੀ ਹੈ, ਪੰਜਾਬੀ ਬੋਲਦੇ ਇਲਾਕੇ ਖੋਲੇ ਹੈ। ਆ ਜਗ੍ਹਾ ਸਾਡੀ ਹੈ, ਨਹਿਰਾਂ ਸਾਡੀਆਂ, ਇੱਕ ਮੋਗਾ ਨਹੀਂ ਲਾ ਸਕਦੇ। ਸਾਡੇ ਕੋਲੋਂ ਹੈਡਵਰਕਸ ਖੋਲੇ ਹੈ, ਸਾਡੇ ਕੋਲੋਂ ਭਾਵਾਂ ਦੇ ਹੱਕ ਖੋਲੇ ਹੈ। ਹੁਣ ਤੁਹਾਡੇ ਕੋਲੋਂ ਚੰਡੀਗੜ੍ਹ ਖੋਣ ਲੱਗੇ ਆ। ਚੰਡੀਗੜ੍ਹ ਯੂਨੀਅਨ ਟੈਰੀਟਰੀ ਤਾਂ ਰੱਖੀ ਹੈ, ਚੰਡੀਗੜ੍ਹ ਨੂੰ ਹੁਣ ਨਵੀਂ ਸਟੇਟ ਬਣਾ ਰਹੇ ਆ। ਉਹਦੇ ਵਿੱਚ ਪਠਾਨਕੋਟ ਲਾ ਰਹੇ ਆ, ਉਹਦੇ ਵਿੱਚ ਅੱਧਾ ਹੁਸ਼ਿਆਰਪੁਰ ਲਗਾ ਰਹੇ ਆ, ਉਹਦੇ ਵਿੱਚ ਇਹ ਜਿਹੜਾ ਅੱਧਾ ਨਵਾਂ ਸ਼ਹਿਰ ਲਾ ਕੇ ਇੱਕ ਨਵੀਂ ਸਟੇਟ ਬਣਾ ਰਹੇ ਆ। ਤੁਸੀਂ ਕਹੋ ਇਹ ਕਿਵੇਂ ਹੋ ਜਾਊਗਾ? ਜਿਵੇਂ ਕਸ਼ਮੀਰ ਦੇ ਦੋ ਟੋਟੇ ਕੀਤੇ ਆ, ਇਹਦੇ ਵੀ ਟੋਟੇ ਕਰਕੇ ਤੁਹਾਨੂੰ ਮਾਰਨਾ ਚਾਹੁੰਦੇ ਆ। ਆਓ ਆਪਾਂ 2027 ਦੇ ਸਰਕਾਰੇ ਖਾਲਸਾ ਬਣਾਈਏ। ਮੈਂ ਸਰਕਾਰ ਨੂੰ ਜਵਾਬ ਪੁੱਛਦਾ ਕਿ ਭਾਈ ਅਮਰਤਪਾਲ ਸਾਡੀ ਕੌਮ ਦਾ ਯੋਧਾ, ਉਹਨੂੰ ਜੇਲ੍ਹ ਵਿੱਚ ਬੰਦ ਕਿਉਂ ਰੱਖਿਆ? ਉਹਦੀ ਮਾਤਾ ਨੂੰ ਕਿਉਂ ਰੋਕਿਆ ਗਿਆ? ਉਹਦੀ ਧਰਮ ਪਤਨੀ ਕਿਉਂ ਰੋਕਿਆ ਗਿਆ? ਉਹਦੇ ਤੇ NSA ਕਿਉਂ ਲਾਈ ਗਈ ਹੈ? ਹੁਣ ਆਪਾਂ ਸਾਰੇ ਲੜ ਕੇ ਇਕੱਠੇ ਹੋਈਏ। ਆਓ ਬਾਬਾ 2027 ਦੇ ਵਿੱਚ ਆਪਣੇ ਫੈਸਲੇ ਆ ਕਰੀਏ ਤੇ ਉਹਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਈਏ ਤੇ ਸਰਕਾਰੇ ਖਾਲਸਾ ਬਣਾਈਏ। ਸੋ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਤੁਸੀਂ ਕੀ ਚਾਹੁੰਦੇ ਹੋ? ਮੈਂ ਕਹੂੰਗਾ ਸਰਕਾਰੇ ਖਾਲਸਾ। ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਕੀ ਚਾਹੁੰਦੇ ਹੋ? ਤੁਹਾਡਾ ਮੁੱਖ ਮੰਤਰੀ ਕੌਣ ਹੋਵੇ? ਤੁਹਾਡਾ ਮੁੱਖ ਮੰਤਰੀ ਕੌਣ ਹੋਵੇ? ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰੂੰ, ਸਾਡੇ ਸਤਿਕਾਰਯੋਗ ਸਰਦਾਰ ਮਨਪ੍ਰੀਤ ਸਿੰਘ ਅਯਾਲੀ ਸੰਗਤਾਂ ਨੂੰ ਸੰਬੋਧਨ ਕਰਨਗੇ। ਗੁਰਪ੍ਰੀਤ ਸਿੰਘ ਜੀ ਸੇਖੋ ਜੋ ਜਾਤ ਜਿੱਤੇ ਨੇ 25 ਗੱਡੀਆਂ ਦਾ ਜਥਾ ਭੇਜਿਆ, ਉਹਨਾਂ ਨੇ ਧੰਨਵਾਦ ਕਰਦੇ ਆ। ਹੁਣ ਮਨਪ੍ਰੀਤ ਸਿੰਘ ਅਯਾਲੀ ਉਹਨਾਂ ਦੇ ਬੋਲਣ ਤੋਂ ਪਹਿਲਾਂ ਜਕਾਰੇ ਲਾ ਲਈਏ ਆਪਾਂ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਟੇਜ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਤੋਂ ਭਾਈ ਅਮਰਤਪਾਲ ਸਿੰਘ ਜੀ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ, ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਖਾਲਸਾ ਜੀ, ਮੇਰੇ ਨਾਲ ਆਏ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ 5 ਮੈਂਬਰੀ ਕਮੇਟੀ ਦੇ ਮੈਂਬਰ ਨੇ, ਇਕਬਾਲ ਸਿੰਘ ਜੀ ਝੁੰਦਾ ਸਾਹਿਬ, ਸਟੇਜ ਤੇ ਬਿਰਾਜਮਾਨ ਸਾਰੀਆਂ ਹੀ ਪੰਥਕ ਅਤੇ ਸਮਾਜ ਸੇਵੀ ਸ਼ਖਸੀਅਤਾਂ ਅਤੇ ਸਾਹਮਣੇ ਬੈਠੀ ਸਮੁੱਚੀ ਗੁਰੂ ਰੂਪ ਸਾਧ ਸੰਗਤ ਜੀ,
ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਇਸ ਇਤਿਹਾਸਕ ਧਰਤੀ ਤੇ 40 ਮੁਕਤਿਆਂ ਦੀ ਯਾਦ ਦੇ ਵਿੱਚ, ਜਿਨ੍ਹਾਂ ਨੇ ਉਸ ਸਮੇਂ ਦੀ ਮੁਗਲ ਹਕੂਮਤ ਦੀ ਫੌਜ ਦੇ ਖਿਲਾਫ ਲੜਦਿਆਂ ਬੜੀ ਮਹਾਨ ਕੁਰਬਾਨੀ ਦਿੱਤੀ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਦੇ ਲਈ, ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਦੇ ਲਈ ਇਕੱਠੇ ਹੋਏ ਹਾਂ। ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਸਾਡਾ ਸਿੱਖ ਕੌਮ ਦਾ ਜੋ ਇਤਿਹਾਸ ਹੈ ਬੜਾ ਹੀ ਗੌਰਵਮਈ ਇਤਿਹਾਸ ਹੈ। ਕੁਰਬਾਨੀਆਂ ਦੇ ਨਾਲ, ਸ਼ਹਾਦਤਾਂ ਦੇ ਨਾਲ ਭਰਿਆ ਹੋਇਆ ਹੈ। ਸਾਡੇ ਗੁਰੂ ਸਾਹਿਬਾਨ ਨੇ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੇ, ਨੇਕਾਂ ਹੀ ਸਿੰਘਾਂ ਤੇ ਸਿੰਘਣੀਆਂ ਨੇ ਧਰਮ ਦੀ ਖਾਤਰ ਜ਼ੁਲਮ ਦੇ ਖਿਲਾਫ ਲੜਦਿਆਂ ਕੁਰਬਾਨੀਆਂ ਦਿੱਤੀਆਂ। ਆ ਜਿਹੜਾ ਪੋਹ ਦਾ ਮਹੀਨਾ ਲੰਘ ਕੇ ਗਿਆ, ਇਸ ਪੋਹ ਦੇ ਮਹੀਨੇ ਦੇ ਵਿੱਚ ਸਿੱਖ ਕੌਮ ਦੇ ਇਤਿਹਾਸ ਦੇ ਵਿੱਚ ਬੜੀਆਂ ਮਹਾਨ ਕੁਰਬਾਨੀਆਂ ਹੋਈਆਂ ਨੇ। ਚਮਕੌਰ ਦੀ ਗੜੀ ਦਾ ਯੁੱਧ, ਜਿਸ ਦੇ ਵਿੱਚ ਦਸ਼ਮੇਸ਼ ਪਿਤਾ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਅਤੇ ਅਨੇਕਾਂ ਹੀ ਸਿੰਘਾਂ ਨੇ ਹਜ਼ਾਰਾਂ ਦੀ ਫੌਜ ਨਾਲ ਲੜਦਿਆਂ ਮਹਾਨ ਕੁਰਬਾਨੀ ਦਿੱਤੀ। ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਸੂਬਾ ਸਰਹੰਦ ਵੱਲੋਂ ਨੀਹਾਂ ਦੇ ਵਿੱਚ ਚਿਣਿਆ ਗਿਆ। ਮਾਤਾ ਗੁਜਰੀ ਜੀ ਦੀ ਸ਼ਹਾਦਤ ਹੋਈ। ਸੋ ਇਸ ਲਈ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਇਸ ਗੌਰਵਮਈ ਇਤਿਹਾਸ ਨੂੰ ਯਾਦ ਰੱਖੀਏ, ਉਹਨਾਂ ਮਹਾਨ ਕੁਰਬਾਨੀਆਂ ਨੂੰ ਯਾਦ ਰੱਖੀਏ, 40 ਮੁਕਤਿਆਂ ਦੀ ਸ਼ਹਾਦਤ ਨੂੰ ਯਾਦ ਰੱਖੀਏ, ਕਿਉਂਕਿ ਉਹੀ ਕੌਮਾਂ ਤਰੱਕੀ ਕਰਦੀਆਂ ਨੇ, ਉਹੀ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ ਜਿਹੜੀਆਂ ਆਪਣੇ ਇਤਿਹਾਸ ਨੂੰ, ਆਪਣੇ ਪਿਛੋਕੜ ਨੂੰ, ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਨੇ। ਸਿੱਖ ਕੌਮ ਦੀ ਗੱਲ ਕਰੀਏ, 2% ਆਬਾਦੀ ਆ ਸਿੱਖ ਕੌਮ ਦੀ ਪੂਰੇ ਦੇਸ਼ ਦੇ ਵਿੱਚ। ਪਿਛੋਕੜ ਵੱਲ ਨਿਗਾਹ ਮਾਰੀਏ, ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ 80% ਕੁਰਬਾਨੀਆਂ ਸਿੱਖ ਕੌਮ ਨੇ ਦਿੱਤੀਆਂ। ਚਾਹੇ ਫਾਂਸੀ ਦੇ ਰੱਸੇ ਚੁੰਮਣੇ ਪਏ, ਚਾਹੇ ਜੇਲ੍ਹਾਂ ਦੇ ਵਿੱਚ ਜਾਣਾ ਪਿਆ, ਚਾਹੇ ਕਾਲੇ ਪਾਣੀ ਜਾਣਾ ਪਿਆ, ਲੇਕਿਨ ਦੇਸ਼ ਆਜ਼ਾਦ ਹੋਣ ਤੋਂ ਬਾਅਦ ਇਸ ਆਜ਼ਾਦ ਭਾਰਤ ਦੇ ਵਿੱਚ ਜੋ ਸਾਡੇ ਨਾਲ ਉਸ ਸਮੇਂ ਵਾਅਦਾ ਕੀਤਾ ਗਿਆ ਸੀ ਮੁਲਕ ਆਜ਼ਾਦ ਹੋਣ ਵੇਲੇ ਕਿ ਸਿੱਖਾਂ ਨੂੰ ਇੱਕ ਅਜਿਹਾ ਖਿੱਤਾ ਦਿੱਤਾ ਜਾਊਗਾ ਜਿੱਥੇ ਸਿੱਖ ਆਪਣੇ ਚਾਅ ਲਾਡ ਪੂਰੇ ਕਰ ਸਕਣਗੇ, ਲੇਕਿਨ ਸਾਨੂੰ ਜ਼ਰਾਈਮ ਪੇਸ਼ਾ ਕੌਮ ਦਾ ਖਿਤਾਬ ਦਿੱਤਾ ਗਿਆ। ਸੋ ਆਜ਼ਾਦ ਭਾਰਤ ਦੇ ਵਿੱਚ ਬੜੀਆਂ ਜਾਤੀਆਂ ਸਿੱਖ ਕੌਮ ਨਾਲ ਹੋਈਆਂ ਨੇ। 1966 ਦੇ ਵਿੱਚ ਜਦੋਂ ਪੰਜਾਬੀ ਸੂਬਾ ਬਣਿਆ, ਪੰਜਾਬ ਪੁਨਰਗਠਨ ਐਕਟ ਜਿਹੜਾ ਬਣਾਇਆ ਗਿਆ, ਜਿਹਦੇ ਵਿੱਚ ਉਸ ਸਮੇਂ ਦੀ ਕੇਂਦਰ ਦੀ ਕਾਂਗਰਸ ਸਰਕਾਰ ਨੇ ਸਾਡੇ ਨਾਲ ਬੜੀਆਂ ਜਾਤੀਆਂ ਕੀਤੀਆਂ, ਬਹੁਤ ਸਾਰੀਆਂ ਗੈਰ ਸੰਵਿਧਾਨਕ ਧਾਰਾਵਾਂ ਲਾ ਕੇ ਪੰਜਾਬ ਦੇ ਪਾਣੀਆਂ ਨੂੰ ਖੋਹਣ ਦਾ ਯਤਨ ਕੀਤਾ ਗਿਆ। ਚੰਡੀਗੜ੍ਹ ਜਿਸ ਤੇ ਪੰਜਾਬ ਦਾ ਹੱਕ ਸੀ ਅੱਜ ਤੱਕ ਨਹੀਂ ਮਿਲਿਆ, ਪੰਜਾਬੀ ਬੋਲਦੇ ਇਲਾਕੇ ਨਹੀਂ ਮਿਲੇ। ਸੋ ਕਿਉਂਕਿ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਸੀ, ਲੇਕਿਨ ਕੇਂਦਰ ਸਰਕਾਰ ਨੇ ਜਬਰੀ ਇਹ ਹੱਕ ਖੋਹਣ ਦਾ ਯਤਨ, SYL ਨਹਿਰ ਜਦੋਂ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਉਸ ਸਮੇਂ ਕਪੂਰੀ ਦਾ ਮੋਰਚਾ ਲੱਗਿਆ, ਬਾਅਦ ਦੇ ਵਿੱਚ ਜੋ ਧਰਮ ਯੁੱਧ ਮੋਰਚੇ ਦੇ ਵਿੱਚ ਤਬਦੀਲ ਹੋਇਆ ਅਤੇ 84 ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਹੋਇਆ। ਹਜ਼ਾਰਾਂ ਹੀ ਬੇਦੋਸ਼ੇ ਸਾਡੇ ਸਿੱਖ ਭੈਣ ਭਰਾ, ਸਾਡੀਆਂ ਬੀਬੀਆਂ, ਬੱਚਿਆਂ ਨੂੰ ਸ਼ਹੀਦ ਕੀਤਾ ਗਿਆ। ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੀ ਸ਼ਹਾਦਤ ਹੋਈ, ਭਾਈ ਅਮਰੀਕ ਸਿੰਘ ਜੀ ਦੀ ਸ਼ਹਾਦਤ ਹੋਈ ਅਤੇ ਲੰਬਾ ਸਮਾਂ ਪੰਜਾਬ ਨੇ ਸੰਤਾਪ ਹੰਢਾਇਆ। ਸਾਡੇ ਨੌਜਵਾਨ ਝੂਠੇ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤੇ ਗਏ। 84 ਦੇ ਵਿੱਚ ਜੋ ਕਤਲੇਆਮ ਹੋਇਆ, ਅਸੀਂ 9ਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸ਼ਹੀਦੀ ਦਿਹਾੜਾ ਸਮੁੱਚੇ ਸੰਸਾਰ ਦੇ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਬੈਠੀਆਂ ਬੜੀ ਸ਼ਰਧਾ ਨਾਲ ਮਨਾ ਰਹੇ ਆ। ਲੇਕਿਨ ਉਹੀ ਦਿੱਲੀ ਦੀਆਂ ਸੜਕਾਂ ਤੇ ਜਿੱਥੇ ਸਾਡੇ 9ਵੇਂ ਪਾਤਸ਼ਾਹ ਨੇ ਦੂਸਰੇ ਧਰਮ ਨੂੰ ਬਚਾਉਣ ਲਈ ਕੁਰਬਾਨੀ ਦਿੱਤੀ, ਉਸੇ ਦਿੱਲੀ ਦੀਆਂ ਸੜਕਾਂ ਤੇ 84 ਦੇ ਵਿੱਚ ਸਾਡੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ। ਸੋ ਬੜੀਆਂ ਜਾਤੀਆਂ ਸਾਡੇ ਨਾਲ ਹੋਈਆਂ ਨੇ।
ਪੰਜਾਬ ਦੇ ਮਸਲੇ ਅੱਜ ਤੱਕ ਹੱਲ ਨਹੀਂ ਹੋਏ। 1920 ਦੇ ਵਿੱਚ ਸਾਡੇ ਬਜ਼ੁਰਗਾਂ ਨੇ ਸ਼੍ਰੋਮਣੀ ਅਕਾਲੀ ਦਲ ਬਣਾਇਆ, ਇੱਕ ਜਥੇਬੰਦੀ ਬਣਾਈ ਜੋ ਸਿੱਖ ਕੌਮ ਦੇ ਮਸਲਿਆਂ ਦੀ ਅਗਵਾਈ ਕਰਨ ਦੇ ਲਈ, ਸਾਡੇ ਗੁਰੂ ਧਾਮਾਂ ਦੀ ਸੇਵਾ ਸੰਭਾਲ ਦੇ ਲਈ ਅਤੇ ਪੰਜਾਬ ਦੇ ਮਸਲਿਆਂ ਦੀ ਰਾਖੀ ਕਰਨ ਦੇ ਲਈ ਲੰਬਾ ਸਮਾਂ ਸਾਡੇ ਬਜ਼ੁਰਗਾਂ ਨੇ ਇਸ ਪਾਰਟੀ ਦੀ ਅਗਵਾਈ ਕੀਤੀ ਅਤੇ ਸਿੱਖ ਕੌਮ ਦਾ ਭਰੋਸਾ ਸਾਡੇ ਉਹਨਾਂ ਆਗੂਆਂ ਤੇ ਕਾਇਮ ਰਿਹਾ ਅਤੇ ਬੜੀਆਂ ਕੁਰਬਾਨੀਆਂ ਸਾਡੇ ਉਹਨਾਂ ਆਗੂਆਂ ਨੇ ਦਿੱਤੀਆਂ। ਲੇਕਿਨ ਪਿਛਲੇ ਲੰਬੇ ਸਮੇਂ ਤੋਂ ਇੱਕ ਪਰਿਵਾਰ ਦਾ ਕਬਜ਼ਾ ਇਸ ਪਾਰਟੀ ਤੇ, ਉਹ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਈ। ਇਸ ਲਈ ਲੋੜ ਆ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਹੀ, ਜੋ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਜੋ ਅਸੀਂ ਸਾਰੇ ਪੰਥ ਨੂੰ ਸਮਰਪਿਤ ਹਾਂ, ਕਿ ਇੱਕ ਪਲੇਟਫਾਰਮ, ਇੱਕ ਸਾਂਝਾ ਪਲੇਟਫਾਰਮ ਬਣੇ, ਪੰਥਕ ਏਕਤਾ ਹੋਵੇ, ਤਾਂ ਜੋ ਜਿਹੜੇ ਪੰਜਾਬ ਦੇ ਮਸਲੇ ਲੰਬੇ ਸਮੇਂ ਤੋਂ ਹੱਲ ਨਹੀਂ ਹੋਏ, ਸਿੱਖ ਕੌਮ ਦੇ ਮਸਲੇ, ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ, ਜਿਹੜੇ 30 ਸਾਲ ਤੋਂ ਆਪਣੀਆਂ ਸਜ਼ਾ ਪੂਰੀਆਂ ਕਰਕੇ ਜੇਲ੍ਹਾਂ ਵਿੱਚ ਬੰਦ ਨੇ, ਭਾਈ ਅੰਮ੍ਰਿਤਪਾਲ ਸਿੰਘ ਜੀ ਜਿਨ੍ਹਾਂ ਤੇ ਸ਼ਰੇਆਮ ਧੱਕੇਸ਼ਾਹੀ ਕਰਕੇ ਐਨਐਸਏ ਲਾਈ ਗਈ ਅਤੇ ਉਹਨਾਂ ਦੇ ਜਿਹੜੇ ਸਾਥੀ ਨੇ ਉਹਨਾਂ ਨੂੰ ਰਿਹਾ ਕਰਾਉਣ ਦਾ ਮਸਲਾ, ਇਹ ਸਾਰੇ ਮਸਲੇ ਤਾਂ ਹੀ ਹੱਲ ਹੋਣਗੇ ਜੇਕਰ ਅਸੀਂ ਸਮੁੱਚੀ ਸਾਡੇ ਜਿਹੜੇ ਸਿੱਖ ਸ਼ਕਤੀ ਆ ਉਸ ਨੂੰ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਕਰੀਏ। ਸੋ ਅਸੀਂ ਪਿਛਲੇ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣੀ, ਉਸ ਕਮੇਟੀ ਨੇ ਭਰਤੀ ਕਰਕੇ ਜੋ ਅਕਾਲੀ ਦਲ ਬਣਾਇਆ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੋਸ਼ਿਸ਼ ਆ ਕਿ ਅਸੀਂ ਸਾਰੀਆਂ ਪੰਥਕ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦੇ ਲਈ ਯਤਨ ਕਰੀਏ। ਇਸ ਲਈ ਸਮਾਂ ਇਜਾਜ਼ਤ ਨਹੀਂ ਦਿੰਦਾ ਮੈਂ ਜ਼ਿਆਦਾ ਵਿਸਥਾਰ ਦੇ ਵਿੱਚ ਜਾਵਾਂ। ਆਉਣ ਵਾਲੇ ਸਮੇਂ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜੋ ਵੀ ਪ੍ਰੋਗਰਾਮ ਲਿਖਿਆ ਜਾਊਗਾ, ਬੇਸ਼ੱਕ ਹਵਾਰਾ ਕਮੇਟੀ ਵੱਲੋਂ ਵੀ ਸੰਘਰਸ਼ ਕੀਤਾ ਜਾ ਰਿਹਾ, ਸੋ ਉਹਦੇ ਵਿੱਚ ਆਪਾਂ ਸਾਰੇ ਤਕੜੇ ਹੋ ਕੇ ਪੰਥ ਅਤੇ ਪੰਜਾਬ ਦੇ ਮਸਲਿਆਂ ਦੇ ਲਈ ਲੜਾਈ ਲੜਾਂਗੇ, ਤਾਂ ਹੀ ਅਸੀਂ ਕਾਮਯਾਬ ਹੋਵਾਂਗੇ। ਸੋ 2027 ਦੇ ਵਿੱਚ ਪੰਜਾਬ ਦੇ ਵਿੱਚ ਪੰਥਕ ਸਰਕਾਰ ਬਣੇ, ਸੋ ਇਹਦੇ ਲਈ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ ਜਿਹੜੀਆਂ ਲੰਬਾ ਸਮਾਂ 14-15 ਸਾਲ ਹੋ ਗਏ, ਉਹ ਚੋਣਾਂ ਨਹੀਂ ਹੋਈਆਂ, ਉਹਦੇ ਲਈ ਵੀ ਸਾਨੂੰ ਇਕੱਠੇ ਹੋ ਕੇ ਲੜਾਈ ਲੜਨ ਦੀ ਲੋੜ ਆ। ਸੋ ਇਹ ਸਾਰੇ ਹੀ ਮਸਲੇ ਤਾਂ ਹੱਲ ਹੋਣਗੇ ਜੇ ਸਮੁੱਚੀ ਸਿੱਖ ਕੌਮ ਇੱਕ ਪਲੇਟਫਾਰਮ ਤੇ ਇਕੱਠੀ ਹੋਊਗੀ। ਸੋ ਇਸ ਲਈ ਗੁਰੂ ਸਾਹਿਬ ਮਿਹਰ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਏਕਤਾ ਹੋਵੇ ਤੇ ਤਕੜੇ ਹੋ ਕੇ ਅਸੀਂ ਪੰਥ ਅਤੇ ਪੰਜਾਬ ਦੇ ਮਸਲਿਆਂ ਲਈ ਲੜਾਈ ਲੜ ਸਕੀਏ। ਸੋ ਸਾਰੀ ਸੰਗਤ ਦਾ, ਪ੍ਰਬੰਧਕਾਂ ਦਾ ਤਹਿ ਦਿਲ ਤੋਂ ਧੰਨਵਾਦ। ਮੈਂ 2-3 ਨਾਅਰੇ ਲਾਉਣੇ ਆ, ਦੋਨੋਂ ਹੀ ਹੱਥ ਖੜੇ ਕਰਕੇ ਤੁਸੀਂ ਸਾਰਿਆਂ ਨੇ ਸਹਿਯੋਗ ਦੇਣਾ। ਬੋਲੇ ਸੋ ਨਿਹਾਲ। ਸ਼੍ਰੀ ਅਕਾਲ ਤਖਤ ਮਹਾਨ ਹੈ, ਸ਼੍ਰੀ ਅਕਾਲ ਤਖਤ ਮਹਾਨ ਹੈ। ਦੇਗ ਤੇਗ ਪੰਥ ਕੀ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਾਡੇ ਵਿੱਚ ਬਹੁਤ ਹੀ ਕੁਰਬਾਨੀ ਦੇ ਪੁੰਜ ਸਰਦਾਰ ਸੰਦੀਪ ਸਿੰਘ ਜੀ ਸਨੀ, ਜਿਨ੍ਹਾਂ ਨੇ 2 ਦੁਸ਼ਟਾਂ ਨੂੰ ਸਜ਼ਾ ਦੇ ਕੇ ਆਪਣੀ ਜ਼ਿੰਦਗੀ ਉਹ ਜੇਲ੍ਹ ਵਿੱਚ ਰਹਿਣੀ ਮਨਜ਼ੂਰ ਕਰ ਲਈ। ਉਹਨਾਂ ਦੇ ਭਰਾਤਾ ਸਰਦਾਰ ਮਨਦੀਪ ਸਿੰਘ ਜੀ ਵੀ ਆਏ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਵਿੱਚ ਹਿੰਦੂ ਸਭਾ ਤੋਂ ਸਵਾਮੀ ਸ਼ੂਨੇ ਜੀ, ਉਹ ਵੀ ਇਸ ਪ੍ਰੋਗਰਾਮ ਦੇ ਵਿੱਚ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਹਮੇਸ਼ਾ ਸਾਡੇ ਨਾਲ ਬਹੁਤ ਵੱਡਾ ਸਾਥ ਦਿੰਦੇ ਨੇ। ਸੋ ਹੁਣ ਮੈਂ ਬੇਨਤੀ ਕਰਾਂਗਾ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ, ਉਹ ਸੰਗਤ ਦੇ ਸਾਹਮਣੇ ਆਪਣੇ ਵਿਚਾਰ ਰੱਖਣਗੇ। ਸਰਦਾਰ ਸਰਬਜੀਤ ਸਿੰਘ ਜੀ ਖਾਲਸਾ। ਚਾਲੀ ਮੁਕਤਿਆਂ ਦੀ ਇਸ ਧਰਤੀ ਤੇ ਇਕੱਠੀ ਹੋਈ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ, ਸਭ ਤੋਂ ਪਹਿਲਾਂ ਤਾਂ ਮੈਂ ਆਪ ਸਭ ਨੂੰ ਵਧਾਈ ਦਿੰਦਾ ਹੈ ਕਿ ਅੱਜ ਆਪਣੀ ਪਾਰਟੀ ਦੀ ਪਹਿਲੀ ਵਰ੍ਹੇਗੰਢ ਹੈ। ਅੱਜ 1 ਸਾਲ ਹੋ ਗਿਆ ਆਪਾਂ ਇਸ ਪਾਰਟੀ ਦਾ ਗਠਨ ਕੀਤਾ ਸੀ ਤੇ ਮਹਾਰਾਜ ਦੀ ਐਸੀ ਕਿਰਪਾ ਹੋਈ ਹੈ ਕਿ ਜਿੰਨੀਆਂ ਵੀ ਆਪਾਂ ਪ੍ਰੋਗਰਾਮ ਕਰਦੇ ਆਂ ਜਾਂ ਰੈਲੀਆਂ ਕਰਦੇ ਆਂ, ਬਾਪੂ ਜੀ ਦੀ ਇੰਨੀ ਮਿਹਨਤ ਹੈ ਤੇ ਅੰਮ੍ਰਿਤਪਾਲ ਲਈ ਸੰਗਤ ਦੇ ਮਨਾਂ ਦੇ ਵਿੱਚ ਇੰਨਾ ਪਿਆਰ ਹੈ ਤੇ ਇੰਨੀ ਉਮਰ ਦੇ ਵਿੱਚ ਵੀ ਬਾਪੂ ਜੀ ਦਿਨ ਰਾਤ ਮਿਹਨਤ ਕਰਦੇ ਆ। ਉਸੇ ਦਾ ਸਦਕਾ ਸਾਧ ਸੰਗਤ ਜੀ ਹਰੇਕ ਰੈਲੀ ਦੇ ਵਿੱਚ ਇਕੱਠ ਵੱਧਦਾ ਜਾ ਰਿਹਾ ਹੈ। ਮੈਂ ਪਹਿਲਾਂ ਵੀ ਕਿਹਾ ਸੀ, ਪਿਛਲੀ ਰੈਲੀ ਤੇ ਵੀ ਕਿਹਾ ਸੀ ਕਿ ਪਹਿਲਾਂ ਨਾਲੋਂ ਇਕੱਠ ਵੱਧ ਹੈ। ਸਾਧ ਸੰਗਤ ਐਤਕੀ ਉਹਦੇ ਨਾਲੋਂ ਵੀ ਵੱਧ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਾਰੀ ਮਿਹਨਤ ਸਾਡੇ ਬਾਪੂ ਜੀ ਦੀ ਹੈ। ਬਾਕੀ ਸਾਧ ਸੰਗਤ ਜੀ, ਅੰਮ੍ਰਿਤਪਾਲ ਬਾਰੇ ਸਰਕਾਰ ਜੋ ਅੜਗਲ ਫੈਸਲੇ ਤੇ ਖੜੀ ਹੈ ਉਹਨੂੰ ਰਿਹਾ ਤਾਂ ਕਰਦੀ ਨਹੀਂ, ਪਰ ਸਾਧ ਸੰਗਤ ਜੀ ਸੈਸ਼ਨ ਵੀ ਨਹੀਂ ਅਟੈਂਡ ਕਰਨ ਦਿੱਤਾ ਜਾ ਰਿਹਾ। ਜਦੋਂ ਕਿ ਜਿਹੜੇ ਦੂਜੇ ਇੰਜੀਨੀਅਰ ਸਾਹਿਬ ਉਹਨਾਂ ਤੇ ਵੀ NSA ਆ, ਤਿਹਾੜ ਜੇਲ੍ਹ ਦੇ ਵਿੱਚ ਹੈ, ਉਹਨਾਂ ਨੂੰ ਪਰਮਿਸ਼ਨ ਦਿੱਤੀ ਜਾਂਦੀ ਹੈ ਕਿ ਉਹ ਸੈਸ਼ਨ ਅਟੈਂਡ ਕਰ ਲੈਣ, ਪਰ ਅੰਮ੍ਰਿਤਪਾਲ ਨੂੰ ਨਹੀਂ। ਸਾਧ ਸੰਗਤ ਤੇ ਸਿੱਖਾਂ ਨਾਲ ਸਰਾਸਰ ਧੱਕਾ ਹੈ। MP ਹੋਣ ਦੇ ਬਾਵਜੂਦ ਵੀ ਜੇ ਤੁਸੀਂ ਕਿਸੇ ਸਿੱਖ ਨਾਲ ਇੰਨਾ ਧੱਕਾ ਕਰ ਸਕਦੇ ਹੋ, MP ਸਿੱਖ ਨਾਲ ਇੰਨਾ ਧੱਕਾ ਕਰ ਸਕਦੇ ਹੋ, ਤੇ ਸਾਧ ਸੰਗਤ ਜੀ ਇਹ ਸੋਚੋ ਕਿ ਸਰਕਾਰ ਇੱਕ ਆਮ ਸਿੱਖ ਨਾਲ ਕੀ ਕਰ ਸਕਦੀ ਹੈ, ਕੀ ਕਰ ਸਕਦੀ ਹੈ। ਸਾਧ ਸੰਗਤ ਜੀ, ਹੁਣ ਮੈਂ ਹਾਈ ਕੋਰਟ ਨੂੰ ਬੇਨਤੀ ਕਰਦਾ ਹਾਂ, ਅਪੀਲ ਕਰਦਾ ਹਾਂ ਜੱਜ ਸਾਹਿਬ ਨੂੰ ਕਿ ਉਹ ਅੰਮ੍ਰਿਤਪਾਲ ਨੂੰ, ਕਿਉਂਕਿ ਪਿਛਲੀ ਵਾਰੀ ਟਾਈਮ ਖਤਮ ਹੋ ਗਿਆ ਸੀ, ਇਸ ਵਾਰੀ ਆਪਾਂ ਛੇਤੀ ਉਪਰਾਲਾ ਕਰਾਂਗੇ, ਕੋਰਟ ਦੇ ਵਿੱਚ ਪਟੀਸ਼ਨ ਲਾਵਾਂਗੇ ਕਿ ਉਹਨੂੰ ਛੇਤੀ ਲਾਵਾਂਗੇ ਕਿ ਉਹਨੂੰ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਨ ਦਿੱਤਾ ਜਾਵੇ। ਕਿਉਂਕਿ ਸਾਧ ਸੰਗਤ ਜਿਹੜੀਆਂ ਹਲਕੇ ਦੀਆਂ ਸਮੱਸਿਆਵਾਂ ਹੈ ਉਹਨਾਂ ਬਾਰੇ ਅੰਮ੍ਰਿਤਪਾਲ ਹੀ ਮੁੱਦਾ ਚੱਕ ਸਕਦਾ ਹੈ ਤੇ ਕੋਈ ਨਾ ਕੋਈ ਉਹ ਸਪੀਕਰ ਸਾਹਿਬ ਨਾਲ ਗੱਲ ਕਰਕੇ ਕੋਈ ਨਾ ਕੋਈ ਐਸੀ ਕੋਈ ਸਿਸਟਮ ਬਣਾਵੇ ਕਿ ਜਿਹੜਾ ਉਹਦਾ ਫੰਡ ਆਉਂਦਾ ਹੈ ਉਹਨੂੰ ਵੀ ਲੋਕਾਂ ਲੋੜਵੰਦ ਪਿੰਡਾਂ ਦੇ ਵਿੱਚ ਵੰਡਿਆ ਜਾ ਸਕੇ। ਇਹ ਆਪਣੇ ਨਾਲ ਇੰਨਾ ਧੱਕਾ ਕਰ ਰਹੀ ਹੈ ਸਰਕਾਰ ਜਿਹਦੀ ਕੋਈ ਹੱਦ ਨਹੀਂ। ਸਾਧ ਸੰਗਤ, ਮੈਂ ਵੀ 1.5 ਸਾਲ ਦੇ ਵਿੱਚ ਲੜ ਕੇ ਟਾਈਮ ਲਿਆ ਇਹਨਾਂ ਤੋਂ ਬੋਲਣ ਦਾ। ਮੇਰੀ ਸਪੀਕਰ ਸਾਹਿਬ ਨਾਲ ਬਹਿਸ ਹੋ ਗਈ, ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਟਾਈਮ ਦਿਓ, ਕਹਿੰਦੇ ਦਿੰਨੇ ਆ, ਮੈਨੂੰ ਟਾਈਮ ਨਹੀਂ ਦਿੱਤਾ। 12 ਤੋਂ 2 ਦਾ ਟਾਈਮ ਹੁੰਦਾ 0 ਆਵਰ ਬੋਲਣ ਦਾ। ਫਿਰ 2 ਵਜੇ ਤੋਂ ਬਾਅਦ ਮੈਨੂੰ ਥੋੜਾ ਜਿਹਾ ਗੁੱਸਾ ਆ ਗਿਆ, ਮੈਂ ਕਿਹਾ ਸਪੀਕਰ ਸਾਹਿਬ 1.5 ਸਾਲ ਹੋ ਗਏ MP ਬਣੇ ਨੂੰ, ਤੁਸੀਂ ਇੱਕ ਵਾਰ ਵੀ ਟਾਈਮ ਨਹੀਂ ਦਿੱਤਾ ਮੈਨੂੰ। ਜਦੋਂ ਮੈਂ ਥੋੜਾ ਜਿਹਾ ਮੁੱਦੇ ਤੇ ਅੜ ਗਿਆ ਫਿਰ ਇਹਨਾਂ ਨੇ ਮੈਨੂੰ ਕਿਹਾ ਵੀ ਨਹੀਂ ਕੋਈ ਨਹੀਂ ਜੀ, ਹੁਣ ਤੁਹਾਨੂੰ ਕੱਲ ਨੂੰ ਟਾਈਮ ਦੇਵਾਂਗੇ। ਫਿਰ ਤਾਂ ਮੈਨੂੰ ਲੜ ਕੇ ਟਾਈਮ ਲੈਣਾ ਪਿਆ। ਸਾਧ ਸੰਗਤ, ਅੰਮ੍ਰਿਤਪਾਲ ਤੋਂ ਸਰਕਾਰ ਡਰਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੇ ਡਰਦੀ ਵੀ ਸਾਧ ਸੰਗਤ ਸਿਰਫ ਇੱਕ ਗੱਲ ਤੋਂ ਹੈ ਕਿ ਉਹਦੀਆਂ ਜਿਹੜੀਆਂ ਗੱਲਾਂ, ਸੱਚੀਆਂ ਗੱਲਾਂ ਜਦੋਂ ਕੌਮ ਨੂੰ ਹਲੂਣਾ ਦਿੰਦੀਆਂ, ਯੂਥ ਨੂੰ ਜਗਾਉਣੀਆਂ ਹੈ ਕਿ ਸਾਡਾ
ਅਸਲੀ ਮਕਸਦ ਕੀ ਹੈ ਤੇ ਅਸੀਂ ਤੁਰੇ ਨਸ਼ਿਆਂ 'ਚ ਫਿਰਦੇ ਆਂ। ਇਹੀ ਗੱਲਾਂ ਕਰਕੇ ਸਾਧ ਸੰਗਤ ਸਰਕਾਰ ਉਹਨੂੰ ਬਾਹਰ ਕੱਢਣ ਤੋਂ ਡਰਦੀ ਹੈ, ਕਿਉਂਕਿ ਸੈਂਟਰ ਦੀ ਸਰਕਾਰਾਂ, ਪੰਜਾਬ ਦੀਆਂ ਸਰਕਾਰਾਂ ਇਹ ਚਾਹੁੰਦੀਆਂ ਕਿ ਪੰਜਾਬ ਦਾ ਯੂਥ ਨਸ਼ਿਆਂ 'ਚ ਗਲਤਾਨ ਰਹੇ, ਇਹਨੂੰ ਸੋਝੀ ਨਾ ਰਹੇ ਆਪਣੀ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ, ਤੇ ਇਹ ਆਪਣਾ ਜਿਹੜਾ ਮੇਨ ਮਕਸਦ ਹੈ ਉਹ ਤੋਂ ਸਦਾ ਹੀ ਭਟਕੇ ਰਹਿਣ। ਤੇ ਅੰਮ੍ਰਿਤਪਾਲ ਉਸੇ ਲਈ ਤੇ ਯੂਥ ਨੂੰ ਵਾਪਸ ਲੈ ਕੇ ਆਉਂਦਾ, ਇਸੇ ਗੱਲ ਕਰਕੇ ਸਰਕਾਰ ਇਹਨਾਂ ਤੋਂ ਡਰਦੀ ਹੈ। ਬਾਕੀ ਸਾਧ ਸੰਗਤ ਤੁਹਾਨੂੰ ਪਤਾ ਹੀ ਹੈ ਜੋ ਕਿਸਾਨਾਂ ਦਾ ਹਾਲ ਹੈ, ਕਿਸਾਨ ਕਰਜ਼ਾਈ ਹੋ ਰਿਹਾ ਹੈ, ਖੁਦਕੁਸ਼ੀਆਂ ਕਰਦਾ ਹੈ, ਉਹਦੀ ਫਸਲ ਦਾ ਉਹਨੂੰ ਸਹੀ ਮੁੱਲ ਨਹੀਂ ਮਿਲਦਾ। ਸਾਧ ਸੰਗਤ ਹਰੇਕ ਫਰੰਟ ਤੇ ਸਰਕਾਰਾਂ ਫੇਲ ਹੈ, ਧੱਕਾ ਹੋ ਰਿਹਾ ਹੈ ਕਿਸਾਨਾਂ ਦੇ ਨਾਲ ਵੀ। ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗਾ ਸਾਧ ਸੰਗਤ, ਬਈ ਅਰਵਿੰਦ ਕੇਜਰੀਵਾਲ ਜਦੋਂ ਦਿੱਲੀ ਬੈਠਾ ਸੀ ਨਾ ਅੰਨਾ ਹਜ਼ਾਰੇ ਦੇ ਨਾਲ, ਉਹਦਾ ਇੱਕ ਮੁੱਦਾ ਬਹੁਤ ਵੱਡਾ ਸੀ ਆਰਟੀਆਈ ਦਾ। ਸਾਧ ਸੰਗਤ ਹੁਣ ਜਦੋਂ ਭਗਵੰਤ ਮਾਨ ਬਾਹਰ ਗਿਆ, ਉਹਦਾ ਹੈਲੀਕਾਪਟਰ ਵਰਤਿਆ ਗਿਆ, ਬਹੁਤ ਕੁਝ ਪਿੱਛੋਂ ਹੋਇਆ। ਬਾਕੀ ਜਿਹੜਾ ਕੇਜਰੀਵਾਲ ਹੈ ਸਾਧ ਸੰਗਤ, ਉਹ ਹੈਲੀਕਾਪਟਰ 'ਚ ਬਹਿਣ ਤੋਂ ਡਰਦਾ ਹੈ। ਉਹ ਬਹਿੰਦਾ ਚਾਰਟਰਡ ਪਲੇਨ ਦੇ ਵਿੱਚ, ਜਿਹਦੇ ਵਿੱਚ ਛੋਟਾ ਹਵਾਈ ਜਹਾਜ਼ ਜਿਹਦੇ 'ਚ 10 ਬੰਦੇ ਬਹਿਨੇ ਹੈ। ਉਹ ਮਹਾਰਾਸ਼ਟਰ, ਬੰਬੇ ਕਿਤੇ ਵੀ ਜਾਂਦਾ ਚਾਰਟਰਡ 'ਚ ਜਾਂਦਾ ਹੈ, ਉਹਦਾ ਖਰਚਾ ਪੰਜਾਬ ਸਰਕਾਰ ਦਿੰਦੀ ਹੈ। ਤੇ ਪ੍ਰੈਸ ਵਾਲਿਆਂ ਨੇ ਜਦੋਂ ਇਹ ਖਬਰ ਲਾਈ, ਉਹਨਾਂ ਤੇ ਪਰਚਾ ਦੇਤਾ। ਤੇ ਸਾਧ ਸੰਗਤ ਸਭ ਤੋਂ ਵੱਡੀ ਗੱਲ, ਜਿਹੜੀ ਗੱਲ ਕਰਕੇ ਅੰਨਾ ਹਜ਼ਾਰੇ ਦਿੱਲੀ ਬੈਠਾ ਸੀ ਆਰਟੀਆਈ ਦੇ ਹੱਕ ਵਾਸਤੇ, ਰਾਈਟ ਫॉर ਇਨਫੋਰਮੇਸ਼ਨ, ਕਿ ਸਰਕਾਰ ਕੀ ਕਰਦੀ ਹੈ ਕੀ ਨਹੀਂ ਕਰਦੀ, ਉਹਦੇ ਵਾਸਤੇ ਤੁਸੀਂ ਲਾ ਸਕਦੇ ਹੋ ਤੇ ਸਰਕਾਰ ਨੂੰ ਜਵਾਬ ਦੇਣਾ ਪੈਂਦਾ ਹੈ। ਇਹਨਾਂ ਦਾ ਇੰਨਾ ਮਾੜਾ ਹਾਲ ਹੋ ਗਿਆ ਕਿ ਇਹਨਾਂ ਨੇ ਉਸ ਖਰਚੇ ਬਾਰੇ, ਹਵਾਈ ਜਹਾਜ਼ ਦੇ ਖਰਚੇ ਬਾਰੇ, ਕੌਣ ਆਉਂਦਾ ਕੌਣ ਜਾਂਦਾ ਹੈ, ਕੌਣ ਖਰਚਾ ਦਿੰਦਾ ਹੈ, ਕਿੰਨਾ ਖਰਚਾ ਦਿੰਦਾ ਹੈ, ਸਾਧ ਸੰਗਤ ਆਰਟੀਆਈ ਦੇਣੀ ਬੰਦ ਕਰਤੀ। ਜਿਹੜੀ ਗੱਲ ਤੇ ਅਰਵਿੰਦ ਕੇਜਰੀਵਾਲ ਆਪ ਬੈਠਾ ਸੀ ਦਿੱਲੀ, ਤੇ ਉਹਦੀ ਸਰਕਾਰ ਨੇ ਉਸੇ ਚੀਜ਼ ਤੋਂ ਪੈਰ ਪਿੱਛੇ ਖਿੱਚ ਲਏ ਹੈ। ਇਹ ਸਮਝਣ ਵਾਲੀਆਂ ਗੱਲਾਂ ਹੈ ਸਾਧ ਸੰਗਤ। ਜਿਹੜੀ ਇਹ ਇਮਾਨਦਾਰੀ ਦੀਆਂ ਗੱਲਾਂ ਕਰਦੇ ਸੀ ਨਾ, ਬਈ ਇਮਾਨਦਾਰੀ ਹੈ ਜੀ, ਅਸੀਂ ਤੁਹਾਡਾ ਭਲਾ ਕਰ ਦਾਂਗੇ, ਕੋਈ ਭਲਾ ਭੁਲਾ ਨਾ ਤੁਹਾਡਾ ਕੀਤਾ, ਨਾ ਕਿਸੇ ਨੇ ਇਹਨਾਂ ਨੇ ਕਰਨਾ ਹੈ। ਬਾਦਲ ਵੀ ਤੁਸੀਂ ਦੇਖ ਲਏ ਸਾਧ ਸੰਗਤ, 328 ਸਰੂਪਾਂ ਦਾ ਜਿਹੜਾ ਮਾਮਲਾ ਹੈ ਸਾਧ ਸੰਗਤ, ਇਹਦੇ ਵਿੱਚ ਜੇ ਸ਼੍ਰੋਮਣੀ ਕਮੇਟੀ ਨੇ ਕਾਰਵਾਈ ਚੰਗੀ ਤਰ੍ਹਾਂ ਕੀਤੀ ਹੁੰਦੀ ਤਾਂ ਸਾਧ ਸੰਗਤ ਅੱਜ ਪੰਜਾਬ ਸਰਕਾਰ ਨੂੰ ਕਾਰਵਾਈ ਕਰਨ ਦੀ ਲੋੜ ਨਹੀਂ ਸੀ। ਇਹ ਸਾਰਾ ਕੁਛ ਹੀ ਦੋਹੇ ਪਾਸੇ, ਉਧਰ ਬਾਦਲ ਨੇ ਤਾਂ ਨਹੀਂ ਕਾਰਵਾਈ ਕੀਤੀ, ਜੇ ਮੈਂ ਕਾਰਵਾਈ ਕਰੂੰਗਾ ਤਾਂ ਮੇਰੇ ਪਤਾ ਨਹੀਂ ਕੀ ਹੋ ਰਾਜ਼ ਖੁੱਲਣਗੇ। ਹੁਣ ਜੇ ਪੰਜਾਬ ਸਰਕਾਰ ਕਰਦੀ ਹੈ ਤਾਂ ਉਹ ਰੌਲਾ ਪਾਉਂਦੇ ਹੈ। ਇਹਨਾਂ ਨੂੰ ਅਸਲ ਗੱਲ ਆਪ ਹੀ ਕਾਰਵਾਈ ਕਰਨੀ ਚਾਹੀਦੀ ਸੀ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਪੰਜਾਬ ਸਰਕਾਰ ਦਾ ਦਖਲ ਦੇਣਾ ਗਲਤ ਗੱਲ ਹੈ, ਕਿਉਂਕਿ ਉਹ ਸਿੱਖਾਂ ਦੇ ਮਸਲੇ ਹੈ ਤੇ ਸਿੱਖਾਂ ਨੂੰ ਆਪ ਹੀ ਨਿਬੜਨੇ ਚਾਹੀਦੇ ਹੈ। ਬਾਕੀ ਸਾਧ ਸੰਗਤ ਜੀ ਗੱਲਾਂ ਤਾਂ ਬਹੁਤ ਹੈ ਕਰਨ ਲਈ, ਪਰ ਸਮਾਂ ਬਹੁਤ ਥੋੜਾ ਹੈ। ਮੈਂ ਆਪ ਸਭ ਨੂੰ ਅਪੀਲ ਕਰਦਾ ਕਿ 2027 ਦੇ ਵਿੱਚ ਮੈਨੂੰ ਬਹੁਤ ਯਕੀਨ ਹੈ, ਭਰੋਸਾ ਹੈ ਬਹੁਤ, ਕਿ ਤੁਸੀਂ ਭਾਈ ਅੰਮ੍ਰਿਤਪਾਲ ਨੂੰ ਸੀਐਮ ਬਣਾਓਗੇ ਹੀ ਬਣਾਓਗੇ। ਕਿਉਂਕਿ ਸਾਧ ਸੰਗਤ ਜਿਸ ਹਿਸਾਬ ਨਾਲ ਤੁਹਾਡਾ ਪਿਆਰ ਹੈ, ਇਕੱਠ ਵੱਧਦਾ ਜਾ ਰਿਹਾ ਹੈ,
ਮੈਂ ਆਸ ਹੈ ਮੈਨੂੰ ਪੂਰੀ ਕਿ ਤੁਸੀਂ, ਕਿਉਂਕਿ ਸਾਧ ਸੰਗਤ ਆਪਣੇ ਕੋਲ ਇੱਕੋ ਹੀ ਰਾਹ ਹੈ। ਜੇ ਤੁਸੀਂ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਬਾਹਰ ਕੱਢਣਾ ਚਾਹੁੰਦੇ ਹੋ, ਦੇਖਣਾ ਚਾਹੁੰਦੇ ਹੋ ਬਾਹਰ, ਤਾਂ ਉਹਨੂੰ ਮੁੱਖ ਮੰਤਰੀ ਆਪ ਨੂੰ ਹੀ ਬਣਾਉਣਾ ਪੈਣਾ ਹੈ। ਕਿਉਂਕਿ ਜੇ ਤੁਸੀਂ ਕਹੋ ਬਈ ਬਾਦਲ ਜਾਂ ਕਾਂਗਰਸ ਉਹਨੂੰ ਬਾਹਰ ਕੱਢ ਦੂਗੀ, ਨਹੀਂ ਕੱਢਦੀ। ਇਸ ਲਈ ਆਪਾਂ ਤਗੜੇ ਹੋ ਕੇ ਪਿੰਡਾਂ 'ਚ ਵਰਕ ਕਰੀਏ, ਵੱਧ ਤੋਂ ਵੱਧ ਆਪਣਾ ਪ੍ਰਚਾਰ ਕਰੀਏ ਪਾਰਟੀ ਦਾ, ਤਾਂ ਕਿ ਆਪਾਂ 2027 ਦਾ ਇਲੈਕਸ਼ਨ ਤਗੜੇ ਹੋ ਕੇ ਲੜੀਏ ਤੇ ਜਿੱਤ ਪ੍ਰਾਪਤ ਕਰੀਏ। ਬਾਕੀ ਸਾਧ ਸੰਗਤ ਸਟੇਜ ਤੇ ਬੈਠੇ ਬਹੁਤ ਮੇਰੇ ਤੋਂ ਬਹੁਤ ਸੀਨੀਅਰ ਸਤਿਕਾਰਯੋਗ ਅਯਾਲੀ ਸਾਹਿਬ, ਬਾਪੂ ਜੀ, ਜਸਕਰਨ ਸਿੰਘ ਜੀ, ਝੁੰਦਾ ਸਾਹਿਬ, ਹੋਰ ਮੈਂ ਨਾਮ ਵੀ ਜਿਵੇਂ ਨਹੀਂ ਹੁਣ ਨਾਮ ਲੱਗ ਗਿਆ ਲੈਣ ਫਿਰ ਬਹੁਤ ਲੰਬਾ ਕੰਮ ਹੋ ਜਾਊਗਾ। ਇਸ ਲਈ ਸਾਰਿਆਂ ਨੂੰ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਬਾਪੂ ਜੀ ਦੇ ਬੋਲਣ ਤੋਂ ਪਹਿਲਾਂ ਜੋ ਤੁਹਾਨੂੰ ਕੌਮ ਦਾ ਅਗਲਾ ਪ੍ਰੋਗਰਾਮ ਪਾਰਟੀ ਵੱਲੋਂ ਦਿੱਤਾ ਜਾਣਾ, ਉਹ ਮੈਂ ਤੁਹਾਨੂੰ 2-3 ਮਿੰਟ ਵਿੱਚ ਪੜ੍ਹ ਕੇ ਹੁਣ ਸੁਣਾਉਣ ਜਾ ਰਿਹਾ। ਕਿਰਪਾ ਕਰਕੇ ਜਿੱਥੇ ਤੁਸੀਂ ਇੰਨੇ ਦੇਰ ਤੋਂ ਬੈਠੇ ਹੋ, 10-15 ਮਿੰਟ ਦਾ ਸਮਾਂ ਹੋਰ ਹੈ, ਇੱਥੇ ਬੈਠਣ ਦੀ ਕਿਰਪਾਲਤਾ ਕਰੋ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ ਟੁੱਟੀ ਗੰਢੀ ਦਿਹਾੜੇ ਦੇ ਇਸ ਪਾਵਨ ਮੌਕੇ ਤੇ ਅਸੀਂ ਅਕਾਲੀ ਦਲ ਵਾਰਸ ਦੇ ਪਹਿਲੇ ਸਥਾਪਨਾ ਦਿਵਸ ਉੱਪਰ ਪਾਰਟੀ ਦੇ ਆਗਾਜ਼ ਸਮੇਂ ਕੀਤੇ ਸ੍ਰੀ ਮੁਕਤਸਰ ਸਾਹਿਬ ਐਲਾਨਨਾਮੇ ਦੇ ਆਧਾਰ ਤੇ ਇੱਕ ਵਿਸ਼ਾਲ ਤੇ ਇਤਿਹਾਸਕ ਪੰਥਕ ਕਾਨਫਰੰਸ ਕਰ ਰਹੇ ਹਾਂ। ਪਾਰਟੀ ਸਿਰ ਝੁਕਾ ਕੇ ਉਹਨਾਂ ਲੱਖਾਂ ਸੰਗਤਾਂ ਤੇ ਪਾਰਟੀ ਵਰਕਰਾਂ ਦਾ ਧੰਨਵਾਦ ਕਰਦੀ ਹੈ ਜੋ ਪੰਜਾਬ ਦੇ ਕੋਨੇ-ਕੋਨੇ ਤੋਂ ਇੱਥੇ ਪਹੁੰਚ ਕੇ ਇਸ ਇਕੱਠ ਨੂੰ ਇਤਿਹਾਸਕ ਬਣਾ ਰਹੇ ਹਨ। ਅੱਜ ਦਾ ਇਹ ਵਿਸ਼ਾਲ ਇਕੱਠ ਸਾਫ਼-ਸਾਫ਼ ਸਾਬਤ ਕਰਦਾ ਹੈ ਕਿ ਪੰਜਾਬ ਦੀ ਜ਼ਮੀਰ ਅਜੇ ਵੀ ਜਿੰਦਾ ਹੈ, ਅਜੇ ਵੀ ਪੰਥਕ ਸੋਚ ਨਾਲ ਜੁੜੀ ਹੋਈ ਹੈ ਅਤੇ ਅਜੇ ਵੀ ਇਨਸਾਫ, ਹੱਕ ਅਤੇ ਸੱਚ ਦੇ ਰਾਹ ਤੇ ਡਟ ਕੇ ਖੜੀ ਹੈ। ਅਸੀਂ ਅੱਜ ਇੱਥੇ 40 ਮੁਕਤਿਆਂ ਦੀ ਅਮਰ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋਏ ਇਕੱਠੇ ਹੋਏ ਹਾਂ ਅਤੇ ਯਾਦ ਦਿਵਾਉਂਦੇ ਹਾਂ ਕਿ ਟੁੱਟੀ ਗੰਢੀ ਦਿਵਸ ਸਿਰਫ ਇੱਕ ਇਤਿਹਾਸਕ ਦਿਹਾੜਾ ਨਹੀਂ, ਸਗੋਂ ਜ਼ੁਲਮ ਦੇ ਖਿਲਾਫ ਡਟ ਕੇ ਖੜਨ ਅਤੇ ਗੁਰੂ ਦੇ ਸਿੱਖਾਂ ਵਜੋਂ ਆਪਣੇ ਫਰਜ਼ ਨੂੰ ਯਾਦ ਕਰਨ ਦਾ ਦਿਨ ਹੈ। ਅਸੀਂ ਅੱਜ ਪੰਜਾਬ ਵਿੱਚ ਨਵੇਂ ਰੂਪਾਂ ਵਿੱਚ ਥੋਪੀ ਜਾ ਰਹੀ ਗੁਲਾਮੀ, ਜ਼ਬਰ, ਬੇਇਨਸਾਫੀ ਅਤੇ ਸਿਆਸੀ ਧੋਖੇਬਾਜ਼ੀ ਦਾ ਸਾਹਮਣਾ ਕਰ ਰਹੇ ਹਾਂ। ਇਸ ਲਈ ਅੱਜ ਸਭ ਤੋਂ ਵੱਡੀ ਲੋੜ ਹੈ ਕਿ ਅਸੀਂ 40 ਮੁਕਤਿਆਂ ਦੀ ਸੋਚ, ਹੌਸਲੇ ਤੇ ਕੁਰਬਾਨੀ ਤੋਂ ਪ੍ਰੇਰਨਾ ਲੈ ਕੇ ਮੁੜਸ ਸੰਘਰਸ਼ ਦੇ ਮੈਦਾਨ ਵਿੱਚ ਡਟੀਏ। ਅਸੀਂ ਅੱਜ ਇਸ ਸਟੇਜ ਤੋਂ ਪੰਜਾਬ ਦੇ ਨੌਜਵਾਨਾਂ ਉੱਤੇ ਹੋ ਰਹੇ ਜ਼ੁਲਮ, ਝੂਠੇ ਕੇਸਾਂ, ਗੈਰ ਕਾਨੂੰਨੀ ਨਜ਼ਰਬੰਦੀਆਂ ਅਤੇ ਪੰਥਕ ਆਵਾਜ਼ਾਂ ਨੂੰ ਦਬਾਉਣ ਦੀਆਂ ਸਾਜ਼ਿਸ਼ਾਂ ਦੀ ਸਖਤ ਨਿਖੇਧੀ ਕਰਦੇ ਹਾਂ। ਅਸੀਂ ਸਾਫ਼ ਸੁਥਰੇ
ਕਹਿਣਾ ਚਾਹੁੰਦੇ ਹਾਂ ਕਿ ਸੱਚ ਦੀ ਆਵਾਜ਼ ਨੂੰ ਨਾ ਧੱਕੇ ਨਾਲ ਦਬਾਇਆ ਜਾ ਸਕਦਾ ਅਤੇ ਨਾ ਹੀ ਜੇਲ੍ਹਾਂ ਨਾਲ ਉਹਨਾਂ ਨੂੰ ਦਬਾਇਆ ਜਾ ਸਕਦਾ। ਇਸ ਪੰਥਕ ਕਾਨਫਰੰਸ ਵਿੱਚ ਮੌਜੂਦਾ ਇਕੱਠ ਵੱਲੋਂ ਸਾਂਝੇ ਰੂਪ ਵਿੱਚ ਐਲਾਨ ਕਰਦੇ ਹਾਂ ਕਿ 25 ਫਰਵਰੀ ਨੂੰ ਅਕਾਲ ਤਖਤ ਸਾਹਿਬ ਤੋਂ ਲੈ ਕੇ ਸ੍ਰੀ ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ ਤੱਕ ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚ ਬੰਦੀ ਛੋੜ ਖਾਲਸਾ ਵਹੀਰ ਕੱਢੀ ਜਾਵੇਗੀ। ਇਹ ਖਾਲਸਾ ਵਹੀਰ ਗੁਰਮਤ ਸਿਧਾਂਤਾਂ, ਪੰਥਕ ਏਕਤਾ ਅਤੇ ਸਰਬੱਤ ਦੇ ਭਲੇ ਦੀ ਭਾਵਨਾ ਨੂੰ ਮਜ਼ਬੂਤ ਕਰਨ ਲਈ ਹੋਵੇਗੀ ਅਤੇ ਸੱਚ, ਨਿਆਂ ਤੇ ਧਰਮ ਦੀ ਰੱਖਿਆ ਦਾ ਸੰਦੇਸ਼ ਦੇਵੇਗੀ। ਨੰਬਰ 2, ਅਸੀਂ ਐਲਾਨ ਕਰਦੇ ਹਾਂ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉੱਤੇ ਲੱਗੇ ਨਜਾਇਜ਼ NSA ਦਾ ਵਿਰੋਧ ਅਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ 10 ਫਰਵਰੀ ਨੂੰ ਵਿਸ਼ਾਲ ਰੋਸ ਮਾਰਚ ਕੀਤਾ ਜਾਵੇਗਾ। ਇਹ ਰੋਸ ਮਾਰਚ ਚੰਡੀਗੜ੍ਹ ਪਹੁੰਚ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰੇਗਾ। ਅਤੇ ਸਰਕਾਰ ਨੂੰ ਸਪਸ਼ਟ ਸੁਨੇਹਾ ਦੇਵਾਂਗੇ ਕਿ ਜਦ ਤੱਕ ਸਜ਼ਾ ਪੂਰੀ ਕਰ ਚੁੱਕੇ ਬੰਦੀ ਸਿੰਘਾਂ ਅਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਉਹਨਾਂ ਦੇ ਸਾਥੀਆਂ ਨੂੰ ਇਨਸਾਫ ਨਹੀਂ ਮਿਲਦਾ, ਸਾਡਾ ਸੰਘਰਸ਼ ਰੁਕੇਗਾ ਨਹੀਂ, ਸਗੋਂ ਹੋਰ ਤੇਜ਼ ਹੋਵੇਗਾ। ਨੰਬਰ 3, ਅਸੀਂ ਸਟੇਜ ਤੋਂ ਵੱਡਾ ਐਲਾਨ ਕਰਦੇ ਹੋਏ ਇਹ ਦ੍ਰਿੜ ਸੰਕਲਪ ਦੁਹਰਾਉਂਦੇ ਹਾਂ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਯੋਗ ਅਗਵਾਈ ਵਿੱਚ ਸਰਕਾਰ ਬਣਾਉਣ ਲਈ ਅਕਾਲੀ ਦਲ ਵਾਰਸ ਪੰਜਾਬ ਦੇ ਮੈਦਾਨ ਵਿੱਚ ਡਟ ਗਿਆ ਹੈ। ਅਤੇ ਜਿੱਤ ਪ੍ਰਾਪਤ ਕਰੇਗਾ। ਅਸੀਂ ਸਾਰੇ ਧਰਮਾਂ ਅਤੇ ਵਰਗਾਂ ਦੇ ਸਹਿਯੋਗ ਨਾਲ ਪੰਜਾਬ ਦੀਆਂ 117 ਸੀਟਾਂ ਤੇ ਚੋਣਾਂ ਲੜਾਂਗੇ। ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ ਲੋਕਾਂ ਨੂੰ ਉਹਨਾਂ ਦੇ ਹੱਕਾਂ, ਇਤਿਹਾਸ, ਪੰਥਕ ਜ਼ਿੰਮੇਵਾਰੀਆਂ ਪ੍ਰਤੀ ਜਾਗਰੂਕ ਕਰਾਂਗੇ। ਨੰਬਰ 4, ਅਸੀਂ ਕੇਂਦਰ ਸਰਕਾਰ ਵੱਲੋਂ ਲੰਬੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਾ ਕਰਾਉਣ ਦੀ ਸਖਤ ਨਿਖੇਧੀ ਕਰਦੇ ਹਾਂ। ਇਹ ਸਿੱਖਾਂ ਦੀ ਲੋਕਤੰਤਰਕ ਹੱਕਾਂ ਦੀ ਖੁੱਲੀ ਉਲੰਘਣਾ ਹੈ ਅਤੇ ਸਿੱਖ ਮਾਮਲਿਆਂ ਵਿੱਚ ਸਿੱਧੀ ਸਰਕਾਰੀ ਦਖਲਅੰਦਾਜ਼ੀ ਹੈ, ਜਿਸ ਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਅਤੇ ਤੁਰੰਤ ਚੋਣਾਂ ਦੀ ਮੰਗ ਕਰਦੇ ਹਾਂ। ਸਮੂਹ ਸੰਗਤ ਜੀ ਸਹਿਮਤੀ ਅਤੇ ਮੰਗ ਦੇ ਆਧਾਰ ਤੇ ਪਾਰਟੀ ਦੇ ਢਾਂਚੇ ਨੂੰ ਹੋਰ ਮਜ਼ਬੂਤ ਕਰਨ ਲਈ ਭਵਿੱਖ ਦੀ ਅਗਾਊਂ ਰਣਨੀਤੀ ਨੂੰ ਤਿਆਰ ਕਰਨ ਦੇ ਮੱਦੇਨਜ਼ਰ ਪੰਜਾਬ ਅਤੇ ਪੰਥ ਦੀ ਭਲਾਈ ਲਈ ਵਿਜ਼ਨ ਡਾਕੂਮੈਂਟਰੀ ਚੋਣ ਮਨੋਰਥ ਪੱਤਰ ਤਿਆਰ ਕਰਨ ਦਾ ਫੈਸਲਾ ਕੀਤਾ ਹੈ। ਇਸ ਮਹੱਤਵਪੂਰਨ ਜ਼ਿੰਮੇਵਾਰੀ ਲਈ ਪਾਰਟੀ ਦੇ ਸੀਨੀਅਰ ਆਗੂ ਸਰਦਾਰ ਬਾਬੂ ਸਿੰਘ ਜੀ ਬਰਾੜ ਨੂੰ ਅਕਾਲੀ ਦਲ ਬਾਦਲ ਪੰਜਾਬ ਦੀ ਵਿਜ਼ਨ ਡਾਕੂਮੈਂਟ
ਕਮੇਟੀ ਦਾ ਕੋਆਰਡੀਨੇਟਰ ਨਿਯੁਕਤ ਕੀਤਾ ਜਾਂਦਾ ਹੈ। ਉਹਨਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਉਹ ਸਮੂਹ ਵਰਗਾਂ, ਬੁੱਧੀਜੀਵੀਆਂ, ਪੰਥਕ ਸ਼ਖਸੀਅਤਾਂ ਨਾਲ ਸਲਾਹ ਮਸ਼ਵਰਾ ਕਰਕੇ ਪੰਜਾਬ ਦੇ ਭਵਿੱਖ ਲਈ ਇੱਕ ਸਪਸ਼ਟ ਲੋਕ ਹਿੱਤੀ ਗੁਰਮਤਿ ਆਧਾਰਿਤ ਦਸਤਾਵੇਜ਼ ਤਿਆਰ ਕਰਨਗੇ। ਪਾਰਟੀ ਨੂੰ ਪੂਰਾ ਭਰੋਸਾ ਹੈ ਕਿ ਉਹਨਾਂ ਦੀ ਅਗਵਾਈ ਹੇਠ ਮਨੋਰਥ ਪੱਤਰ ਪੰਜਾਬ ਅਤੇ ਪੰਥ ਦੀ ਆਵਾਜ਼ ਬਣੇਗਾ। ਅਸੀਂ ਅੱਜ ਇਸ ਸਟੇਜ ਤੋਂ ਐਲਾਨ ਕਰਦੇ ਹਾਂ ਕਿ ਪਾਰਟੀ ਦੇ ਸੰਵਿਧਾਨ ਅਨੁਸਾਰ ਢਾਂਚੇ ਸੰਗਠਿਤ ਕੀਤਾ ਜਾਵੇਗਾ, ਜਿਸ ਲਈ ਪਾਰਟੀ ਵੱਲੋਂ ਅਲੱਗ-ਅਲੱਗ ਵਿੰਗਾਂ ਦਾ ਜਲਦ ਹੀ ਐਲਾਨ ਕੀਤਾ ਜਾਵੇਗਾ, ਜਿਸ ਵਿੱਚ ਯੂਥ ਵਿੰਗ, ਮਹਿਲਾ ਵਿੰਗ, ਐਸਸੀ ਵਿੰਗ, ਆਈਟੀ ਵਿੰਗ, ਧਾਰਮਿਕ ਵਿੰਗ, ਲੀਗਲ ਵਿੰਗ, ਵਪਾਰ ਵਿੰਗ, ਕਿਸਾਨ ਵਿੰਗ ਅਤੇ ਸਾਬਕਾ ਫੌਜੀ ਵਿੰਗ ਆਦਿ ਗਠਿਤ ਕੀਤੇ ਜਾਣਗੇ। ਪਾਰਟੀ ਪ੍ਰੋਗਰਾਮ ਵਿੱਚ 2027 ਦੀਆਂ ਚੋਣਾਂ ਨੂੰ ਮੁੱਖ ਰੱਖਦੇ ਹੋਏ ਚੋਣ ਪ੍ਰਚਾਰ ਇਲੈਕਸ਼ਨ ਕੈਂਪੇਨ ਨੂੰ ਅੱਗੇ ਭਾਈ ਬਰਜਿੰਦਰ ਸਿੰਘ ਹੁਸੈਨਪੁਰ ਨੂੰ ਇਲੈਕਸ਼ਨ ਕੈਂਪੇਨ ਕਮੇਟੀ ਦਾ ਕੋਆਰਡੀਨੇਟਰ ਨਿਯੁਕਤ ਕੀਤਾ ਜਾਂਦਾ ਹੈ ਅਤੇ ਬਹੁਤ ਜਲਦ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਾਰਟੀ ਦਾ ਮੁੱਖ ਦਫ਼ਤਰ, ਸਬ ਆਫਿਸ ਮੋਹਾਲੀ, ਚੰਡੀਗੜ੍ਹ ਅਤੇ ਮੋਗਾ ਵਿਖੇ ਚੋਣ ਦਫ਼ਤਰ ਖੋਲ੍ਹੇ ਜਾਣਗੇ। ਅਸੀਂ ਅੰਤ ਵਿੱਚ ਦੁਹਰਾਉਂਦਿਆਂ ਹੋਇਆਂ ਇਹ ਕਹਿਣਾ ਚਾਹੁੰਦੇ ਹਾਂ ਕਿ ਸ੍ਰੀ ਮੁਕਤਸਰ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ ਹੋਇਆ ਇਹ ਪੰਥਕ ਇਕੱਠ ਪੰਜਾਬ ਅਤੇ ਪੰਥ ਦੀ ਮੁਕਤੀ ਲਈ ਸ਼ੁਰੂ ਹੋਈ ਨਵੀਂ ਲਹਿਰ ਦੀ ਮਜ਼ਬੂਤ ਬੁਨਿਆਦ ਰੱਖੇਗਾ। ਤੁਹਾਡੇ ਕੋਲੋਂ ਸਾਰੀਆਂ ਬਹੁਤ ਵੱਡੀਆਂ ਆਸਾਂ ਰੱਖਦੇ ਹੋਏ ਕਿ ਪਾਰਟੀ ਨੇ ਜਿੰਨੇ ਵੀ ਪ੍ਰੋਗਰਾਮ ਲਿਖੇ ਹਨ, ਤੁਸੀਂ ਇਹਨਾਂ ਵਿੱਚ ਸਾਰੇ ਵੱਧ ਚੜ ਕੇ ਹਿੱਸਾ ਪਾ ਕੇ ਪੰਥ ਤੇ ਪੰਜਾਬ ਦੀ ਗੱਲ ਨੂੰ ਅੱਗੇ ਵਧਾਉਣ ਦੇ ਲਈ ਬਹੁਤ ਵੱਡਾ ਸਹਿਯੋਗ ਦੇਵੋਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਵਾਰਸ ਪੰਜਾਬ ਦੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈ ਅਮਰਤਪਾਲ ਸਿੰਘ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈ ਅਮਰਤਪਾਲ ਸਿੰਘ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈ ਅਮਰਤਪਾਲ ਸਿੰਘ ਤੇਰੀ ਸੋਚ ਤੇ ਕਰਾ ਦੇਾਂਗੇ ਠੋਕ ਕੇ, ਭਾਈ ਅਮਰਤਪਾਲ ਸਿੰਘ ਤੇਰੀ ਸੋਚ ਤੇ ਕਰਾ ਦੇਾਂਗੇ ਠੋਕ ਕੇ। ਬੋਲੇ ਸੋ ਰਹਾ। ਸੋ ਤੁਹਾਨੂੰ ਸਟੇਜ ਤੋਂ ਪਹਿਲਾਂ ਅਨਾਉਂਸਮੈਂਟ ਕੀਤੀ ਗਈ ਸੀ ਕਿ ਅੱਜ ਦੇ ਇਸ ਪੰਥਕ ਇਕੱਠ ਵਿੱਚ ਸਾਡੇ ਵਿੱਚ ਇੱਕ ਬਹੁਤ ਹੀ ਸੂਝਵਾਨ ਨੌਜਵਾਨ ਯੋਧਾ, ਜਿਹੜਾ ਹਮੇਸ਼ਾ ਪੰਥ ਤੇ ਪੰਜਾਬ ਦੀ ਗੱਲ ਬੜੀ ਬੇਬਾਕੀ ਨਾਲ ਹਰ ਮੁੱਦੇ ਉੱਤੇ ਕਰਦਾ ਆਇਆ, ਉਹ ਸਰਦਾਰ ਲੱਖਾ ਸਿੰਘ ਸਧਾਣਾ ਅੱਜ ਉਹਨੇ ਫੈਸਲਾ ਕੀਤਾ ਕਿ ਉਹ ਆਪਣੀ ਜਥੇਬੰਦੀ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਰਲੇਵਾਂ ਕਰਕੇ ਅੱਜ ਤੋਂ ਅਕਾਲੀ ਦਲ ਵਾਰਸ ਪੰਜਾਬ ਦਾ ਉਹ ਨੌਜਵਾਨ ਹਿੱਸਾ ਬਣ ਗਿਆ। ਸੋ ਅਸੀਂ ਸਮੁੱਚੀ ਪਾਰਟੀ ਵੱਲੋਂ ਸਰਦਾਰ ਲੱਖਾ ਸਿੰਘ ਸਧਾਣਾ ਤੇ ਉਹਨਾਂ ਦੀ ਪਾਰਟੀ
ਸਮੁੱਚੇ ਸਾਰੇ ਜ਼ਿਲ੍ਹਿਆਂ ਦੇ ਨੌਜਵਾਨ ਜਿੰਨੇ ਵੀ ਉਹਨਾਂ ਦੇ ਨਾਲ ਨੇ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਤੇ ਧੰਨਵਾਦ ਕਰਦੇ ਹਾਂ ਤੇ ਆਸ ਰੱਖਦੇ ਹਾਂ ਕਿ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੌਜਵਾਨ ਇਸ ਪੰਜਾਬ ਦੀ ਧਰਤੀ ਦੇ ਉੱਤੇ ਕੌਮੀ ਹਿੱਤਾਂ ਲਈ, ਪੰਜਾਬ ਦੇ ਹਿੱਤਾਂ ਲਈ ਏਡੀ ਵੱਡੀ ਕੁਰਬਾਨੀ ਕਰ ਰਿਹਾ, ਉਸੇ ਰਾਹ ਤੇ ਚੱਲ ਕੇ ਸਰਦਾਰ ਲੱਖਾ ਸਿੰਘ ਸਦਾਣਾ ਪੰਜਾਬ ਲਈ, ਪੰਥ ਲਈ ਤੇ ਸਾਰੇ ਸਮੁੱਚੇ ਮੁੱਦਿਆਂ ਲਈ ਕੰਮ ਕਰੂਗਾ। ਮੈਂ ਅੱਜ ਇਸ ਸਟੇਜ ਤੋਂ ਇੱਕ ਗੱਲ ਕਹਿਣੀ ਚਾਹੁੰਦਾ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਇੱਕ ਇਹ ਸ਼ਾਮਲ ਹੋਣਗੇ। ਬੋਲੇ ਸੋ ਨਿਹਾਲ। ਇਹ ਸ਼ਾਮਲ ਹੋਣਗੇ ਬੰਦੇ ਜੀ। ਭੀਲਾ ਸਿੰਘ ਕਲੋਨੀ ਹਲਕਾ ਸਾਹਨੇਵਾਲ ਤੋਂ ਜਨਤਾ ਦਲ ਯੂਨਾਈਟਿਡ ਛੱਡ ਕੇ। ਸੋ ਅੱਜ ਇੱਕ ਬੇਨਤੀ ਕਰਦੇ ਆ, ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦੇ ਆ ਕਿ ਵੀਰੋ ਇਹ ਲੱਖੇ ਸਦਾਣੇ ਦੀ ਅੱਜ ਇੱਕ ਸ਼ੁਰੂਆਤ ਹੋਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਨੂੰ ਤੇ ਪੰਥ ਨੂੰ ਪਿਆਰ ਕਰਨ ਵਾਲੇ ਬਹੁਤ ਸਾਰੇ ਨੌਜਵਾਨ ਇਸ ਪਾਰਟੀ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਸੋ ਤੁਸੀਂ ਤਕੜੇ ਹੋ ਜਾਓ, ਤੁਹਾਡੇ ਤਕੜੇ ਹੋਣ ਦੀ ਲੋੜ ਹੈ। ਆਪਾਂ 2027 ਦੇ ਵਿੱਚ ਆਪਣੀ ਸਰਕਾਰ ਵੀ ਬਣਾਉਣੀ ਆ, ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਵੀ ਬਣਾਉਣਾ। ਸੋ ਤੁਹਾਡਾ ਧੰਨਵਾਦ। ਸਾਡੇ ਵਿੱਚ ਅੱਜ ਇੱਕ ਹੋਰ ਵੀਰ ਸਰਦਾਰ ਭੋਲਾ ਸਿੰਘ ਹਲਕਾ ਸਾਹਨੇਵਾਲ ਤੋਂ, ਉਹ ਜਨਤਾ ਦਲ ਯੂਨਾਈਟਿਡ ਨੂੰ ਛੱਡ ਕੇ ਉਹ ਵੀ ਇੱਥੇ ਪਹੁੰਚੇ ਨੇ। ਉਹਨਾਂ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਸ਼ਾਮਲ ਹੋਣਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਹੁਣ ਮੈਂ ਬੇਨਤੀ ਕਰੂੰਗਾ ਬਾਪੂ ਤਰਸੇਮ ਸਿੰਘ ਜੀ, ਪਿਤਾ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹ ਸਟੇਜ ਤੇ ਆਉਣ ਤੇ ਆਪਣੇ ਵਿਚਾਰ ਰੱਖਣ। ਉਹਨਾਂ ਤੋਂ ਪਹਿਲਾਂ ਸਰਦਾਰ ਤਜਿੰਦਰ ਸਿੰਘ ਜੀ ਢਿੱਲੋਂ, ਜਿਨ੍ਹਾਂ ਨੇ ਸਾਰੀ ਕਾਨਫਰੰਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਉਹਨਾਂ ਨੇ ਇਸ ਕਾਨਫਰੰਸ ਨੂੰ ਕਾਮਯਾਬ ਕਰਨ ਲਈ ਦਿਨ ਰਾਤ ਇੱਕ ਕੀਤਾ। ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਸੰਗਤ ਦਾ ਧੰਨਵਾਦ ਕਰਨ ਤੇ ਆਪਣੇ 2-3 ਮਿੰਟ ਵਿੱਚ ਆਪਣੇ ਵਿਚਾਰ ਸੰਗਤ ਦੇ ਨਾਲ ਸਾਂਝੇ ਕਰਨ। ਸੋ ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ, ਸਿਰਫ 4-5 ਮਿੰਟ ਦਾ ਸਮਾਂ ਹੋਰ ਲੱਗਣਾ। ਬੈਠ ਜਾਓ, ਬਾਪੂ ਜੀ ਦੇ ਵਿਚਾਰ ਸੁਣ ਕੇ ਤੁਸੀਂ ਜਾਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਅਵਤਾਰ ਸਿੰਘ ਜੀ ਸਾਡੇ ਵਿੱਚ ਬੀਜੇਪੀ ਨੂੰ ਛੱਡ ਕੇ ਹਲਕਾ ਫਿਰੋਜ਼ਪੁਰ ਦਿਹਾਤੀ ਤੋਂ ਉਹ ਵੀ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਸ਼ਾਮਲ ਹੋ ਰਹੇ ਨੇ। ਸੋ ਸਰਦਾਰ ਜਤਿੰਦਰ ਸਿੰਘ ਜੀ ਢਿੱਲੋਂ, ਤਜਿੰਦਰ ਸਿੰਘ ਜੀ ਢਿੱਲੋਂ, ਉਹਨਾਂ ਨੂੰ ਬੇਨਤੀ ਆ ਕਿ ਆਉਣ ਸਟੇਜ ਤੇ। ਜਿਹੜੇ ਕਹਿੰਦੇ ਸੀ ਕਿ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹਵਾ ਹੈ ਉਹ ਖਤਮ ਹੋ ਚੁੱਕੀ ਹੈ, ਜਿਹੜੇ ਕਹਿੰਦੇ ਸੀ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਵੇਵ ਹੈ ਉਹ ਖਤਮ ਹੋ ਚੁੱਕੀ ਹੈ, ਜਿਹੜੇ ਕਹਿੰਦੇ ਸੀ ਕਿ ਅੰਮ੍ਰਿਤਪਾਲ ਸਿੰਘ ਦੀ ਹੁਣ ਦਾਲ ਨਹੀਂ ਗਲਣੀ, ਮੈਂ ਉਹਨਾਂ ਨੂੰ ਇਸ ਮੰਚ ਤੋਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਚੜ੍ਹਦੇ ਸੂਰਜ ਢਲਦੇ ਦੇਖੇ, ਚੜ੍ਹਦੇ ਸੂਰਜ ਢਲਦੇ ਦੇਖੇ, ਬੁਝਦੇ ਦੀਵੇ ਬਲਦੇ ਦੇਖੇ, ਜਿਨ੍ਹਾਂ ਦਾ ਇਸ ਜੱਗ ਤੇ ਨਾ ਕੋਈ, ਉਹ ਵੀ ਪੁੱਤਰ ਪਲਦੇ ਦੇਖੇ। ਲੋਕੀ ਕਹਿੰਦੇ ਆ ਵਿਰੋਧੀ ਬਾਦਲ ਕੇ ਕਿ ਇੱਥੇ ਅੰਮ੍ਰਿਤਪਾਲ ਦੀ ਦਾਲ ਨਹੀਂ ਗਲਣੀ। ਓਏ ਆ ਦੇਖੋ
मैं तो पत्थर भी गलते देखे। खालसा जी अज इस 40 मुक्तियां दी धरती तो एक आगाज होने लग्या है। इत्थे जेड़े 2 प्रधान, एक राजा तड़ंग ते दूजा सुखा गप्पी जेड़ा रात नू मुख मंत्री बन के सौंदा। लै भाई सुखिया, लै भाई राजा तड़ंग सिओ, ए मरजीवड़ियां दे कट ने अज एक गल इत्थों आगाज कर दिता। इत्थे कोई इक्की दुक्की तिक्की मुख मंत्री नहीं बनूंगा। इत्थे भाई अमृतपाल सिंह ते खालसे दा जेड़ा हीरो है ओनू ये लोग 2027 दे विच मुख मंत्री बनाउणगे। मैं एक गल बस 1 मिनट लैके इतिहास दे विचों एक गल इस धरती दे पंजाब दे वारसां नूं एक गल कहनी चाहुंदा। खालसा जी इत्थे हुण गलियां दी लड़ाई नहीं है, हुण पुलियां दी लड़ाई नहीं है, हुण लड़ाई गलियां नालियां खालियां तो उत्ते उठ के साडी होंद दी लड़ाई है, साडी दस्तार दी लड़ाई है। मैं गुरु महाराज दे इतिहास दे विचों एक गल तुहाडे सारियां दे सरमुख करनी चाहुंदा। खालसा जी जदों चमकौर दी गढ़ी दे विच साडे 2 साहिबजादे शहीद हो गए ते गुरु महाराज ने चमकौर दी गढ़ी छड्डी ते जदों गुरु महाराज तो निकल लगे तां मिन्ना मिन्ना मीह पै रिहा सी। खालसा जी जदों बिजली लशकी तां साडे दोनां जेड़े साहिबजादियां दियां पवित्र देहां खून दे नाल लथपथ होईयां उत्ते पईयां सी। खालसा जी भाई दया सिंह ने कहा गुरु जी आपदा पिता होण दा तुसी फर्ज अदा कर जो। आपदे इन्हां नन्हे नन्हे जेड़े साहिबजादे आ इन्हां दियां अखां दे उत्ते आपदा हत्थ फेर के आपदा पिता होण दा फर्ज अदा कर दो। पर साडा गुरु जी उत्थे रुके नहीं। खालसा जी साडे गुरु जी चुप करके 4 कदम अगे तुरे। फिर भाई दया सिंह ने आवाज मारी ते उन्होंने कहा गुरु जी मैं कदे जिंदगी च तो कदे कुछ नहीं मंगया, मैं जिंदगी च कदे तो कुछ नहीं मंगया, मैं एक चीज तो मंगना चाहना। तो गुरु जी ने क्या दया सिंह दस, कहंदे मैं आपदे आ दस्तार दे 2 टोटे करके इन्हां साहिबजादियां दे उत्ते पाउणा चाहना। तां साडे गुरु जी ने कहा नहीं दया सिंह, जे कफन जे कपड़ा तू पाउणा है तां जिन्ने मेरे बच्चे शहीद होया ये भी मेरे लाल है, इन्हां ते पा, नहीं मेरे साहिबजादियां ते भी ना पाई। ओ पंजाब दे वारसो, साडे किलियां दे मालक, खजानियां दे मालक ते फौजां दे मालक, साडे साहिबजादियां नूं कफन नहीं नसीब होए। किन्ना करके? इस कौम करके, इस कौम दी होंद करके। मैं अज तुहानूं सारियां नूं बेनती करदा उस बाजां वाले दे सुपने नूं पूरा करो। उहने क्या सी राज करेगा खालसा, आगे रहे ना कोई। ए पवित्र धरती दे 2027 खालसे दा राज होना चाहिए। खालसे दा जेड़ा निशान साहब है इत्थे झोलना चाहिए। दोने हत्थ खड़े करके, दोने हत्थ खड़े करके इत्थों थोड़ी जी दूर खाकी निकर वाले ते काल तख्त दा भगौड़ा सुखबीर बैठा, ओदे लूं कंडे खड़े कर दिओ, ओनू पता लग जाए कि आ मरजीवड़ियां दे कट्ठ ने आपदे दिलां दे विच धार लिया। 2027 च इत्थे ना बादलिया छड्डने, ना कांग्रेसिया छड्डने, ना खाकी निकरां वाले छड्डने। झाड़ू तां तुसीं पहलां ही जिहड़ा ओ चुल्हे च लाता। दोने हत्थ खड़े करके 2 जकारे लाऊंगा। गुरु महाराज नूं हाज़र नाज़र होके जकारे लायो। बोले सो निहाल।
ਜਗਾਰਾ ਤਾਂ ਤਕੜਾ ਸੀ, ਪਰ ਬਾਈ ਸੁੱਖੇ ਗੱਪੀ ਦੇ ਲੂ ਕੰਡੇ ਨਹੀਂ ਖੜੇ ਹੋਏ ਹੋਣੇ। ਤੇ ਹੁਣ ਖਾਕੀ ਨੀਕਰਾਂ ਦੀਆਂ ਨੀਕਰਾਂ ਵੀ ਲਾ ਦਿਓ। ਬੋਲੇ ਸੋ ਨਿਹਾਲ। ਆਖਰੀ ਦੇ ਵਿੱਚ ਇੱਕ ਗੱਲ ਕਹਿ ਕੇ ਫਤਿਹ ਬੁਲਾਉਂਗਾ ਕਿ ਖਾਲਸਾ ਜੀ ਅੱਜ ਤੋਂ ਘਰ ਘਰ ਦੇ ਵਿੱਚ ਹੋਕਾ ਦਿਓ ਕਿ ਇਹ ਲੜਾਈ ਨਸਲਾਂ ਦੀ ਹੈ, ਇਹ ਲੜਾਈ ਸਾਡੀ ਕੌਮ ਦੀ ਹੈ, ਇਹ ਲੜਾਈ ਪੰਥ ਦੀ ਹੈ। ਬਹੁਤ ਬਹੁਤ ਧੰਨਵਾਦ। ਤੇ ਮੈਂ ਇਸ ਮੰਚ ਤੋਂ ਬਹੁਤ ਨਿਮਰਤਾ ਸਹਿਤ ਜਿਹੜਾ ਸਾਡੇ ਮੁਕਤਸਰ ਦੇ ਜਿੰਨੇ ਵੀ ਮੇਰੇ ਭਰਾ ਆਪਦਾ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਇਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਬਾਪੂ ਕ੍ਰਿਸ਼ਨ ਸਿੰਘ ਰਪਾਣਾ ਦਾ ਧੰਨਵਾਦ ਕਰਦਾ, ਨਰਮਲ ਸਿੰਘ ਜੱਸਿਆਣਾ ਦਾ ਧੰਨਵਾਦ ਕਰਦਾ। ਮੈਂ ਕੈਪਟਨ ਪਰਮਜੀਤ ਸਿੰਘ ਜੀ ਦਾ ਜਿਹੜਾ ਹੈ ਉਹ ਵਿਸ਼ੇਸ਼ ਧੰਨਵਾਦ ਕਰਦਾ। ਤੇ ਮੈਂ ਧੰਨਵਾਦ ਕਰਦਾ ਤੁਹਾਡੇ ਸਾਰਿਆਂ ਦਾ ਜਿਨ੍ਹਾਂ ਨੇ ਹੁਮ-ਹੁਮਾ ਕੇ ਇੱਥੇ ਇੱਕ ਇਤਿਹਾਸ ਰਚਿਆ। ਬਹੁਤ ਬਹੁਤ ਧੰਨਵਾਦ। ਗੱਜ ਵੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੋੜ ਸਰਦਾਰ ਤੇਜਿੰਦਰ ਸਿੰਘ ਸਾਡਾ ਬੜਾ ਹੋਣਹਾਰ ਯੋਧਾ ਹੈ ਤੇ ਮੈਂ ਮੁਕਤਸਰ ਵਾਲੇ ਸੰਗਤ ਨੂੰ ਅੱਜ ਕਹਿ ਕੇ ਜਾਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਇਸ ਮੁਕਤਸਰ ਜ਼ਿਲ੍ਹੇ ਦੇ ਵਿੱਚ ਇਸ ਹੋਣਹਾਰ ਮੁੰਡੇ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਵੀ ਮਿਲੂਗੀ। ਸੋ ਤੁਸੀਂ ਤਕੜੇ ਹੋ ਕੇ ਇਹਨਾਂ ਦਾ ਸਾਥ ਦਿਓ। ਸਾਡੇ ਸਾਹਮਣੇ ਬਾਪੂ ਕ੍ਰਿਸ਼ਨ ਸਿੰਘ ਜੀ ਖੜੇ ਆ, ਇਹਨਾਂ ਦੀ ਵੀ ਬੜੀ ਵੱਡੀ ਸੇਵਾ, ਇਹਨਾਂ ਦੇ ਸਾਥੀਆਂ ਦੀ ਬੜੀ ਵੱਡੀ ਸੇਵਾ ਇੱਕ ਰੈਲੀ ਨੂੰ ਕਾਮਯਾਬ ਕਰਨ ਦੇ ਲਈ। ਸੋ ਮੈਂ ਤੁਹਾਨੂੰ ਇੱਕ ਹੋਰ ਬੇਨਤੀ ਇੱਕ ਮਿੰਟ ਕਰਨੀ ਆ। ਸਾਡੇ ਵਿੱਚ ਬਹੁਤ ਸਾਰੀਆਂ ਯੂਨੀਵਰਸਿਟੀਆਂ ਤੇ ਕਾਲਜ ਦੇ ਵਿੱਚੋਂ ਸਾਡੇ ਕੋਲ ਨੌਜਵਾਨ ਆਏ ਆ ਜਿਨ੍ਹਾਂ ਨੇ ਅੱਜ ਸਟੇਜ ਤੇ ਕਿਹਾ ਕਿ ਅਸੀਂ ਪਾਰਟੀ ਦੇ ਲਈ ਕੰਮ ਕਰਾਂਗੇ। ਉਹਨਾਂ ਦੇ ਵਿੱਚ ਸਰਦਾਰ ਰਿਮਲਜੋਤ ਸਿੰਘ ਜੀ ਪ੍ਰਧਾਨ, ਸਰਦਾਰ ਚਰਨਜੀਤ ਸਿੰਘ ਜੀ, ਸਰਦਾਰ ਰਵਿੰਦਰ ਸਿੰਘ ਜੀ, ਸਰਦਾਰ ਅਰਸ਼ਦੀਪ ਸਿੰਘ, ਬਲਜਿੰਦਰ ਸਿੰਘ, ਜਗਜੀਤ ਸਿੰਘ, ਜਸ਼ਨਪ੍ਰੀਤ ਸਿੰਘ ਅਤੇ ਬਾਕੀ ਸਾਰੀ ਟੀਮ। ਹੁਣ ਮੈਂ ਬੇਨਤੀ ਕਰੂੰਗਾ ਬਾਪੂ ਤਰਸੇਮ ਸਿੰਘ ਜੀ, ਪਿਤਾ ਭਾਈ ਅੰਮ੍ਰਿਤਪਾਲ ਸਿੰਘ ਜੀ, ਸਾਡੇ ਵਿੱਚ ਸਰਦਾਰ ਗੁਰਮੀਤ ਸਿੰਘ ਜੀ ਮਾਲਾ, ਉਹ ਵੀ ਬਹੁਤ ਵੱਡਾ ਜਥਾ ਲੈ ਕੇ ਇੱਥੇ ਪਹੁੰਚੇ ਨੇ। ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।